Good morning ਜੀ ਸਾਰਿਆਂ ਨੂੰ and welcome to the forex training ਜਿਨ੍ਹਾਂ ਨੇ basically ਇਹ ਟ੍ਰੇਡਿੰਗ ਉਹਨਾਂ ਲਈ ਹੈ ਜਿਨ੍ਹਾਂ ਨੂੰ ਨਹੀਂ ਪਤਾ ਕੁਝ ਵੀ forex ਬਾਰੇ ਤਾਂ they want to know more, they eager to know more um, what forex is ਤੇ forex ਜਿੱਦਾਂ ਸੋ forex ਕਿੱਦਾਂ ਕਰੀਦੀ ਆ ਕਿੱਦਾਂ ਟ੍ਰੇਡਿੰਗ ਕਰੀਦੀ ਆ ਸੋ ਬਹੁਤ ਸਾਰੇ ਲੋਕਾਂ ਦੇ ਕੁਐਸਚਨ ਹੁੰਦੇ ਆ ਸੋ this is the day we will cover everything ਆਪਾਂ ਸਾਰਾ ਕੁਝ ਕਵਰ ਕਰਾਂਗੇ ਅੱਜ ਜੋ ਵੀ ਅਸੀਂ ਕਰਨਾ ਆ ਸੋ ਐਟ ਐਨੀ ਮੂਮੈਂਟ ਕਿਸੇ ਨੂੰ ਆਵਾਜ਼ ਨਾ ਸੁਣਦੀ ਹੋਵੇ ਜਾਂ ਵੀਡੀਓ ਨਾ ਆਉਂਦੀ ਹੋਵੇ ਪਲੀਜ਼ ਡੂ ਚੈਟ ਤੁਸੀਂ ਚੈਟ ਤੇ ਮੈਸੇਜ ਕਰ ਸਕਦੇ ਆ ਸੋ ਆਈ ਕੈਨ ਹੈਵ ਅ ਲੁੱਕ ਇਨਟੂ ਇਟ ਐਸ ਵੈਲ so let's move towards ਆਪਣੀ first slide. So welcome to Tanda the Great Academy and ਇਹ ਅਕੈਡਮੀ ਮੈਂ ਬਣਾਈ ਆ ਲੋਕਾਂ ਦੀ ਹੈਲਪ ਕਰਨ ਦੇ ਲਈ ਜਿਹਨਾਂ ਲੋਕਾਂ ਨੂੰ ਨਹੀਂ ਪਤਾ ਇਨਵੈਸਟਿੰਗ ਬਾਰੇ ਜਿਹੜੇ ਲੋਕੀ ਜਾਣਨਾ ਚਾਹੁੰਦੇ ਆ ਮੋਰ ਅਬਾਊਟ ਇਨਵੈਸਟਿੰਗ ਸੋ ਤਾਂ ਕਿ ਬਾਕੀ ਸਾਰਿਆਂ ਦੀ ਹੈਲਪ ਹੋ ਸਕੇ ਬਾਕੀ ਸਾਰੇ ਵੀ ਲਰਨ ਕਰ ਸਕਣ ਕਿ ਇਹ ਇਨਵੈਸਟਿੰਗ ਹੁੰਦੀ ਕੀ ਆ ਕਿੱਦਾਂ ਅਸੀਂ ਇਸ ਵਰਲਡ ਦੇ ਵਿੱਚ ਐਂਟਰ ਕਰ ਸਕਦੇ ਆ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਇਸ ਦੁਨੀਆ ਦੇ ਵਿੱਚ ਧਿਆਨ ਨਾਲ ਕਰਨੀਆਂ ਪੈਂਦੀਆਂ ਕੀ ਦੇਖਣਾ ਪੈਂਦਾ ਕੀ ਸਿੱਖਣਾ ਪੈਂਦਾ ਸੋ ਇਹ ਸਿਰਫ ਜਸਟ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕਾਂ ਨੂੰ ਨਹੀਂ ਕੁਝ ਪਤਾ ਮਾਰਕੀਟ ਦੇ ਵਿੱਚ ਤਾਂ ਕਿ ਉਹ ਰੋਂਗ ਹੱਥਾਂ 'ਚ ਨਾ ਪੈ ਜਾਣ ਤਾਂ ਕਿ ਦੇयर इज ਅ ਲੋਟ ਆਫ ਫਰਾਡ ਹੈਪਨ ਬਹੁਤ ਸਾਰਾ ਫਰਾਡ ਹੁੰਦਾ ਆ ਇਸ ਮਾਰਕੀਟ ਦੇ ਵਿੱਚ ਸੋ ਇਸ ਕਰਕੇ ਉਸ ਫਰਾਡ ਤੋਂ ਸੇਵ ਕਰਨ ਦੇ ਲਈ ਆਮ ਟਰਾਈਂਗ ਮਾਈ ਬੈਸਟ ਜਿੰਨਾ ਵੀ ਮੇਰੇ ਤੋਂ ਬਣ ਸਕਦਾ ਹੈ ਜਿੰਨਾ ਵੀ ਮੇਰੇ ਤੋਂ ਟਾਈਮ ਡੈਡੀਕੇਟ ਹੋ ਸਕਦਾ ਹੈ ਇਸ ਮਾਮਲੇ ਦੇ ਵਿੱਚ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ I can teach people. It is designed to order try to help novice trader ਠੀਕ ਹੈ ਸੋ ਤਾਂ ਕਿ ਉਹ ਜਿਹੜੇ necessary skills ਜਾਂ knowledge ਉਹਨਾਂ ਨੂੰ ਚਾਹੀਦੀ ਹੈ as a successful trader ਉਹ ਹਾਸਲ ਕਰ ਸਕਣ I strongly suggest that you only start actually trading forex once you gain the appropriate knowledge. ਬਹੁਤ ਸਾਰੇ ਲੋਕੀ ਬਹੁਤ ਕੁਇਕਲੀ forex ਦੇ ਵਿੱਚ ਛਾਲ ਮਾਰ ਦਿੰਦੇ ਆ ਕਿ ਹਾਂ ਬਸ ਸਾਨੂੰ ਪਤਾ ਲੱਗ ਗਿਆ ਜਾਂ ਸਾਨੂੰ ਕਿਸੇ ਨੇ ਸਿਗਨਲ ਦੇ ਦੇਣੇ ਆ ਜਾਂ ਅਸੀਂ ਇੱਕ ਦੋ ਦਿਨ ਪ੍ਰੈਕਟਿਸ ਕਰ ਲਈ ਆ ਤਾਂ ਅਸੀਂ ਦੱਸ ਇਟ ਅਸੀਂ ਹੁਣ ਪੈਸੇ ਪਾ ਕੇ ਆਪਣੀ ਟ੍ਰੇਡਿੰਗ ਕਰ ਸਕਦੇ ਆ ਇਟ ਡਸਨਟ ਵਰਕ ਲਾਈਕ ਦੈਟ ਇਹਦੇ ਲਈ ਬਹੁਤ ਸਾਨੂੰ ਡੈਡੀਕੇਸ਼ਨ ਦੇ ਨਾਲ ਲਰਨ ਕਰਨੀਆਂ ਪੈਣੀਆਂ ਚੀਜ਼ਾਂ ਬਹੁਤ ਸਾਰਾ ਮਾਰਕੀਟ ਦੇ ਵਿੱਚ ਮਟੀਰੀਅਲ ਜਿਹੜਾ ਸਾਨੂੰ ਦੇਖਣਾ ਪੈਂਦਾ ਐਵਰੀਡੇ ਨਿਊਜ਼ ਦੇਖਣੀ ਪੈਂਦੀ ਆ ਇਵੈਂਟਸ ਦੇਖਣੇ ਪੈਂਦੇ ਆ ਟੈਕਨੀਕਲਸ ਲਰਨੇ ਪੈਂਦੇ ਆ ਬਹੁਤ ਕੁਛ ਹੈ ਜਿਹੜਾ ਮੈਂ ਤੁਹਾਨੂੰ ਅੱਜ ਜਿਹੜੇ ਬੇਸਿਕਸ ਆ ਜਿਹੜੇ ਬੇਸਿਕ ਰੂਲ ਆ ਟ੍ਰੇਡਿੰਗ ਦੇ ਕਿਹੜੀ ਕਿਹੜੀ ਨੌਲੇਜ ਸਾਨੂੰ ਚਾਹੀਦੀ ਆ ਟ੍ਰੇਡਿੰਗ ਦੇ ਵਿੱਚ ਐਜ਼ ਅ ਸਕਸੈਸਫੁਲ ਟ੍ਰੇਡਰ ਸੋ ਆਈ ਵਿਲ ਟਰਾਈ ਟੂ ਗਿਵ ਯੂ ਗਾਈਜ਼ ਹੈਂਡਸ ਔਨ experience with that. To become a profitable trader, you need to get educated, well practiced. Although it is relatively easy to start, there are significant risks involved. ਇਹਦੇ ਚ risk ਬਹੁਤ ਜ਼ਿਆਦਾ ਹੈ ਕਿਉਂਕਿ ਆਪਾਂ when it's in this business, money is your product. ਕਿਉਂਕਿ ਜਦੋਂ ਪੈਸਾ ਪ੍ਰੋਡਕਟ ਹੋਵੇ ਤੇ ਬਹੁਤ ਨਾਟ ਬਹੁਤ ਸਾਰੀ ਦੁਨੀਆ ਹੀ ਪੈਸੇ ਨੂੰ ਪਿਆਰ ਕਰਦੀ ਆ ਬਿਕੋਜ਼ ਵਿਦਆਊਟ ਮਨੀ ਯੂ ਕਾਂਟ ਇਵਨ ਸਰਵਾਈਵ ਅ ਡੇ ਹੇਅਰ ਇਨ ਦਿਸ ਵਰਲਡ ਸੋ ਇਸ ਕਰਕੇ ਇਹ ਬਹੁਤ ਇੰਪੋਰਟੈਂਟ ਆ ਵੈਨ ਯੂ ਟਰੀਟ ਮਨੀ ਐਜ਼ ਅ ਪ੍ਰੋਡਕਟ ਨਾਟ ਐਜ਼ ਅ ਸਮਥਿੰਗ ਯੂ ਲਵ ਇਹ ਬਹੁਤ ਇੰਪੋਰਟੈਂਟ ਸੋ ਇਹਦੇ ਨਾਲ ਰਿਸਕ ਇਨਵੋਲਵ ਹੁੰਦੇ ਆ ਪੈਸਾ ਤੁਸੀਂ ਗਵਾ ਸਕਦੇ ਆ ਬਿਕੋਜ਼ ਯੂ ਬਿਕਮ ਮੋਰ ਫੀਅਰਫੁਲ ਤੁਹਾਡੇ ਚ ਫੀਅਰ ਫੈਕਟਰ ਆ ਜਾਂਦਾ ਆ ਤੁਹਾਨੂੰ ਤੁਸੀਂ ਗਰੀਡੀ ਹੋ ਜਾਂਦੇ ਆ ਸੋ ਦੇਰ ਇਜ਼ ਲੋਡਸ ਆਫ ਥਿੰਗਸ ਯੂ ਕੈਨ ਡੂ with this matter. So ਅੱਜ ਆਪਾਂ ਗੱਲ ਕਰਾਂਗੇ ਫੋਰੈਕਸ ਹੁੰਦੀ ਕੀ ਆ ਪਹਿਲਾਂ ਸੋ ਵੀ ਸਟਾਰਟ ਵਿਦ forex ਹੁੰਦੀ ਕੀ ਆ
ਸੋ ਫੋਰੈਕਸ ਇਹਨੂੰ ਬੇਸਿਕਲੀ ਆਪਾਂ ਬਹੁਤ ਸਾਰੇ ਡਿਫਰੈਂਟ ਨਾਮਸ ਦੇ ਨਾਲ ਜਾਣਦੇ ਆ। ਐਫਐਕਸ ਟ੍ਰੇਡਿੰਗ ਵੀ ਸਾਦੇ ਆ, ਸਪੌਟ ਟ੍ਰੇਡਿੰਗ ਵੀ ਸਾਦੇ ਆ ਆਪਾਂ ਇਹਨੂੰ, ਫੋਰਨ ਐਕਸਚੇਂਜ ਟ੍ਰੇਡਿੰਗ, ਫੋਰੈਕਸ ਟ੍ਰੇਡਿੰਗ। ਬੇਸਿਕਲੀ ਇਹ ਬਹੁਤ ਕਨਸਟੈਂਟਲੀ ਐਕਸਚੇਂਜ ਤੇ, ਜਦ ਇਹ ਜਿਹੜੀ ਐਕਸਚੇਂਜ ਹੁੰਦੀ ਆ ਜਿਹਦੇ ਤੇ ਅਸੀਂ ਫੋਰੈਕਸ ਟ੍ਰੇਡ ਕਰਦੇ ਆ, ਇਹ ਬੇਸਿਕਲੀ ਕਨਸਟੈਂਟਲੀ ਇੱਕ ਐਕਸਚੇਂਜ ਤੋਂ ਦੂਜੀ ਐਕਸਚੇਂਜ ਦੇ ਵਿੱਚ ਸ਼ਿਫਟ ਹੁੰਦੀ ਆ। ਸੋ ਇਸੇ ਕਰਕੇ ਜਿਹੜੀ ਐਕਸਚੇਂਜ ਆ ਹਮੇਸ਼ਾ ਔਨ ਰਹਿੰਦੀ ਆ। 5 ਦਿਨ 24 ਘੰਟੇ, ਸੋ ਉਹ 24 ਘੰਟਿਆਂ ਦੇ ਵਿੱਚੋਂ ਤੇ 5 ਦਿਨਾਂ ਦੇ ਵਿੱਚ ਇਹ ਸਿਰਫ ਉਸੇ ਟਾਈਮ ਆਫ ਹੁੰਦੀ ਹੈ ਜਿਹੜੇ ਟਾਈਮ ਤੇ ਦੁਨੀਆ ਦੇ ਵਿੱਚ ਕੋਈ ਐਕਸਚੇਂਜ ਨਹੀਂ ਖੁੱਲੀ ਹੁੰਦੀ। ਜਦੋਂ ਵੀ ਦੁਨੀਆ ਦੀਆਂ ਜਿੱਦਾਂ ਹੁਣ ਮੰਨ ਲਓ ਆਸਟ੍ਰੇਲੀਆ ਦੇ ਵਿੱਚ ਦਿਨ ਚੜਿਆ ਆ, ਆਸਟ੍ਰੇਲੀਆ ਤੋਂ ਇਹ ਪਾਸ ਹੋ ਕੇ ਚਾਈਨਾ ਚਲ ਜਾਣੀ ਹੈ, ਚਾਈਨਾ ਤੋਂ ਇੰਡੀਆ, ਇੰਡੀਆ ਤੋਂ ਅਰੇਬੀਅਨ ਵਰਲਡ, ਅਰੇਬੀਅਨ ਤੋਂ ਯੂਰਪ, ਯੂਰਪ ਤੋਂ ਅਮਰੀਕਾ। ਸੋ ਪਰ ਜਦੋਂ ਐਕਸਚੇਂਜਾਂ ਸਾਰੀਆਂ ਕੰਟਰੀਆਂ ਨੇ ਖੋਲ੍ਹੀਆਂ ਆ, ਕਈ ਵਾਰ ਉਹਦੇ ਚ ਛੋਟਾ ਜਿਹਾ ਗੈਪ ਹੁੰਦਾ ਆ, ਅੱਧੇ ਘੰਟੇ ਦਾ, 40 ਮਿੰਟ ਦਾ, ਘੰਟੇ ਦਾ, ਉਹੀ ਟਾਈਮ ਸਿਰਫ ਇਹ ਬੰਦ ਹੁੰਦੀ ਆ। ਅਦਰਵਾਈਜ਼ 5 ਦਿਨ 24 ਘੰਟੇ ਐਕਸਚੇਂਜ ਜਿਹੜੀ ਆ ਹਮੇਸ਼ਾ ਖੁੱਲੀ ਰਹਿੰਦੀ ਆ। ਸੋ ਇਹਦੇ ਚ ਨੋਰਮਲੀ ਜਿਹੜੀ ਫੋਰੈਕਸ ਮਾਰਕੀਟ, ਇਹਦੇ ਚ ਰੋਜ਼ $6.6 ਟ੍ਰਿਲੀਅਨ ਤੋਂ ਵੀ ਜ਼ਿਆਦਾ ਦਾ ਬਿਜ਼ਨਸ ਹੁੰਦਾ ਆ। $6.6 ਟ੍ਰਿਲੀਅਨ ਕਹਿਣ ਦੀ ਗੱਲ ਆ, ਪਰ ਇਹ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਪੈਸਾ ਇਹਦੇ ਵਿੱਚ ਮੂਵ ਹੁੰਦਾ ਆ ਐਵਰੀ ਡੇ। ਸੋ ਇਸ ਕਰਕੇ ਜੇ ਆਪਾਂ ਥੋੜਾ ਜਿਹਾ ਚੰਕ ਲੈ ਵੀ ਲੈਂਦੇ ਆ, ਆਪਾਂ $10, $100, $1000 ਕੱਢ ਵੀ ਲੈਂਦੇ ਆ, $5000 ਕੱਢ ਵੀ ਲੈਂਦੇ ਆ, ਇਟ ਡਜ਼ਨਟ ਅਫੈਕਟ ਦ ਮਾਰਕੀਟ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਲੋਕੀ ਰੋਜ਼ ਆਉਂਦੇ ਆ ਜਿਹੜੇ ਬਿਨਾਂ ਸਿੱਖੇ ਆਉਂਦੇ ਆ। ਬਹੁਤ ਇਹਦੇ ਚ ਇੱਕ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਚੀਜ਼ ਹੈ ਇਹ ਆ ਕਿ ਇਹਦੇ ਚ 90% ਲੋਕੀ ਜਿਹੜੇ ਆ ਪੈਸਾ ਲੂਜ਼ ਕਰਦੇ ਆ ਇਸ ਮਾਰਕੀਟ ਦੇ ਵਿੱਚ। ਸੋ ਇਹ ਦੇਖੋ ਕਿ ਹੁਣ ਜੇ ਤੁਸੀਂ ਸਿੱਖਣ ਲੱਗੇ ਆ ਤੇ ਤੁਹਾਡਾ ਆਈਡੀਆ ਆ ਕਿ ਤੁਸੀਂ ਇਸ ਮਾਰਕੀਟ ਦੇ ਵਿੱਚ ਆਪਣਾ ਬਿਜ਼ਨਸ ਵਾਂਗੂ ਇਹਨੂੰ ਜੁਆਇਨ ਕਰਨਾ ਆ, ਤਾਂ ਇਹ ਸੋਚ ਕੇ ਆਇਓ ਕਿ ਇਹਦੇ ਚ 90% ਲੋਕੀ ਜਿਹੜੇ ਆ ਉਹ ਪੈਸਾ ਨਹੀਂ ਬਣਾਉਂਦੇ, ਉਹ ਐਕਚੁਅਲੀ ਜਿੰਨਾ ਪੈਸਾ ਮਾਰਕੀਟ ਦੇ ਵਿੱਚ ਲੈ ਕੇ ਆਉਂਦੇ ਆ ਉਹ ਲੂਜ਼ ਕਰਕੇ ਜਾਂਦੇ ਆ। ਸਾਰਿਆਂ ਨਾਲੋਂ ਵੱਡਾ ਰੀਜ਼ਨ ਇਹੀ ਹੈ, ਦੇ ਡੋਂਟ ਲਰਨ। ਉਹ ਲਰਨ ਕਰਕੇ ਨਹੀਂ ਆਉਂਦੇ, ਉਹ ਪੈਸੇ ਦੀ ਗਰੀਡ ਕਰਕੇ ਆਉਂਦੇ ਆ। ਤੋ ਇਹ ਬਹੁਤ ਇੰਪੋਰਟੈਂਟ ਚੀਜ਼ ਆ, ਜਿਹੜੀ ਤੁਹਾਨੂੰ ਦਿਮਾਗ ਦੇ ਵਿੱਚ ਘਰ ਕਰ ਜਾਣੀ ਚਾਹੀਦੀ ਹੈ ਕਿ ਇਸ ਮਾਰਕੀਟ ਵਿੱਚ ਉਦੋਂ ਹੀ ਆਇਓ ਜਦੋਂ ਤੁਹਾਨੂੰ ਲੱਗਦਾ ਕਿ ਤੁਸੀਂ ਜਿਹੜੇ ਦੁਨੀਆ ਦੇ ਟੌਪ 10% ਲੋਕੀ ਆ ਉਹਨਾਂ ਦੇ ਵਿੱਚੋਂ ਆ, ਜਾਂ ਤੁਸੀਂ ਉਹਨਾਂ ਵਰਗੇ ਬਣ ਸਕਦੇ ਆ ਜਿਹੜੇ ਲੋਕੀ ਇਸ ਮਾਰਕੀਟ ਦੇ ਵਿੱਚ ਪੈਸਾ ਕਮਾਉਂਦੇ ਆ। ਹੋਰ ਫਾਈਨੈਂਸ਼ੀਅਲ ਮਾਰਕੀਟਾਂ ਵਾਂਗੂ ਇਹਦੇ ਚ ਸੈਂਟਰਲ ਲੋਕੇਸ਼ਨ ਨਹੀਂ ਹੁੰਦੀ, ਜਿੱਦਾਂ ਬਾਕੀ ਆਪਾਂ ਹੁਣ ਲੰਡਨ ਸਟਾਕ ਐਕਸਚੇਂਜ ਹੋ ਗਈ, ਨਿਊਯਾਰਕ ਸਟਾਕ ਐਕਸਚੇਂਜ ਹੋ ਗਈ, ਕੋਈ ਵੀ ਮਾਰਕੀਟ ਹੈ ਉਹਨਾਂ ਦੀਆਂ ਸੈਂਟਰਲ ਲੋਕੇਸ਼ਨ ਹੁੰਦੇ, ਉਹਨਾਂ ਦੇ ਹੈੱਡ ਆਫਿਸ ਹੁੰਦੇ ਆ। ਫੋਰੈਕਸ ਮਾਰਕੀਟ ਇਦਾਂ ਦੀ, ਇਹਨਾਂ ਦਾ ਕੋਈ ਹੈੱਡ ਆਫਿਸ ਨਹੀਂ, ਇਹਨਾਂ ਦੀ ਕੋਈ ਸੈਂਟਰਲ ਲੋਕੇਸ਼ਨ ਨਹੀਂ, ਇਹ ਸਾਰੀਆਂ ਜਿੰਨੀਆਂ ਮਾਰਕੀਟਾਂ ਆ ਦੁਨੀਆ ਦੀਆਂ, ਇਹ ਉਹਨਾਂ ਦੇ ਵਿੱਚ ਘੁੰਮਦੀ ਆ। ਇਟਸ ਜਸਟ ਨੋਨ ਸਟਾਪ, ਇਟ ਕਨਸਟੈਂਟਲੀ ਜੰਪਿੰਗ ਬਿਟਵੀਨ ਦ ਐਕਸਚੇਂਜਸ। ਫੋਰੈਕਸ ਮਾਰਕੀਟ ਜਿਹੜੀ ਆ ਓਬਵੀਅਸਲੀ ਇਹ ਬੈਂਕਾਂ ਦਾ ਨੈਟਵਰਕ ਆ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਕਨੈਕਟ ਹੋਏ ਹੁੰਦੇ ਆ ਤੇ ਬ੍ਰੋਕਰ ਜਿਹੜੇ ਆ ਸਾਨੂੰ ਜਿਹੜੀ ਇਹਦੀ ਕਨੈਕਟੀਵਿਟੀ ਪ੍ਰੋਵਾਈਡ ਕਰਦੇ ਆ। ਸੋ ਆਪਾਂ ਜਦੋਂ ਵੀ ਫੋਰੈਕਸ ਮਾਰਕੀਟ ਦੇ ਵਿੱਚ ਜਾਂਦੇ ਆ, ਉਹ ਜਿਹੜੀ ਬ੍ਰੋਕਰ ਹੁੰਦੇ ਆ, ਕਿਉਂਕਿ ਆਪਾਂ ਨੂੰ ਬ੍ਰੋਕਰ ਦਾ ਅਕਾਊਂਟ ਚਾਹੀਦਾ ਹੁੰਦਾ ਹਮੇਸ਼ਾ, ਤੇ ਜਿਹੜਾ ਬ੍ਰੋਕਰ ਆ ਉਹ ਸਾਨੂੰ ਕਨੈਕਟੀਵਿਟੀ ਪ੍ਰੋਵਾਈਡ ਕਰਦਾ ਆ, ਅਸੀਂ ਕਿੱਦਾਂ ਬੈਂਕਾਂ ਦੇ ਨੈਟਵਰਕ ਤੇ ਜਿਹੜੇ ਵੱਡੇ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਆ ਇਹਨਾਂ ਦੇ ਨੈਟਵਰਕਸ ਦੇ ਨਾਲ ਕਨੈਕਟ ਹੋਣਾ ਆ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਬਣ ਜਾਂਦਾ ਹੈ ਇਹਦਾ ਮੇਨ ਜਰੀਆ ਵੀ ਇਹੀ ਆ, ਇਹ ਤਾਂ ਹੀ ਰਿਟੇਲ ਟ੍ਰੇਡਰਸ ਨੂੰ ਇਹਦਾ ਐਕਸੈਸ ਦਿੱਤਾ ਗਿਆ ਆ, ਤਾਂ ਕਿ ਲੋਕੀ ਐਕਚੁਅਲੀ ਆਉਣ ਇਹਦੇ ਵਿੱਚ ਨਾਟ ਟੂ ਮੇਕ ਮਨੀ ਬਟ ਟੂ ਲੂਜ਼ ਮਨੀ, ਬਟ ਟੂ ਪੰਪ ਮੋਰ ਮਨੀ। ਇਸ ਇਸ ਮਾਰਕੀਟ ਦੇ ਵਿੱਚ ਜ਼ਿਆਦਾ ਪੈਸਾ ਪੰਪ ਹੋਵੇ, ਕਿਉਂਕਿ ਰਿਟੇਲ ਟ੍ਰੇਡਰਸ ਜਿਹੜੇ ਆ ਉਹ ਇਸ ਗਰੀਡ ਨਾਲ ਆਉਣਗੇ, ਤਾਂ ਉਹ ਗਰੀਡ ਦੇ ਨਾਲ ਉਹ ਮਾਰਕੀਟ ਨੂੰ ਇੰਨੀ ਜ਼ਿਆਦਾ ਅੰਡਰਸਟੈਂਡ ਨਹੀਂ ਕਰਦੇ, ਉਹਨਾਂ ਦੇ ਕੋਲ ਇੰਨੀ ਐਜੂਕੇਸ਼ਨ ਨਹੀਂ ਹੁੰਦੀ, ਇੰਨੀ ਅੰਡਰਸਟੈਂਡਿੰਗ ਨਹੀਂ ਹੁੰਦੀ, ਇਸ ਕਰਕੇ ਬਹੁਤ ਸਾਰੇ ਲੋਕੀ ਹਮੇਸ਼ਾ ਪੈਸਾ ਲੂਜ਼ ਕਰਕੇ ਜਾਂਦੇ ਆ। ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ 24 ਘੰਟੇ ਚੱਲਦੀ ਹੈ ਟ੍ਰੇਡ, 5 ਦਿਨ ਮੰਡੇ ਤੋਂ ਲੈ ਕੇ ਫਰਾਈਡੇ ਤੱਕ, ਡਿਪੈਂਡ ਕਰਦਾ ਕਿ ਕਿੱਥੇ ਮੰਡੇ ਆ ਦੁਨੀਆ ਦੇ ਵਿੱਚ ਤੇ ਕਿੱਥੇ ਫਰਾਈਡੇ ਆ ਦੁਨੀਆ ਦੇ ਵਿੱਚ। ਸੋ ਇਸ ਕਰਕੇ ਹਮੇਸ਼ਾ ਇਹ ਇੰਪੋਰਟੈਂਟ ਆ, ਤੁਸੀਂ ਫੋਰੈਕਸ ਦਾ ਟਾਈਮ ਐਪ ਆਪਣੇ ਫੋਨ ਦੇ ਉੱਤੇ ਡਾਊਨਲੋਡ ਕਰ ਸਕਦੇ ਆ, ਜੇ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਹੁਣ ਕਿਹੜੀ ਐਕਸਚੇਂਜ ਖੁੱਲੀ ਹੋਈ ਹੈ ਤੇ ਮਾਰਕੀਟ ਸਾਡੀ ਚੱਲਦੀ ਹੈ ਜਾਂ ਨਹੀਂ ਚੱਲਦੀ। ਸੋ ਨੋਰਮਲੀ ਟ੍ਰੈਡੀਸ਼ਨਲੀ ਜਿਹੜੀ ਆ ਫੋਰੈਕਸ ਆ, ਇਹ ਸਿਰਫ ਬੈਂਕਾਂ ਦੇ ਲਈ ਹੁੰਦੀ ਸੀ। ਤੁਹਾਨੂੰ ਯਾਦ ਹੋਣਾ ਕਿ ਜਦੋਂ ਪਹਿਲੇ ਟਾਈਮਾਂ ਦੇ ਉੱਤੇ ਲੋਕੀ ਬਾਹਰ ਜਾਂਦੇ ਹੁੰਦੇ ਸੀ, ਹੋਰਾਂ ਕੰਟਰੀਆਂ ਦੇ ਵਿੱਚ, ਇੰਡੀਆ ਤੋਂ, ਪਾਕਿਸਤਾਨ ਤੋਂ, ਜਾਂ ਹੋਰਾਂ ਕਿਹੜੀ ਕਿਸੇ ਵੀ ਕੰਟਰੀ ਤੋਂ ਤੁਸੀਂ ਦੂਜੀ ਕੰਟਰੀ ਦੇ ਵਿੱਚ ਟਰੈਵਲ ਕਰਦੇ ਹੁੰਦੇ ਸੀ, ਤਾਂ ਤੁਹਾਨੂੰ ਐਕਸਚੇਂਜ ਰੇਟ ਮਿਲਦਾ ਹੁੰਦਾ ਸੀਗਾ। ਤੁਸੀਂ ਜਾਣਾ ਉਸ ਕੰਟਰੀ ਦੀ, ਉੱਥੇ ਕਰੰਸੀ ਯੂਜ਼ ਕਰਨੀ ਆ, ਤੇ ਕਰੰਸੀ ਯੂਜ਼ ਕਰਨ ਦੇ ਲਈ ਤੁਹਾਨੂੰ ਉੱਥੋਂ ਐਕਸਚੇਂਜ ਰੇਟ ਜਿਹੜਾ ਆ ਉਹ ਲੈਣਾ ਪੈਂਦਾ ਸੀਗਾ। ਸੋ ਇਹ ਉਹੀ ਐਕਸਚੇਂਜ ਰੇਟ ਆ ਜਿਹੜਾ ਐਕਚੁਅਲੀ ਇਟ ਟਰਨਸ ਇਨਟੂ ਰਿਟੇਲ ਸੈਕਟਰ, ਜਿਹੜਾ ਟਰਨਸ ਇਨਟੂ ਫੋਰੈਕਸ ਮਾਰਕੀਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫੋਰੈਕਸ ਐਕਸਚੇਂਜ। ਠੀਕ ਹੈ। ਸੋ ਇਹ ਉਹ ਪਹਿਲਾਂ ਤਾਂ ਕਮਰਸ਼ੀਅਲ ਹੁੰਦਾ ਸੀਗਾ ਕਿ ਬੈਂਕਾਂ ਟੂ ਬੈਂਕਾਂ, ਜਿੱਦਾਂ ਇੱਕ ਕੰਟਰੀ ਤੋਂ ਕੋਈ ਇੰਪੋਰਟ ਐਕਸਪੋਰਟ ਕਰਨਾ, ਬਿਜ਼ਨਸ ਕਰਨਾ, ਲੋਕਾਂ ਨੇ ਉਹ ਬੇਸਿਕਲੀ ਜਸਟ ਟੂ ਬਿਜ਼ਨਸਿਸ। ਪਰ 1971 ਤੋਂ ਬਾਅਦ ਇਹਨੂੰ ਐਕਚੁਅਲੀ ਫ੍ਰੀਲੀ ਫਲੋਟ ਕਰ ਦਿੱਤਾ ਗਿਆ ਮਾਰਕੀਟ ਦੇ ਵਿੱਚ, ਤਾਂ ਕਿ ਲੋਕੀ ਜਿਹੜੇ ਆ ਇਹਦੀ ਐਡਵਾਂਟੇਜ ਲੈ ਸਕਣ।
ਅਮ, ਅੱਜ ਹੁਣ ਜੇ ਆਪਾਂ ਗੱਲ ਕਰੀਏ, ਹੁਣ ਜਿੰਨੇ ਵੀ ਇੰਪੋਰਟਰ ਐਕਸਪੋਰਟਰ ਆ ਜਾਂ ਕੋਈ ਪੋਰਟਫੋਲੀਓ ਮੈਨੇਜਰ ਹੁੰਦੇ ਆ ਜਾਂ ਮਲਟੀਨੈਸ਼ਨਲ ਕਾਰਪੋਰੇਸ਼ਨਸ ਹੁੰਦੀਆਂ ਆ, ਡੇ ਟ੍ਰੇਡਰ ਆ, ਲੌਂਗ ਟਰਮ ਹੋਲਡਰ ਆ, ਹੈਜ ਫੰਡ ਯੂਜ਼ਰਸ ਆ, ਉਹ ਸਾਰੇ ਹੀ ਇਸ ਮਾਰਕੀਟ ਨੂੰ ਯੂਜ਼ ਕਰਦੇ ਆ। ਪਰ ਇੱਕ ਜਿਹੜੀ ਇਹਦੇ 'ਚ ਚੀਜ਼ ਹੁੰਦੀ ਆ ਮਾਰਕੀਟ ਦੇ ਵਿੱਚ, ਉਹ ਇਹ ਆ ਕਿ ਜਿਹੜੇ 90% ਇਹਦੇ ਵਿੱਚ ਰੋਜ਼ ਦੇ ਟ੍ਰੇਡ ਹੁੰਦੇ ਆ ਨਾ, ਉਹ ਇੱਕ ਸਪੈਕੂਲੇਟਿਵ ਹੁੰਦੇ ਆ, ਮਤਲਬ ਅੰਦਾਜ਼ੇ ਨਾਲ ਗੈਸ ਕਰਕੇ ਲੋਕੀ ਟ੍ਰੇਡਿੰਗ ਕਰਦੇ ਆ। ਨੋਟ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ ਕਿ 골ਡ ਉੱਪਰ ਜਾਣਾ, 골ਡ ਥੱਲੇ ਜਾਣਾ, ਆਹ ਕਰੰਸੀ ਸਟਰੋਂਗ ਹੋਣੀ, ਆਹ ਕਰੰਸੀ ਵੀਕ ਹੋਣੀ ਆ। ਸਿਰਫ 90% ਟ੍ਰੇਡ ਜਿਹੜੇ ਉਹ ਅੰਦਾਜ਼ੇ ਨਾਲ ਕੀਤੇ ਜਾਂਦੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਐਜੂਕੇਸ਼ਨ ਨਹੀਂ ਹੁੰਦੀ ਐਕਚੁਅਲੀ ਇਹਨਾਂ ਨੂੰ ਕਿਹੜੀ ਚੀਜ਼ ਹੈ ਜਿਹੜੀ ਇਫੈਕਟ ਕਰਦੀ ਹੈ। ਸੋ ਅੱਜ ਮੈਂ ਤੁਹਾਨੂੰ ਇਹ ਚੀਜ਼ ਸਿਖਾਊਂਗਾ, ਉਹ ਟੌਪ ਜਿਹੜੇ 10% ਲੋਕਾਂ ਦੇ ਵਿੱਚ ਕਿੱਦਾਂ ਜਾਣਾ ਆ, ਉਹ ਲੋਕੀ ਕਿੱਦਾਂ ਸੋਚਦੇ ਆ, ਕੀ ਉਹਨਾਂ ਨੂੰ ਪਤਾ ਆ ਜਿਹੜਾ ਆਮ ਰਿਟੇਲਰ ਨੂੰ ਨਹੀਂ ਪਤਾ ਹੁੰਦਾ, ਜਿਹਦੇ ਲਈ ਆਮ ਰਿਟੇਲਰ ਕਦੀ ਆਪਣੀ ਐਫਰਟ ਵੀ ਨਹੀਂ ਪਾਉਂਦਾ। ਕਿਉਂਕਿ ਮੋਸਟਲੀ ਛੋਟੇ ਰਿਟੇਲਰ ਜਿਹੜੇ ਆ ਉਹ ਟਾਈਮ ਦੇ ਵਿੱਚ ਐਫਰਟ ਨਹੀਂ ਪਾਉਂਦੇ, ਤੇ ਟਾਈਮ ਹੀ ਇਸ ਮਾਰਕੀਟ ਦੇ ਲਈ ਸਾਰਿਆਂ ਨਾਲੋਂ ਜ਼ਰੂਰੀ ਹੈ। ਅਸੀਂ ਸਾਰੇ ਇਹ ਸੋਚ ਕੇ ਪਰੇ ਹੋਏ ਨੇ, ਲੈ ਇਹਨੂੰ ਹਫਤਾ ਲੱਗਣਾ ਲਰਨ ਕਰਨ ਨੂੰ, 2 ਮਹੀਨੇ ਲੱਗਣੇ, 5 ਮਹੀਨੇ ਲੱਗਣੇ, 6 ਮਹੀਨੇ ਲੱਗਣੇ ਲਰਨ ਕਰਨ ਨੂੰ। ਇਫ ਯੂ ਡੋਂਟ ਲਰਨ ਇਟ, ਤੁਹਾਡਾ ਟਾਈਮ ਤਾਂ ਲੰਘੀ ਜਾਣਾ ਹੈ। ਐਨੀਵੇ ਟਾਈਮ ਇਜ਼ ਕੰਪਲੀਟਲੀ ਅ ਮਿਥ, ਕਿਉਂਕਿ ਇਹਦਾ ਕਿਸੇ ਨੇ ਕੋਈ ਸਟਾਪ ਨਹੀਂ ਕਰ ਸਕਦਾ ਇਹਨੂੰ, ਚਾਹੇ ਤੁਹਾਡੀਆਂ ਘੜੀਆਂ ਤੇ ਆ, ਚਾਹੇ ਕਿਤੇ ਵੀ ਆ ਦੁਨੀਆ ਦੇ ਵਿੱਚ, ਇਹ ਟਾਈਮ ਨੂੰ ਕੋਈ ਨਹੀਂ ਸਟਾਪ ਕਰ ਸਕਦਾ। ਤੁਸੀਂ 올ਡ ਹੋਈ ਜਾਣਾ, ਗਰੋ ਹੋਈ ਜਾਣਾ ਆ, ਇਹਦੇ देयर इज नो ਸਟਾਪੇਜ। ਸੋ ਜੇ ਤੁਸੀਂ ਇਹ ਸੋਚ ਕੇ ਕਿਸੇ ਚੀਜ਼ ਨੂੰ ਲਰਨ ਕਰਨੋਂ ਹਟ ਜਾਓਗੇ ਕਿ ਇਹਨੂੰ ਟਾਈਮ ਲੱਗਣਾ ਆ, ਆਲਵੇਸ ਰਿਮੈਂਬਰ ਕੋਈ ਡਾਕਟਰ ਆ ਉਹਨੂੰ 5 ਸਾਲ ਲੱਗਦੇ ਆ, ਕੋਈ ਅਕਾਊਂਟੈਂਟ ਆ ਉਹਨੂੰ 4 ਸਾਲ ਲੱਗਦੇ ਆ। ਸੋ ਡਿਫਰੈਂਟ ਡਿਫਰੈਂਟ ਪ੍ਰੋਫੈਸ਼ਨ ਦੇ ਵਿੱਚ ਜਾਣ ਦੇ ਲਈ ਇੰਨਾ ਟਾਈਮ ਜਿਹੜਾ ਆ ਡੈਡੀਕੇਟ ਕਰਨਾ ਪੈਂਦਾ ਆ। ਠੀਕ ਹੈ, ਫੋਰੈਕਸ ਦੇ ਵਿੱਚ ਇਟਸ ਲੀਸਟ ਅਮਾਉਂਟ ਆਫ ਟਾਈਮ ਯੂ ਨੀਡ, ਪਰ ਇਹਦੇ ਚ ਸਕਸੈਸਫੁਲ ਹੋਣ ਦੇ ਲਈ ਤੁਹਾਨੂੰ ਤੁਹਾਡੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਇਸ ਮਾਰਕੀਟ ਦੀ। ਇਹਦੇ ਤੇ ਟ੍ਰੇਡ ਕੀ ਹੁੰਦਾ ਆ, ਮਾਰਕੀਟ ਦੇ ਵਿੱਚ ਆਪਾਂ ਟ੍ਰੇਡ ਕੀ ਕਰਦੇ ਆ। ਸੋ ਜਦੋਂ ਫੋਰੈਕਸ ਟ੍ਰੇਡਿੰਗ ਆਪਾਂ ਬਾਈ ਤੇ ਸੈਲ ਕਰਦੇ ਆ, ਆਪਾਂ ਇਹਦੇ ਚ ਐਕਚੁਅਲੀ ਕਰੰਸੀ ਜਿਹੜੀ ਹੁੰਦੀ ਆ, ਕਿਸੇ ਵੀ ਕੰਟਰੀ ਦੀ ਕਰੰਸੀ ਆ, ਜਦੋਂ ਵੀ ਆਪਾਂ ਕੋਈ ਵੀ ਟ੍ਰੇਡ ਕਰਦੇ ਆ, ਆਪਾਂ ਇੱਕ ਉਸ ਕੰਟਰੀ ਦੀ ਕਰੰਸੀ ਨੂੰ ਟ੍ਰੇਡ ਕਰ ਰਹੇ ਹੁੰਦੇ ਆ, ਇੱਕ ਕਰੰਸੀ ਨੂੰ ਦੂਜੀ ਕਰੰਸੀ ਦੇ ਅਗੇਂਸਟ ਆਪਾਂ ਟ੍ਰੇਡ ਕਰ ਰਹੇ ਹੁੰਦੇ ਆ। ਸੋ ਇਸੇ ਕਰਕੇ ਹਮੇਸ਼ਾ ਜਦੋਂ ਵੀ ਆਪਾਂ ਦੇਖਦੇ ਆ ਕਿ ਇਹਦੇ ਵਿੱਚ ਪੇਅਰ ਹੁੰਦੇ ਆ, ਜਦੋਂ ਆਪਾਂ ਦੇਖਦੇ ਆ ਕਿ ਇਹਦੇ ਚ ਯੂਰੋ ਯੂਐਸਡੀ ਹੁੰਦਾ ਆ ਜਾਂ ਯੂਐਸਡੀ ਜੇਪੀਵਾਈ ਹੁੰਦਾ ਆ, ਉਹਦਾ ਮਤਲਬ ਇਹੀ ਹੁੰਦਾ ਕਿ ਅਸੀਂ ਯੂਰੋ ਨਾਲ ਯੂਐਸ ਡਾਲਰ ਖਰੀਦ ਰਹੇ ਆ, ਡਾਲਰ ਯੂਐਸਡੀ ਜੇਪੀਵਾਈ ਦੇ ਵਿੱਚ ਹੁੰਦਾ ਆ ਡਾਲਰ ਦੇ ਨਾਲ, ਅਮਰੀਕਨ ਡਾਲਰ ਦੇ ਨਾਲ ਅਸੀਂ ਜੈਪਨੀਜ਼ ਯੈਨ ਖਰੀਦ ਰਹੇ ਆ। ਇੱਕ ਥੋੜੀ ਕਨਫਿਊਜ਼ਿੰਗ ਹੋ ਜਾਂਦੀ ਹੈ ਕਈਆਂ ਲੋਕਾਂ ਦੇ ਲਈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਲਈ ਇਹ ਨੋਰਮਲ ਐਵਰੀਡੇ ਚੀਜ਼ ਨਹੀਂ ਹੈਗੀ, ਨੋਰਮਲ ਐਵਰੀਡੇ ਅੰਡਰਸਟੈਂਡਿੰਗ ਨਹੀਂ ਹੈਗੀ ਕਿ ਇਹ ਐਕਚੁਅਲੀ ਕੀ ਆ। ਇਹ ਹੁੰਦਾ ਐਕਸਚੇਂਜ ਰੇਟ, ਇੱਕ ਕਰੰਸੀ ਤੋਂ ਦੂਜੀ ਕਰੰਸੀ ਜਿਹੜਾ ਐਕਸਚੇਂਜ ਰੇਟ ਹੁੰਦਾ ਆ, ਜਿਹੜਾ ਮੈਂ ਤੁਹਾਨੂੰ ਹੋਰ ਬ੍ਰੇਕਡਾਊਨ ਕਰਕੇ ਫਰਦਰ ਤੁਹਾਨੂੰ ਦੱਸੂਗਾ। ਸੋ ਇਸ ਕਰਕੇ ਇਹਦੇ ਚ ਇੱਕ ਸਾਰਿਆਂ ਨੂੰ ਕਨਫਿਊਜ਼ਿੰਗ ਪਾਰਟ ਇਹਦੇ ਚ ਇਹ ਹੁੰਦਾ, ਤੁਸੀਂ ਫਿਜ਼ੀਕਲੀ ਕੁਝ ਓਨ ਨਹੀਂ ਕਰਦੇ। ਸੋ ਈਵਨ ਤੁਸੀਂ ਇੱਕ ਲੋਟ ਦਾ ਟ੍ਰੇਡ ਲਾਇਆ ਆ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ $1 ਲੱਖ ਜਿਹੜਾ ਤੁਸੀਂ ਉਹਦੇ ਨਾਲ ਤੁਸੀਂ ਜੈਪਨੀਜ਼ ਯੈਨ ਖਰੀਦ ਰਹੇ ਆ। ਸੋ ਜਿੰਨੇ ਵੀ ਜੈਪਨੀਜ਼ ਯੈਨ ਹੋਊਗੇ $1 ਦੇ ਅਗੇਂਸਟ ਉਹਨੇ ਨੂੰ ਉਹ ਮਲਟੀਪਲਾਈ ਹੋ ਜਾਊਗਾ, ਡਿਪੈਂਡ ਕਰਦਾ ਤੁਹਾਡਾ ਟ੍ਰੇਡ ਸਾਈਜ਼। ਸੋ ਤੁਹਾਡੇ ਲਈ ਉਹ ਫਿਜ਼ੀਕਲੀ ਤੁਹਾਡੇ ਹੱਥ 'ਚ ਉਹਨਾਂ ਪੈਸਾ ਨਹੀਂ ਹੈਗਾ, ਪਰ ਐਕਚੁਅਲੀ ਤੁਸੀਂ ਬਹੁਤ ਵੱਡੇ ਵੱਡੇ ਟ੍ਰੇਡ ਕਰ ਰਹੇ ਆ। ਇਸੇ ਕਰਕੇ ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਹਮੇਸ਼ਾ ਰਿਸਕ ਮੈਨੇਜਮੈਂਟ ਕਰਨੀ ਚਾਹੀਦੀ ਹੈ, ਛੋਟੇ ਤੋਂ ਛੋਟਾ ਟ੍ਰੇਡ ਕਰਨਾ ਚਾਹੀਦਾ, ਤਾਂ ਕਿ ਤੁਹਾਨੂੰ ਐਕਚੁਅਲੀ ਪਹਿਲਾਂ ਅੰਡਰਸਟੈਂਡਿੰਗ ਹੋ ਸਕੇ ਮਾਰਕੀਟ ਘੁੰਮਦੀ ਕਿੱਦਾਂ, ਚੱਲਦੀ ਕਿੱਦਾਂ ਆ। ਠੀਕ ਹੈ, ਸੋ ਜਦੋਂ ਵੀ ਤੁਸੀਂ ਕਰੰਸੀ ਦੇ ਵਿੱਚ ਕਿਸੇ 'ਚ ਵੀ ਟ੍ਰੇਡ ਕਰਦੇ ਆ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ ਐਕਚੁਅਲੀ ਜਿਹੜੀ ਵੀ ਕਰੰਸੀ ਦੇ ਵਿੱਚ ਟ੍ਰੇਡ ਕਰਨ ਲੱਗੇ ਆ, ਉਹ ਉਸ ਕੰਟਰੀ ਦੇ ਵਿੱਚ ਤੁਸੀਂ ਸ਼ੇਅਰ ਬਾਏ ਕਰ ਰਹੇ ਆ। ਸੋ ਜਿੱਦਾਂ ਅਮਰੀਕਨ ਡਾਲਰ ਹੋ ਗਿਆ, ਉਹ ਅਮਰੀਕਾ ਦਾ ਇੱਕ ਸ਼ੇਅਰ ਆ, ਅਮਰੀਕਨ ਇਕਨੋਮੀ ਦਾ ਇੱਕ ਸ਼ੇਅਰ ਆ। ਪਾਉਂਡ ਦੇ ਵਿੱਚ ਟ੍ਰੇਡ ਕਰਦੇ ਆ, ਉਹ ਇੰਗਲੈਂਡ ਦਾ ਇੱਕ ਸ਼ੇਅਰ ਆ। ਯੂਰੋਪੀਅਨ ਯੂਰੋ ਕਰੰਸੀ ਬਾਏ ਕਰਦੇ ਆ, ਉਹਦੇ ਵਿੱਚ ਟ੍ਰੇਡ ਕਰਦੇ ਆ, ਤਾਂ ਐਕਚੁਅਲੀ ਯੂਰੋ ਦਾ ਯੂਰੋਪੀਅਨ ਪੂਰੀ ਯੂਰੋਪੀਅਨ ਯੂਨੀਅਨ ਦੇ ਵਿੱਚ ਤੁਹਾਡਾ ਉਹ ਇੱਕ ਸ਼ੇਅਰ ਤੁਸੀਂ ਬਾਏ ਕਰ ਰਹੇ ਆ। ਸੋ ਇਸੇ ਤਰ੍ਹਾਂ ਜਦੋਂ ਆਪਾਂ ਕੰਪਨੀਆਂ ਕਿਸੇ ਚ ਇਨਵੈਸਟ ਕਰਨਾ, ਟੈਸਲਾ ਦੇ ਵਿੱਚ, ਮਾਈਕਰੋਸਾਫਟ ਦੇ ਵਿੱਚ ਆਪਾਂ ਸ਼ੇਅਰ ਬਾਏ ਕਰਦੇ ਆ, ਆਪਾਂ ਉਹ ਕੰਪਨੀ ਦਾ ਇੱਕ ਹਿੱਸਾ ਓਨ ਕਰਦੇ ਆ। ਠੀਕ ਹੈ, ਸੋ ਇਸੇ ਤਰ੍ਹਾਂ ਕਰੰਸੀ ਵੀ ਹੁੰਦੀ ਆ। ਸੋ ਕਰੰਸੀਆਂ ਜਿਹੜੀਆਂ ਤੇ ਰੀਪ੍ਰੈਜ਼ੈਂਟ ਕੰਟਰੀਜ਼, ਸੋ ਕਰੰਸੀਆਂ ਜਿਹੜੀਆਂ ਕੰਟਰੀ ਨੂੰ ਰੀਪ੍ਰੈਜ਼ੈਂਟ ਕਰਦੀਆਂ। ਸੋ ਫੋਰੈਕਸ ਐਕਸਚੇਂਜ ਦੇ ਉੱਤੇ ਟ੍ਰੇਡ ਕੀ ਹੁੰਦਾ ਆ। ਸੋ ਪਹਿਲਾਂ ਤਾਂ ਜਿਹੜੀਆਂ ਪ੍ਰਾਈਸਿਸ ਹੁੰਦੀਆਂ ਐਕਸਚੇਂਜ ਦੀਆਂ, ਕਿੱਦਾਂ ਇਹ ਪ੍ਰਾਈਸਿਸ ਫਲਕਚੁਏਟ ਹੁੰਦੀਆਂ, ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਫੈਕਟ ਕਰਦੀਆਂ, ਕਿਉਂਕਿ ਆਪਾਂ ਹਰ ਵੇਲੇ ਜਿਹੜੀ ਆਪਾਂ ਜਦੋਂ ਵੀ ਟ੍ਰੇਡ ਪਲੇਸ ਹੁੰਦਾ ਆ, ਆਪਾਂ ਜਦੋਂ ਵੀ ਟ੍ਰੇਡਿੰਗ ਕਰਦੇ ਆ, ਆਪਾਂ ਦੋ ਕੰਟਰੀਆਂ ਦੀ ਕਰੰਸੀ ਲੈਂਦੇ ਆ, ਪਰ ਉਹ ਕਰੰਸੀ ਆਪਾਂ ਕੀ ਸੋਚ ਕੇ ਲੈਂਦੇ ਆ। ਸੋ ਇੱਥੇ ਜਿਹੜੇ ਆ ਹੁਣ 90% ਲੋਕੀ ਆ ਜਿਹੜੇ ਨਹੀਂ ਬਿਨਾਂ ਕੀ ਲਰਨ ਕੀਤੇ ਆਉਂਦੇ, ਉਹਨਾਂ ਦੇ ਵਿੱਚ ਤੇ ਤੁਹਾਡੇ ਵਿੱਚ ਇੱਥੋਂ ਇਹ ਡਿਫਰੈਂਸ ਪੈਣਾ ਸ਼ੁਰੂ ਹੋ ਜਾਏਗਾ ਕਿ ਵਾਟ ਥਿੰਗ, ਕਿਹੜੀਆਂ ਉਹ ਚੀਜ਼ਾਂ ਆ ਜਿਹੜੀਆਂ ਐਕਚੁਅਲੀ ਕਰੰਸੀ ਨੂੰ
ਇਫੈਕਟ ਕਰਦੀਆਂ। ਸਾਰਿਆਂ ਨੂੰ ਇੰਪੋਰਟੈਂਟ ਹੁੰਦੀ ਪੋਲੀਟੀਕਲ ਸਟੇਬਿਲਿਟੀ। ਕਿਸੇ ਵੀ ਕੰਟਰੀ ਦੇ ਵਿੱਚ ਪੋਲੀਟੀਕਲੀ ਕਿੱਦਾਂ ਮੂਵਮੈਂਟ ਚੱਲ ਰਹੀ ਆ, ਉੱਥੇ ਦੀ ਗਵਰਨਮੈਂਟ ਕਿੰਨੀ ਸਟੇਬਲ ਆ, ਉੱਥੇ ਦੀ ਗਵਰਨਮੈਂਟ ਕਿੰਨੇ ਵਧੀਆ ਡਿਸੀਜ਼ਨ ਬਣਾ ਸਕਦੀ ਆ, ਕਿਉਂਕਿ ਉਹਨਾਂ ਦੀ ਮੈਜੋਰਟੀ ਆ ਪਾਰਲੀਮੈਂਟਸ ਦੇ ਵਿੱਚ ਉੱਥੇ ਦੀਆਂ ਦੇ ਵਿੱਚ। ਇਨਫਲੇਸ਼ਨ, ਕਿਸੇ ਕੰਟਰੀ ਦੇ ਵਿੱਚ ਮਹਿੰਗਾਈ ਕਿੰਨੀ ਆ, ਠੀਕ ਆ, ਘੱਟ ਰਹੀ ਆ ਮਹਿੰਗਾਈ, ਵੱਧ ਰਹੀ ਆ ਮਹਿੰਗਾਈ, ਇਹ ਚੀਜ਼ਾਂ ਦੇ ਨਾਲ ਉਸ ਕੰਟਰੀ ਦੀ ਕਰੰਸੀ ਇਫੈਕਟ ਹੁੰਦੀ ਆ। ਇੰਟਰਸਟ ਰੇਟ, ਕਿਸੇ ਕੰਟਰੀ ਦੇ ਵਿੱਚ ਇੰਟਰਸਟ ਰੇਟ ਕੀ ਆ, ਜ਼ਿਆਦਾ ਇੰਟਰਸਟ ਰੇਟ ਆ, ਘੱਟ ਇੰਟਰਸਟ ਰੇਟ ਆ। ਸੋ ਜਿੱਦਾਂ ਇੰਟਰਸਟ ਰੇਟ ਘੱਟ ਹੋਵੇ ਤਾਂ ਉਸ ਕੰਟਰੀ ਦੇ ਵਿੱਚ ਬਹੁਤ ਇਨਵੈਸਟਮੈਂਟ ਨਹੀਂ ਹੁੰਦੀ, ਉਸ ਕੰਟਰੀ ਦੇ ਵਿੱਚ ਕਰੰਸੀ ਦੀ ਵੈਲਿਊਏਸ਼ਨ ਨਹੀਂ ਹੁੰਦੀ, ਕਿਉਂਕਿ ਉੱਥੇ ਲੋਕਾਂ ਨੂੰ ਕੁਝ ਮਿਲਦਾ ਨਹੀਂ ਪੈਸੇ ਦੇ ਨਾਲ, ਮਤਲਬ ਉਹਦੇ ਪੈਸੇ ਦੇ ਵਿੱਚ ਉਹਦਾ ਕੋਈ ਇੰਟਰਸਟ, ਜੇ ਬੈਂਕਾਂ 'ਚ ਰੱਖ ਦਿਓ ਤੁਹਾਨੂੰ ਕੁਝ ਮਿਲਦਾ ਨਹੀਂ ਉਹਦੇ ਵਿੱਚੋਂ, ਤੁਹਾਨੂੰ ਕੋਈ ਬੈਂਕਾਂ ਨੇ ਕੋਈ ਪ੍ਰੋਫਿਟ ਨਹੀਂ ਦੇਣਾ ਉਸ ਕਰੰਸੀ ਦਾ। ਸੋ ਇਸ ਕਰਕੇ ਲੋਕੀ ਸਪੈਂਡ ਕਰਨ ਲੱਗ ਪੈਂਦੇ ਆ। ਪਰ ਜਦੋਂ ਇੰਟਰਸਟ ਰੇਟ ਵੱਧਦਾ ਆ, ਲੋਕੀ ਸੋਚਣ ਲੱਗ ਪੈਂਦੇ ਕਿ ਜੇ ਮੈਂ $100 ਰੱਖਾਂ ਤਾਂ ਮੈਨੂੰ ਇੰਨਾ ਇੰਟਰਸਟ ਰੇਟ ਪੈ ਕੇ ਸਾਲ ਬਾਅਦ 110 ਮਿਲ ਜਾਣੇ, 120 ਮਿਲ ਜਾਣੇ ਆ। ਸੋ ਪੀਪਲ ਸਟਾਰਟ ਪੁੱਟਿੰਗ ਮਨੀ ਇਨ ਅ ਬੈਂਕ। ਠੀਕ ਹੈ, ਜਿੰਨੀ ਵੋਲਿਊਮ, ਜਿੰਨੀ ਸਰਕੂਲੇਸ਼ਨ ਜਿਹੜੀ ਆ ਪੈਸੇ ਦੀ ਘਟ ਜਾਣੀ ਆ ਉਸ ਕਰੰਸੀ ਦੇ ਵਿੱਚ, ਕਿਉਂਕਿ ਬਹੁਤ ਸਾਰਾ ਪੈਸਾ ਬੈਂਕਾਂ ਦੇ ਵਿੱਚ ਚਲੇ ਗਿਆ, ਉਹਦੇ ਨਾਲ ਉਸ ਪੈਸੇ ਦੀ ਵੈਲਿਊ ਵੱਧ ਜਾਂਦੀ ਆ, ਮਤਲਬ ਉਹ ਕਰੰਸੀ ਜਿਹੜੀ ਆ ਸਟਰੋਂਗ ਹੋ ਜਾਂਦੀ ਹੈ। ਸੋ ਇਸ ਕਰਕੇ ਆਪਾਂ ਦੇਖਿਆ ਹੋਣਾ ਕਿ ਹੁਣ ਜਿੱਦਾਂ ਜਿੱਦਾਂ ਦੁਨੀਆ ਦੇ ਵਿੱਚ ਕਰੰਸੀਆਂ ਦੇ ਇੰਟਰਸਟ ਰੇਟ ਵਧੇ ਆ, ਉਦਾਂ ਉਦਾਂ ਉਸ ਕੰਟਰੀ ਦੀਆਂ ਕਰੰਸੀਆਂ ਵੀ ਸਟਰੋਂਗ ਹੋਈਆਂ ਆ। ਪਰ ਹੁਣ ਜਿੱਦਾਂ ਜਿੱਦਾਂ ਇਹ ਆਈ ਜਾਣਾ ਕਿ ਕਰੰਸੀਆਂ ਦੇ ਦੁਨੀਆ ਦੇ ਵਿੱਚ ਇੰਟਰਸਟ ਰੇਟ ਘਟਣੇ ਸ਼ੁਰੂ ਹੋ ਜਾਣੇ ਆ, ਉਦਾਂ ਉਦਾਂ ਉਹ ਜਿਹੜੀਆਂ ਕਰੰਸੀਆਂ ਆ ਹੋਰ ਵੀਕ ਹੋਣੀਆਂ ਸ਼ੁਰੂ ਹੋ ਜਾਣੀਆਂ। ਇਕਨੋਮਿਕ ਜਿਹੜੀ ਫੈਕਟਰ ਹੁੰਦੇ ਆ, ਇਹ ਵੀ ਬਹੁਤ ਇਫੈਕਟ ਕਰਦੇ ਆ। ਕੁਛ ਕਿਸੇ ਕੰਟਰੀ ਦੇ ਵਿੱਚ ਕਿੰਨੀ ਗਰੋਥ ਹੋ ਰਹੀ ਆ, ਕਿਸੇ ਕੰਟਰੀ ਵਿੱਚ ਕਿੰਨੀਆਂ ਫੈਕਟਰੀਆਂ ਲੱਗੀਆਂ ਆ, ਕਿਸੇ ਕੰਟਰੀ ਦੇ ਵਿੱਚ ਕਿੰਨੀ ਫੈਕਟਰੀ ਪ੍ਰੋਡਕਸ਼ਨ ਹੋ ਰਹੀ ਆ, ਉੱਥੇ ਕਿੰਨੀਆਂ ਜੌਬਾਂ, ਕਿੰਨੀਆਂ ਨਹੀਂ ਜੌਬਾਂ, ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਛੋਟੇ ਛੋਟੇ ਫੈਕਟਰ ਕਰੰਸੀ ਦੀ ਵੈਲਿਊ ਤੈਅ ਕਰਦੇ ਆ। Political condition is in issuing country. In some cases, government may try to control the price. So ਕਈਆਂ ਕੰਟਰੀਆਂ ਦੇ ਵਿੱਚ ਗਵਰਨਮੈਂਟਸ ਜਿਹੜੀਆਂ ਆ ਉਹ ਕਰੰਸੀ ਦੀ ਪ੍ਰਾਈਸ ਨੂੰ ਕੰਟਰੋਲ ਕਰਦੀ, ਜਿੱਦਾਂ ਮੋਸਟਲੀ ਚਾਈਨਾ। ਚਾਈਨਾ ਦੇ ਅੱਜ ਵੀ ਚਾਈਨਾ ਦੀ ਕਰੰਸੀ ਨੂੰ ਬਹੁਤ ਟ੍ਰੇਡਰ ਜਿਹੜੇ ਆ ਉਹ ਕੌਨਫੀਡੈਂਸ ਨਾਲ ਟ੍ਰੇਡ ਨਹੀਂ ਕਰਦੇ। ਸਿੰਪਲ ਰੀਜ਼ਨ ਹੈ ਕਿ ਉਹ ਮੈਨੀਪੂਲੇਟਡ ਬਹੁਤ ਹੁੰਦੀ ਆ। ਨਾਰਥ ਕੋਰੀਆ ਹੋ ਗਿਆ, ਉਹਨਾਂ ਦੀ ਕਰੰਸੀ ਨੂੰ ਕੋਈ ਟ੍ਰੇਡ ਨਹੀਂ ਕਰਦਾ। ਦੇਰ ਆਰ ਸੋ ਮੈਨੀ ਕੰਟਰੀਜ਼ ਇਨ ਦਿਸ ਵਰਲਡ ਜਿਨ੍ਹਾਂ ਦੀ ਕਰੰਸੀਆਂ ਨੂੰ ਟ੍ਰੇਡ ਨਹੀਂ ਕੀਤਾ ਜਾਂਦਾ, ਕਿਉਂਕਿ ਉਹ ਕਰੰਸੀਆਂ ਜਿਹੜੀਆਂ ਉੱਥੇ ਦੀ ਗਵਰਨਮੈਂਟ ਆਪਣੀ ਮਰਜ਼ੀ ਦੇ ਨਾਲ ਤੈਅ ਕਰਦੀ ਹੈ, ਜਿਹੜੀ ਕਿ ਬਾਕੀ ਦੁਨੀਆ ਦੇ ਵਿੱਚ ਉਹ ਅਸੈਪਟਡ ਨਹੀਂ ਹੁੰਦੀਆਂ। ਸੋ ਇਸ ਕਰਕੇ ਅਸੀਂ ਉਹਨੂੰ ਰੈਗੂਲਰ ਜਿਹੜੇ ਇਦਾਂ ਦੇ ਪਲੇਟਫਾਰਮਸ ਆ, ਉਹਨਾਂ ਦੇ ਵਿੱਚ ਐਡ ਨਹੀਂ ਕਰਦੇ। ਸੋ ਇਹ ਪਰ ਇਹ ਜੋ ਮਰਜ਼ੀ ਗਵਰਨਮੈਂਟ ਕਰ ਲਵੇ, ਪਰ ਇਹ ਹੁੰਦਾ ਕਿ ਕੋਈ ਵੀ ਗਵਰਨਮੈਂਟ ਜਿਹੜੀ ਆ ਉਹ ਕਿਸੇ ਵੀ ਕਰੰਸੀ ਨੂੰ ਲੌਂਗ ਟਰਮ ਤੱਕ ਇੰਸਪਾਇਰ, ਜਿੱਦਾਂ ਉਹਨੂੰ ਇਫੈਕਟ ਨਹੀਂ ਕਰ ਸਕਦੀ। ਉਹ ਥੋੜੇ ਟੈਂਪਰੇਰੀ ਮਾਰਕੀਟ ਦੇ ਵਿੱਚ ਫੇਕ ਫਿਗਰਸ ਲਿਆ ਕੇ ਜਾਂ ਹੋਰ ਚੀਜ਼ਾਂ ਦੇ ਨਾਲ ਜਿਹੜੀਆਂ ਚੀਜ਼ਾਂ ਆਪਾਂ ਟ੍ਰੇਡ ਵੀ ਕਰਦੇ ਆ, ਉਹਨਾਂ ਗਵਰਨਮੈਂਟਸ ਦੇ ਵੱਲੋਂ ਵੀ ਕਈ ਵਾਰ ਟਰਾਈ ਕੀਤੀ ਜਾਂਦੀ ਆ, ਪਰ ਉਹ ਲੌਂਗ ਟਰਮ ਤੱਕ ਉਹਨਾਂ ਨੂੰ ਮੈਨੀਪੂਲੇਟ ਨਹੀਂ ਕਰ ਸਕਦੇ। ਸੋ ਇਸ ਕਰਕੇ ਇੱਕ ਥੋੜੇ ਚਿਰ ਬਾਅਦ, ਇੱਕ ਥੋੜੀ ਵੋਲਟੀਲਿਟੀ ਤੋਂ ਬਾਅਦ ਉਹ ਪ੍ਰਾਈਸਿਸ ਬੈਕ ਟੂ ਨੋਰਮਲ ਆ ਜਾਂਦੀਆਂ ਹੁੰਦੀਆਂ। ਸੋ ਇਹ ਬਹੁਤ ਇਸ ਮਾਰਕੀਟ ਦੇ ਵਿੱਚ ਇਹ ਬਹੁਤ ਇੰਪੋਰਟੈਂਟ ਪਾਰਟ ਹੈ, ਕਿਉਂਕਿ ਇਸ ਮਾਰਕੀਟ ਨੂੰ ਕੋਈ ਵੀ ਇੱਕ ਗਵਰਨਮੈਂਟ, ਇੱਕ ਬੰਦਾ ਇਨਫਲੂਐਂਸ ਨਹੀਂ ਕਰ ਸਕਦਾ। ਇਸ ਕਰਕੇ ਇਸ ਮਾਰਕੀਟ ਦੇ ਵਿੱਚ ਸਾਰਿਆਂ ਨੂੰ ਜ਼ਿਆਦਾ ਟਰਸਟ ਪਾਇਆ ਜਾਂਦਾ ਹੈ, ਕਿਉਂਕਿ ਇਹ ਆਲ ਅਰਾਊਂਡ ਦ ਵਰਲਡ ਡਿਫਰੈਂਟ ਡਿਫਰੈਂਟ ਐਕਸਚੇਂਜਸ ਦੇ ਥਰੂ ਇਹ ਐਕਸਚੇਂਜ ਘੁੰਮਦੀ ਹੈ। ਸੋ ਇਹ ਬਹੁਤ ਇੰਪੋਰਟੈਂਟ ਹੈ, ਇਹਦੀ ਕੋਈ ਫਿਜ਼ੀਕਲ ਲੋਕੇਸ਼ਨ ਨਹੀਂ ਹੁੰਦੀ। ਇਹਨੂੰ ਤੁਸੀਂ ਡਿਫਰੈਂਟ ਡਿਫਰੈਂਟ ਐਕਸਚੇਂਜਸ ਦੇ ਵਿੱਚ ਇਹ ਘੁੰਮਦੀ ਰਹਿੰਦੀ ਹੈ। ਸੋ ਆਪਾਂ ਇਹਨੂੰ ਕਹਿੰਦੇ ਆ ਕਰੰਸੀ ਮਾਰਕੀਟ ਕੰਸੀਡਰ ਐਨ ਓਵਰ ਦ ਕਾਊਂਟਰ OTC ਔਰ ਇੰਟਰਬੈਂਕ ਮਾਰਕੀਟ ਐਸ ਵੈਲ, ਕਿਉਂਕਿ ਇੰਟਾਇਰ ਮਾਰਕੀਟ ਇਜ਼ ਰਨ ਵਿਦਨ ਅ ਨੈਟਵਰਕ ਆਫ ਬੈਂਕਸ ਐਂਡ ਬ੍ਰੋਕਰਸ। ਸੋ ਇਹ ਜਿਹੜੀ ਸਾਰੀ ਮਾਰਕੀਟ ਆ, ਇਹ ਬੈਂਕਾਂ ਦੇ ਬ੍ਰੋਕਰਾਂ ਦੇ ਵਿੱਚ ਰਨ ਹੁੰਦੀ ਆ। ਸੋ ਇਸ ਕਰਕੇ ਇਹਨੂੰ ਕਨਸਟੈਂਟਲੀ ਤੁਸੀਂ ਟ੍ਰੇਡ ਕਰ ਸਕਦੇ। ਸੋ ਜਿਹੜੀਆਂ ਕਰੰਸੀਆਂ ਟ੍ਰੇਡਡ ਹੁੰਦੀਆਂ, ਠੀਕ ਹੈ, ਸੋ ਦੁਨੀਆ ਦੇ ਵਿੱਚ US$ ਜਿਹੜਾ ਆ, ਇਹ ਸਾਰਿਆਂ ਨਾਲੋਂ ਜ਼ਿਆਦਾ ਤੇ ਮੋਸਟ ਟ੍ਰੇਡ ਹੋਣ ਵਾਲੀ ਕਰੰਸੀ ਆ। ਠੀਕ ਹੈ, ਸੋ ਹਮੇਸ਼ਾ ਇਹ ਯਾਦ ਰੱਖਿਓ, ਤੇ ਇਹਨਾਂ ਦੇ ਹਰੇਕ ਕਰੰਸੀ ਦੇ ਨਾਮ ਹੁੰਦੇ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਦੁਨੀਆ ਦੇ ਵਿੱਚ ਜਿੰਨੀਆਂ ਵੀ ਕਰੰਸੀਆਂ ਆ, ਕਈ ਵਾਰ ਜਦੋਂ ਆਪਾਂ ਡਿਫਰੈਂਟ ਡਿਫਰੈਂਟ ਐਨਲਿਸਟ ਦੀਆਂ ਰਿਪੋਰਟਾਂ ਪੜ੍ਹਦੇ ਆ, ਡਿਫਰੈਂਟ ਡਿਫਰੈਂਟ ਨਿਊਜ਼ ਵੈਬਸਾਈਟਾਂ ਦੇ ਉੱਤੇ ਦੇਖਦੇ ਆ, ਤੇ ਉਹਨਾਂ ਦੇ ਵਿੱਚ ਸਾਰਿਆਂ ਨੂੰ ਇੰਪੋਰਟੈਂਟ ਜ਼ਿਆਦਾ ਇਹਨਾਂ ਦੇ ਕਰੰਸੀਆਂ ਦੀ ਕਈ ਵਾਰ ਨਿਕਨੇਮ ਯੂਜ਼ ਕੀਤੇ ਹੁੰਦੇ, ਜਿੱਦਾਂ ਡਾਲਰ ਨੂੰ ਬਕ ਕਹਿੰਦੇ ਆ, ਠੀਕ ਆ, ਯੂਰੋ ਨੂੰ ਫਾਈਬਰ ਕਹਿੰਦੇ ਆ, ਜੈਪਨੀਜ਼ ਯੈਨ ਨੂੰ ਯੈਨੀ ਕਹਿੰਦੇ ਆ, ਪਰ ਜਿਹੜਾ ਪਾਉਂਡ ਹੁੰਦਾ ਉਹਨੂੰ ਕੇਬਲ ਸਾਦੇ ਆ, ਜਿਹੜਾ ਸਵਿਸ ਫਰੈਂਕ ਹੁੰਦਾ ਹੈ ਉਹਨੂੰ ਸਵਿਸੀ, ਕੈਨੇਡੀਅਨ ਡਾਲਰ ਨੂੰ ਲੂਨੀ, ਅੱਜ ਵੀ ਲੋਕੀ ਨੋਰਮਲ ਲੈਂਗੁਏਜ ਦੇ ਵਿੱਚ ਵੀ ਉੱਥੇ ਲੂਨੀ ਯੂਜ਼ ਕਰਦੇ ਆ, ਆਸਟ੍ਰੇਲੀਆ ਦੇ ਵਿੱਚ ਅਸ਼ੀ, ਤੇ ਨਿਊਜ਼ੀਲੈਂਡ ਡਾਲਰ ਨੂੰ ਕੀਵੀ ਸਾਦੇ ਆ। ਸੋ ਇਸ ਕਰਕੇ ਇੰਪੋਰਟੈਂਟ ਹੁੰਦਾ ਕਿ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਛੋਟੇ ਛੋਟੇ ਜਿਹੜੇ ਨੇਮ ਦਿੱਤੇ ਹੁੰਦੇ ਆ, ਕਿਉਂਕਿ ਜਦੋਂ ਤੁਸੀਂ ਕਿਸੇ ਐਨਲਿਸਟ ਦੀ ਰਿਪੋਰਟ ਪੜ੍ਹਦੇ ਆ, ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਉਹ ਐਨਲਿਸਟ ਕੀ ਕਹਿ ਰਿਹਾ, ਮਤਲਬ ਉਹਨੂੰ ਮਤਲਬ ਲੂਨੀ ਤੋਂ ਕੀ ਮਤਲਬ ਆ, ਫਾਈਬਰ ਤੋਂ ਕੀ ਮਤਲਬ ਆ, ਕੇਬਲ ਤੋਂ ਕੀ ਮਤਲਬ ਆ, ਬਕ ਤੋਂ ਕੀ ਮਤਲਬ ਆ। ਸੋ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਤੁਹਾਨੂੰ।
ਦੁਨੀਆ ਦੇ ਵਿੱਚ 90% ਜਿਹੜੀਆਂ ਟ੍ਰਾਂਜੈਕਸ਼ਨ ਆ ਨਾ, ਉਹ ਯੂਐਸ ਡਾਲਰ ਇਨਵੋਲਵਡ ਹੁੰਦਾ ਆ। ਤਾਂ ਯੂਰੋ ਜਿਹੜੀ ਆ, ਯੂਰਪੀਅਨ ਯੂਨੀਅਨ ਦੀ ਕਰੰਸੀ, ਉਹਦਾ 35% ਸ਼ੇਅਰ ਹੁੰਦਾ ਆ। ਠੀਕ ਹੈ, ਕੰਪਲੀਟ, ਕਿਉਂਕਿ 90% ਡਾਲਰ ਤੇ 35% ਯੂਰਪੀਅਨ ਯੂਰੋ ਜਿਹੜੀ ਯੂਜ਼ ਹੁੰਦੀ ਆ। ਸੋ ਉਸ ਤੋਂ ਇਲਾਵਾ ਜਿਹੜੇ ਬਾਕੀ, ਜਿੱਦਾਂ ਪਾਉਂਡ ਹੋ ਗਿਆ, ਜੈਪਨੀਜ਼ ਯੈਨ ਹੋ ਗਈ, ਸਵਿਸ ਫਰੈਂਕ ਹੋ ਗਈ, ਕੈਨੇਡੀਅਨ ਡਾਲਰ, ਆਸਟ੍ਰੇਲੀਅਨ ਡਾਲਰ, ਨਿਊਜ਼ੀਲੈਂਡ ਡਾਲਰ, ਇਹ ਉਸ ਤੋਂ ਬਾਅਦ ਆਉਂਦੇ ਆ। ਸੋ ਇਹ ਕਰੰਸੀਆਂ ਦੇ ਵਿੱਚ ਜਿਹੜੇ ਡਿਫਰੈਂਟ ਲੈਟਰ ਸਿੰਬਲਸ ਆ, ਕੀ ਮਤਲਬ ਹੁੰਦਾ ਆ। ਠੀਕ ਆ, ਸੋ ਜਦੋਂ ਹਰੇਕ ਕਰੰਸੀ ਜਿਹੜੀ ਆ, ਹਰੇਕ ਪੇਅਰ ਜਿਹੜੀ ਆ, ਉਹ 3 ਲੈਟਰ ਰਿਪਰੈਜ਼ੈਂਟ ਕਰਦੀ ਆ। ਉਹਦੇ ਜਿੱਦਾਂ ਹੁਣ ਆਸਟ੍ਰੇਲੀਅਨ ਡਾਲਰ ਆ, AUD, ਆਸਟ੍ਰੇਲੀਅਨ AU, ਉਹਦਾ ਜਿਹੜੇ ਪਹਿਲੇ 2 ਅੱਖਰ ਹੁੰਦੇ ਆ, ਉਹ ਕੰਟਰੀ ਰਿਪਰੈਜ਼ੈਂਟ ਕਰਦੇ ਆ। D, ਡਾਲਰ, ਉਹਦੀ ਕਰੰਸੀ ਦਾ ਨਾਮ। JPY, ਜੈਪਨੀਜ਼, JP, ਐਂਡ ਦੈਨ ਯੈਨ, Y, ਯੈਨ। ਸਵਿਸ ਫਰੈਂਕ, CHF, ਸਵਿਸ ਫਰੈਂਕ। CAD, ਕੈਨੇਡੀਅਨ ਡਾਲਰ। ਸੋ ਦ ਮੋਸਟ ਟ੍ਰੇਡਡ ਜਿਹੜੇ ਕਰੰਸੀ ਪੇਅਰਸ ਆ ਦੁਨੀਆ ਤੇ, ਉਹ ਹੈਗੇ ਆ ਯੂਰੋ ਐਂਡ US ਡਾਲਰ। ਦੁਨੀਆ ਦੀ ਸਾਰਿਆਂ ਨਾਲੋਂ ਜ਼ਿਆਦਾ ਟ੍ਰੇਡ ਹੋਣ ਵਾਲੀ ਜਿਹੜੀ ਪੇਅਰ ਆ, ਇਹ ਹੈਗੀ ਆ ਯੂਰੋ ਐਂਡ US ਡਾਲਰ। ਇਸੇ ਕਰਕੇ ਜੇ ਕਦੀ ਵੀ ਤੁਸੀਂ ਯੂਰੋ ਜਾਂ US ਡਾਲਰ ਦਾ ਟ੍ਰੇਡ ਚੁੱਕੋਗੇ, it takes the longest comparing to any other trade pair to give you the results। ਇਹ ਸਾਰਿਆਂ ਨਾਲੋਂ ਜ਼ਿਆਦਾ ਲੌਂਗ ਟਾਈਮ ਲੈਂਦੀ ਹੈ ਇਹ ਪੇਅਰ ਸਾਨੂੰ ਰਿਜ਼ਲਟ ਦੇਣ ਲਈ, ਕਿਉਂਕਿ ਇਹਦੇ ਵਿੱਚ ਬਾਇਰਸ ਤੇ ਸੈਲਰਸ ਬਾਕੀ ਸਾਰੀਆਂ ਪੇਅਰਸ ਦੇ ਨਾਲੋਂ ਜ਼ਿਆਦਾ ਹੁੰਦੇ ਆ ਆਲ ਦਾ ਟਾਈਮ। ਦੂਜੇ ਨੰਬਰ ਤੇ ਜਿਹੜੀ ਆ US ਡਾਲਰ, JPY, ਜੈਪਨੀਜ਼ ਯੈਨ ਜਿਹੜੀ ਆ, ਇਹ ਦੂਜੇ ਨੰਬਰ ਤੇ ਆ। US ਡਾਲਰ, ਸਵਿਸ ਫਰੈਂਕ, ਇਹ ਤੀਜੇ ਨੰਬਰ ਦੇ ਉੱਤੇ ਆ, ਕਿਉਂਕਿ US ਡਾਲਰ ਜਿਹੜਾ ਆ, ਇਹ ਗੋਲਡ ਕਮੋਡਿਟੀਜ਼ ਦੇ ਉੱਤੇ ਬੇਸਡ ਆ। ਸਵਿਸ ਫਰੈਂਕ ਜਿਹੜਾ, ਇਹ ਗੋਲਡ ਦੇ ਉੱਤੇ ਬੇਸਡ ਆ, ਕਿਉਂਕਿ ਇਹਨਾਂ ਦੇ ਗੋਲਡ ਰਿਜ਼ਰਵਸ ਬਹੁਤ ਆ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਆ ਕਰੰਸੀਜ਼ ਦੇ ਐਗਜ਼ਿਸਟ ਹੋਣ ਦਾ ਜਿਹੜਾ ਰੀਜ਼ਨ ਆ, ਇਸ ਕਰਕੇ ਇਹਨਾਂ ਦੀ ਇੰਪੋਰਟੈਂਸ ਜ਼ਿਆਦਾ ਹੁੰਦੀ ਹੈ, ਕਿ ਜਦੋਂ ਗੋਲਡ ਪ੍ਰਾਈਜ਼ਾਂ ਮੂਵ ਹੁੰਦੀਆਂ ਜਾਂ ਫਿਊਲ ਦੀਆਂ ਪ੍ਰਾਈਜ਼ਾਂ ਮੂਵ ਹੁੰਦੀਆਂ। ਜਾਪਾਨ ਆ ਜਿਹੜਾ, ਉਹ ਦੁਨੀਆ ਦੇ ਵਿੱਚ ਸਾਰਿਆਂ ਜ਼ਿਆਦਾ ਇੰਪੋਰਟ ਕਰਦਾ ਆ। ਅਮਰੀਕਾ ਜਿਹੜਾ ਆ, ਉਹ ਦੁਨੀਆ ਵਿੱਚ ਸਾਰਿਆਂ ਜ਼ਿਆਦਾ ਐਕਸਪੋਰਟ ਕਰਦਾ ਆ, ਚਾਈਨਾ ਤੋਂ ਬਾਅਦ। ਸੋ ਇਹ ਜਿਹੜੀਆਂ ਫੈਕਟ ਆ, ਇਹ ਕਰੰਸੀ ਦੇ ਵਿੱਚ ਦਿਸਦੇ ਹੁੰਦੇ ਆ। ਸੋ ਚੌਥੇ ਨੰਬਰ ਤੇ ਸਾਰਿਆਂ ਨਾਲੋਂ ਜ਼ਿਆਦਾ ਬ੍ਰਿਟਿਸ਼ ਪਾਉਂਡ ਤੇ US ਡਾਲਰ ਜਿਹੜਾ ਯੂਜ਼ ਹੁੰਦਾ ਹੈ। ਤੋ ਜਿਹੜੀਆਂ ਇਹ ਕਰੰਸੀਆਂ ਜਿਹੜੀਆਂ ਮੋਸਟਲੀ ਜ਼ਿਆਦਾ ਪੇਅਰ ਟ੍ਰੇਡ ਹੁੰਦੀਆਂ, ਇਹਨਾਂ ਨੂੰ ਆਪਾਂ ਕਹਿੰਦੇ ਆ ਮੇਜਰਸ। ਮੇਜਰ ਕਰੰਸੀਆਂ, ਜਦੋਂ ਵੀ ਆਪਾਂ ਕਦੀ ਤੁਸੀਂ ਚਾਹੇ MT5 ਜਿਹੜਾ ਆ ਪਲੇਟਫਾਰਮ ਆਪਾਂ ਯੂਜ਼ ਕਰਦੇ ਆ, ਜਾਂ ਉਦਾਂ ਵੀ ਕਿਤੇ ਟ੍ਰੇਡਿੰਗ ਵਿਊ ਤੇ ਵੀ ਜਾਂਦੇ ਆ, ਜਾਂ ਕਿਤੇ ਵੀ, ਉੱਥੇ ਕਰੰਸੀਆਂ ਦੀ ਲਿਸਟ ਆਉਂਦੀ ਆ। ਪਰ ਜਦੋਂ ਪੁੱਛਦੇ ਆ ਤੁਹਾਨੂੰ ਮੇਜਰਸ, ਉੱਥੇ ਲਿਖਦਾ, ਜਦੋਂ ਤੁਸੀਂ ਮੇਜਰਸ ਤੇ ਕਲਿੱਕ ਕਰਦੇ ਆ, ਤਾਂ ਤੁਹਾਨੂੰ ਜਿਹੜੇ ਸਿਰਫ ਥੋੜੀਆਂ ਕਰੰਸੀਆਂ ਦੇ ਪੇਅਰਸ ਹੀ ਦਿਸਦੇ ਆ। ਦੈਟਸ ਦ ਰੀਜ਼ਨ ਮੇਨ, ਕਿ ਇਹ ਜਿਹੜੀਆਂ ਮੇਜਰਸ ਤੇ ਮਾਈਨਰਸ ਕਰੰਸੀਜ਼ ਹੁੰਦੀਆਂ, ਮੇਜਰ ਜਿਹੜੀਆਂ ਸਾਰਿਆਂ ਨੂੰ ਜ਼ਿਆਦਾ ਟ੍ਰੇਡ ਹੁੰਦੀਆਂ ਆ। ਠੀਕ ਹੈ, ਸੋ ਜਿਹੜੀਆਂ ਲਿਸਟ ਹੁੰਦੀਆਂ ਕੰਸਿਸਟੈਂਟ ਔਫ ਮੇਜਰ, ਉਹ US ਡਾਲਰ ਹੁੰਦਾ, ਯੂਰਪੀਅਨ ਹੁੰਦੀ ਆ, GBP ਹੁੰਦੀ ਆ, JPY ਹੁੰਦੀ ਆ, AUD, CHF, CAD, ਇਹ ਸਾਰੀਆਂ ਹੀ ਮੇਜਰ ਯੂਜ਼ ਹੋਣ ਵਾਲੀਆਂ ਕਰੰਸੀ। ਵੈਨ ਕੋਟਿੰਗ ਕਰੰਸੀ ਪੇਅਰ, ਜਿਹੜੀ ਪਹਿਲੀ ਕਰੰਸੀ ਹੁੰਦੀ ਆ, ਜਦੋਂ ਆਪਾਂ ਕੋਈ ਵੀ ਕਰੰਸੀ ਨੂੰ ਕੋਟ ਕਰਦੇ ਆ, ਪਹਿਲੀ ਕਰੰਸੀ ਜਿਹੜੀ ਹੁੰਦੀ ਆ, ਉਹਨੂੰ ਕਹਿੰਦੇ ਆ ਬੇਸ ਕਰੰਸੀ। ਸੋ ਹਮੇਸ਼ਾ ਇਹ ਯਾਦ ਰੱਖਿਓ, ਪਹਿਲੀ ਕਰੰਸੀ ਕਿਸੇ ਵੀ ਪੇਅਰ ਦੇ ਵਿੱਚ ਹੁੰਦੀ ਆ ਬੇਸ ਕਰੰਸੀ। ਤੇ ਦੂਜੀ ਕਰੰਸੀ ਜਿਹਦਾ USD, JPY ਹੋ ਗਿਆ, ਉਹ ਚ USD ਜਿਹੜਾ ਬੇਸ ਕਰੰਸੀ ਹੁੰਦਾ ਆ, ਤੇ ਜਿਹੜਾ JPY ਆ, ਉਹਨੂੰ ਕਹਿੰਦੇ ਆ ਕੋਟ ਕਰੰਸੀ। ਸੋ ਇੱਕ ਡਾਲਰ ਦੇ ਨਾਲ ਅਸੀਂ ਕਿੰਨੇ ਜੈਪਨੀਜ਼ ਯੈਨ ਖਰੀਦ ਸਕਦੇ ਆ। ਸੋ ਤੁਹਾਨੂੰ ਹਮੇਸ਼ਾ ਉਹਦੀ ਵੈਲਿਊ ਹੁੰਦੀ ਆ ਡਿਸਾਈਡ ਕੀਤੀ ਹੋ। ਸੋ ਫੋਰ ਐਗਜ਼ਾਮਪਲ, ਜਦੋਂ ਆਪਾਂ ਕੋਟ ਕਰਦੇ ਹਾਂ ਕਰੰਸੀ ਨੂੰ, ਰਾਈਟ, ਸੋ ਆਪਾਂ ਕਰਦੇ ਹਾਂ ਯੂਰੋ USD। ਸੋ ਆਪਾਂ ਜਦੋਂ ਵੀ ਦੇਖਦੇ ਹਾਂ ਯੂਰੋ USD ਦਾ ਰੇਟ ਇਹ ਹੁੰਦਾ 1.3500, ਹੈ ਨਾ। ਸੋ ਇਹਦਾ ਮਤਲਬ ਇਹ ਆ ਕਿ ਜਦੋਂ ਆਪਾਂ ਯੂਰੋ ਤੇ USD ਦਾ ਟ੍ਰੇਡ ਕਰ ਰਹੇ ਹਾਂ, ਉਦੋਂ ਅਸੀਂ ਪਹਿਲੀ ਬੇਸ ਕਰੰਸੀ ਜਿਹੜੀ, ਉਹਦਾ ਮਤਲਬ ਹੁੰਦਾ ਇੱਕ ਇੱਕ ਹਮੇਸ਼ਾ ਹੁੰਦਾ ਕਿ $1 ਤੋਂ ਸਟਾਰਟ ਕਰੀਦਾ। ਉਹ 1 ਯੂਰੋ ਦੇ ਨਾਲ ਅਸੀਂ $1.35 ਬਾਏ ਕਰ ਰਹੇ ਹਾਂ। ਸੋ ਇਹਦਾ ਮਤਲਬ, ਰੇਟ ਦਾ ਮਤਲਬ ਇਹ ਹੁੰਦਾ ਆ, 1 ਯੂਰੋ ਦੇ ਨਾਲ ਅਸੀਂ $1.35 ਬਾਏ ਕਰ ਰਹੇ ਹਾਂ। ਸੋ ਇਸ ਕਰਕੇ ਹਮੇਸ਼ਾ ਉਹ ਜਿਹੜੀ ਟ੍ਰੇਡ ਹੁੰਦਾ ਆ, ਉਹ $1.35 1 ਯੂਰੋ ਦਾ ਹੁੰਦਾ ਆ। ਸੋ ਬੇਸ ਕਰੰਸੀ ਆਲਵੇਸ ਇਕੁਅਲ ਟੂ 1। ਠੀਕ ਹੈ, ਜਿੱਦਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਯੂਰੋ ਜਿਹੜੀ ਆ, ਜਾਂ ਪਹਿਲੀ ਕਰੰਸੀ ਜਿਹੜੀ ਵੀ ਆ, ਉਹ ਹਮੇਸ਼ਾ ਇੱਕ ਹੁੰਦੀ ਆ, ਇੱਕ ਨੰਬਰ ਰਿਪਰੈਜ਼ੈਂਟ ਕਰਦੀ, ਕਿ 1 ਯੂਰੋ, 1 ਪਾਉਂਡ, 1 ਡਾਲਰ। ਠੀਕ ਆ, ਤੇ ਉਹ ਦੂਜੀ ਜਿਹੜਾ ਰੇਟ ਉੱਥੇ ਰਿਪਰੈਜ਼ੈਂਟ ਹੁੰਦਾ, ਉਹ 1 ਡਾਲਰ ਨਾਲ ਤੁਸੀਂ ਦੂਜੀ ਕਿੰਨੀ ਕਰੰਸੀ ਖਰੀਦ ਸਕਦੇ ਆ, ਉਹਦਾ ਰੇਟ ਹਮੇਸ਼ਾ ਇੱਥੇ ਰਿਪਰੈਜ਼ੈਂਟ ਹੁੰਦਾ। ਸੋ ਇਹ ਚੀਜ਼ ਬਹੁਤ ਇੰਪੋਰਟੈਂਟ ਹੈ, ਇਹਨੂੰ ਅੰਡਰਸਟੈਂਡ ਕਰਨਾ ਕਿ ਇਹ ਰੇਟ ਕੀ ਚੀਜ਼ ਹੁੰਦਾ ਹੈ। ਠੀਕ ਹੈ, ਸੋ ਜਦੋਂ ਵੀ ਆਪਾਂ ਕਰੰਸੀ ਕੋਟ ਹੁੰਦੀ ਆ ਡਾਲਰ ਦੇ ਅਗੇਂਸਟ, ਉਹਨੂੰ ਕਹਿੰਦੇ ਆ ਡਾਇਰੈਕਟ ਰੇਟ, ਕਿ ਇਹਦਾ ਕਰੰਸੀ ਦਾ ਡਾਇਰੈਕਟ ਰੇਟ ਕੀ ਆ।
ਸੋ ਵਾਟ ਟੇਕ ਪਲੇਸ ਵਾਂਸ ਟ੍ਰੇਡ ਇਟ ਟੇਕ, ਜਦੋਂ ਟ੍ਰੇਡ ਆਪਾਂ ਪਲੇਸ ਕਰਦੇ ਆ ਉਦੋਂ ਕੀ ਹੁੰਦਾ ਆ। ਸੋ ਤੁਸੀਂ ਬ੍ਰਿਟਿਸ਼ ਪਾਉਂਡ ਤੇ ਯੂਐਸਡੀ ਡਾਲਰ ਨਾਲ ਬਾਈ ਕਰ, ਬ੍ਰਿਟਿਸ਼ ਪਾਉਂਡ ਨਾਲ ਯੂਐਸਡੀ ਡਾਲਰ ਬਾਈ ਕਰਦੇ ਆ। ਸੋ ਜਦੋਂ ਮੰਨ ਲਓ ਜੀਬੀਪੀ ਯੂਐਸਡੀ ਪੇ ਰਿਹਾ, ਕਿ ਅਸੀਂ ਪਾਉਂਡ ਨੂੰ ਜਦੋਂ ਵੈਲਿਊ ਦੇ ਵਿੱਚ ਇਨਕਰੀਜ਼ ਹੋਣਾ ਆ, ਸੋ ਜਦੋਂ ਸਾਨੂੰ ਲੱਗਦਾ ਕਿ ਜਿਹੜਾ ਪਾਉਂਡ ਆ ਉਹ ਸਟਰੋਂਗ ਹੋਣਾ ਆ ਡਾਲਰ ਦੇ ਅਗੇਂਸਟ, ਅਸੀਂ ਕਰਦੇ ਆ ਜੀਬੀਪੀ ਯੂਐਸਡੀ ਨੂੰ ਬਾਏ ਕਰਦੇ ਆ, ਮਤਲਬ ਸਟਰੋਂਗ ਹੋਣਾ ਆ, ਬਾਏ ਬਾਏ ਕਰਦੇ ਆ, ਮਤਲਬ ਪਹਿਲੀ ਕਰੰਸੀ ਨੂੰ ਹੀ ਹਮੇਸ਼ਾ ਇਹਨੇ ਰਿਪਰੈਜ਼ੈਂਟ ਕਰਨਾ ਕਿ ਸਾਨੂੰ ਜੇ ਪਾਉਂਡ ਸਟਰੋਂਗ ਹੋਏਗਾ ਤਾਂ ਸਾਨੂੰ ਉਹ ਸਟਰੋਂਗ ਹੋਣ ਤੋਂ ਜ਼ਿਆਦਾ ਯੂਐਸ ਡਾਲਰ ਮਿਲਣਗੇ। ਪਰ ਜੇ ਸਾਨੂੰ ਲੱਗਦਾ ਕਿ ਪਾਉਂਡ ਜਿਹੜਾ ਆ ਉਹ ਡਾਲਰ ਦੇ ਅਗੇਂਸਟ ਵੀਕ ਹੋਏਗਾ, ਤਾਂ ਉਹਦੇ ਵਿੱਚ ਅਸੀਂ ਕੀ ਕਰਾਂਗੇ, ਅਸੀਂ ਜੀਬੀਪੀ ਯੂਐਸਡੀ ਨੂੰ ਸੈਲ ਕਰਾਂਗੇ। ਠੀਕ ਹੈ, ਡੋਂਟ ਵਰੀ, ਹਲੇ ਮੈਂ ਤੁਹਾਨੂੰ ਇਹਦੇ ਬਾਰੇ ਹੋਰ ਵੀ ਦੱਸੂਗਾ ਪ੍ਰੋਪਰ ਐਕਸਪਲੇਨ ਕਰਕੇ ਕਿ ਕਿੱਦਾਂ ਆਪਾਂ ਇਹਨੂੰ ਕਰਦੇ ਹਾਂ। ਪਰ ਜੋ ਵੀ ਹੁੰਦਾ ਆ ਇਹ ਦੋ ਕਰੰਸੀਆਂ ਦੇ ਵਿੱਚ ਹੀ ਹੁੰਦਾ ਆ। ਸੋ ਜੇ ਇਹ ਪਹਿਲੀ ਕਰੰਸੀ ਸਟਰੋਂਗ ਹੁੰਦੀ ਆ, ਅਸੀਂ ਇਹਨੂੰ ਬਾਏ ਕਰਾਂਗੇ, ਮਤਲਬ ਉਸ ਟ੍ਰੇਡ ਨੂੰ ਬਾਏ ਪਲੇਸ ਕਰਾਂਗੇ। ਜੇ ਕਰੰਸੀ ਵੀਕ ਹੋ ਰਹੀ ਆ ਜਾਂ ਆਹ ਕਰੰਸੀ ਜਿਹੜੀ ਆ ਸਟਰੋਂਗ ਹੋ ਰਹੀ ਆ, ਸੋ ਪਹਿਲੀ ਕਰੰਸੀ ਆਟੋਮੈਟਿਕਲੀ ਵੀਕ ਹੋ ਜਾਣੀ ਆ, ਤਾਂ ਵੀ ਅਸੀਂ ਸੈਲ ਹੀ ਕਰਾਂਗੇ, ਕਿਉਂਕਿ ਸਾਨੂੰ ਇਹ ਪਤਾ ਕਿ ਜੀਬੀਪੀ ਯੂਐਸਡੀ ਦਾ ਪੇਅਰ ਆ ਇਹ ਏਦਾਂ ਹੀ ਰਹਿਣਾ ਆ, ਇਹ ਯੂਐਸਡੀ ਜੀਬੀਪੀ ਨਹੀਂ ਬਣਨਾ, ਜੀਬੀਪੀ ਯੂਐਸਡੀ ਹੀ ਰਹਿਣਾ ਹਮੇਸ਼ਾ ਸਾਡੀਆਂ ਪਲੇਟਫਾਰਮਸ ਦੇ ਉੱਤੇ। ਸੋ ਜਿਹੜੀਆਂ ਡੋਮੀਨੈਂਟ ਬੇਸ ਕਰੰਸੀਜ਼ ਹੁੰਦੀਆਂ ਆ, ਸੋ ਯੂਰੋ ਦੇ ਵਿੱਚ ਡੋਮੀਨੈਂਟ ਮਤਲਬ ਹੁੰਦਾ ਕਿ ਕਿਹੜੀ ਕਰੰਸੀ ਜਿਹੜੀ ਆ ਪਹਿਲੇ ਨੰਬਰ ਤੇ ਆਉਂਦੀ ਆ, ਮਤਲਬ ਬੇਸ ਕਰੰਸੀ ਹੁੰਦੀ ਆ। ਸੋ ਸਾਰਿਆਂ ਨਾਲੋਂ ਜਿਹੜੀ ਵੱਡੀ ਬੇਸ ਕਰੰਸੀ ਆ ਉਹ ਹੈਗੀ ਯੂਰੋ। ਯੂਰੋ ਦੇ ਵਿੱਚ ਜਿੱਦਾਂ ਯੂਰੋ ਯੂਐਸਟੀ, ਯੂਰੋ ਜੀਬੀਪੀ, ਯੂਰੋ ਸੀਐਚਐਫ, ਯੂਰੋ ਜੇਪੀਵਾਈ, ਯੂਰੋ ਕੈਡ, ਇਹ ਮਤਲਬ ਸਾਰੀਆਂ ਮੇਜਰਸ ਜਿਹੜੇ ਆ ਉਹਨਾਂ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੀ ਆ, ਬੇਸ ਕਰੰਸੀ ਆ ਸਾਰਿਆਂ ਦੀ। ਦੂਜੇ ਨੰਬਰ ਤੇ ਜਿਹੜੀ ਸਾਰਿਆਂ ਨਾਲੋਂ ਸਟਰੋਂਗ ਬੇਸ ਕਰੰਸੀ ਹੈਗੀ ਆ ਪਾਉਂਡ। ਪਾਉਂਡ ਦੇ ਵਿੱਚ ਪਾਉਂਡ ਯੂਐਸਟੀ, ਪਾਉਂਡ ਸੀਐਚਐਫ, ਪਾਉਂਡ ਜੇਪੀਵਾਈ, ਪਾਉਂਡ ਕੈਡ। ਤੀਜੇ ਨੰਬਰ ਤੇ ਜਿਹੜੀ ਸਾਰਿਆਂ ਨਾਲ ਡੋਮੀਨੈਂਟ ਕਰੰਸੀ ਆ ਉਹ ਹੈਗੀ ਆ ਡਾਲਰ, ਡਾਲਰ ਕੈਡ, ਡਾਲਰ ਜੇਪੀਵਾਈ, ਡਾਲਰ ਸੀਐਚਐਫ। ਇਹ ਸਿਰਫ ਆਪਾਂ ਮੇਜਰਸ ਨੂੰ ਕੰਪੇਅਰ ਕਰਦੇ ਆ, ਇਹ ਤੋਂ ਇਲਾਵਾ ਹੋਰ ਵੀ ਬਹੁਤ ਪੇਅਰਸ ਹੁੰਦੀਆਂ ਆ, ਪਰ ਇਹ ਸਾਰਿਆਂ ਨਾਲੋਂ ਜ਼ਿਆਦਾ ਯੂਰੋ ਜਿਹੜੀ ਆ ਸਾਰਿਆਂ ਨਾਲੋਂ ਜ਼ਿਆਦਾ ਪਹਿਲੇ ਨੰਬਰ ਤੇ ਹੁੰਦੀ ਆ, ਪਾਉਂਡ ਦੂਜੇ ਨੰਬਰ ਤੇ ਡਾਲਰ ਜਿਹੜਾ ਆ ਤੀਜੇ ਨੰਬਰ ਤੇ ਸਾਰਿਆਂ ਨਾਲੋਂ ਜ਼ਿਆਦਾ ਬੇਸ ਕਰੰਸੀ ਹੁੰਦੀ ਆ। Sorry. ਸੋ ਇਹਨਾਂ ਜਦੋਂ ਆਪਾਂ ਟ੍ਰੇਡਿੰਗ ਕਰਦੇ ਆ, ਰਾਈਟ, ਸੋ ਆਪਾਂ ਇਹਦੇ ਵਿੱਚ ਪ੍ਰੋਫਿਟ ਜਿਹੜਾ ਆ, ਲਾਸ ਜਿਹੜਾ ਮਾਰਜਨ ਆ, ਅਸੀਂ ਪੈਸੇ ਨਾਲ ਨਹੀਂ ਕਾਊਂਟ ਕਰਦੇ। ਐਜ਼ ਅ ਸੈਡ ਮਨੀ ਇਜ਼ ਅਵਰ ਪ੍ਰੋਡਕਟ, ਇਹਦੇ ਚ ਜਿਹੜਾ ਪੈਸਾ ਹੈ ਉਹ ਸਾਡਾ ਪ੍ਰੋਡਕਟ ਆ, ਇਜ਼ ਨਾਟ ਸਮਥਿੰਗ ਅਸੀਂ ਬਿਜ਼ਨਸ ਪੈਸੇ ਦੇ ਨਾਲ ਹੀ ਡੀਲ ਕਰਦੇ ਹਾਂ, ਸਾਨੂੰ ਕਿੰਨਾ ਪ੍ਰੋਫਿਟ ਹੈ ਕਿੰਨਾ ਲਾਸ ਹੋਇਆ ਨਾ। ਸੋ ਇਸ ਕਰਕੇ ਇਹਦੇ ਵਿੱਚ ਅਸੀਂ ਇੱਕ ਟਰਮ ਯੂਜ਼ ਕਰਦੇ ਹਾਂ, ਪਿਪ। ਪਿਪ ਹੁੰਦੀ ਆ ਪਰਸੈਂਟੇਜ ਇਨ ਪੁਆਇੰਟ। ਇਹ ਮੈਂ ਤੁਹਾਨੂੰ ਹੁਣ ਇਹਨੂੰ ਥੋੜਾ ਜਿਹਾ ਡਿਟੇਲ ਦੇ ਨਾਲ ਸਮਝਾਉਣਾ ਕਿ ਕਿਉਂ ਇਹ ਜਿਹੜੇ ਪੇਅਰਸ ਹੈ ਡਿਫਰੈਂਟ ਡਿਫਰੈਂਟ ਪੁਆਇੰਟਸ ਦੇ ਵਿੱਚ ਡਿਵਾਈਡਡ ਹੋਏ ਹੁੰਦੇ ਡੈਸੀਮਲ ਤੋਂ ਬਾਅਦ। ਪਿਪ ਜਿਹੜਾ ਆ ਇਹ ਮੈਥਡ ਆ, ਅਸੀਂ ਪ੍ਰੋਫਿਟ ਤੇ ਲਾਸ ਕੈਲਕੂਲੇਟ ਕਰਦੇ ਆ। ਸੋ ਜਦੋਂ ਵੀ ਤੁਸੀਂ ਮੇਰੇ, ਕਈ ਵਾਰ ਮੈਂ ਰਿਜ਼ਲਟ ਡਿਕਲੇਅਰ ਕਰਦਾ ਹੁੰਦਾ ਐਵਰੀ ਵੀਕ ਦੇ ਜਾਂ ਐਵਰੀ ਮੰਥ ਦੇ, ਅਸੀਂ ਉੱਥੇ ਦੱਸੀਦਾ ਕਿ ਅਸੀਂ ਇੰਨੇ ਪਿਪ ਪ੍ਰੋਫਿਟ ਬਣਾਇਆ। ਠੀਕ ਆ, 1000 ਪਿਪ ਪ੍ਰੋਫਿਟ ਬਣਾਇਆ, 10,000 ਪਿਪ ਪ੍ਰੋਫਿਟ ਬਣਾਇਆ। ਜਿਹੜਾ ਇੱਕ ਪਿਪ ਆ ਐਵਰੇਜ, ਇਹਦੀ ਹਰੇਕ ਦੀ ਕਰੰਸੀ ਦੇ ਹਿਸਾਬ ਨਾਲ ਪਿਪ ਦੀ ਵੈਲਿਊ ਡਿਫਰੈਂਟ ਹੁੰਦੀ ਆ, ਪਰ ਅਸੀਂ ਐਵਰੇਜ ਕਹਿੰਦੇ ਆ $10, ਕਿਉਂਕਿ ਜਿਹੜੀ ਮੇਨ ਪੇਅਰਸ ਹੈ ਯੂਰੋ ਯੂਐਸਡੀ ਹੋ ਗਈ, ਯੂਰੋ ਜੀਬੀਪੀ ਹੋ ਗਈ, ਗੋਲਡ ਹੋ ਗਿਆ, ਇਹ ਸਾਰੀ ਮੋਸਟਲੀ $10 ਐਵਰੇਜ ਕਾਊਂਟ ਕਰਦੇ ਆ। ਸੋ ਕਿਉਂਕਿ ਦੁਨੀਆ ਦੇ ਵਿੱਚ 90% ਜਿਹੜੀ ਯੂਐਸ ਡਾਲਰ ਟ੍ਰੇਡ ਹੁੰਦਾ ਆ, ਸੋ 35% ਯੂਰੋ ਟ੍ਰੇਡ ਹੁੰਦੀ ਹੈ, ਇਸ ਕਰਕੇ ਉਹ $10 ਨੂੰ ਅਸੀਂ ਐਵਰੇਜ ਲੈ ਕੇ can I please ask guys to stop these drawings, please? Okay, guys, sorry about that. ਸੋ ਜਦੋਂ ਪਿਪ ਜਿਹੜੀ ਹੁੰਦੀ ਆ,
ਇਹ ਬਹੁਤ ਇੰਪੋਰਟੈਂਟ ਮੈਟਰ ਹੈ ਜਿਹੜਾ ਤੁਹਾਨੂੰ ਇਸ ਕਰਕੇ ਆ ਸਟਾਪ ਐਂਡ ਕਲੀਅਰ ਦ ਸਕਰੀਨ, ਕਿਉਂਕਿ ਇਹ ਬਹੁਤ ਇੰਪੋਰਟੈਂਟ ਮੈਟਰ ਹੈ ਜਿਹੜਾ ਤੁਹਾਨੂੰ ਅੰਡਰਸਟੈਂਡ ਕਰਨਾ ਪੈਂਦਾ ਹੈ, ਕਿਉਂਕਿ ਇਹ ਬੇਸਿਕ ਫਾਊਂਡੇਸ਼ਨ ਆ ਤੁਹਾਡੀ ਕਿਸੇ ਵੀ ਜਦੋਂ ਵੀ ਤੁਸੀਂ ਫੋਰੈਕਸ ਮਾਰਕੀਟ ਦੇ ਵਿੱਚ ਐਂਟਰ ਹੋਣਾ ਆ, ਤੁਹਾਨੂੰ ਇਹ ਪਿਪਸ ਕਾਊਂਟ ਕਰਨੀਆਂ ਆਉਣੀਆਂ ਚਾਹੀਦੀਆਂ ਆ। ਸੋ ਕਿੱਦਾਂ ਪਿਪਸ ਹੁੰਦੀਆਂ ਆ, ਠੀਕ ਆ। ਸੋ ਜਿਹੜੀਆਂ ਜਿੰਨੀਆਂ ਵੀ ਮੋਸਟਲੀ ਕਰੰਸੀਜ਼ ਹੁੰਦੀਆਂ ਆ, ਉਹਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ 5 ਡਿਜਿਟ ਹੁੰਦੇ ਆ ਡੈਸੀਮਲ ਤੋਂ ਬਾਅਦ। ਸੋ ਬਹੁਤ ਸਾਰੀਆਂ ਕਰੰਸੀਆਂ ਦਾ ਕਨਵਰਜਨ ਰੇਟ ਜਦੋਂ ਤੁਸੀਂ ਦੇਖਦੇ ਆ ਇੰਟਰਨੈਟ ਦੇ ਉੱਤੇ, ਬਹੁਤ ਸਾਰੀਆਂ ਕਰੰਸੀਆਂ ਦੇ ਵਿੱਚ 5 ਡਿਜਿਟ ਹੁੰਦੇ ਆ, ਕਈ ਕਰੰਸੀਆਂ ਦੇ ਵਿੱਚ 3 ਡਿਜਿਟ ਹੁੰਦੇ ਆ, ਤੇ ਕਈਆਂ ਦੇ ਵਿੱਚ 2 ਡਿਜਿਟ ਹੁੰਦੇ ਆ। ਸੋ ਜਿੱਦਾਂ 골ਡ ਹੋ ਗਿਆ, ਸਿਲਵਰ ਹੋ ਗਿਆ, 2 ਡਿਜਿਟ ਹੁੰਦੇ, ਜਾਂ ਕਿ ਸਟਾਕਸ ਹੋ ਗਿਆ 2 ਡਿਜਿਟ ਹੁੰਦੇ ਆ। ਪਰ ਜਦੋਂ ਆਪਾਂ JPY ਨੂੰ ਪੇਅਰ ਕਰਦੇ ਆ, ਉਹ 3 ਡਿਜਿਟਸ ਹੁੰਦੇ ਆ। ਪਰ ਬਾਕੀ ਜਿਹੜੀਆਂ ਮੋਸਟਲੀ ਮੇਨ ਕਰੰਸੀਜ਼ ਆ, ਜਿੱਦਾਂ ਯੂਰੋ ਹੋ ਗਈ ਜਾਂ ਯੂਰੋ USD, ਯੂਰੋ GBP, ਜਿੰਨੀਆਂ ਵੀ ਉਹ ਸਾਰੀਆਂ 5 ਪੇਅਰਸ ਹੁੰਦੀਆਂ, 5 ਡੈਸੀਮਲ ਹੁੰਦੇ ਆ ਪੁਆਇੰਟ। ਸੋ ਫੋਰ ਐਗਜ਼ਾਮਪਲ ਜਦੋਂ ਆਪਾਂ ਯੂਰੋ USD ਕਰਦੇ ਆ, ਉਹਦਾ ਮਤਲਬ ਇਹ ਹੁੰਦਾ ਆ ਜਿਹੜੀ ਪਿਪ ਵੈਲਿਊ ਹੁੰਦੀ ਆ, ਆਪਾਂ ਜਦੋਂ ਵੀ, ਸੋ ਇੱਕ ਜਿਹੜਾ ਸਿਨੈਰੀਓ ਤੁਸੀਂ ਇਹਦੇ ਚ ਇਹ ਦੇਖਣਾ ਆ, ਜੇ 5 ਡੈਸੀਮਲ ਤੋਂ ਬਾਅਦ ਜੇ 5 ਨੰਬਰ ਆ, ਅਸੀਂ ਆਖਰੀ ਨੰਬਰ ਕੱਟ ਦੇਣਾ, ਸੋ 4 ਰਹਿ ਜਾਣੇ ਆ। ਜੇ 3 ਨੰਬਰ ਹੈ ਡੈਸੀਮਲ ਤੋਂ ਬਾਅਦ, ਅਸੀਂ 1 ਕੱਟ ਦੇਣਾ, ਆਖਰੀ 2 ਰਹਿ ਜਾਣੇ ਆ। ਜੇ ਡੈਸੀਮਲ ਤੋਂ ਬਾਅਦ 2 ਨੰਬਰ ਆ, ਅਸੀਂ 1 ਕੱਟ ਦੇਣਾ, 1 ਨੰਬਰ ਰਹਿ ਜਾਣਾ ਆ। ਸੋ ਇਸੇ ਤਰੀਕੇ ਨਾਲ ਅਸੀਂ ਆਖਰੀ ਨੰਬਰ ਹਮੇਸ਼ਾ ਕੱਟ ਦੇਣਾ ਆ ਪਿਪ ਨੂੰ ਕਾਊਂਟ ਕਰਨ ਦੇ ਲਈ। ਫੋਰ ਐਗਜ਼ਾਮਪਲ ਜਿੱਦਾਂ ਨੋਰਮਲੀ ਹੁੰਦਾ ਹੈ ਕਿ ਜਦੋਂ ਤੁਸੀਂ ਦੇਖਦੇ ਆ ਯੂਰੋ USD, ਉਹ ਹੁੰਦਾ 1.33770, ਉਹ ਇੱਕ ਹੋਰ ਪੇਅਰ ਹੁੰਦਾ, ਨੰਬਰ ਹੁੰਦਾ ਉਹਦੇ ਪਿੱਛੇ, ਆਪਾਂ ਉਹਨੂੰ ਨਹੀਂ ਕਾਊਂਟ ਕਰਨਾ। ਸੋ ਇਹਦੇ ਵਿੱਚ ਫੋਰ ਐਗਜ਼ਾਮਪਲ ਜੇ ਸਿੰਗਲ ਪਿਪ ਇਕੁਅਲ ਟੂ ਦ ਸਮੋਲੈਸਟ ਚੇਂਜ ਦ ਫੋਰਥ ਡੈਸੀਮਲ ਪਲੇਸ, ਠੀਕ ਹੈ। ਸੋ ਜਿਹੜੀ ਸਿੰਗਲ ਪਿਪ ਹੁੰਦੀ ਆ, ਉਹ ਹੁੰਦੀ ਆ ਇੱਕ ਜਿਹੜਾ ਚੇਂਜ ਹੋਣਾ ਚੌਥੇ ਨੰਬਰ ਦੇ ਵਿੱਚ, ਉਹ ਹੁੰਦਾ 1 ਪਿਪ। ਸੋ ਜੇ ਫੋਰ ਐਗਜ਼ਾਮਪਲ 1.3377 ਚੇਂਜ ਹੋ ਕੇ 1.3378 ਹੋ ਜਾਂਦਾ, ਮਤਲਬ 1 ਪਿਪ ਦਾ ਚੇਂਜ ਹੋ ਗਿਆ। So therefore, the code currency any USD pair then pip always equal to 1 to 100th of the cent. So ਜਦੋਂ ਮੰਨ ਲਓ ਆਪਾਂ normal ਆਪਾਂ ਇਹ broker exchange ਜਾਂਦੇ ਆ, ਆਪਾਂ ਉਹਨਾਂ ਨੂੰ ਦਿੰਦੇ ਕਿ ਸਾਨੂੰ $1 ਦੇ ਵਿੱਚ ਇੰਨੀ ਜੈਪਨੀਜ਼ ਯੈਨ ਦੇ ਦਿਓ। ਉਹ ਜਾਂ ਉਹਨਾਂ ਨੇ ਕੀ ਕਰਨਾ ਹੈ, ਜਦੋਂ ਵੀ ਆਪਾਂ ਡਾਲਰ ਦੀ ਕਰੰਸੀ ਐਕਸਚੇਂਜ ਹੋਣੀ ਹੈ, ਜਿਹੜਾ ਸੈਂਟ ਆ ਉਹ 100 ਦੇ ਨਾਲ ਡਿਵਾਈਡ ਹੁੰਦਾ ਜਦੋਂ ਆਪਾਂ ਟ੍ਰੇਡਿੰਗ ਕਰਦੇ ਆ। ਸੋ ਜਿੰਨੇ ਆਪਾਂ ਨੂੰ ਸੈਂਟ ਮਿਲਦੇ ਆ, ਆਪਾਂ 100 ਦੇ ਨਾਲ ਉਹਨੂੰ ਡਿਵਾਈਡ ਕਰਦੇ ਆ। ਸੋ ਇਸੇ ਕਰਕੇ ਜਿਹੜੀ ਡੈਸੀਮਲ ਤੋਂ ਬਾਅਦ ਵੈਲਿਊ ਹੁੰਦੀ ਨਾ, ਉਹ ਵੱਡੀ ਹੁੰਦੀ ਆ ਬਹੁਤ, ਕਿਉਂਕਿ ਇਹਨੂੰ 100 ਦੇ ਨਾਲ, ਇੱਕ ਜਿਹੜਾ ਸੈਂਟ ਆ ਉਹਨੂੰ 100 ਦੇ ਨਾਲ ਡਿਵਾਈਡ ਕੀਤਾ ਹੁੰਦਾ ਆ। ਸੋ ਚਲੋ ਐਕਚੁਅਲੀ ਮੈਂ ਤੁਹਾਨੂੰ ਦਿਖਾਉਣਾ ਇੱਥੇ। ਫੋਰ ਐਗਜ਼ਾਮਪਲ ਦਿਸ ਵਨ, ਇਹ ਸਾਰਿਆਂ ਨੂੰ ਬੈਸਟ ਐਗਜ਼ਾਮਪਲ ਮੈਂ ਤੁਹਾਨੂੰ ਦੇ ਸਕਦਾ ਕਿ ਪਿਪਸ ਨੂੰ ਅਸੀਂ ਕਿੱਦਾਂ ਕੈਲਕੂਲੇਟ ਕਰਦੇ। ਸੋ ਜਦੋਂ ਆਪਾਂ ਯੂਰੋ USD ਨੂੰ ਬਾਏ ਕਰਨਾ ਆ, ਸੋ ਉਹਦੇ ਚ 5 ਡਿਜਿਟ ਹੁੰਦੇ ਆ, ਅਸੀਂ ਪੰਜਵਾਂ ਡਿਜਿਟ ਕਰ ਦੇਣਾ, ਸਿਰਫ 4 ਡਿਜਿਟ ਕਾਊਂਟ ਕਰਨੇ ਆ। ਸੋ ਜਦੋਂ ਆਪਾਂ ਯੂਰੋ USD ਨੂੰ ਬਾਏ ਕੀਤਾ 1.3530 ਤੇ, ਇੱਕ ਯੂਰੋ ਨਾਲ ਅਸੀਂ $1.35 ਤੇ 30 ਜਿਹੜੀ ਉਹਦੀ ਪਿਪ ਦੀ, ਸੌਰੀ ਜਿਹੜੀ ਉਹਦੀ ਸੈਂਟ ਦੀ ਹੰਡਰਡਸ ਵੈਲਿਊ ਹੁੰਦੀ ਆ 3530, ਅਸੀਂ ਉਹਨੂੰ ਬਾਏ ਕੀਤਾ, ਤੇ ਬਾਅਦ ਵਿੱਚ ਅਸੀਂ ਬਾਏ ਕਰਕੇ ਅਸੀਂ ਉਹਨੂੰ $1.3542 ਤੇ ਸੈਲ ਕਰ ਦਿੱਤਾ। ਸੋ ਹੁਣ ਇਸ ਨੰਬਰ ਦੇ ਵਿੱਚ ਤੇ ਇਸ ਨੰਬਰ ਦੇ ਵਿੱਚ ਫਰਕ ਕੀ ਆ? 1.3530, 1.3542, 30 ਨੰਬਰ, 42 ਨੰਬਰ। ਸੋ ਇਹ ਕਿੰਨੇ ਨੰਬਰ ਦਾ ਫਰਕ ਆ? 30, 40, 10 ਤੇ 2, 12 ਨੰਬਰ ਦਾ ਫਰਕ ਹੈ। ਸੋ ਡਿਫਰੈਂਸ ਇਜ਼ 12 ਪਿਪਸ। ਸੋ ਇਹ 12 ਨੰਬਰ ਦਾ ਜਿਹੜਾ ਡਿਫਰੈਂਸ ਹੈ, ਰਿਪਰੈਜ਼ੈਂਟ ਕੀ 12 ਪਿਪਸ ਜਿਹੜੀਆਂ ਆ। ਸੋ ਇਸੇ ਕਰਕੇ ਅਸੀਂ ਇਹ ਛੋਟੀ ਜਿਹੀ ਪਿਪ ਦੀ ਵੈਲਿਊ ਇੱਕ ਦੀ $10 ਹੁੰਦੀ ਆ। ਸੋ ਇਸ ਕਰਕੇ ਇਹਨੂੰ ਕਦੀ ਵੀ ਇਗਨੋਰ ਨਹੀਂ ਕਰਨਾ ਕਿ ਇਹ ਕਿੱਦਾਂ ਇਹਨੂੰ ਅਸੀਂ ਕਰੀਏ ਜਾਂ ਕਿੱਦਾਂ ਇਹਨੂੰ ਲਰਨ ਕਰੀਏ। ਸੋ ਇਹ ਬਹੁਤ ਸਿੰਪਲ ਤਰੀਕਾ ਹੈ, ਸਿਰਫ ਪੰਜਵਾਂ ਨੰਬਰ ਜਿਹੜਾ ਹੈ ਡੈਸੀਮਲ ਕੱਢ ਦੇਣਾ ਆ। ਜੇ ਤੁਸੀਂ JPY ਪੇਅਰਸ ਟ੍ਰੇਡ ਕਰਦੇ ਆ, ਇਹਦੇ ਚ 3 ਨੰਬਰ ਹੁੰਦੇ ਆ, ਅਸੀਂ ਸਿਰਫ 2 ਕਾਊਂਟ ਕਰਨੇ ਆ, ਤੀਜਾ ਨੰਬਰ ਜਿਹੜਾ ਉਹਨੂੰ ਕੱਢ ਦੇਣਾ। ਸੋ ਜੇ ਅਸੀਂ USD JPY ਬਾਈ ਕੀਤਾ ਆ 110.51 ਤੇ, ਦੈਨ ਉਹ ਥੱਲੇ ਚਲੇ ਗਿਆ 110.31 ਤੇ। ਸੋ ਹੁਣ ਜਦੋਂ ਆਪਾਂ ਵੇਚਿਆ, ਅਸੀਂ ਘਾਟੇ ਦੇ ਵਿੱਚ ਵੇਚਿਆ, ਠੀਕ ਹੈ। ਸੋ 110.51, 110.31, ਸੋ 20 ਨੰਬਰ ਦਾ ਡਿਫਰੈਂਸ ਆ। ਉਹਦਾ ਮਤਲਬ ਹੋ ਗਿਆ ਕਿ ਉਹ -20 ਹੋ ਗਿਆ, ਕਿਉਂਕਿ ਥੱਲੇ ਚਲ ਗਈ ਉਹਦੀ ਪੇਅਰ 51 ਤੋਂ 31। ਸੋ ਇਹਦੇ ਵਿੱਚ ਪ੍ਰੋਫਿਟ ਤੇ ਲਾਸ ਅਸੀਂ ਇਦਾਂ ਕੈਲਕੂਲੇਟ ਕਰਦੇ ਹਾਂ। ਜਦੋਂ ਪਲੱਸ ਹੋ ਜਾਂਦੇ 51 ਤੋਂ 71 ਹੋ ਜਾਣੇ, ਮਤਲਬ ਸਾਨੂੰ ਪ੍ਰੋਫਿਟ ਹੋ ਗਿਆ, 51 ਤੋਂ 31 ਹੋ ਗਿਆ, ਲਾਸ ਹੋ ਗਿਆ। ਤੋ ਜਦੋਂ ਆਪਾਂ ਗੋਲਡ ਬਾਏ ਕਰਦੇ ਆ, ਗੋਲਡ ਦੇ ਵਿੱਚ ਕੰਪਲੀਟਲੀ ਡਿਫਰੈਂਟ ਹੁੰਦਾ, ਇਹ ਚ ਸਿਰਫ 2 ਡੈਸੀਮਲ ਹੁੰਦੇ ਆ, ਇਸ ਕਰਕੇ ਅਸੀਂ ਸਿਰਫ ਪਹਿਲਾ ਡੈਸੀਮਲ ਹੀ ਯੂਜ਼ ਕਰਨਾ ਆ।
ਸੋ ਸੋ ਵਿਦ ਗੋਲਡ ਦੇ ਵਿੱਚ ਕੀ ਹੁੰਦਾ ਕਿ ਜਦੋਂ ਗੋਲਡ ਮੰਨ ਲਓ 1690.40 ਦਾ ਆ ਐਂਡ ਅਸੀਂ ਬਾਅਦ ਵਿੱਚ ਲੇਟਰ ਔਨ ਸੈਲ ਕਰਤਾ 1699.20 ਦਾ। ਸੋ ਡਿਫਰੈਂਸ ਕੀ ਆ? 4 ਤੇ 2 ਆਪਾਂ ਜ਼ੀਰੋ ਕਾਊਂਟ ਨਹੀਂ ਕਰਨਾ ਇਹਦੇ ਵਿੱਚ, ਠੀਕ ਹੈ। 2 ਨੰਬਰ 4 ਮਾਈਨਸ 2 2 ਰਹਿ ਗਿਆ 80 90 ਮਾਈਨਸ 89 ਸੋ ਦੈਟਸ 10 ਐਕਚੁਅਲੀ ਹੋ ਗਿਆ 10 12 ਪਿਪ ਹੋ ਗਿਆ ਟੋਟਲ, ਠੀਕ ਹੈ। ਕਿਉਂਕਿ ਆਦੇ ਵਿੱਚ ਜਿਹੜਾ ਆ ਡੈਸੀਮਲ ਤੋਂ ਪਹਿਲਾਂ ਦੀ ਵੈਲਿਊ ਆ ਗਈ, ਸੋ ਇਹਦੇ ਵਿੱਚ ਇੱਕ ਨੰਬਰ ਦਾ ਫਰਕ 10 ਨੰਬਰ ਦਾ ਫਰਕ ਹੋ ਗਿਆ। ਤੇ ਪਲੱਸ 2 ਨੰਬਰ ਇੱਥੋਂ ਹੋ ਗਏ 12 ਸੋ ਜਿਹੜਾ ਟੋਟਲ ਪ੍ਰੋਫਿਟ ਹੋ ਗਿਆ 12 ਪਿਪਸ ਹੋ ਗਿਆ। ਸੋ ਇਹਦੇ ਨਾਲ ਅਸੀਂ ਪ੍ਰੋਫਿਟ ਤੇ ਲਾਸ ਇਦਾਂ ਕੈਲਕੂਲੇਟ ਕਰਦੇ ਹਾਂ। ਬਿਡ ਤੇ ਆਸਕ ਪ੍ਰਾਈਸ, ਜਦੋਂ ਵੀ ਤੁਸੀਂ ਟ੍ਰੇਡ ਕਰਦੇ ਆ ਕੋਈ ਵੀ ਫੋਰੈਕਸ ਕਰੰਸੀ, ਉਹਦੇ ਚ ਇੱਕ ਬਿਡ ਪ੍ਰਾਈਸ ਹੁੰਦੀ ਆ, ਇੱਕ ਆਸਕ ਪ੍ਰਾਈਸ ਹੁੰਦੀ ਆ। ਬਿਡ ਪ੍ਰਾਈਸ ਹੁੰਦੀ ਆ ਬਾਏ, ਜਿਹਨੂੰ ਅਸੀਂ ਬਾਏ ਕਰਨਾ ਹੁੰਦਾ ਇਸ ਕਰੰਸੀ ਨੂੰ ਉਸ ਪ੍ਰਾਈਸ ਤੇ, ਆਸਕ ਹੁੰਦਾ ਸੈਲ ਕਰਨਾ ਹੁੰਦਾ। ਸੋ ਇਹਦੀ ਜੇ ਮੈਂ ਸਿੱਧੀ ਜਿਹੀ ਐਗਜ਼ਾਮਪਲ ਦੇ ਸਕਦਾ ਹਾਂ, ਜਿੱਦਾਂ ਹੁਣ ਮੰਨ ਲਓ ਤੁਸੀਂ ਕੈਨੇਡਾ ਹੌਲੀਡੇ ਚੱਲੇ ਆ, ਤੁਸੀਂ ਉਥੋਂ ਇੱਥੋਂ ਇੰਗਲੈਂਡ ਤੋਂ ਆਪਣੇ ਪਾਉਂਡ ਲੈ ਗਏ, ਅਸੀਂ ਉੱਥੇ 에ਅਰਪੋਰਟ ਤੇ ਰੇਟ ਐਕਸਚੇਂਜ ਕੀਤਾ ਕਿ ਅਸੀਂ ਕੈਨੇਡੀਅਨ ਆਪਣੇ ਇੰਗਲੈਂਡ ਪਾਉਂਡ ਦੇ ਕੈਨੇਡੀਅਨ ਡਾਲਰ ਲੈਣੇ ਆ। ਸੋ ਸਾਨੂੰ ਜੋ ਰੇਟ ਮਿਲੇਗਾ, ਸੋ ਮੰਨ ਲਓ ਇੱਥੇ ਜਿੱਦਾਂ ਹੁਣ ਯੂਰੋ ਤੋਂ ਯੂਐਸਡੀ ਆ ਰਾਈਟ, ਸਾਨੂੰ ਜਦੋਂ ਅਸੀਂ ਬਾਏ ਕਰਨੇ ਆ ਯੂਰੋ ਨਾਲ ਯੂਐਸਡੀ, ਸਾਨੂੰ ਜਿਹੜਾ ਰੇਟ ਮਿਲੇਗਾ ਉਹ ਆ ਮਿਲੇਗਾ 1.8217, ਠੀਕ ਹੈ। ਸੋ 1.8217 ਇਹ ਰੇਟ ਮਿਲਦਾ ਜਦੋਂ ਅਸੀਂ ਯੂਰੋ ਦੇ ਨਾਲ ਡਾਲਰ ਬਾਏ ਕਰਨਾ ਆ। ਪਰ ਜਦੋਂ ਹੁਣ ਮੰਨ ਲਓ ਅਸੀਂ ਹੌਲੀਡੇ ਫਿਨਿਸ਼ ਹੋ ਗਿਆ, ਸਾਡੇ ਕੋਲ ਕਰੰਸੀ ਰਹਿ ਗਈ, ਹੁਣ ਬਚ ਗਈ, ਅਸੀਂ ਕਿਹਾ ਨਾ ਵਾਪਸ 에ਅਰਪੋਰਟ ਤੇ ਕਹਿਣਾ ਅਸੀਂ ਹੁਣ ਵਾਪਸ ਜਿਹੜੇ ਆ ਡਾਲਰ ਵੇਚ ਕੇ ਯੂਰੋ ਲੈਣੀ ਆ, ਤੇ ਜਦੋਂ ਅਸੀਂ ਡਾਲਰ ਵੇਚ ਕੇ ਯੂਰੋ ਲੈਣੇ ਸਾਨੂੰ ਆ ਰੇਟ ਮਿਲਣਾ। ਸੋ ਹਮੇਸ਼ਾ ਰੇਟ ਘੱਟ ਮਿਲਦਾ ਆ ਤਾਂ ਕਿ ਜਿਹੜਾ ਇਹਦਾ ਜਿਹੜਾ ਫਰਕ ਆ ਉਹ ਕਵਰ ਕੀਤਾ ਜਾ ਸਕੇ। ਸੋ ਜਿਹੜਾ ਇਹ ਰੇਟ ਦਾ ਮੋਸਟਲੀ ਫਰਕ ਹੁੰਦਾ ਆ ਬਿਡ ਤੇ ਆਸਕ, ਇਹ ਹੁੰਦਾ ਆ ਕਮਿਸ਼ਨ। ਜਿੰਨੀਆਂ ਵੀ ਐਕਸਚੇਂਜਾਂ ਜਿਹੜੀਆਂ ਉਹ ਤੁਹਾਨੂੰ 에ਅਰਪੋਰਟ ਤੇ ਚਾਹੇ ਬੈਠੇ ਆ, ਚਾਹੇ ਉਹ ਕਿਤੇ ਵੀ ਆਨਲਾਈਨ ਤੁਸੀਂ ਮਨੀ ਟ੍ਰਾਂਸਫਰ ਕਰਦੇ ਆ, ਇਹ ਜਿਹੜਾ ਫਰਕ ਹੁੰਦਾ ਨਾ ਇਹ ਉਹਨਾਂ ਦਾ ਕਮਿਸ਼ਨ ਹੁੰਦਾ ਆ। ਇਸੇ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਬਾਏ ਕਰਦੇ ਆ ਤੁਹਾਨੂੰ ਜ਼ਿਆਦਾ ਪ੍ਰਾਈਸ ਮਿਲਦੀ ਆ, ਜਦੋਂ ਸੈਲ ਕਰਦੇ ਆ ਤੁਹਾਨੂੰ ਘੱਟ ਪ੍ਰਾਈਸ ਮਿਲਦੀ ਆ ਉਹ ਲੋਕਲ ਕਰੰਸੀ ਦੇ ਵਿੱਚ। ਸੋ ਇਹ ਜਿਹੜਾ ਫਰਕ ਹੁੰਦਾ ਆ, ਇਹ ਜਿਹੜੇ ਜਿੰਨੇ ਵੀ ਬੈਂਕਾਂ ਵਾਲੇ ਹੁੰਦੇ ਜਾਂ ਫੋਰੈਕਸ ਵਾਲੇ ਹੁੰਦੇ ਆ, ਇਹ ਸਾਰੇ ਹੀ ਉਹਨਾਂ ਨੂੰ ਕਮਿਸ਼ਨ ਜਿਹੜਾ ਆ ਆਪਣਾ ਇਸ ਰੇਟ ਦੇ ਵਿੱਚੋਂ ਕੱਢਦੇ ਆ। ਚਾਹੇ ਤੁਸੀਂ 골ਡ ਟ੍ਰੇਡ ਕਰਨਾ ਹੈ, ਚਾਹੇ ਤੁਸੀਂ JPY ਜਾਂ ਹੋਰ ਕੋਈ ਕਰੰਸੀ ਦੁਨੀਆ ਦੇ ਵਿੱਚ ਟ੍ਰੇਡ ਕਰਨੀ ਆ। ਸੋ ਇਹ ਹਮੇਸ਼ਾ ਬਿਡ ਦਾ ਮਤਲਬ ਹੁੰਦਾ ਆ ਬਾਏ ਪ੍ਰਾਈਸ ਆ, ਆਸਕ ਦਾ ਹੁੰਦਾ ਆ ਸੈਲ ਪ੍ਰਾਈਸ ਆ ਵਾਲੀ ਆ। ਇਹ ਹਮੇਸ਼ਾ ਇਕੱਠੀਆਂ ਹੀ ਹੁੰਦੀਆਂ ਪ੍ਰਾਈਜ਼ਾਂ। ਸੋ ਤੁਹਾਨੂੰ ਕਦੀ ਵੀ ਕੋਈ ਵੀ ਐਕਸਚੇਂਜ ਚਲ ਜਾਓ ਕਿਤੇ ਵੀ, ਤੁਹਾਨੂੰ ਇਹ ਪ੍ਰਾਈਜ਼ਾਂ ਜਿਹੜੀਆਂ ਆ ਸੈਪਰੇਟ ਨਹੀਂ ਦਿਸਣਗੀਆਂ, ਤੁਹਾਨੂੰ ਇਕੱਠੀਆਂ ਹੀ ਦਿਸਣਗੀਆਂ। ਹਰੇਕ ਫੋਰੈਕਸ ਐਕਸਚੇਂਜ ਦੇ ਵਿੱਚ ਇਹ ਬੋਰਡ ਦੇ ਉੱਤੇ ਇਕੱਠੀਆਂ ਲਿਖੀਆਂ ਹੁੰਦੀਆਂ। ਸੋ ਇਹਦੇ ਚ ਫਾਇਦਾ ਕੀ ਆ? ਹੁਣ ਜੇ ਤੁਸੀਂ ਦੇਖੋ ਨੋਰਮਲੀ ਇਹ ਤਾਂ ਫਿਰ ਸਟਾਕ ਮਾਰਕੀਟ ਵਾਂਗੂ ਹੋ ਗਈ, ਕਿਉਂਕਿ ਇੱਕ ਤਰ੍ਹਾਂ ਨਾਲ ਆਪਾਂ ਕਰੰਸੀਆਂ ਵੀ ਤਾਂ ਸਟਾਕ ਮਾਰਕੀਟ ਦੇ ਸ਼ੇਅਰ ਹੀ ਆ। ਕਿਸੇ ਕੰਟਰੀ ਦੇ ਵਿੱਚ ਆਪਾਂ ਕਰੰਸੀ ਨੂੰ ਬਾਏ ਕਰ ਰਹੇ ਹਾਂ, ਸੈਲ ਕਰ ਰਹੇ ਹਾਂ, ਅਸੀਂ ਉਸ ਕੰਟਰੀ ਦਾ ਸਟਾਕ ਬਾਏ ਕਰ ਰਹੇ ਹਾਂ। ਸੋ ਵਾਈ ਡੋਂਟ ਵੀ ਟੇਕ them ਅੰਡਰ ਸਟਾਕ ਮਾਰਕੀਟ? ਸੋ ਮੈਂ ਤੁਹਾਨੂੰ ਹੁਣ ਇਹਦਾ ਫਰਕ ਦੱਸਦਾ ਕਿ ਕੀ ਜਿਹੜਾ ਹੁੰਦਾ ਆ, ਇਹ ਕਿਹੜੀ ਚੀਜ਼ ਹੈ ਜਿਹੜੀ ਇਹਨੂੰ ਸਟਾਕ ਮਾਰਕੀਟ ਦੇ ਅੰਦਰ ਨਹੀਂ ਜਾਣ ਦਿੰਦੀ। ਇੱਕ ਤਾਂ ਇਹਦੇ ਚ ਲਿਕੁਇਡਿਟੀ ਪੈਸਾ ਬਹੁਤ ਹੁੰਦਾ ਹੈ, ਸਾਰਿਆਂ ਨੂੰ ਜ਼ਿਆਦਾ ਪੈਸਾ ਸਟਾਕ ਮਾਰਕੀਟ ਨਾਲੋਂ ਜ਼ਿਆਦਾ ਪੈਸਾ ਵੀ ਫੋਰੈਕਸ ਐਕਸਚੇਂਜ ਦੇ ਵਿੱਚ ਹੁੰਦਾ ਹੈ। ਦੂਜਾ 24 ਘੰਟੇ ਟ੍ਰੇਡਿੰਗ ਐਬਿਲਿਟੀ ਹੁੰਦੀ ਆ। ਫੋਰੈਕਸ ਮਾਰਕੀਟ ਜਿਹੜੀ ਆ ਉਹ ਸਿਰਫ ਐਕਸਚੇਂਜ ਦੀ ਟਾਈਮ ਤੇ ਲਿਮਿਟ ਕਰਦੀ ਆ। ਸੋ ਜੇ ਤੁਸੀਂ ਕੋਈ ਨਿਊਯਾਰਕ ਸਟਾਕ ਐਕਸਚੇਂਜ ਦਾ ਸ਼ੇਅਰ ਬਾਏ ਕਰਨਾ ਆ, ਨੈਸਡੈਕ ਦਾ ਬਾਏ ਕਰਨਾ ਆ, ਉਹ ਤੁਹਾਨੂੰ ਉਹ ਜਦੋਂ ਨੈਸਡੈਕ ਔਨ ਹੋਣਾ ਆ ਉਦੋਂ ਹੀ ਵੇਟ ਕਰਨੀ ਪੈਣੀ ਆ, ਠੀਕ ਹੈ। ਅਸੀਂ ਉਸ ਤੋਂ ਇਲਾਵਾ ਹੋਰ ਟਾਈਮ ਦੇ ਉੱਤੇ ਉਹਨਾਂ ਦੇ ਸਟਾਕ ਨਹੀਂ ਬਾਏ ਕਰ ਸਕਦੇ। ਇਹਦੇ ਵਿੱਚ ਇਦਾਂ ਨਹੀਂ ਹੈਗਾ, ਇਹਦੇ ਵਿੱਚ ਕਿਉਂਕਿ ਕੋਈ ਸੈਂਟਰਲ ਐਕਸਚੇਂਜ ਨਹੀਂ ਹੈਗੀ। ਸੋ ਇਹ 24 ਘੰਟੇ ਖੁੱਲੀ ਰਹਿੰਦੀ ਆ, ਡਿਪੈਂਡ ਕਰਦਾ ਕਿ ਐਸ ਲੌਂਗ ਐਸ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਵੀ ਸਟਾਕ ਮਾਰਕੀਟ ਖੁੱਲੀ ਆ। ਟ੍ਰੇਡਿੰਗ ਟੂ ਮਾਰਜਨ ਲੀਵਰੇਜ, ਸੋ ਇਹ ਜਿਹੜਾ ਸਾਰਿਆਂ ਨਾਲੋਂ ਇੰਪੋਰਟੈਂਟ ਫੈਕਟਰ ਹੈ ਜਿਹੜਾ ਇਹਨੂੰ ਸਟਾਕ ਮਾਰਕੀਟ ਨਾਲੋਂ ਵੱਖਰਾ ਕਰਦਾ ਹੈ, ਉਹਨੂੰ ਕਹਿੰਦੇ ਆ ਲੀਵਰੇਜ, ਠੀਕ ਹੈ। ਟ੍ਰੇਡਿੰਗ ਔਨ ਮਾਰਜਨ, ਅਸੀਂ ਮਾਰਜਨ ਤੇ ਲੀਵਰੇਜ ਤੇ ਇਹਦੇ ਵਿੱਚ ਕੰਮ ਕਰਦੇ ਹਾਂ। ਹੁਣ ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦਿੰਦਾ ਆ। ਜਿਹੜਾ ਫੋਰੈਕਸ ਬ੍ਰੋਕਰ ਹੁੰਦਾ ਆ, ਉਹ ਤੁਸੀਂ ਨੋਟ ਕੀਤਾ ਹੋਣਾ ਕਿ ਕਦੀ ਵੀ ਤੁਸੀਂ ਜਦੋਂ ਅਕਾਊਂਟ ਖੋਲੋਗੇ ਨਾ, ਉੱਥੇ ਹੁੰਦਾ ਕਿ ਤੁਸੀਂ ਲੀਵਰੇਜ ਕਿੰਨੀ ਲੈਣੀ ਆ। ਸੋ ਲੀਵਰੇਜ ਹੁੰਦਾ ਆ 100 to 1, 200 to 1, 500 to 1। ਸੋ ਉਹਦਾ ਮਤਲਬ ਕੀ ਹੁੰਦਾ ਆ? ਸੋ ਜੇ ਮੰਨ ਲਓ ਆਪਾਂ 200 to 1 ਲੀਵਰੇਜ ਸਿਲੈਕਟ ਕਰ ਲਈ ਅਕਾਊਂਟ ਦੇ ਵਿੱਚ, ਉਹਦਾ ਮਤਲਬ ਇਹ ਹੁੰਦਾ ਆ $100 ਜਦੋਂ ਤੁਸੀਂ ਆਪਣੀ ਜੇਬ ਚੋਂ ਪਾਉਣਾ ਆ। ਸੋ ਜਿਹੜਾ ਤੁਸੀਂ $100 ਆਪਣਾ ਡਿਪੋਜ਼ਿਟ ਕਰ ਰਹੇ ਆ,
ਉਹਦੇ ਨਾਲ ਤੁਸੀਂ ਐਕਚੁਅਲੀ 20,000 ਵਰਥ ਆਫ ਕਰੰਸੀਜ਼ ਬਾਏ ਕਰ ਸਕਦੇ ਆ। ਸੋ 200 ਟੂ 1, ਸੋ $100 ਨੂੰ 200 ਨਾਲ ਮਲਟੀਪਲਾਈ ਕਰਤਾ ਉਹਨਾਂ ਨੇ ਤੁਹਾਨੂੰ ਐਕਚੁਅਲੀ ਤੁਸੀਂ $100 ਦਿੱਤਾ ਉਹਨਾਂ ਨੂੰ ਬ੍ਰੋਕਰ ਨੂੰ, ਪਰ ਉਹਨਾਂ ਨੇ ਮਲਟੀਪਲਾਈ ਕਰਕੇ ਉਹਨੂੰ 200 ਨਾਲ ਤੁਹਾਨੂੰ $20,000 ਦੀ ਪਾਵਰ ਦੇ ਦਿੱਤੀ ਆ। ਹੁਣ ਸੋਚਣ ਦੀ ਗੱਲ ਇਹ ਆ, ਇਹ 20,000 ਤੁਸੀਂ ਵਿਡਰੋ ਨਹੀਂ ਕਰ ਸਕਦੇ, ਇਹ ਸਿਰਫ ਤੁਹਾਨੂੰ ਪਾਵਰ ਆ। ਸੋ ਪਾਵਰ ਲੀਵਰੇਜ ਜਿਹੜੀ ਹੁੰਦੀ ਆ ਹਮੇਸ਼ਾ, ਜਿੱਦਾਂ ਮੰਨ ਲਓ ਅਸੀਂ ਘਰ ਲੈਂਦੇ ਆ, ਠੀਕ ਆ, ਸੋ ਘਰ ਲੈਂਦੇ ਆ ਤੇ ਘਰ ਦੇ ਵਿੱਚ ਕੀ ਹੁੰਦਾ ਆ, ਤੁਸੀਂ 10,000 ਪਾਉਂਡ ਡਿਪੋਜ਼ਿਟ ਦਿੱਤਾ ਆ, ਤੁਹਾਨੂੰ ਬੈਂਕ ਨੇ ਦਿੱਤਾ ਲੱਖ ਰੁਪਈਆ ਉਤੋਂ ਘਰ ਬਾਏ ਕਰਨ ਦੇ ਲਈ। ਸੋ ਤੁਸੀਂ ਸਿਰਫ $10,000 ਦਿੱਤਾ, ਜਦ ਕਿ ਤੁਸੀਂ ਬੈਂਕ ਨੂੰ ਬਾਰ ਮੰਥਲੀ ਕਿਸ਼ਤਾਂ ਦੇ ਵਿੱਚ ਉਹ ਘਰ ਦੀ ਪ੍ਰਾਈਸ ਪੇ ਕਰ ਰਹੇ ਆ, ਠੀਕ ਆ। ਪਰ ਜਦੋਂ ਤੁਸੀਂ ਕੱਲ ਨੂੰ ਅਫੋਰਡ ਨਾ ਹੋਈਆਂ ਕਿਸ਼ਤਾਂ, ਤੁਸੀਂ ਟਾਈਮ ਦੇ ਉੱਤੇ ਕਿਸ਼ਤ ਨਾ ਦੇ ਸਕੇ, ਉਹ ਬੈਂਕਾਂ ਤੁਹਾਤੋਂ ਵਾਪਸ ਘਰ ਲੈ ਲੈਂਦੀਆਂ, ਸੋ ਯੂ ਲੂਜ਼ ਆਊਟ ਔਨ ਐਵਰੀਥਿੰਗ। ਸੋ ਇਹਦੇ ਚ ਕੰਪਲੀਟਲੀ ਉਹੀ ਟਰਮ ਆ, ਪਰ ਇਸ ਕੰਪਲੀਟਲੀ ਡਿਫਰੈਂਟ। ਇਹਦੇ ਚ ਇਦਾਂ ਹੁੰਦਾ ਕਿ ਤੁਹਾਨੂੰ ਜਿਹੜੀ ਆ 20,000 ਦੀ ਪਾਵਰ ਮਿਲੀ ਆ, ਤੁਸੀਂ ਇਹਨੂੰ ਵਿਡਰੋ ਨਹੀਂ ਕਰ ਸਕਦੇ, ਜਿੱਦਾਂ ਤੁਸੀਂ ਘਰ ਵੇਚ ਕੇ ਸਾਰੇ ਪੈਸੇ ਨਹੀਂ ਲੈ ਸਕਦੇ ਵੀ ਨਜ਼ਰ ਬੈਂਕ ਦਾ ਲੋਨ ਪਿਆ ਆ। ਸੋ ਇਹਦੇ ਵਿੱਚ ਵੀ ਇਹਨੂੰ ਵਿਡਰੋ ਨਹੀਂ ਕਰ ਸਕਦੇ। ਸੋ ਇਹਦੇ ਚ ਜਦੋਂ ਤੁਸੀਂ ਲਾਸ ਜਾਂ ਪ੍ਰੋਫਿਟ ਬਣਾਉਣਾ ਆ, ਹੁਣ $100 ਦੇ ਉੱਤੇ ਜੇ ਤੁਹਾਨੂੰ $20,000 ਦੀ ਪਾਵਰ ਮਿਲਦੀ ਆ ਬਾਏ ਸੈਲ ਕਰਨ ਦੀ, ਸੋ ਜੇ 20,000 ਤੋਂ ਤੁਸੀਂ ਗਾਂ $10,000 ਪ੍ਰੋਫਿਟ ਬਣਾ ਲਿਆ, ਠੀਕ ਹੈ, ਸੋ ਉਹ ਸਾਡਾ ਬਣ ਜਾਣਾ 10,100 ਬੈਲੈਂਸ ਤੁਹਾਡਾ, ਜਿਹੜਾ ਤੁਸੀਂ ਵਿਡਰੋ ਕਰ ਸਕਦੇ ਆ। ਪਰ ਜਦੋਂ ਤੁਸੀਂ 20,000 ਨੂੰ ਲਾਸ ਕਰਨਾ ਹੈ, ਹੁਣ ਇਹ ਗੱਲ ਬਹੁਤ ਧਿਆਨ ਨਾਲ ਸੁਣਿਓ, ਜਦੋਂ 20,000 ਨੂੰ ਲਾਸ ਕਰਨਾ ਆ, ਉਹਦੇ ਵਿੱਚੋਂ ਐਜ਼ ਲੌਂਗ ਐਜ਼ ਤੁਸੀਂ $100 ਲੂਜ਼ ਕਰ ਲਿਆ, ਯੂ ਆਊਟ। ਉਹਨਾਂ ਨੇ ਤੁਹਾਨੂੰ ਚੁੱਕ ਕੇ ਬਾਹਰ ਮਾਰਨਾ ਕਿ ਤੁਹਾਡਾ $100 ਖਤਮ ਹੋ ਗਿਆ, ਤੁਹਾਡੀ ਲੀਵਰੇਜ ਫਿਨਿਸ਼ ਹੋ ਗਈ, ਦੈਟਸ ਇਟ, ਯੂ ਕਾਂਟ ਟ੍ਰੇਡ ਐਨੀ ਮੋਰ, ਸੋ ਯੂ ਆਰ ਆਊਟ। ਸੋ ਇਹ ਇੱਕ ਤਰ੍ਹਾਂ ਨਾਲ ਗਰੀਡ ਹੈ, ਜਿੱਦਾਂ ਮੱਛੀ ਨੂੰ ਨਹੀਂ ਬੇਟ ਨਾਲ ਲੋਕੀ ਅਟਰੈਕਟ ਕਰਦੇ, ਇਹ ਜਿਹੜੀ ਲੀਵਰੇਜ ਆ, ਇਹ ਐਕਚੁਅਲੀ ਟ੍ਰੇਡਰਸ ਦੇ ਲਈ ਇੱਕ ਬੇਟ। ਪਰ ਮੈਂ ਇਹਨੂੰ ਕਿੱਦਾਂ ਬ੍ਰੇਕ ਕੀਤਾ, ਦਿਸ ਇਜ਼ ਵਾਟ ਆਈ ਅੰਡਰਸਟੈਂਡ। ਮੇਰੇ ਸਾਰਿਆਂ ਨਾਲੋਂ ਪਹਿਲਾਂ ਇਸ ਮਾਰਕੀਟ ਨੂੰ ਬ੍ਰੇਕ ਕਰਨ ਦਾ ਜਿਹੜਾ ਸਿਸਟਮ ਸੀਗਾ, ਜਿਹੜੀ ਚੀਜ਼ ਮੈਂ ਅੰਡਰਸਟੈਂਡ ਕੀਤੀ ਆ, ਮੈਂ ਇਹ ਸੋਚਿਆ ਕਿ ਇਹ ਲਾਲਚ ਆ, ਇਟਸ ਅ ਬੇਟ, ਹਨਾ। ਜਦੋਂ ਮੈਂ ਇਹ ਗੱਲ ਪਤਾ ਮੇਰੇ ਦਿਮਾਗ 'ਚ ਆਈ ਕਿ ਇਹ ਬੇਟ, ਇਹ ਜਿੱਦਾਂ ਸਾਨੂੰ ਲੂਰ ਕਰਦੇ ਆ ਮਾਰਕੀਟ ਦੇ ਵਿੱਚ ਆਉਣ ਦੇ ਲਈ, ਅਸੀਂ $100 ਪਾਉਂਦੇ ਆ, ਸਾਨੂੰ ਕਹਿੰਦੇ ਆ ਲਓ ਜੀ 19,900 ਪਾਉਂਡ ਹੋਰ ਲਓ, 20,000 ਟੋਟਲ ਹੋ ਗਿਆ, ਤੁਸੀਂ ਟ੍ਰੇਡਿੰਗ ਕਰੋ ਹੁਣ। ਸੋ ਇਹ ਤੁਸੀਂ ਦੇਖ ਨਹੀਂ ਸਕਦੇ, ਤੁਸੀਂ ਇਹ ਤੁਹਾਡੀ ਉਹਦੇ ਵਿੱਚ ਹੁੰਦਾ ਨਹੀਂ, ਤੁਸੀਂ ਯੂ ਕਾਂਟ ਸੀ, ਯੂ ਕੈਨ ਓਨਲੀ ਸੀ $100 ਤੁਹਾਡੇ ਅਕਾਊਂਟ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਅੱਗੇ ਆ ਕੇ ਦਿਖਾਉਣਾ ਕਿੱਦਾਂ ਹੁੰਦੀ ਆ। ਸੋ ਤੁਸੀਂ ਉਹ ਦੇਖ ਨਹੀਂ ਸਕਦੇ, ਠੀਕ ਹੈ, ਪਰ ਇਹ ਉੱਥੇ ਐਗਜ਼ਿਸਟ ਹੁੰਦਾ ਆ। ਮੈਂ ਕਿੱਦਾਂ ਕੈਲਕੂਲੇਟ ਕਰਨਾ, ਆਈ ਵਿਲ ਸ਼ੋ ਯੂ ਫਰਦਰ ਡਾਊਨ। ਸੋ ਜੇ ਸੇਮ ਹੀ ਜੇ ਉਹ $100 ਦੀ ਜਗ੍ਹਾ ਅਸੀਂ $1,000 ਪਾ ਕੇ ਟ੍ਰੇਡਿੰਗ ਕਰਦੇ ਹਾਂ, ਹੁਣ ਇੱਥੇ ਫਰਕ ਦੇਖਿਓ, $100 ਦੀ ਜਗ੍ਹਾ $1,000 ਪਾ ਕੇ ਟ੍ਰੇਡਿੰਗ ਕਰਦੇ ਆ, ਸੇਮ ਅਕਾਊਂਟ ਦੇ ਵਿੱਚ ਸਾਨੂੰ $2,00,000 ਦੀ ਪਾਵਰ ਮਿਲਦੀ ਆ ਟ੍ਰੇਡਿੰਗ ਕਰਨ ਦੀ। ਨਾਓ ਯੂ ਅੰਡਰਸਟੈਂਡ, $100 ਪਾਓਗੇ ਤਾਂ $20,000 ਦੀ ਪਾਵਰ ਮਿਲਦੀ ਹੈ, ਜੇ 1000 ਪਾਓਗੇ ਤਾਂ $2,00,000 ਦੀ ਪਾਵਰ ਹੋ ਜਾਂਦੀ ਹੈ, ਕਿਉਂਕਿ ਜਿੰਨਾ ਵੀ ਪੈਸਾ ਅਸੀਂ ਪਾਉਨੇ ਆ, ਉਹ ਉਹਨੂੰ 200 ਨਾਲ ਗੁਣਾ ਕਰੀ ਜਾ ਰਹੇ ਆ, 200 ਨਾਲ ਮਲਟੀਪਲਾਈ ਕਰੀ ਜਾ ਰਹੇ ਆ, ਕਿਉਂਕਿ ਉਹ 200 ਆ। ਪਰ ਜੇ ਇੱਥੇ 500 ਟੂ 1 ਲੀਵਰੇਜ ਯੂਜ਼ ਕਰਦੇ ਆ, ਇੱਥੇ $100 ਪਾਵਾਂਗੇ ਤਾਂ ਸਾਨੂੰ $50,000 ਦੀ ਪਾਵਰ ਮਿਲੂਗੀ, ਇੱਥੇ $1,000 ਪਾਵਾਂਗੇ ਤਾਂ ਸਾਨੂੰ $5,00,000 ਦੀ ਪਾਵਰ ਮਿਲੇਗੀ। ਏਦਾਂ ਹੁੰਦਾ ਲੀਵਰੇਜ ਦਾ ਫਰਕ। ਪਰ ਜਦੋਂ ਇਹ ਮੈਨੂੰ ਪਤਾ ਲੱਗਾ ਕਿ ਇਹ ਜਿਹੜੇ ਲੋਕੀ ਆ, ਇਹ ਫਾਈਨੈਂਸ਼ੀਅਲ ਵਰਲਡ ਜਿਹੜਾ ਹੈ, ਇਹ ਤੁਹਾਨੂੰ ਇਹ ਦਿਸ ਇਜ਼ ਦ ਡਿਫਰੈਂਸ ਬਿਟਵੀਨ ਟੌਪ 5% ਪੀਪਲ ਇਨ ਦ ਵਰਲਡ, what how they think to make money in the trading world. First thing they do is tackle the leverage. ਉਹ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਚੀਜ਼ ਟੈਕਲ ਕਰਦੇ ਉਹ ਕਰਦੇ ਆ ਲੀਵਰੇਜ। ਇਹਦੀ ਜਿਹੜੀ ਗਰੀਡ ਹੈ ਨਾ ਲੀਵਰੇਜ ਦੀ, ਇਹ ਸਾਰਿਆਂ ਨੂੰ ਡੋਬ ਲੈਂਦੀ ਹੈ। 90% people go bust because of the leverage. So how did I manage to protect myself? ਮੈਂ ਐਕਚੁਅਲੀ ਇਸ ਲੀਵਰੇਜ ਨੂੰ ਬੈਨੀਫਿਟ ਲੈਣ ਦੀ ਬਜਾਏ ਮੈਂ ਇਹਨੂੰ ਐਜ਼ ਅ ਡਿਫੈਂਡ ਯੂਜ਼ ਕੀਤਾ ਆਪਣੀ। ਕਿਉਂਕਿ ਜਦੋਂ ਮੈਂ $1,000 1500 ਪਾਉਂਡ ਪਾ ਕੇ ਆਪਣੀ ਟ੍ਰੇਡਿੰਗ ਸਟਾਰਟ ਕੀਤੀ, ਮੈਨੂੰ ਜਿੰਨੀ ਪਾਵਰ ਮਿਲੀ ਸੀਗੀ ਉਹਨੂੰ ਕਰਨ ਦੀ, ਟ੍ਰੇਡਿੰਗ ਕਰਨ ਦੀ, ਸੋ ਮੈਨੂੰ ਸਿਖਾਇਆ ਇਹ ਗਿਆ ਸੀਗਾ ਡਿਫਰੈਂਟ ਬ੍ਰੋਕਰਸ ਕਿ ਐਜ਼ ਲੌਂਗ ਐਜ਼ ਤੁਸੀਂ 100% ਤੁਹਾਡਾ ਮਾਰਜਨ ਰਹਿ ਜਾਂਦਾ ਆ, ਯੂ ਫਾਈਨ। ਉਹ ਇਦਾਂ ਕਹਿੰਦੇ 200% ਮਾਰਜਨ ਰਹਿ ਜਾਂਦਾ, ਯੂ ਪਰਫੈਕਟਲੀ ਫਾਈਨ। ਮੈਂ ਉਸੇ ਤਰੀਕੇ ਨਾਲ ਆਪਣੇ ਅਕਾਊਂਟ ਨੂੰ ਸਟ੍ਰੈਚ ਕਰੀ ਜਾ ਰਿਹਾ। ਪਰ ਮੈਂ ਕੀ ਲਰਨ ਕੀਤਾ ਕਿ ਜਿੰਨਾ ਵੱਡਾ ਮਾਰਜਨ ਤੁਸੀਂ ਛੱਡਦੇ ਆ, ਮਤਲਬ ਜਿੰਨੀ ਵੱਡੀ ਅਮਾਉਂਟ ਨੂੰ ਤੁਸੀਂ ਬਿਨਾਂ ਟ੍ਰੇਡਿੰਗ ਕੀਤੇ ਆਪਣੇ ਅਕਾਊਂਟ ਦੇ ਵਿੱਚ ਰੱਖਦੇ ਆ, ਓਨਾ ਹੀ ਤੁਸੀਂ ਜ਼ਿਆਦਾ ਪ੍ਰੋਟੈਕਟ ਕਰਦੇ ਆ ਆਪਣੇ ਆਪ ਨੂੰ, ਗਲਤੀਆਂ ਘੱਟ ਕਰਦੇ ਆ। ਇਹ ਕਿੱਦਾਂ ਸੋਚਣਾ ਆ, ਕਿੱਦਾਂ ਕਰਨਾ ਆ, ਸ਼ੋ ਯੂ ਇਨ ਨੈਕਸਟ ਅਗਲੀ ਮੇਰੇ ਕੋਲ ਹੋਰ ਪ੍ਰੈਜੈਂਟੇਸ਼ਨ ਆ, ਮੈਂ ਇਸੇ ਬੇਸ ਦੇ ਉੱਤੇ ਬਣਾਈ ਹੋ, ਵਿਚ ਔਨ ਆਈ ਵਿਲ ਸ਼ੋ ਯੂ। ਪਰ ਬਿਕੋਜ਼ ਇਹ ਡਬਲ ਦੋ ਧਾਰੀ ਤਲਵਾਰ ਵਾਂਗ ਹੁੰਦੀ ਆ, ਸੋ ਇਹਦੇ ਚ ਉਸੇ ਤਰੀਕੇ ਦੇ ਨਾਲ ਤੁਸੀਂ ਮਾਰਕੀਟ ਨੂੰ ਕੱਟ ਵੀ ਸਕਦੇ ਆ ਤੇ ਮਰ ਵੀ ਸਕਦੇ ਆ।
ਸੋ ਇਸ ਕਰਕੇ ਇਹਨੂੰ ਤਲਵਾਰ ਨੂੰ ਯੂਜ਼ ਕਿੱਦਾਂ ਕਰਨਾ ਲੀਵਰੇਜ ਨੂੰ, ਇਹ ਸਾਰਿਆਂ ਨੂੰ ਇੰਪੋਰਟੈਂਟ ਫੈਕਟ, ਇਹਨੂੰ ਚਾਹੇ ਲਿਖ ਕੇ ਰੱਖ ਲਓ ਕਿ ਲੀਵਰੇਜ ਜਿਹੜਾ ਆ ਇਹਨੂੰ ਅੰਡਰਸਟੈਂਡ ਕਰਨਾ ਤੇ ਇਹਨੂੰ ਲੀਵਰੇਜ ਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਤੁਹਾਡਾ ਫਸਟ ਸਟੈਪ ਆ ਟ੍ਰੇਡਿੰਗ ਵਰਲਡ ਦੇ ਵਿੱਚ। ਨੋ ਵਨ ਕੈਨ ਕਾਰਨਰ ਦ ਮਾਰਕੀਟ। ਦੁਨੀਆ ਦੇ ਵਿੱਚ ਕੋਈ ਵੀ ਇਸ ਮਾਰਕੀਟ ਨੂੰ ਕਾਰਨਰ ਨਹੀਂ ਕਰ ਸਕਦਾ। ਜਿੱਦਾਂ ਮੰਨ ਲਓ ਹੁਣ ਅਮਰੀਕਾ ਦੇ ਵਿੱਚ ਕੁਝ ਹੋ ਗਿਆ, ਅਮਰੀਕਾ ਮਾਰਕੀਟ ਦੇ ਵਿੱਚ ਸਾਰੇ ਜਿੰਨੇ ਵੀ ਸਟਾਕ ਆ ਉਹ ਸਾਰੇ ਡਿੱਗਣ ਲੱਗ ਪੈਣੇ ਕਿ ਹਾਂ ਭਾਈ ਅਮਰੀਕਾ ਦਾ ਬੁਰਾ ਹਾਲ ਆ। ਪਰ ਟ੍ਰੇਡਿੰਗ ਮਾਰਕੀਟ ਦੇ ਵਿੱਚ ਇਦਾਂ ਨਹੀਂ ਹੁੰਦਾ, ਕਿਉਂਕਿ ਟ੍ਰੇਡਿੰਗ ਮਾਰਕੀਟ ਦੇ ਵਿੱਚ ਜੇ ਅਮਰੀਕਾ 'ਚ ਕੁਝ ਹੋਊਗਾ ਤਾਂ ਅਮਰੀਕਨ ਪੇਅਰਸ ਇਫੈਕਟ ਹੋਣੇ ਆ, ਦੂਜੀਆਂ ਕੰਟਰੀਆਂ ਦੇ ਪੇਅਰਸ ਨਹੀਂ ਇਫੈਕਟ ਹੋਣੇ। ਸੋ ਇਸ ਕਰਕੇ ਇਹਨੂੰ ਮਾਰਕੀਟ ਨੂੰ ਇੱਕ ਕੰਟਰੀ ਜਾਂ ਇੱਕ ਕੰਟੀਨੈਂਟ ਜਿਹੜਾ ਇਨਫਲੂਐਂਸ ਨਹੀਂ ਕਰ ਸਕਦਾ। ਸਮਾਲ ਅਕਾਊਂਟ ਮਿਨੀਮਮਸ, ਤੁਸੀਂ ਛੋਟੇ ਤੋਂ ਛੋਟੇ ਇਨਵੈਸਟਮੈਂਟ ਦੇ ਨਾਲ ਇਹਦੇ 'ਚ ਆ ਸਕਦੇ ਆ, ਤੁਹਾਨੂੰ ਤੁਸੀਂ ਵੱਡੀ ਤੋਂ ਵੱਡੀ ਅਮਾਉਂਟ ਬਣਾ ਸਕਦੇ ਐਸ ਲੌਂਗ ਐਸ ਯੂ ਡੂ ਇਟ, ਲਰਨ ਇਟ ਪ੍ਰੋਪਰਲੀ ਐਂਡ ਡੂ ਇਟ ਪ੍ਰੋਪਰਲੀ। ਪਰ ਜੇ ਤੁਸੀਂ ਸਟਾਕ ਮਾਰਕੀਟ 100 ਪਾਉਂਡ ਲੈ ਕੇ ਆਉਂਦੇ ਆ, ਇਟ ਆਲ ਡਿਪੈਂਡ ਔਨ ਤੁਹਾਡਾ ਉਹ ਸਟਾਕ ਦੀ ਕੈਲਕੂਲੇਸ਼ਨ ਕਿੰਨੀ ਹੁੰਦੀ ਆ। ਸੋ ਮਾਈਟ ਗਿਵ ਯੂ 10% ਗਰੋਥ, ਮਾਈਟ ਗਿਵ ਯੂ 3000% ਗਰੋਥ, ਪਰ ਇਟ ਆਲ ਡਿਪੈਂਡ ਔਨ ਪਿਓਰ ਟੂ ਯੂਰ ਨੌਲੇਜ ਕਿ ਕਿਹੜੀ ਕੰਪਨੀ 'ਚ ਇਨਵੈਸਟ ਕਰ ਰਿਹਾ। ਪਰ ਇਹਦੇ 'ਚ ਤੁਸੀਂ $100 ਨਾਲ ਆਰਾਮ ਨਾਲ ਸਟਾਰਟ ਕਰ ਸਕਦੇ ਆ ਟੂ ਗੈਟ ਪਾਵਰ ਵਰਥ $20,000। ਕਮਿਸ਼ਨ, ਨੋ ਕਮਿਸ਼ਨ। ਸੋ ਇਹਦੇ 'ਚ ਬਹੁਤ ਸਾਰੇ ਬ੍ਰੋਕਰ ਜਿਹੜੇ ਹੁੰਦੇ ਆ ਸਿਰਫ ਸਪਰੈਡ ਦੇ ਨਾਲ ਹੀ ਤੁਹਾਨੂੰ ਫੀਸ ਚਾਰਜ ਕਰਦੇ, ਡੋਂਟ ਚਾਰਜ ਐਨੀ ਕਮਿਸ਼ਨ। ਸਮ ਬ੍ਰੋਕਰਸ ਦੇ ਚਾਰਜ ਕਮਿਸ਼ਨ, ਸੋ ਇਹ ਥੋੜੀ ਐਡਵਾਂਟੇਜ ਹੁੰਦੀ ਹੈ। ਕਾਂਸਟੈਂਟ ਟ੍ਰੇਡਿੰਗ ਐਕਸ਼ਨ, ਸੋ ਇਹਦੇ 'ਚ ਕਾਂਸਟੈਂਟਲੀ ਤੁਹਾਡੇ ਕੋਲ ਕੋਈ ਨਾ ਕੋਈ ਟ੍ਰੇਡ ਕਰਨ ਦੀ ਓਪਰਚੁਨਿਟੀ ਹੁੰਦੀ ਆ। ਤੁਸੀਂ ਇਹਨੂੰ ਕਨਸਟੈਂਟਲੀ ਕੋਈ ਨਾ ਕੋਈ ਟ੍ਰੇਡ, ਇਹ ਨਹੀਂ ਕਿ ਮੈਂ ਇੰਗਲੈਂਡ ਦੇ ਹਿਸਾਬ ਨਾਲ ਟ੍ਰੇਡਿੰਗ ਕਰਦਾ ਤਾਂ ਮੈਂ ਅਮਰੀਕਾ ਦੇ ਹਿਸਾਬ ਨਾਲ ਟ੍ਰੇਡਿੰਗ ਨਹੀਂ ਕਰ ਸਕਦਾ। ਨੋ, ਮੈਂ ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਅਮਰੀਕਾ ਇੰਗਲੈਂਡ ਜਾਂ ਅਮਰੀਕਾ ਦੇ ਹਿਸਾਬ ਨਾਲ ਟ੍ਰੇਡਿੰਗ ਕਰਦਾ ਤਾਂ ਰਾਤ ਨੂੰ ਮੈਂ ਆਸਟ੍ਰੇਲੀਅਨ ਦੀ ਐਕਸਚੇਂਜ ਦੇ ਹਿਸਾਬ ਨਾਲ ਟ੍ਰੇਡਿੰਗ ਨਹੀਂ ਕਰ ਸਕਦਾ। ਨਾ, ਯੂ ਕੈਨ ਡੂ ਇਟ। ਸੋ ਜਿੱਦਾਂ ਡਿਪੈਂਡ ਕਰਦਾ ਤੁਸੀਂ ਦੁਨੀਆ ਦੇ ਵਿੱਚ ਕਿਹੜੇ ਪਾਰਟ ਦੇ ਵਿੱਚੋਂ, ਤੁਸੀਂ ਉਸੇ ਪਾਰਟ ਦੇ ਵਿੱਚ ਉਸੇ ਟਾਈਮ ਦੇ ਉੱਤੇ ਟ੍ਰੇਡਿੰਗ ਕਰ ਸਕਦੇ ਆ, ਐਜ਼ ਲੌਂਗ ਐਜ਼ ਤੁਸੀਂ ਅੰਡਰਸਟੈਂਡ ਕਰਦੇ ਆ ਕਿ ਤੁਹਾਡਾ ਪੈਟਰਨ ਕੀ ਆ ਉਸ ਮਾਰਕੀਟ ਦਾ, ਕਿੰਨੀ ਲਿਕੁਇਡਿਟੀ ਆਉਂਦੀ ਆ। ਤੇ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ ਫੈਕਟਰ ਹੈ, ਇੱਕ ਹੋਰ ਜਿਹੜਾ ਮੇਨ ਇੰਪੋਰਟੈਂਟ ਫੈਕਟਰ ਆ ਟ੍ਰੇਡਿੰਗ ਮਾਰਕੀਟ ਦਾ, ਯੂ ਕੈਨ ਡੂ ਸ਼ਾਰਟ ਸੈਲਿੰਗ ਵਿਦਾਊਟ ਐਨੀ ਰਿਸਟ੍ਰਿਕਸ਼ਨ। ਠੀਕ ਹੈ, ਸੋ ਸ਼ਾਰਟ ਸੈਲਿੰਗ ਜਿਹੜੀ ਆ, ਜਦੋਂ ਆਪਾਂ ਬਹੁਤ ਤੁਸੀਂ ਸੁਣਿਆ ਹੋਣਾ ਪਰ ਤੁਹਾਨੂੰ ਇਹ ਨਹੀਂ ਪਤਾ ਹੋਣਾ ਕਿ ਮੈਂ ਮੇਰੇ ਕੋਲ ਟ੍ਰੇਡ 212 ਆ, ਮੈਂ ਸ਼ੇਅਰ ਬਾਏ ਕਰਦਾ ਆ, ਪਰ ਮੈਂ ਸ਼ੇਅਰਾਂ ਨੂੰ ਸੈਲ ਕਰਕੇ ਬਾਹਰ ਨਿਕਲ ਸਕਦਾ, ਪਰ ਮੈਂ ਸੈਲ ਕਰਕੇ ਪ੍ਰੋਫਿਟ ਨਹੀਂ ਬਣਾ ਸਕਦਾ। ਸੋ ਟ੍ਰੇਡਿੰਗ ਦੇ ਵਿੱਚ ਇਹ ਚੀਜ਼ ਜਿਹੜੀ ਆ, ਤੁਸੀਂ ਜੇ ਤੁਸੀਂ ਸਟਾਕ ਦੀ ਟ੍ਰੇਡਿੰਗ ਕਰ ਰਹੇ ਆ, ਤੁਹਾਨੂੰ ਪਤਾ ਕਿ ਕੰਪਨੀ ਕੋਈ ਵਧੀਆ ਕਰ ਰਹੀ ਹੈ, ਅਸੀਂ ਸਟਾਕ ਬਾਏ ਕਰ ਲਿਆ, ਅਸੀਂ ਜਿੰਨਾ ਸਟਾਕ ਪ੍ਰਾਈਸ ਉੱਪਰ ਨੂੰ ਗਈ ਪ੍ਰੋਫਿਟ ਬਣਾਇਆ। ਪਰ ਹੁਣ ਜੇ ਕੋਈ ਕੰਪਨੀ ਬੈਡ ਕਰ ਰਹੀ ਹੈ, ਕਿਸੇ ਕੰਪਨੀ ਦੀਆਂ ਬੈਡ ਅਰਨਿੰਗਸ ਆਈਆਂ ਆ, ਜੇ ਅਸੀਂ ਟ੍ਰੇਡਿੰਗ ਯੂਜ਼ ਕਰਦੇ ਹਾਂ, ਲੀਵਰੇਜ ਯੂਜ਼ ਕਰਦੇ ਹਾਂ, ਅਸੀਂ ਉਸੇ ਸਟਾਕ ਨੂੰ ਸੈਲ ਕਰ ਸਕਦੇ ਹਾਂ, ਮਤਲਬ ਸੈਲ ਦਾ ਟ੍ਰੇਡ ਓਪਨ ਕਰ ਸਕਦੇ ਹਾਂ, ਕਿਉਂਕਿ ਅਸੀਂ ਇਹ ਅਸਿਊਮ ਕਰ ਰਹੇ ਹਾਂ ਕਿ ਇਸ ਕੰਪਨੀ ਦਾ ਸਟਾਕ ਜਿਹੜਾ ਹੁਣ ਇਹ ਥੱਲੇ ਡਿੱਗੇਗਾ, ਤੇ ਜਦੋਂ ਥੱਲੇ ਡਿੱਗੇਗਾ ਸਾਨੂੰ ਇਹ ਪ੍ਰੋਫਿਟ ਦੇ ਕੇ ਜਾਏਗਾ। ਠੀਕ ਹੈ, ਕਿਉਂਕਿ ਜਦੋਂ ਜਿੱਦਾਂ ਜਿੱਦਾਂ ਸਟਾਕ ਥੱਲੇ ਡਿੱਗਣਾ, ਅਸੀਂ ਇਹਦੇ ਚ ਪ੍ਰੋਫਿਟ ਬਣਾ ਰਹੇ ਹਾਂ, ਸੋ ਅਸੀਂ ਸ਼ਾਰਟ ਸੈਲ ਕਰ ਰਹੇ ਹਾਂ। ਸੋ ਇਸ ਕਰਕੇ ਇਸ ਮਾਰਕੀਟ ਦੇ ਵਿੱਚ ਜਿਹੜੀ ਨੋਰਮਲ ਸਟਾਕ ਮਾਰਕੀਟ ਨਾਲ ਡਿਫਰੈਂਸ ਇਹੀ ਆ ਕਿ ਇਹਦੇ ਚ ਸ਼ਾਰਟ ਸੈਲਿੰਗ ਜਿੱਦਾਂ ਮਰਜ਼ੀ ਕਰ ਸਕਦੇ, ਤੁਹਾਨੂੰ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਡਿਸਐਡਵਾਂਟੇजेस, ਸੋ ਜਿਹੜੀਆਂ ਇਹਦੀਆਂ ਮੇਨ ਡਿਸਐਡਵਾਂਟੇजेस ਕੀ ਆ ਇਹ ਮਾਰਕੀਟ ਦੇ ਵਿੱਚ, ਪਹਿਲਾਂ ਤਾਂ ਇਹਦੇ ਚ ਕੋਈ ਸੈਂਟਰਲ ਐਕਸਚੇਂਜ ਨਹੀਂ। ਸੋ ਡਿਸਐਡਵਾਂਟੇਜ ਇਹਦੀ ਇਸ ਤਰੀਕੇ ਨਾਲ ਆ ਕਿ ਵਨ ਆਫ ਦਾ ਮੇਨ ਵੀਕਨੈਸ ਜਿਹੜੀ ਆ ਕਿ ਇਹ ਕੋਈ ਮੈਕੈਨਿਜ਼ਮ ਨਹੀਂ ਹੈਗਾ ਇਸ ਮਾਰਕੀਟ ਦਾ। ਜਿਹੜੀ ਵੀ ਮਾਰਕੀਟ ਦੁਨੀਆ ਦੇ ਵਿੱਚ ਓਪਨ ਹੁੰਦੀ ਹੈ, ਇਹ ਜੰਪ ਕਰਦੀ ਆ ਉਸੇ ਮਾਰਕੀਟ ਦੇ ਅਕੋਰਡਿੰਗ ਟੂ, ਸਾਰੀ ਦੁਨੀਆ ਨੂੰ ਟ੍ਰੇਡ ਕਰਾਉਂਦੀ ਆ। ਸੋ ਈਚ ਮਾਰਕੀਟ, ਫੋਰੈਕਸ ਮਾਰਕੀਟ ਸਰਵਸ ਅ ਪ੍ਰਾਈਵੇਟ ਐਕਸਚੇਂਜ, ਜਿਹੜੇ ਕਈ ਟ੍ਰੇਡਰ ਆ, ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਟ੍ਰੇਡ ਬ੍ਰੋਕਰ ਜਿਹੜਾ ਆ ਉਹਦੇ ਗਾਂ ਬ੍ਰੋਕਰ ਕੌਣ ਆ, ਜਾਂ ਉਹ ਡਾਇਰੈਕਟਲੀ ਬੈਂਕ ਨਾਲ ਹੀ ਕੰਮ ਕਰਦਾ ਹੈ, ਜਾਂ ਉਹ ਡਾਇਰੈਕਟਲੀ ਫੋਰੈਕਸ ਕਿਹੜੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਨਾਲ ਕੰਮ ਕਰਦਾ ਹੈ, ਜਾਂ ਇਹਦੇ 'ਚ ਕੋਈ ਸੈਂਟਰਲਾਈਜ਼ਡ ਡੇਟਾ ਪੁਆਇੰਟ ਨਹੀਂ ਹੁੰਦਾ, ਕਿਉਂਕਿ ਮਾਰਕੀਟ ਰੋਜ਼ ਇਨਫਲੂਐਂਸ ਹੁੰਦੀ ਆ, ਮਾਰਕੀਟ ਦੇ ਵਿੱਚ ਰੋਜ਼ ਇਕਨੋਮਿਕ ਰਿਜ਼ਲਟ ਆਉਂਦੇ ਆ। ਸੋ ਇਸ ਕਰਕੇ ਇਹਦੇ ਵਿੱਚ ਕੋਈ ਕੰਟਰੋਲ ਨਹੀਂ ਹੁੰਦਾ ਕਿਸੇ ਦਾ। ਸੋ ਸਾਨੂੰ ਪਤਾ ਨਹੀਂ ਹੁੰਦਾ ਕਿ ਮਾਰਕੀਟ ਨੇ ਕਿੱਧਰ ਨੂੰ ਜਾਣੀ। ਹਮੇਸ਼ਾ ਦੋ ਇਕਨੋਮੀਜ਼ ਹੁੰਦੀਆਂ ਇਹਦੇ ਵਿੱਚ, ਜਦੋਂ ਵੀ ਤੁਸੀਂ ਫੋਰੈਕਸ ਨੂੰ ਟ੍ਰੇਡ ਕਰਦੇ ਆ, ਤੁਸੀਂ ਦੋ ਕੰਟਰੀਆਂ ਦੀਆਂ ਇਕਨੋਮੀਆਂ ਦੀ ਕਰੰਸੀ ਨੂੰ ਟ੍ਰੇਡ ਕਰਦੇ ਆ। ਸੋ ਤੁਹਾਨੂੰ ਇਹ ਨਹੀਂ ਪਤਾ, ਇਹ ਪਤਾ ਹੋਣਾ ਚਾਹੀਦਾ ਕਿ ਉਹਨਾਂ ਕੰਟਰੀਆਂ ਦੇ ਵਿੱਚ ਕੀ ਹੋ ਰਿਹਾ। ਜੇ ਤੁਹਾਨੂੰ ਨੌਲੇਜ ਨਹੀਂ ਹੈਗੀ ਕਿ ਜੇ ਤੁਸੀਂ ਯੂਐਸਡੀ ਜੇਪੀਵਾਈ ਕਰ ਰਹੇ ਆ ਟ੍ਰੇਡ, ਜੇ ਤੁਹਾਨੂੰ ਇਹ ਨਹੀਂ ਨੌਲੇਜ ਕਿ ਯੂਐਸਡੀ ਦੇ ਵਿੱਚ ਕੀ, ਅਮਰੀਕਾ ਦੇ ਵਿੱਚ ਕੀ ਹੋ ਰਿਹਾ ਤੇ ਜਾਪਾਨ ਦੇ ਵਿੱਚ ਕੀ ਹੋ ਰਿਹਾ ਆ, ਦੈਨ ਯੂ ਮਾਈਟ ਐਂਡ ਅਪ ਲੂਜ਼ਿੰਗ ਮੋਸਟ ਆਫ ਟਾਈਮ ਦੋਸ ਪੇਅਰਸ, ਕਿਉਂਕਿ ਤੁਸੀਂ ਸਹੀ ਤਰੀਕੇ ਨਾਲ ਟ੍ਰੇਡ ਨਹੀਂ ਲਓਗੇ। ਸੋ ਇਸ ਕਰਕੇ ਇਹ ਨਿਊਜ਼ ਇਵੈਂਟਸ ਜਿਹੜੇ ਆ, ਇਹ ਬਹੁਤ ਇਫੈਕਟ ਕਰਦੇ ਆ ਇਸ ਮਾਰਕੀਟ ਨੂੰ।
ਸੋ ਨੈਕਸਟ ਪਾਰਟ ਜਿਹੜਾ ਆਪਾਂ ਹੁਣ ਦ ਫਰਸਟ ਪਾਰਟ ਇਜ਼ ਕਵਰਡ ਆਪਾਂ ਜਿਹੜਾ ਬੇਸਿਕਸ ਸੀਗੇ ਠੀਕ ਹੈ ਹੁਣ ਦਿਸ ਇਜ਼ ਇਟਸ ਲਾਈਕ ਟੂਲਸ ਸੋ ਮੈਂ ਹੁਣ ਤੁਹਾਨੂੰ ਟੂਲਸ ਦੇਣ ਲੱਗਾ ਆ ਕਿਹੜੀ ਕਿਹੜੀ ਡਿਫਰੈਂਟ ਇਦਾਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਧਿਆਨ ਰੱਖਣਾ ਪੈਂਦਾ ਹੈ ਕਿ ਕਿੱਦਾਂ ਕੈਲਕੂਲੇਟ ਕਰਨਾ ਕਿੱਦਾਂ ਦੇਖਣਾ ਆ ਕੀ ਅਸੀਂ ਇਸ ਮਾਰਕੀਟ ਦੇ ਵਿੱਚ ਕਿੱਦਾਂ ਇਹਨੂੰ ਡੀਲ ਕਰਨਾ ਬੇਸਿਕਲੀ ਸੋ ਦੇयर इज ਅ ਡਿਫਰੈਂਟ ਫੈਕਟਰਸ ਆ ਸੌਰੀ ਸੋ ਦ ਡੀਲਿੰਗ ਇਜ਼ ਪਹਿਲਾਂ ਜਿਹੜੀ ਚੀਜ਼ ਸਾਰਿਆਂ ਨੂੰ ਇੰਪੋਰਟੈਂਟ ਸਪਰੈਡ ਸੋ ਤੁਹਾਨੂੰ ਯਾਦ ਹੋਣਾ ਮੈਂ ਪਹਿਲਾਂ ਦੱਸਿਆ ਸੀ ਬਾਈ ਬਿਡ ਐਂਡ ਆਸਕ ਪ੍ਰਾਈਸ ਜਿਹੜਾ ਬਿਡ ਤੇ ਆਸਕ ਪ੍ਰਾਈਸ ਜਿਹੜੀ ਹੁੰਦੀ ਆ ਕਰੰਸੀ ਦੇ ਵਿੱਚ ਉਹਦਾ ਜਿਹੜਾ ਡਿਫਰੈਂਸ ਹੁੰਦਾ ਆ ਜਿਸ ਲੈਵਲ ਤੇ ਤੁਸੀਂ ਪ੍ਰਾਈਸ ਬਾਈ ਕਰ ਸਕਦੇ ਆ ਜਿਸ ਲੈਵਲ ਤੇ ਤੁਸੀਂ ਪ੍ਰਾਈਸ ਸੈਲ ਕਰ ਸਕਦੇ ਆ ਉਹਦਾ ਜਿਹੜਾ ਗੱਬੇ ਵਾਲਾ ਡਿਫਰੈਂਸ ਹੁੰਦਾ ਉਹਨੂੰ ਕਹਿੰਦੇ ਸਪਰੈਡ ਸੋ ਸਪਰੈਡ ਜਿਹੜਾ ਆ ਇਹਨੂੰ ਦੋ ਇਹਨੂੰ ਜਿਹੜੇ ਬਹੁਤ ਸਾਰੇ ਬ੍ਰੋਕਰਸ ਆ ਇਹ ਡਿਫਰੈਂਟ ਹੁੰਦਾ ਹਰੇਕ ਬ੍ਰੋਕਰ ਦੇ ਹਿਸਾਬ ਨਾਲ ਕਿਉਂਕਿ ਉਹ ਜਿਹੜਾ ਡਿਫਰੈਂਟ ਹੁੰਦਾ ਨਾ ਸਪਰੈਡ ਦਾ ਉਹ ਡਿਪੈਂਡ ਡੀਲ ਕਰਦਾ ਕਿ ਉਹ ਤੁਹਾਨੂੰ ਕਿੰਨੀ ਫੀਸ ਚਾਰਜ ਕਰਦੇ ਆ ਸੋ ਬਹੁਤ ਸਾਰੇ ਬ੍ਰੋਕਰ ਕਹਿੰਦੇ ਆ ਕਮਿਸ਼ਨ ਫ੍ਰੀ ਤੁਸੀਂ ਸਾਡੇ ਨਾਲ ਟ੍ਰੇਡਿੰਗ ਕਰ ਸਕਦੇ ਆ ਪਰ ਐਕਚੁਅਲੀ ਉਹ ਕਮਿਸ਼ਨ ਫ੍ਰੀ ਨਹੀਂ ਹੁੰਦੀ ਉਹਨਾਂ ਨੇ ਸਪਰੈਡ ਵਧਾਇਆ ਹੁੰਦਾ ਆ ਕਿ ਜਿਹੜਾ ਦੋ ਪ੍ਰਾਈਸਾਂ ਦਾ ਡਿਫਰੈਂਸ ਆ ਉਹਦੇ ਵਿੱਚ 1-2 ਸੈਂਟ ਸੌਰੀ ਪਾਰਡਨ ਮੀ 1-2 ਸੈਂਟ ਹੋਰ ਐਡ ਕਰ ਦਿੰਦੇ ਆ ਜਿਹਦੇ ਨਾਲ ਉਹਦਾ ਜਿਹੜਾ ਗੈਪ ਆ ਵੱਧ ਜਾਂਦਾ ਤੇ ਉਹਨਾਂ ਦਾ ਪ੍ਰੋਫਿਟ ਵੱਧ ਜਾਂਦਾ ਹੈ ਸੋ ਦਾ ਸਪਰੈਡ ਇਜ਼ ਵੇਅਰ ਦਾ ਮਾਰਕੀਟ ਮੇਕਸ ਹਿਸ ਮਨੀ ਠੀਕ ਹੈ ਇਨ ਜਨਰਲ ਸਮਾਲਰ ਸਪਰੈਡਸ ਆਰ ਬੈਟਰ ਫॉर ਫੋਰੈਕਸ ਟ੍ਰੇਡਰ ਸੋ ਜੇ ਛੋਟਾ ਤੋਂ ਛੋਟਾ ਸਪਰੈਡ ਜਿਹੜਾ ਇਸ ਕਰਕੇ ਹਮੇਸ਼ਾ ਵੀ ਜਦੋਂ ਆਪਾਂ ਬ੍ਰੋਕਰ ਦੇ ਨਾਲ ਟ੍ਰੇਡਿੰਗ ਕਰਦੇ ਆ ਸਾਨੂੰ ਇਹ ਪਤਾ ਹੋਣਾ ਚਾਹੀਦਾ ਆ ਕਿ ਇਹਨਾਂ ਦਾ ਸਪਰੈਡ ਕਿੰਨਾ ਆਫਰ ਕਰਦੇ ਆ ਸੋ ਨਾਰਮਲੀ ਉਹਨਾਂ ਨੂੰ ਆਪਣੀਆਂ ਵੈਬਸਾਈਟਾਂ ਤੇ ਡਿਕਲੇਅਰ ਕਰਨਾ ਪੈਂਦਾ ਕਿ ਯੂਰੋ ਯੂਐਸਡੀ ਦਾ ਇੰਨਾ ਸਪਰੈਡ ਆ ਯੂਰੋ ਜੇਪੀਵਾਈ ਦਾ ਇੰਨਾ ਸਪਰੈਡ ਆ ਯੂਐਸਡੀ ਜੇਪੀਵਾਈ ਦਾ ਇੰਨਾ ਸਪਰੈਡ ਆ 골ਡ ਦਾ ਇੰਨਾ ਸਪਰੈਡ ਆ ਤਾਂ ਕਿ ਉਹ ਸਪਰੈਡ ਦਿਖਾ ਕੇ ਦੂਜੇ ਜਿਹੜੇ ਟ੍ਰੇਡਰਸ ਆ ਉਹਨਾਂ ਨੂੰ ਅਟਰੈਕਟ ਕਰ ਸਕਣ ਕਿ ਅਸੀਂ ਸਾਰਿਆਂ ਨਾਲੋਂ ਲੋਐਸਟ ਸਪਰੈਡ ਦੇ ਰਹੇ ਹਾਂ ਸੋ ਇਟਸ ਵੈਰੀ ਇੰਪੋਰਟੈਂਟ ਕਦੀ ਵੀ ਬ੍ਰੋਕਰ ਨੂੰ ਸਾਈਨ ਅਪ ਕਰਨਾ ਹੋਵੇ ਤੁਸੀਂ ਹਮੇਸ਼ਾ ਉਹਦਾ ਸਪਰੈਡ ਕੰਪੇਅਰ ਕਰਨਾ ਆ ਤੇ ਇਹਦੇ ਚ ਵੈਲਿਊ ਕੀ ਹੁੰਦੀ ਹੈ ਵੈਲਿਊ ਰਿਲੇਸ਼ਨਸ਼ਿਪ ਐਂਡ ਵੈਲਿਊ ਕੀ ਹੁੰਦਾ ਆ ਸੋ ਫੰਡਾਮੈਂਟਲ ਟ੍ਰੇਡਿੰਗ ਜਿਹੜੀ ਆ ਬੇਸਿਕਲੀ ਸਾਰੇ ਸੇਮ ਹੁੰਦੇ ਆ ਜਿਸ ਬੇਸ ਦੇ ਉੱਤੇ ਆਪਾਂ ਟ੍ਰੇਡ ਕਰਦੇ ਕਿ ਦੋ ਕਰੰਸੀਆਂ ਹੁੰਦੀਆਂ ਦੋਨਾਂ ਕੰਟਰੀਆਂ ਦੇ ਵਿੱਚ ਕੁਝ ਵੀ ਹੋ ਰਿਹਾ ਇਕਨੋਮਿਕਲੀ ਪੋਲੀਟੀਕਲੀ ਫਾਈਨੈਂਸ਼ਲੀ ਉਹ ਇਫੈਕਟ ਕਰਦਾ ਕਰੰਸੀ ਦੀ ਪ੍ਰਾਈਸ ਨੂੰ ਸੋ ਤੁਸੀਂ ਐਕਸਚੇਂਜ ਕਰਦੇ ਆ ਇੱਕ ਆਈਟਮ ਦੂਜੀ ਆਈਟਮ ਦੇ ਨਾਲ ਇੱਕ ਕਰੰਸੀ ਦੂਜੀ ਕਰੰਸੀ ਦੇ ਨਾਲ ਸੋ ਬੇਸਿਕਲੀ ਫੰਡਾਮੈਂਟਲ ਇਹਦਾ ਕੀ ਹੈ ਕਿ ਅਸੀਂ ਇੱਕ ਚੀਜ਼ ਦੇ ਕੇ ਦੂਜੀ ਚੀਜ਼ ਬਾਏ ਕਰ ਰਹੇ ਹਾਂ ਇੱਕ ਕਰੰਸੀ ਦੇ ਕੇ ਦੂਜੀ ਕਰੰਸੀ ਨੂੰ ਬਾਏ ਕਰ ਰਹੇ ਆ ਸੋ ਇਹ ਬੇਸਿਕਲੀ ਇਹਦਾ ਫੰਡਾਮੈਂਟਲ ਆ ਸਟਾਕ ਐਕਸਚੇਂਜ ਦਾ ਠੀਕ ਹੈ ਪਰ ਮੇਨ ਚੀਜ਼ ਜਿਹੜੀ ਇਹ ਆ ਕਿ ਈਵਨ ਜਦੋਂ ਕੁਝ ਵੀ ਤੁਸੀਂ ਕਰ ਰਹੇ ਆ ਈਵਨ ਤੁਸੀਂ ਸਟਾਕ ਵੀ ਟ੍ਰੇਡ ਕਰ ਰਹੇ ਆ ਜਾਂ 골ਡ ਟ੍ਰੇਡ ਕਰ ਰਹੇ ਆ ਜਾਂ ਫਿਊਲ ਟ੍ਰੇਡ ਕਰ ਰਹੇ ਆ ਸੋ ਹਮੇਸ਼ਾ ਉਹਦੇ ਵਿੱਚ ਇੱਕ ਨਾ ਇੱਕ ਕਰੰਸੀ ਇਨਵੋਲਵਡ ਹੁੰਦੀ ਆ ਸੋ ਜਦੋਂ ਮੰਨ ਲਓ ਆਪਾਂ ਮਾਈਕਰੋਸਾਫਟ ਦੇ ਸ਼ੇਅਰ ਬਾਏ ਕਰ ਰਹੇ ਆ ਠੀਕ ਆ ਕਿ ਸਾਨੂੰ ਮਾਈਕਰੋਸਾਫਟ ਦੇ ਇੰਨੇ ਸ਼ੇਅਰ ਚਾਹੀਦੇ 10 ਸ਼ੇਅਰ ਚਾਹੀਦੇ ਆ ਸੋ ਉਹਦੀ ਵੈਲਿਊ ਜਿਹੜੀ ਆ ਉਹ ਡਿਪੈਂਡ ਕਰੇਗਾ ਯੂਐਸ ਡਾਲਰ ਕਿ ਮਾਈਕਰੋਸਾਫਟ ਦੇ ਵਿੱਚ ਜੇ ਤੁਸੀਂ $200 ਸਪੈਂਡ ਕਰਦੇ ਸਾਨੂੰ ਇੱਕ ਸ਼ੇਅਰ ਮਿਲੇਗਾ $1000 ਸਪੈਂਡ ਕਰਦੇ ਆ ਤਾਂ 5 ਸ਼ੇਅਰ ਮਿਲਣਗੇ ਸੋ ਇਸ ਤਰੀਕੇ ਦੇ ਨਾਲ ਇਹਦੇ ਵਿੱਚ ਹਮੇਸ਼ਾ ਦੋ ਚੀਜ਼ਾਂ ਜਿਹੜੀਆਂ ਹਮੇਸ਼ਾ ਪਾਰਟ ਹੁੰਦੀਆਂ ਆ ਇੱਕ ਕਰੰਸੀ ਤੇ ਦੂਜਾ ਜਿਹੜੀ ਵੀ ਕਰੰਸੀ ਤੁਸੀਂ ਉਸ ਕਰੰਸੀ ਨਾਲ ਬਾਏ ਕਰ ਰਹੇ ਆ ਜਾਂ ਸਟਾਕ ਬਾਏ ਕਰ ਰਹੇ ਆ ਜਾਂ ਕਮੋਡਿਟੀ ਬਾਏ ਕਰ ਰਹੇ ਆ ਸੋ ਇਸੇ ਕਰਕੇ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕਿਉਂ ਜਿਹੜੀ ਯੂਐਸ ਡਾਲਰ ਆ ਉਹ 90% ਕਿਉਂ ਟ੍ਰੇਡ ਹੁੰਦਾ ਹੈ ਤੁਸੀਂ ਕੋਈ ਸਟਾਕ ਬਾਏ ਕਰਨਾ ਮਾਈਕਰੋਸਾਫਟ ਯੂਐਸਡੀ ਠੀਕ ਹੈ ਟੈਸਲਾ ਯੂਐਸਡੀ ਦੁਨੀਆ ਦਾ ਕੋਈ ਵੀ ਸਟਾਕ ਹੈ ਚਾਹੇ ਉਹ ਭਾਵੇਂ ਇੰਗਲੈਂਡ ਦੇ ਵਿੱਚ ਐਗਜ਼ਿਸਟ ਕਰਦਾ ਚਾਹੇ ਉਹ ਚਾਈਨਾ 'ਚ ਐਗਜ਼ਿਸਟ ਕਰਦਾ ਪਰ ਜਦੋਂ ਤੁਸੀਂ ਫੋਰੈਕਸ ਐਕਸਚੇਂਜ ਦੇ ਉੱਤੇ ਬਾਏ ਕਰਦੇ ਹੋ ਤੁਸੀਂ ਹਮੇਸ਼ਾ ਉਹਨੂੰ ਯੂਐਸ ਡਾਲਰ ਨਾਲ ਹੀ ਬਾਏ ਕਰਦੇ ਆ ਕਿਉਂਕਿ ਦੈਟਸ ਅ ਸਟੈਂਡਰਡਾਈਜ਼ਡ ਕਰੰਸੀ ਤੁਸੀਂ ਆਪਣੀ ਲੋਕਲ ਕਰੰਸੀ ਦੇ ਵਿੱਚ ਵੀ ਟ੍ਰੇਡਿੰਗ ਕਰ ਸਕਦੇ ਹੋ ਬਹੁਤ ਸਾਰੇ ਬ੍ਰੋਕਰ ਦੇ ਆਫਰ ਟ੍ਰੇਡ ਇਨ ਪਾਉਂਡ ਟ੍ਰੇਡ ਇਨ ਯੂਰੋ ਟ੍ਰੇਡ ਇਨ ਆਸਟ੍ਰੇਲੀਅਨ ਡਾਲਰ ਕੈਨੇਡੀਅਨ ਡਾਲਰ ਇਟਸ ਈਜ਼ੀ ਤੁਸੀਂ ਅੰਡਰਸਟੈਂਡ ਕਰ ਸਕਦੇ ਪਰ ਉਹਦੇ ਚ ਸਾਰੀ ਵੀਕਨੈਸ ਕੀ ਹੁੰਦੀ ਆ ਜਦੋਂ ਉਹ ਐਕਸਚੇਂਜ ਰੇਟ ਹੁੰਦੇ ਆ ਤਾਂ ਦੈਨ ਯੂ ਐਂਡ ਅਪ ਸਮਟਾਈਮ ਲੂਜ਼ਿੰਗ ਪਾਰਟ ਜਦੋਂ ਪਰ ਡਾਲਰ ਨਾਲ ਟ੍ਰੇਡਿੰਗ ਕਰਦੇ ਆ ਦੈਨ ਯੂ ਗੋ ਵਨ ਸੈਂਟਰਲਾਈਜ਼ਡ ਪਾਰਟ ਤੇ ਜਦੋਂ ਤੁਸੀਂ ਡਾਲਰ ਵਿਡਰੋ ਕਰਾਉਣੇ ਹੁੰਦੇ ਆ ਉਸ ਅਕਾਊਂਟ ਦੇ ਵਿੱਚੋਂ ਯੂ ਵੇਟ ਫॉर द ਡਾਲਰ ਟੂ ਗੋ ਵੀਕ ਕਿਉਂਕਿ ਜਦੋਂ ਡਾਲਰ ਵੀਕ ਹੋ ਜਾਂਦਾ ਤੁਹਾਡੀ ਕਰੰਸੀ ਦੇ ਅਗੇਂਸਟ ਤੁਹਾਨੂੰ ਜ਼ਿਆਦਾ ਡਾਲਰ ਮਿਲਦੇ ਆ ਠੀਕ ਹੈ ਪਰ ਜਦੋਂ ਸਟਰੋਂਗ ਹੋ ਜਾਂਦਾ ਆ ਤੁਹਾਨੂੰ ਤੁਹਾਡੀ ਕਰੰਸੀ ਜ਼ਿਆਦਾ ਮਿਲਦੀ ਆ ਸੋ ਇਸ ਕਰਕੇ ਇਹ ਬਹੁਤ ਵੈਰੀ ਸਟ੍ਰੈਟੇਜਿਕਲੀ ਤੁਸੀਂ ਇਹ ਚੀਜ਼ਾਂ ਨੂੰ ਡਿਸਾਈਡ ਕਰ ਸਕਦੇ ਆ ਕਿ ਨਾਟ ਜਸਟ ਟੇਕਿੰਗ ਅ ਪ੍ਰੋਫਿਟ ਫਰਮ ਦ ਟ੍ਰੇਡਸ ਯੂ ਡੂਇੰਗ ਪਰ ਐਕਚੁਅਲੀ ਐਕਸਚੇਂਜ ਰੇਟ ਜਦੋਂ ਤੁਸੀਂ ਉਹਨੂੰ ਪੈਸੇ ਨੂੰ ਵਿਡਰੋ ਵੀ ਕਰਦੇ ਆ
ਠੀਕ ਹੈ। ਸੋ ਪੈਸੇ ਉਦੋਂ ਪਾਓ ਟ੍ਰੇਡਿੰਗ ਅਕਾਊਂਟ ਦੇ ਵਿੱਚ ਜਦੋਂ ਤੁਹਾਡੀ ਜਿਹੜੀ ਕਰੰਸੀ ਆ ਸਟਰੋਂਗ ਆ ਅਗੇਂਸਟ ਯੂਐਸ ਡਾਲਰ, ਤੇ ਕਢਾਓ ਉਦੋਂ ਜਦੋਂ ਯੂਐਸ ਡਾਲਰ ਸਟਰੋਂਗ ਆ ਤੁਹਾਡੀ ਕਰੰਸੀ ਦੇ ਅਗੇਂਸਟ, ਤਾਂ ਕਿ ਤੁਹਾਨੂੰ ਤੁਹਾਡੀ ਕਰੰਸੀ ਜ਼ਿਆਦਾ ਮਿਲ ਸਕੇ। ਸੋ ਇਸ ਕਰਕੇ ਇਹ ਚੀਜ਼ ਛੋਟੀ ਛੋਟੀ ਚੀਜ਼ਾਂ ਹੁੰਦੀਆਂ, ਪਰ ਇਹਨਾਂ ਨੂੰ ਹਮੇਸ਼ਾ ਚੇਤੇ ਰੱਖਣਾ ਬਹੁਤ ਜ਼ਰੂਰੀ ਹੈ। ਸੋ ਦੂਜਾ ਗੋਲਡ ਕਮੋਡਿਟੀਜ਼, ਗੋਲਡ ਹੋ ਗਿਆ, ਚਾਂਦੀ ਹੋ ਗਈ, ਕਾਫੀ ਹੋ ਗਈ, ਕਣਕ ਹੋ ਗਈ, ਛੱਲੀਆਂ ਹੋ ਗਈਆਂ। ਦੁਨੀਆ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆ ਤੁਸੀਂ ਟ੍ਰੇਡ ਕਰ ਸਕਦੇ ਆ ਫੋਰੈਕਸ ਮਾਰਕੀਟ ਦੇ ਉੱਤੇ, ਉਹ ਸਾਰੇ ਹੀ ਯੂਐਸ ਡਾਲਰ ਨਾਲ ਟ੍ਰੇਡ ਹੁੰਦੇ ਆ। ਤੇਲ ਹੋ ਗਿਆ, ਯੂਐਸ ਡਾਲਰ ਨਾਲ ਟ੍ਰੇਡ ਹੁੰਦਾ ਹੈ, WTI XAU। ਸੋ ਕੋਈ ਵੀ ਚੀਜ਼ ਆ ਹਮੇਸ਼ਾ ਯੂਐਸ ਡਾਲਰ ਇਨਵੋਲਵ ਹੁੰਦਾ ਹੈ। ਹੁਣ ਸਪਰੈਡ ਤੋਂ ਬਾਅਦ ਜਿਹੜਾ ਸੈਕੰਡ ਸਾਈਜ਼ ਆ ਸਾਡੇ ਕੋਲ ਇਹ ਹੁੰਦਾ ਕਿ ਜਦੋਂ ਅਸੀਂ ਟ੍ਰੇਡ ਖੋਲਦੇ ਆ, ਜਦੋਂ ਕੋਈ ਵੀ ਟ੍ਰੇਡ ਟੇਕ ਪਲੇਸ ਹੁੰਦਾ ਆ, ਉਹਦੇ ਵਿੱਚ ਜਿਹੜਾ ਸਾਈਜ਼ ਹੁੰਦਾ ਉਸ ਟ੍ਰੇਡ ਦਾ, ਉਹ ਕੀ ਡਿਫਾਈਨ ਕਰਦਾ। ਸੋ ਆਪ ਤੁਸੀਂ ਇਹ ਤਾਂ ਦੇਖ ਲਿਆ ਕਿ ਜੇ ਮੈਂ $100 ਪਾਉਣਾ ਮੈਨੂੰ $20,000 ਦਾ ਟ੍ਰੇਡ ਕਰਨ ਦੀ ਪਾਵਰ ਮਿਲਦੀ ਆ। ਜੇ ਮੈਂ $1000 ਪਾਉਣਾ ਤਾਂ ਮੈਨੂੰ $2 ਲੱਖ ਟ੍ਰੇਡ ਕਰਨ ਦੀ ਪਾਵਰ ਮਿਲਦੀ ਹੈ। ਪਰ ਜਦੋਂ ਤੁਸੀਂ ਦੇਖਿਆ ਹੋਣਾ ਕਿ ਜਦੋਂ ਟ੍ਰੇਡਿੰਗ ਦੇ ਵਿੱਚ ਉੱਥੇ ਸਾਈਜ਼ ਹੁੰਦਾ 1 ਲੋਟ, ਉਹਨੂੰ ਚੇਂਜ ਕਰਕੇ ਤੁਸੀਂ 0.50 ਕਰ ਸਕਦੇ ਆ, 0.10 ਕਰ ਸਕਦੇ ਆ, ਜਾਂ 0.01 ਕਰ ਸਕਦੇ ਆ। ਸੋ ਜਦੋਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਸਾਡੇ ਕੋਲ ਇਦਾਂ ਦਾ ਬ੍ਰੋਕਰ ਹੋਣਾ ਚਾਹੀਦਾ ਜਿਹੜਾ ਬ੍ਰੋਕਰ ਤੁਹਾਨੂੰ ਮਾਈਕਰੋ ਲੋਟ ਦੇ ਵਿੱਚ ਟ੍ਰੇਡਿੰਗ ਕਰਨ ਦੀ ਪਾਵਰ ਦਿੰਦਾ ਹੈ। ਦ ਰੀਜ਼ਨ ਮੈਂ ਹੁਣ ਤੁਹਾਨੂੰ ਐਕਸਪਲੇਨ ਕਰਦਾ ਮੈਂ ਕਿਉਂ ਕਹਿੰਦਾ ਹੁੰਦਾ ਇਸ ਚੀਜ਼ ਨੂੰ। ਸੋ ਜਨਰਲ ਰੂਲ ਜਿਹੜਾ ਆ ਬਹੁਤ ਸਾਰੀਆਂ ਕਰੰਸੀਆਂ ਜਿਹੜੀਆਂ ਆ ਉਹ ਇੱਕ ਲੋਟ ਸਾਈਜ਼ ਦੇ ਵਿੱਚ ਟ੍ਰੇਡ ਕਰਦੀਆਂ ਆ। ਸੋ ਜਿਹਨੂੰ ਆਪਾਂ ਕਹਿੰਦੇ ਆ ਸਾਈਜ਼ ਆਫ ਦਾ ਟ੍ਰੇਡ, ਲੋਟ ਉਹਨੂੰ ਸਾਦੇ ਆ ਅਸੀਂ ਕਿ ਇੱਕ ਲੋਟ, ਦੋ ਲੋਟ, ਪੰਜ ਲੋਟ ਦਾ ਟ੍ਰੇਡ ਲਾਇਆ ਜਾਂ ਨਹੀਂ ਲਾਇਆ। ਤੇ ਮੈਂ ਹੁਣ ਕਿਉਂ ਤੁਹਾਨੂੰ ਇੱਕ ਹੋਰ ਚੀਜ਼ ਦੱਸੂਗਾ ਕਿ ਕਿੱਦਾਂ ਬਹੁਤ ਸਾਰੇ ਲੋਕੀ ਜਿਹੜੇ ਤੁਹਾਨੂੰ ਬਹੁਤ ਸਾਰੇ ਰਿਜ਼ਲਟ ਦਿਖਾਉਂਦੇ ਆ ਇੰਟਰਨੈਟ ਦੇ ਉੱਤੇ, ਕਿ ਮੈਂ $10 ਦਾ ਟ੍ਰੇਡ ਕੀਤਾ, 10 ਲੋਟ ਦਾ ਟ੍ਰੇਡ ਕੀਤਾ, 50 ਲੋਟ ਦਾ ਟ੍ਰੇਡ ਕੀਤਾ। ਕਿਉਂ ਫਰਾਡ ਹੁੰਦੇ ਮੋਸਟ ਆਫ ਦਾ 99% ਆਫ ਦਾ ਟਾਈਮ ਜਿਹੜੇ ਤੁਹਾਨੂੰ ਬ੍ਰੋਕਰ ਦਿਖਾਉਂਦੇ ਆ, ਜਿਹੜੇ ਆ ਸੋਸ਼ਲ ਮੀਡੀਆ ਇਨਫਲੂਐਂਸਰ ਹੁੰਦੇ ਆ, ਤੁਹਾਨੂੰ ਅਕਾਊਂਟ ਦਿਖਾਉਂਦੇ ਆ, ਉਹਨਾਂ ਵਿੱਚ 10 20 ਲੋਟ ਦੀ ਟ੍ਰੇਡਿੰਗ ਕੀਤੀ ਹੁੰਦੀ ਹੈ। ਕਿਉਂ ਫਰਾਡ ਕਿਉਂ ਹੁੰਦਾ ਆ, ਕਿਉਂ, ਕਿੱਦਾਂ ਤੁਸੀਂ ਉਹਨੂੰ ਗੈਸ ਕਰ ਸਕਦੇ ਇਸ ਚੀਜ਼ ਨੂੰ। ਯੂ ਵਿਲ ਗੈਟ ਦਿਸ ਪਾਵਰ ਨਾਓ। ਫੋਰ ਐਗਜ਼ਾਮਪਲ, ਜਦੋਂ ਆਪਾਂ ਇੱਕ ਲੋਟ ਦੀ ਟ੍ਰੇਡਿੰਗ ਕਰਦੇ ਆ, ਠੀਕ ਹੈ, ਜਦੋਂ ਵੀ ਆਪਾਂ ਟ੍ਰੇਡ ਓਪਨ ਕਰਨਾ ਹੈ, ਮੈਟਾ ਟ੍ਰੇਡਰ 5 ਹੈ ਜਾਂ ਕੋਈ ਵੀ ਹੋਰ ਟ੍ਰੇਡਿੰਗ ਪਲੇਟਫਾਰਮ ਯੂਜ਼ ਕਰਦੇ ਆ, ਆਪਾਂ ਯੂਰੋ USD ਦਾ ਟ੍ਰੇਡ ਕਰਨ ਲੱਗੇ ਆ, ਅਸੀਂ ਉਹਦਾ ਸਾਈਜ਼ ਰੱਖਿਆ ਇੱਕ ਇੱਕ ਲੋਟ। ਸੌਰੀ, ਬਹੁਤ ਚਿਰ ਹੋ ਗਿਆ ਮੈਨੂੰ ਬੋਲੇ ਨੂੰ ਇੰਨਾ, ਸੋ ਦੈਟਸ ਵਾਈ ਆਮ ਕੀਪ ਗੈਟਿੰਗ ਦਿਸ ਕਨਸਟੈਂਟ ਕਫ, ਅਦਰਵਾਈਜ਼ ਆਈ ਵਾਸ ਓਕੇ ਟਿਲ ਯੈਸਟਰਡੇ। ਕੱਲ ਲੋਹੜੀ ਮਨਾਈ ਆ, ਮੂੰਗਫਲੀ ਬਹੁਤ ਖਾਧੀ ਹੋਈ ਆ, ਸੋ ਦੈਟਸ ਅਨਦਰ ਪ੍ਰੋਬਲਮ ਐਸ ਵੈਲ। ਸੋ ਜਦੋਂ ਅਸੀਂ ਟ੍ਰੇਡ ਪਲੇਸ ਕਰਦੇ ਆ ਯੂਰੋ USD, ਇੱਕ ਲੋਟ ਟ੍ਰੇਡ ਪਲੇਸ ਕਰ ਰਹੇ ਆ, ਉਹਦਾ ਮਤਲਬ ਇਹ ਹੁੰਦਾ ਆ ਕਿ ਇੱਕ ਲੋਟ ਦਾ ਟ੍ਰੇਡ ਜਿਹੜਾ ਆ 1 ਲੱਖ ਯੂਰੋ ਹੁੰਦਾ ਆ। ਠੀਕ ਹੈ। ਸੋ ਜੇ ਤੁਸੀਂ $100 ਪਾਇਆ ਆ, ਤੁਸੀਂ ਉਹਦੇ ਚ 1 ਲੱਖ ਯੂਰੋ ਦਾ ਟ੍ਰੇਡ ਨਹੀਂ ਕਰ ਸਕਦੇ, ਕਿਉਂਕਿ ਤੁਹਾਡਾ ਜਿਹੜਾ ਟ੍ਰੇਡ ਸਾਈਜ਼ ਹੈ ਉਹ ਸਿਰਫ 20,000 ਮੈਕਸਿਮਮ ਆ। ਸੋ ਇੱਥੇ ਲੱਖ ਚਾਹੀਦਾ, ਸੋ ਉਹਦੇ ਲਈ ਤੁਹਾਨੂੰ $1000। ਸੋ ਇੱਥੋਂ ਪਤਾ ਲੱਗੂਗਾ ਤੁਹਾਨੂੰ ਕਿਉਂ ਤੁਹਾਡਾ ਜਿਹੜਾ ਡਿਪੋਜ਼ਿਟ ਆ ਮੈਟਰ ਕਰਦਾ ਆ। ਸੋ ਜਦੋਂ ਤੁਹਾਡਾ $1000 ਪਾਇਆ, ਉਹਦੇ ਨਾਲ ਸਾਨੂੰ $2 ਲੱਖ ਦੀ ਪਾਵਰ ਮਿਲਦੀ ਆ। ਸੋ ਤੁਸੀਂ ਆਹ ਟ੍ਰੇਡ ਕਰ ਸਕਦੇ ਆ। ਸੋ ਦਿਸ ਇਜ਼ ਹਾਊ ਯੂ ਥਿੰਕ। ਜਦੋਂ ਤੁਸੀਂ ਯੂਰੋ USD ਦਾ ਇੱਕ ਲੋਟ ਦਾ ਟ੍ਰੇਡ ਕਰਨਾ ਆ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ 1 ਲੱਖ ਯੂਰੋ ਦੇ ਨਾਲ ਕਿੰਨੇ ਪਾਉਂਡ ਖਰੀਦ ਰਹੇ ਆ। ਐਕਸ ਨੰਬਰ ਆਫ ਪਾਉਂਡ ਡਿਪੈਂਡ ਕਰਦਾ ਐਕਸਚੇਂਜ ਰੇਟ ਦੇ ਉੱਤੇ। ਸੋ ਜੇ $1 1 ਯੂਰੋ ਦਾ ਐਕਸਚੇਂਜ ਜਿਹੜਾ ਰੇਟ ਆ ਉਹ 1.35 ਆ, ਸੋ ਅਸੀਂ ਜਦੋਂ ਟ੍ਰੇਡ ਓਪਨ ਕਰ ਰਹੇ ਆ, ਉਹਦਾ ਮਤਲਬ ਇਹ ਹੁੰਦਾ ਕਿ ਅਸੀਂ 1 ਲੱਖ ਯੂਰੋ ਦੇ ਨਾਲ ਅਸੀਂ ਉਹਨਾਂ ਨੂੰ 1 ਲੱਖ ਯੂਰੋ ਦਿੱਤਾ ਟੈਚੀ ਚ ਪਾ ਕੇ, ਤੇ ਉਹਨਾਂ ਨੇ ਸਾਨੂੰ $1,35,000 ਦੇ ਦਿੱਤੇ ਟੈਚੀ ਚ ਪਾ ਕੇ ਕਿ ਆਹ ਲਓ ਤੁਹਾਡੇ ਡਾਲਰ। ਸੋ ਅਸੀਂ 1 ਲੱਖ ਯੂਰੋ ਦੇ ਕੇ 1,35,000 ਉਹਨਾਂ ਤੋਂ ਡਾਲਰ ਲੈ ਲਏ। ਸੋ ਦਿਸ ਇਜ਼ ਹਾਊ ਟ੍ਰੇਡ ਟੇਕ ਪਲੇਸ। ਪਰ ਕਿਉਂਕਿ ਇਹਦੇ ਚ ਕੁਝ ਫਿਜ਼ੀਕਲ ਨਹੀਂ ਹੁੰਦਾ, ਇਟਸ ਆਲ ਡਿਜੀਟਲ ਵਰਲਡ। ਸੋ ਇਹਦੇ ਚ ਕਈ ਵਾਰ ਬਹੁਤ ਸਾਰੇ ਲੋਕੀ ਕਨਫਿਊਜ਼ ਹੁੰਦੇ ਕਿ ਹੈ ਹਾਊ ਕਮ ਮੈਂ ਇੰਨੇ ਪੈਸੇ ਦੀ ਟ੍ਰੇਡ ਆ। ਪਰ ਐਕਚੁਅਲੀ ਐਵਰੀ ਟਾਈਮ ਤੁਸੀਂ ਟ੍ਰੇਡ ਕਰਦੇ ਆ ਇੱਕ ਲੋਟ, ਉਹਦਾ ਮਤਲਬ ਇਹ ਹੁੰਦਾ ਕਿ ਤੁਸੀਂ 1 ਲੱਖ ਜਿਹੜਾ ਯੂਰੋ ਆ ਉਹ ਦੇ ਰਹੇ ਆ $1,34,000 ਲੈਣ ਦੇ ਲਈ। ਇਸ ਕਰਕੇ ਉਹਨੂੰ ਆਪਾਂ ਕਹਿੰਦੇ ਇੱਕ ਲੋਟ ਦੀ ਟ੍ਰੇਡਿੰਗ। ਠੀਕ ਹੈ। ਹੁਣ ਇਹਦੇ ਚ ਹੁੰਦਾ ਮਿਨੀ ਲੋਟ। ਸੋ ਮਿਨੀ ਲੋਟ ਹੁੰਦਾ ਜਦੋਂ ਆਪਾਂ ਇਸ ਟ੍ਰੇਡ ਦਾ ਸਾਈਜ਼ ਜਿਹੜਾ ਸਮਾਲ ਕਰਕੇ ਉਹਨੂੰ ਕਰ ਦਿੰਦੇ 0.10। ਸੋ ਮਤਲਬ ਇਹਦਾ ਇੱਕ ਲੋਟ ਦਾ 10ਵਾਂ ਹਿੱਸਾ। ਸੋ 10ਵਾਂ ਹਿੱਸਾ ਕੀ ਹੋ ਗਿਆ, ਹੁਣ ਜਦੋਂ ਵੀ ਆਪਾਂ ਟ੍ਰੇਡ ਸ਼ੁਰੂ ਕਰਨਾ ਹੈ ਯੂਰੋ USD ਦਾ, ਆਪਾਂ 0.10 ਸਿਲੈਕਟ ਕੀਤਾ ਸਾਈਜ਼, ਉਹਦਾ ਮਤਲਬ ਇਹ ਹੁੰਦਾ ਕਿ 10,000 ਯੂਰੋ। ਸੋ ਲੱਖ ਤੋਂ ਸਿੱਧੇ 10,000 ਤੇ ਆ ਗਏ ਆਪਾਂ। ਠੀਕ ਹੈ। ਸੋ ਮਤਲਬ ਥੋੜੇ ਅਕਾਊਂਟ ਵਾਲੇ, ਜਿਹੜੇ ਥੋੜੇ ਡਿਪੋਜ਼ਿਟ ਵਾਲੇ ਲੋਕੀ ਆ, ਉਹ ਇਸ ਟ੍ਰੇਡ ਨੂੰ ਕਰ ਸਕਦੇ ਆ। ਠੀਕ ਹੈ।
ਪਰ ਜਦੋਂ ਆਪਾਂ ਮਾਈਕਰੋ ਸਾਈਜ਼ ਤੇ ਆ ਜਾਂਦੇ ਆ 0.01, ਉਹਦਾ ਮਤਲਬ ਇਹ ਹੁੰਦਾ ਕਿ ਸੇਮ ਟ੍ਰੇਡ ਜਿਹੜਾ ਅਸੀਂ 1 ਲੱਖ ਯੂਰੋ ਦਿੰਦੇ ਪਏ ਸੀ, ਹੁਣ ਅਸੀਂ ਇਸੇ ਟ੍ਰੇਡ ਦੇ ਨਾਲ 0.01 ਨਾਲ ਅਸੀਂ ਸਿਰਫ 1000 ਯੂਰੋ ਦੇ ਰਹੇ ਹਾਂ, ਕਿਉਂਕਿ ਸਾਡੇ ਅਕਾਊਂਟ ਦੇ ਵਿੱਚ 20000 ਯੂਰੋ ਪਿਆ ਆ, ਅਸੀਂ ਟ੍ਰੇਡ ਕਰ ਸਕਦੇ ਹਾਂ ਉਹਦੇ ਵਿੱਚੋਂ ਸਿਰਫ ਅਸੀਂ 1000 ਯੂਰੋ ਦਾ ਹੀ ਟ੍ਰੇਡ ਕਰ ਰਹੇ ਹਾਂ, ਅਸੀਂ ਜਿਹੜਾ 90000 ਯੂਰੋ ਸੇਵ ਕਰ ਰੱਖ ਰਹੇ ਹਾਂ। ਠੀਕ ਹੈ, ਸੋ ਇਸੇ ਕਰਕੇ ਟ੍ਰੇਡ ਦਾ ਸਾਈਜ਼ ਜਿਹੜਾ ਆ ਬਹੁਤ ਇੰਪੋਰਟੈਂਟ ਹੁੰਦਾ ਹੈ। ਜੇ ਤੁਹਾਨੂੰ ਸਾਡੇ ਕੋਲ 50000 20000 ਯੂਰੋ ਦੀ ਪਾਵਰ ਆ, ਤੁਸੀਂ ਆਹ ਟ੍ਰੇਡ ਕਰ ਰਹੇ ਹੋ, ਠੀਕ ਹੈ, ਸੋ ਤੁਸੀਂ 0.10, ਸੋ ਤੁਸੀਂ 10000 ਯੂਰੋ ਆਲਰੇਡੀ ਕੰਜ਼ਿਊਮ ਕਰਤਾ, ਮਤਲਬ ਤੁਹਾਡਾ ਅੱਧਾ ਅਕਾਊਂਟ ਬੈਲੈਂਸ ਗਿਆ, ਜਿੰਨੀ ਤੁਹਾਡੀ ਅਕਾਊਂਟ ਦੀ ਪਾਵਰ ਹੈ ਨਾ, ਤੁਹਾਡਾ ਅੱਧਾ ਬੈਲੈਂਸ ਗਿਆ ਉਹਦੇ ਚ। ਸੋ ਉਹ ਹੁਣ ਰੱਬ ਦੇ ਸਹਾਰੇ ਆ ਕਿ ਤੁਸੀਂ ਸਹੀ ਕੀ ਸੋਚ ਕੇ ਟ੍ਰੇਡ ਲਿਆ ਹੈ। ਜੇ ਤਾਂ ਪ੍ਰੋਫਿਟ ਜਾਂਦਾ ਆ, ਵੈਲ ਡਨ, ਤੁਹਾਡਾ ਪ੍ਰੋਫਿਟ ਹੈ, ਪਰ ਜੇ ਉਹ ਲਾਸ ਚ ਜਾਂਦਾ ਆ, ਤਾਂ ਹੁਣ ਜਿੰਨਾ ਵੀ ਲਾਸ ਹੋਣਾ ਆ, ਐਟਲੀਸਟ ਯੂ ਗੋਨਾ ਲੂਜ਼ ਹਾਫ ਆਫ ਯੂਰ ਅਕਾਊਂਟ। ਠੀਕ ਹੈ, ਕਿਉਂਕਿ ਉਹਦਾ ਸਾਈਜ਼ ਏਡਾ ਵੱਡਾ ਆ, ਤੇ ਜਿੰਨਾ ਛੋਟੇ ਸਾਈਜ਼ ਨਾਲ ਟ੍ਰੇਡ ਕਰੋਗੇ ਉਹਨੇ ਪ੍ਰੋਫਿਟ ਵੀ ਘੱਟ ਹੁੰਦਾ, ਲਾਸ ਵੀ ਘੱਟ ਹੁੰਦਾ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਨਵੀਂ ਟ੍ਰੇਡਿੰਗ ਪਹਿਲੀ ਵਾਰ ਟ੍ਰੇਡਿੰਗ ਸ਼ੁਰੂ ਕਰਦੇ ਆ, ਹਮੇਸ਼ਾ ਹਮੇਸ਼ਾ ਦੋ ਵਾਰੀ ਚੈੱਕ ਕਰਨਾ ਹੈ, ਕੋਈ ਵੀ ਟ੍ਰੇਡ ਓਪਨ ਹੋਣ ਤੋਂ ਪਹਿਲਾਂ ਤੁਹਾਡਾ ਲੋਟ ਸਾਈਜ਼ 0.01 ਤੋਂ ਵੱਡਾ ਨਹੀਂ ਹੋਣਾ ਚਾਹੀਦਾ, ਅੰਟਿਲ ਯੂ ਕੈਨ ਡਬਲ ਅਪ ਦੈਟ ਅਕਾਊਂਟ। ਜਿੰਨੇ ਤੁਸੀਂ ਡਿਪੋਜ਼ਿਟ, ਜੇ $100 ਡਿਪੋਜ਼ਿਟ ਕੀਤਾ ਆ, ਜਿੰਨਾ ਚਿਰ ਉਹ 200 ਨਹੀਂ ਹੋ ਜਾਂਦਾ, ਤੁਸੀਂ ਮਾਈਕਰੋ ਸਾਈਜ਼ ਦਾ ਟ੍ਰੇਡ ਜਿਹੜਾ ਆ ਉਹ ਚੇਂਜ ਨਹੀਂ ਕਰਨਾ। ਦੈਟਸ ਸਮਥਿੰਗ ਯੂ ਗੋਟ ਟੂ ਕੀਪ ਇਟ ਇਨ ਯੋਰ ਹੈਡ ਆਲ ਦ ਟਾਈਮ। ਸਲਿਪੇਜ, ਇਹ ਵੀ ਇੱਕ ਟਰਮ ਅਸੀਂ ਯੂਜ਼ ਕਰਦੇ ਹਾਂ ਟ੍ਰੇਡਿੰਗ ਦੇ ਵਿੱਚ। ਸਲਿਪੇਜ ਹੁੰਦੀ ਆ ਜਿਹੜੇ ਟਾਈਮ ਦੇ ਉੱਤੇ ਅਸੀਂ ਟ੍ਰੇਡ ਸ਼ੁਰੂ ਕਰਨਾ ਆ, ਅਸੀਂ ਬਾਏ ਜਾਂ ਸੈਲ ਆਰਡਰ ਪਲੇਸ ਕੀਤਾ ਆ, ਤੇ ਐਕਚੁਅਲੀ ਜਿਹੜੇ ਟਾਈਮ ਦੇ ਉੱਤੇ ਉਹ ਆਰਡਰ ਟ੍ਰਿਗਰ ਹੋਇਆ ਆ। ਸੋ ਜੇ ਮੰਨ ਲਓ $1.35-40 ਦੇ ਉੱਤੇ ਅਸੀਂ ਡਾਲਰ ਬਾਏ ਟ੍ਰੇਡ ਕੀਤਾ, ਪਰ ਉਹ ਟ੍ਰਿਗਰ ਹੋਇਆ $1.35-60 ਦੇ ਉੱਤੇ, ਮਤਲਬ 20 ਪਿਪਸ ਦਾ ਫਰਕ ਪਾ ਕੇ ਟ੍ਰਿਗਰ ਹੋਇਆ। ਨੋਰਮਲੀ ਇਹ ਜਿਹੜਾ ਆ ਸਲਿਪੇਜ ਬਹੁਤ ਘੱਟ ਹੁੰਦੀ ਹੈ ਅੱਜ ਕੱਲ, ਪਰ ਸਟਿਲ ਸਲਿਪੇਜ ਡਸ ਐਗਜ਼ਿਸਟ ਜਦੋਂ ਮਾਰਕੀਟ ਬਹੁਤ ਵੋਲੇਟਾਈਲ ਹੋ ਜਾਂਦੀ, ਜਦੋਂ ਮਾਰਕੀਟ ਬਹੁਤ ਤੇਜ਼ੀ ਨਾਲ ਘੁੰਮਦੀ ਆ। ਤੁਸੀਂ ਬਾਏ ਆਰਡਰ ਪ੍ਰੈਸ ਕੀਤਾ ਹੈ, ਉਹ ਜਿੱਥੇ ਪ੍ਰੈਸ ਕੀਤਾ ਐਕਚੁਅਲੀ ਉਹ ਤੋਂ ਬਹੁਤ ਉੱਪਰ ਜਾ ਕੇ ਓਪਨ ਹੋਇਆ, ਜਾਂ ਤੁਸੀਂ ਪ੍ਰੋਫਿਟ ਲੈਣਾ ਚਾਹਿਆ, ਤੁਸੀਂ ਸੈਲ ਕੀਤਾ ਆ, ਮਾਰਕੀਟ ਥੱਲੇ ਡਰੋਪ ਹੋ ਰਹੀ ਆ, ਤੇ ਉਹ ਜਦੋਂ ਤੁਸੀਂ ਸੈਲ ਕੀਤਾ ਆ, ਮਾਰਕੀਟ ਫਿਰ ਵਾਪਸ ਆ ਗਈ, ਤੇ ਕਈ ਵਾਰ ਸਾਡਾ ਜਿਹੜਾ ਪ੍ਰੋਫਿਟ ਹੈ ਉਹ ਘਟ ਜਾਂਦਾ ਆ। ਸੋ ਇਹਨੂੰ ਸਾਡੇ ਸਲਿਪੇਜ, ਕਿ ਮਤਲਬ ਜਿਹੜਾ ਐਗਜ਼ੈਕਟ ਨੰਬਰ ਦੇ ਤੁਸੀਂ ਬਟਨ ਦੱਬਿਆ ਸੀ, ਆਰਡਰ ਜਿਹੜਾ ਆ ਉਹ ਡਿਫਰੈਂਟ ਨੰਬਰ ਤੇ ਜਾ ਕੇ ਟ੍ਰਿਗਰ ਹੋਇਆ। ਸੋ ਨੋਰਮਲੀ ਇਹ ਫਰਕ ਜ਼ਿਆਦਾਤਰ ਤਾਂ ਪੈਂਦਾ ਹੁੰਦਾ ਜਦੋਂ ਤੁਸੀਂ ਟ੍ਰੇਡਿੰਗ ਕਰਦੇ ਆ, ਮਾਰਕੀਟ ਬਹੁਤ ਤੇਜ਼ ਹੁੰਦੀ ਆ, ਵੋਲੇਟਾਈਲ ਹੁੰਦੀ, ਜਦੋਂ ਕੋਈ ਇਵੈਂਟ ਚੱਲ ਰਹੇ ਹੁੰਦੇ ਮਾਰਕੀਟ ਦੇ ਵਿੱਚ, ਜਾਂ ਤੁਹਾਡਾ ਜਿਹੜਾ ਇੰਟਰਨੈਟ ਆ ਉਹ ਵਧੀਆ ਨਹੀਂ ਹੈਗਾ, ਤੁਹਾਡੀ ਕੋਈ ਡਿਵਾਈਸ ਜਿਹੜੀ ਆ ਸਲੋ ਬਹੁਤ ਆ, ਕਿਉਂਕਿ ਜਦੋਂ ਤੁਸੀਂ ਉੱਤੇ ਕੋਈ ਪ੍ਰੈਸ ਕਰਦੇ ਆ ਚੀਜ਼, ਇਟ ਟੇਕਸ ਲੌਂਗਰ ਟੂ ਰਿਐਕਟ। ਸੋ ਇਸ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਟ੍ਰੇਡਿੰਗ ਕਰਦੇ ਆ, ਤੁਹਾਨੂੰ ਇਹ ਮੇਕ ਸ਼ੋਰ ਕਰਨਾ ਪੈਂਦਾ, ਇੱਕ ਪਹਿਲਾਂ ਜੇ ਤੁਸੀਂ ਨਵੇਂ ਆ, ਪਹਿਲਾਂ ਤੁਸੀਂ ਕਦੀ ਵੀ ਵੋਲੇਟਾਈਲ ਟਾਈਮ ਦੇ ਉੱਤੇ ਟ੍ਰੇਡਿੰਗ ਨਹੀਂ ਕਰਨੀ, ਮਤਲਬ ਜਦੋਂ 1:30 ਵੱਜਦਾ ਆ ਜਾਂ 7 ਵਜੇ ਸਵੇਰ ਦੇ, ਜਦੋਂ ਮਾਰਕੀਟ ਵੋਲੇਟਾਈਲ ਹੋਣ ਦਾ ਟਾਈਮ ਹੁੰਦਾ, ਜਦੋਂ ਬਹੁਤ ਸਾਰੇ ਇਵੈਂਟ ਹੋ ਰਹੇ ਹੁੰਦੇ ਆ, ਉਹਦੇ ਲਈ ਤੁਹਾਨੂੰ ਇਕਨੋਮਿਕ ਕੈਲੰਡਰ ਦੇਖਣਾ ਪੈਂਦਾ। ਤੇ ਜਦੋਂ ਵੀ ਉਹ ਇਵੈਂਟ ਹੋ ਰਹੇ ਹੁੰਦੇ ਆ, ਉਦੋਂ ਤੁਸੀਂ ਟ੍ਰੇਡਿੰਗ ਨਹੀਂ ਕਰਨੀ, ਕਿਉਂਕਿ ਮਾਰਕੀਟ ਬਹੁਤ ਤੇਜ਼ੀ ਨਾਲ ਉੱਪਰ ਥੱਲੇ ਜਾਂਦੀ ਹੁੰਦੀ ਹੈ, ਤੇ ਤੁਹਾਨੂੰ ਕਈ ਵਾਰ ਪਤਾ ਵੀ ਨਹੀਂ ਲੱਗਦਾ ਕਿ ਤੁਸੀਂ ਲਾਸ ਲਿਆ ਕਿ ਪ੍ਰੋਫਿਟ ਲਿਆ। ਕਈ ਵਾਰ ਤੁਸੀਂ ਕੋਈ ਟ੍ਰੇਡ ਕਲੋਜ਼ ਕੀਤਾ ਹੁੰਦਾ ਛੋਟੇ ਜਿਹਾ ਪ੍ਰੋਫਿਟ ਦੇ ਵਿੱਚ, ਪਰ ਉਹ ਐਕਚੁਅਲੀ ਜਦ ਤੱਕ ਕਲੋਜ਼ ਹੋਇਆ ਇਟ ਗੇਵ ਯੂ ਲਾਸ। ਸੋ ਇਹ ਜਿਹੜੀ ਸਲਿਪੇਜ ਹੁੰਦੀ ਹੈ, ਇਸ ਚੀਜ਼ ਨਾਲ ਅੰਡਰਸਟੈਂਡ ਕਰਨੀ ਪੈਂਦੀ ਹੈ। ਇਸ ਕਰਕੇ ਵਧੀਆ ਕੰਪਿਊਟਰ, ਵਧੀਆ ਇੰਟਰਨੈਟ ਕਨੈਕਸ਼ਨ ਹੋਣਾ, ਵਧੀਆ ਮੋਬਾਈਲ ਹੋਣਾ ਬਹੁਤ ਜ਼ਰੂਰੀ ਹੈ ਟ੍ਰੇਡਿੰਗ ਕਰਨ ਦੇ ਲਈ। ਦੂਜਾ ਜਿਹੜੀ ਜਨਰਲ ਟਰਮ ਅਸੀਂ ਯੂਜ਼ ਕਰਦੇ ਹਾਂ, ਉਹਨੂੰ ਕਹਿੰਦੇ ਆ ਲੌਂਗ ਤੇ ਸ਼ਾਰਟ ਟ੍ਰੇਡਿੰਗ। ਜਦੋਂ ਵੀ ਅਸੀਂ ਟ੍ਰੇਡਿੰਗ ਦੇ ਵਿੱਚ ਟ੍ਰੇਡਿੰਗ ਕਰਦੇ ਹਾਂ, ਲੌਂਗ ਪੋਜੀਸ਼ਨ ਜਿਹੜੀਆਂ ਅਸੀਂ ਕਹਿੰਦੇ ਆ, ਅਸੀਂ ਇਸ ਚੀਜ਼ ਨੂੰ ਬਾਏ ਕਰ ਰਹੇ ਹਾਂ। ਸੋ ਜਦੋਂ ਵੀ ਕਦੀ ਵੀ ਤੁਸੀਂ ਇਹ ਚੀਜ਼ ਪੜ੍ਹੋ ਨਾ, ਕਿ ਲੌਂਗ, ਆਮ ਗੋਇੰਗ ਲੌਂਗ ਇਨ ਦਿਸ ਟ੍ਰੇਡ, ਜਿੱਦਾਂ ਯੂਰੋ ਯੂਐਸਟੀ ਆ, ਕਿਸੇ ਨੇ ਕਹਿਤਾ ਆਮ ਗੋਇੰਗ ਲੌਂਗ ਇਨ ਯੂਰੋ ਯੂਐਸਟੀ। ਸੋ ਜਦੋਂ ਇਹ ਚੀਜ਼ ਤੁਸੀਂ ਕਦੀ ਲਿਖੀ ਪੜ੍ਹੀ ਆ ਕਿਤੇ ਨਾ, ਉਹਦਾ ਮਤਲਬ ਇਹ ਹੁੰਦਾ ਕਿ ਮੈਂ ਯੂਰੋ ਯੂਐਸਟੀ ਨੂੰ ਬਾਏ ਕਰਨ ਜਾ ਰਿਹਾ। ਜੇ ਕਿਤੇ ਇਹ ਲਿਖਿਆ ਪੜਿਆ ਕਿ ਮੈਂ ਆਮ ਗੋਇੰਗ ਟੂ ਸ਼ਾਰਟ ਯੂਰੋ ਯੂਐਸਡੀ, ਉਹਦਾ ਮਤਲਬ ਇਹ ਆ ਕਿ ਮੈਂ ਯੂਰੋ ਯੂਐਸਡੀ ਨੂੰ ਸੈਲ ਕਰਨ ਜਾ ਰਿਹਾ, ਕਿਉਂਕਿ ਤੁਸੀਂ ਸਿਰਫ ਜਾਂ ਬਾਏ ਕਰ ਸਕਦੇ ਆ ਜਾਂ ਸੈਲ ਕਰ ਸਕਦੇ ਆ। ਇਹਦੇ ਚ ਸਿਰਫ ਦੋ ਚੀਜ਼ਾਂ ਹੀ ਟੇਕ ਪਲੇਸ ਕਰਦੀਆਂ ਟ੍ਰੇਡਿੰਗ ਦੇ ਵਿੱਚ, ਕੋਈ ਕਨਫਿਊਜ਼ਨ ਨਹੀਂ, ਬਾਏ ਜਾਂ ਸੈਲ। ਪਰ ਸਾਰਿਆਂ ਨਾਲੋਂ ਵੱਡੀ ਕਨਫਿਊਜ਼ਨ ਉਹ ਬਾਏ ਸੈਲ ਦੇ ਵਿੱਚ ਇਹ ਆ, ਤੁਹਾਡਾ ਟ੍ਰੇਡ ਸਾਈਜ਼। ਠੀਕ ਹੈ, ਟ੍ਰੇਡ ਸਾਈਜ਼ ਤੇ ਉਹਦਾ ਪ੍ਰਾਈਸ ਲੈਵਲ ਤੇ ਉਹਦੀ ਵੋਲੇਟਿਲਿਟੀ ਮਾਰਕੀਟ ਦੀ ਕਿੰਨੀ ਹੈ, ਉਹ ਤੁਹਾਨੂੰ ਚੀਜ਼ਾਂ ਹਮੇਸ਼ਾ ਯਾਦ ਰੱਖਣੀ ਚਾਹੀਦੀਆਂ। ਸੋ ਸ਼ਾਰਟ ਦਾ ਮਤਲਬ ਹੁੰਦਾ ਜਦੋਂ ਅਸੀਂ ਕੋਈ ਚੀਜ਼ ਸੈਲ ਕਰਨੀ ਹੈ, ਲੌਂਗ ਦਾ ਮਤਲਬ ਹੁੰਦਾ ਜਦੋਂ ਅਸੀਂ ਕੋਈ ਚੀਜ਼ ਬਾਏ ਕਰਨੀ ਹੈ। ਸੋ ਮਾਰਜਨ, ਸੋ ਆ ਦੇਖੋ ਹੁਣ ਮੈਂ, ਦਿਸ ਇਜ਼ ਵਾਈ ਆਈ ਗॉट ਦਿਸ ਮਾਰਜਨ ਥਿੰਗ ਹੇਅਰ। ਸੋ ਜਦੋਂ ਮੰਨ ਲਓ ਹੁਣ ਇਹਦੇ ਚ ਮੈਂ $1000 ਡਿਪੋਜ਼ਿਟ ਕਰਾਇਆ ਇਸ ਅਕਾਊਂਟ ਦੇ ਵਿੱਚ,
ਠੀਕ ਹੈ। ਸੋ $1000 ਹੀ ਮੈਨੂੰ ਇੱਥੇ ਦੱਸਣਾ ਹੈ ਕਿ ਮੇਰਾ ਟੋਟਲ ਜਿਹੜਾ ਬੈਲੈਂਸ ਆ $1000 ਆ, ਪਰ ਐਕਚੁਅਲੀ ਇਹ $1000 ਡਿਪੈਂਡ ਕਰਦਾ ਕਿ ਮੇਰੀ ਕਿੰਨੀ ਲੀਵਰੇਜ ਆ, ਇਹ ਉਸ ਹਿਸਾਬ ਨਾਲ ਮਲਟੀਪਲਾਈ ਹੋ ਚੁੱਕਾ ਆ। ਸੋ ਜੇ 1000 ਨੂੰ ਮਲਟੀ 500 ਯੂਰੋ 500 ਲੀਵਰੇਜ ਵਾਲਾ ਟ੍ਰੇਡ ਆ 500 to 1, ਉਹਦਾ ਮਤਲਬ ਮੇਰਾ ਜਿਹੜਾ 1000 ਆ ਉਹ $5 ਲੱਖ ਦੀ ਮੈਨੂੰ ਹੁਣ ਪਾਵਰ। ਸੋ ਇਹ ਐਕਚੁਅਲੀ 1000 ਜਿਹੜਾ ਇਕੁਅਲ ਟੂ $5 ਲੱਖ ਆ, ਠੀਕ ਹੈ। ਸੋ ਉਹਦੇ ਚ ਕੀ ਜਦੋਂ ਬੈਲੈਂਸ ਹੁੰਦਾ ਇਦਾਂ ਤੁਹਾਡਾ ਬੈਲੈਂਸ ਦਿਸ ਜਾਂਦਾ, ਜਦੋਂ ਤੁਸੀਂ ਮੋਬਾਈਲ ਦੇ ਉੱਤੇ ਦੇਖਦੇ ਜਾਂ ਕੰਪਿਊਟਰ ਤੇ ਦੇਖਦੇ ਆ, ਤੁਹਾਨੂੰ ਆਹ ਚੀਜ਼ਾਂ ਮੇਨ ਜਿਹੜਾ ਸਾਡਾ ਅਕਾਊਂਟ ਦਾ ਡੈਸ਼ਬੋਰਡ ਹੈ ਇਹ ਅੰਡਰਸਟੈਂਡ ਕਰਨਾ ਬਹੁਤ ਜ਼ਰੂਰੀ ਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਹਰ ਇੱਕ ਚੀਜ਼ ਆ, ਸਿਰਫ 6 ਚੀਜ਼ਾਂ 5 ਚੀਜ਼ਾਂ ਆ ਇੱਥੇ ਜਿਹੜੀਆਂ ਤੁਹਾਨੂੰ ਅੰਡਰਸਟੈਂਡ ਕਰਨੀਆਂ ਪੈਂਦੀਆਂ, ਬੈਲੈਂਸ, ਇਕੁਇਟੀ, ਮਾਰਜਨ, ਫ੍ਰੀ ਮਾਰਜਨ, ਮਾਰਜਨ ਲੈਵਲ, ਠੀਕ ਹੈ। ਬੈਲੈਂਸ ਜਿੰਨੇ ਤੁਸੀਂ ਪੈਸੇ ਪਾਏ ਹੋਏ ਆ, ਇਕੁਇਟੀ ਜਿੰਨਾ ਤੁਹਾਡਾ ਪ੍ਰੋਫਿਟ ਜਾਂ ਲਾਸ ਹੋ ਰਿਹਾ ਆ ਉਹਨੂੰ ਕੱਟਣ ਤੋਂ ਬਾਅਦ ਕੀ ਬਚਿਆ ਤੁਹਾਡੇ ਕੋਲ, ਮਤਲਬ ਕਰੰਟ ਅਕਾਊਂਟ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਤੁਹਾਡੇ ਕੋਲ ਇੰਨੇ ਪੈਸੇ ਐਕਚੁਅਲੀ ਪਏ ਆ, ਕਿਉਂਕਿ ਸਾਡੇ ਜਿਹੜੇ ਦੋਨੇ ਟ੍ਰੇਡ ਆ ਲਾਸ ਦੇ ਵਿੱਚ ਚੱਲ ਰਹੇ ਆ। ਸੋ ਤੁਹਾਡਾ ਲਾਸ ਜਿਹੜਾ $3.16 ਆ ਪੈਨੀਆਂ ਤੇ 996.84 ਤੁਹਾਡੇ ਕੋਲ ਬਾਕੀ ਰਹਿ ਗਿਆ, ਬਾਕੀ ਮਤਲਬ ਜਿੰਨੇ ਪੈਸੇ ਪਏ ਹੋਏ ਆ। ਮਾਰਜਨ, ਮਾਰਜਨ ਦਾ ਮਤਲਬ ਇੱਥੇ $31। ਸੋ ਬਹੁਤ ਲੋਕੀ ਕਨਫਿਊਜ਼ ਹੋ ਜਾਂਦੇ ਇੱਥੇ। ਮਾਰਜਨ ਦਾ ਮਤਲਬ ਇਹ ਆ ਕਿ ਜਿੰਨੀ ਕਾਸਟ ਹੋਈ ਆ ਇਹਨਾਂ ਦੋਨਾਂ ਟ੍ਰੇਡ ਨੂੰ ਓਪਨ ਕਰਨ ਦੀ, ਠੀਕ ਹੈ। ਮਤਲਬ ਯੂਐਸ ਗੋਲਡ ਦਾ ਟ੍ਰੇਡ ਓਪਨ ਕਰਨ ਤੇ ਜੀਬੀਪੀ ਨਿਊਜ਼ੀਲੈਂਡ ਦਾ ਟ੍ਰੇਡ ਓਪਨ ਕਰਨ ਦੀ ਜਿਹੜੀ ਕਾਸਟ ਆ ਉਹ ਹੈਗੀ ਆ $31.87। ਠੀਕ ਹੈ। ਸੋ ਇਹ ਬਹੁਤ ਇੰਪੋਰਟੈਂਟ ਆ। ਸੋ ਆ ਜਦੋਂ ਵੀ ਤੁਸੀਂ ਇਹ ਪਾਰਟ ਦੇਖਣਾ ਹੈ ਤੁਹਾਨੂੰ ਦੇਖਣਾ ਕਿ ਤੁਹਾਡੇ ਕਿੰਨੇ ਟ੍ਰੇਡ ਓਪਨ ਹੋਏ ਆ, ਜਿੰਨੇ ਵੀ ਟ੍ਰੇਡ ਤੁਹਾਡੇ ਓਪਨ ਹੋਏ ਹੋ ਆ, ਜਿੰਨੇ ਵੀ ਟ੍ਰੇਡ ਓਪਨ ਹੋਏ ਆ ਉਹ ਤੁਹਾਡਾ ਇੰਨਾ ਪੈਸਾ ਖਾ ਰਹੇ ਆ, ਉਹ ਸਿਰਫ ਓਪਨ ਹੋਣ ਦੇ ਵਿੱਚ ਉਹਨਾਂ ਨੇ ਇੰਨਾ ਪੈਸਾ ਸਪੈਂਡ ਕੀਤਾ ਹੈ। ਸੋ ਇਕੁਇਟੀ ਇਹਦੇ ਚ ਕਨਫਿਊਜ਼ ਨਹੀਂ ਹੋਣਾ, ਮਾਰਜਨ ਹੈ ਜਿਹਦੇ ਵਿੱਚ ਕਿੰਨਾ ਆਹ ਦੋ ਟ੍ਰੇਡ ਕਰਨ ਦੇ ਲਈ ਜਿੰਨਾ ਖਰਚਾ ਆਇਆ ਤੁਹਾਡਾ, ਠੀਕ ਹੈ। ਮਤਲਬ ਇਹ ਅਸੀਂ ਜਿੱਦਾਂ ਹੁਣ ਮੰਨ ਲਓ ਕਾਰ ਕਿਰਾਏ ਤੇ ਲਈ ਆ, ਕਾਰ ਜਿਹੜਾ ਕਿਰਾਏ ਤੇ ਲੈਣ ਦੇ ਲਈ ਤੁਸੀਂ ਕਿੰਨਾ ਕਿਰਾਇਆ ਦੇਣਾ ਹੈ, ਠੀਕ ਹੈ। ਸੋ ਹੁਣ ਉਹ ਕਿਰਾਇਆ ਲੈ ਕੇ ਮਾਈਨਸ ਤੇ ਪਲੱਸ ਉਹ ਆ ਇਹਦਾ ਸਾਈਨ ਜਿੰਨਾ ਉਹਦੇ ਵਿੱਚ ਫਿਊਲ ਯੂਜ਼ ਹੋ ਰਿਹਾ ਆ, ਠੀਕ ਹੈ। ਸੋ ਇਹ ਘਾਟਾ ਹੋ ਰਿਹਾ, ਸੋ ਅਸੀਂ ਫਿਊਲ ਯੂਜ਼ ਕਰ ਰਹੇ ਹਾਂ, ਉਹ $3.16 ਪੈਣੀ ਸਾਡੇ ਐਕਸਟਰਾ ਉੱਪਰ ਕਾਸਟ ਹੋਏ ਆ। ਫ੍ਰੀ ਮਾਰਜਨ, ਫ੍ਰੀ ਮਾਰਜਨ ਉਹ ਮਾਰਜਨ ਆ ਜਿਹਦੇ ਵਿੱਚ ਅਸੀਂ ਜਿੰਨੇ ਸਾਡਾ ਘਾਟਾ ਚੱਲ ਰਿਹਾ ਇੱਥੇ ਤੇ ਜਿੰਨਾ ਸਾਡਾ ਆਹ ਕਾਸਟ ਆਈ ਆ ਇਹ ਕੱਢ ਕੇ ਮਾਈਨਸ ਕਰਕੇ ਸਾਡੇ ਕੋਲ ਫ੍ਰੀ ਮਾਰਜਨ ਸਾਡਾ ਜਿਹੜਾ ਕੰਪਲੀਟਲੀ ਸਾਡੇ ਕੋਲ ਐਕਚੁਅਲੀ ਕੀ ਬਚਿਆ ਹੋਇਆ ਸਾਡੇ ਅਕਾਊਂਟ ਦੇ ਵਿੱਚ, ਠੀਕ ਹੈ। ਉਹਨਾਂ ਨੇ 골ਡ ਵੀ ਬਾਏ ਕੀਤਾ ਆ, ਜੀਬੀਪੀ ਨਿਊਜ਼ੀਲੈਂਡ ਦਾ ਟ੍ਰੇਡ ਵੀ ਬਾਏ ਕੀਤਾ ਆ, ਉਹ ਬਾਏ ਕਰਨ ਤੋਂ ਬਾਅਦ ਆ ਘਾਟਾ ਟੇਕ ਆਨ ਕਰਨ ਤੋਂ ਬਾਅਦ ਸਾਡੇ ਕੋਲ ਕੀ ਬਚਿਆ ਜਿਹਦੇ ਨਾਲ ਅਸੀਂ ਹੋਰ ਟ੍ਰੇਡਿੰਗ ਕਰ ਸਕਦੇ ਹਾਂ, ਉਹ ਹੈਗਾ ਆ ਮਾਰਜਨ 965 964 ਠੀਕ ਹੈ। ਮਾਰਜਨ ਲੈਵਲ ਪਰਸੈਂਟੇਜ ਜਿਹੜੀ ਆ ਇਹ ਬਹੁਤ ਇੰਪੋਰਟੈਂਟ ਫੈਕਟਰ ਆ ਟ੍ਰੇਡਿੰਗ ਦਾ। ਸੋ ਥੀਸ ਟੂ ਫ੍ਰੀ ਮਾਰਜਨ ਐਂਡ ਮਾਰਜਨ ਲੈਵਲ ਪਰਸੈਂਟੇਜ ਆਰ ਬਿਲੋਂਗ ਟੂ ਈਚ ਅਦਰ। ਸੋ ਜਦੋਂ ਵੀ ਤੁਸੀਂ ਟ੍ਰੇਡਿੰਗ ਕਰਨੀ ਆ ਜਿਹੜਾ ਪਾਰਟ ਆ ਮਾਰਜਨ ਲੈਵਲ ਦਾ, ਮੇਰੇ ਹਿਸਾਬ ਦੇ ਨਾਲ ਜੇ ਹਿਸਾਬ ਨਾਲ ਮੈਂ ਵਧੀਆ ਤਰੀਕੇ ਨਾਲ ਟ੍ਰੇਡਿੰਗ ਹਮੇਸ਼ਾ ਕਰਦਾ ਆ, ਇਟ ਹੈਜ਼ ਟੂ ਸਟੇ ਅਬਵ 1000, ਠੀਕ ਹੈ। ਸੋ ਮਾਰਜਨ ਲੈਵਲ ਜਿਹੜਾ ਆ ਇਹਨੂੰ ਇਹਦੇ ਤੋਂ 1000 ਤੋਂ ਉੱਪਰ ਰਹਿਣਾ ਚਾਹੀਦਾ ਆ। ਜੇ 1000 ਤੋਂ ਥੱਲੇ ਡ੍ਰੌਪ ਹੁੰਦਾ ਯੂ ਨਾਟ ਗੋਇੰਗ ਟੂ ਓਪਨ ਐਨੀ ਮੋਰ ਟ੍ਰੇਡਸ। ਸੋ ਜਦੋਂ ਵੀ ਤੁਹਾਨੂੰ ਇਹ ਨਾ ਪਤਾ ਲੱਗੇ ਕਿ ਮੈਂ ਕਿੰਨੇ ਕੇ ਟ੍ਰੇਡ ਓਪਨ ਕਰ ਸਕਦਾ ਆਪਣੇ ਅਕਾਊਂਟ ਦੇ ਵਿੱਚ, ਕਿੰਨੇ ਸਾਈਜ਼ ਦੇ ਟ੍ਰੇਡ ਓਪਨ ਕਰ ਸਕਦਾ, ਸੋ ਜਦੋਂ ਇੱਕ ਟ੍ਰੇਡ ਓਪਨ ਕਰਨ ਤੋਂ ਬਾਅਦ ਤੁਹਾਡੇ ਕੋਲ ਜਿਹੜਾ ਮਾਰਜਨ ਲੈਵਲ ਆ 1000 ਤੋਂ ਥੱਲੇ ਡੈਪਿਆ, ਯੂ ਨਾਟ ਗੋਇੰਗ ਟੂ ਓਪਨ ਐਨੀ ਮੋਰ ਟ੍ਰੇਡ, ਠੀਕ ਹੈ। ਉਹ ਹਮੇਸ਼ਾ ਟ੍ਰੇਡ ਤੁਸੀਂ ਉਹਨੂੰ ਬੰਦ ਕਰ ਦੇਣਾ ਟ੍ਰੇਡ ਲੈਣ ਤੋਂ। ਸੋ ਜਿਹੜਾ ਟ੍ਰੇਡ ਚੱਲਦਾ ਆ ਯੂ ਨੀਡ ਟੂ ਵੇਟ ਫॉर दैट ਟ੍ਰੇਡ ਟੂ ਗਿਵ ਯੂ ਪ੍ਰੋਫਿਟ অর ਲਾਸ। ਸੋ ਇਸ ਕਰਕੇ ਹਮੇਸ਼ਾ ਇੰਪੋਰਟੈਂਟ ਹੁੰਦਾ ਆ ਤੁਹਾਡਾ ਪ੍ਰੋਫਿਟ ਤੇ ਲਾਸ ਉਹਦੇ ਵਿੱਚ ਤੈਅ ਕਰਨਾ ਕਿ ਕਿੰਨਾ ਪ੍ਰੋਫਿਟ ਲੈਣਾ ਹੈ ਤੇ ਕਿੰਨਾ ਮੈਂ ਲਾਸ ਲੈਣਾ ਹੈ, ਠੀਕ ਹੈ। ਸੋ ਬੈਲੈਂਸ $1000, ਇਕੁਇਟੀ ਜਿਹੜੀ ਆ 996 ਜਿਹੜੇ ਆ ਉਹ ਕੱਢ ਕੇ ਤੁਹਾਡਾ ਟੋਟਲ ਲਾਸ ਕਿੰਨਾ ਚੱਲ ਰਿਹਾ ਆ ਜਾਂ ਪ੍ਰੋਫਿਟ। ਜੇ ਪ੍ਰੋਫਿਟ ਚੱਲ ਰਿਹਾ ਤਾਂ ਇਹ ਪਲੱਸ ਹੋਏਗਾ, ਜੇ ਲਾਸ ਚੱਲ ਰਿਹਾ ਤੇ ਮਾਈਨਸ ਹੋਏਗਾ, ਠੀਕ ਹੈ। ਇਕੁਇਟੀ ਜਿਹੜੀ ਆ ਬੈਲੈਂਸ ਤੋਂ। ਮਾਰਜਨ ਜਿਹੜਾ ਆ ਮਾਰਜਨ ਦੇ ਵਿੱਚ ਜਦੋਂ ਅਸੀਂ 골ਡ ਬਾਏ ਕਰਨ ਜਾ ਰਹੇ ਹਾਂ, ਅਸੀਂ ਉਹ ਸ਼ਾਪ ਵਾਲੇ ਨੂੰ ਕਿਹਾ ਕਿ ਸਾਨੂੰ ਭਾਈ 10 ਗ੍ਰਾਮ 골ਡ ਦੇ ਦੇ, ਉਹਨੇ ਕਿਹਾ ਕਿ ਤੁਹਾਨੂੰ ਇਹ $10 ਜਾਂ ਮੈਨੂੰ $20 ਦੇਣੇ ਪੈਣੇ ਆ ਇਹ 골ਡ ਲੈਣ ਲਈ, ਕਿ ਮੈਂ ਮਤਲਬ ਮੈਂ ਕਿਰਾਏ ਤੇ ਲਿਆ ਉਹ 골ਡ ਉਹਨਾਂ ਚਿਰ। ਅਸੀਂ ਇਹ ਕਿਰਾਏ ਤੇ ਲੈ ਰਹੇ ਹਾਂ, ਰੈਂਟ ਤੇ ਲੈ ਰਹੇ ਹਾਂ 골ਡ, ਜੀਬੀਪੀ ਨਿਊਜ਼ੀਲੈਂਡ ਸਾਰਾ ਕੁਝ, ਤਾਂ ਅਸੀਂ ਉਹ ਰੈਂਟ ਤੇ ਇਸ ਕੌਨਫੀਡੈਂਸ ਨਾਲ ਰਹਿ ਰਹੇ ਹਾਂ ਕਿ ਇਹਦੀ ਪ੍ਰਾਈਸ ਵਧੂਗੀ, ਮੈਂ ਬਾਏ ਕੀਤਾ ਹੋਇਆ ਇਹਦੀ ਪ੍ਰਾਈਸ ਵਧੂਗੀ 골ਡ ਦੀ ਤਾਂ ਮੈਂ ਜ਼ਿਆਦਾ ਪੈਸੇ ਕਮਾਉਂਗਾ। ਅਸੀਂ ਉਹਨੂੰ ਕਿਹਾ ਕਿ ਤੂੰ ਓਕੇ, ਉਹਨੇ ਕਿਹਾ ਕਿ ਮੈਨੂੰ $20 ਦੇ ਦੇ ਰੈਂਟ ਤੇ ਲੈ ਜਾ ਇੰਨਾ 골ਡ,
ਸੋ ਮੈਂ $20 ਦੇ ਕੇ ਗੋਲਡ ਰੈਂਟ ਤੇ ਲੈ ਲਿਆ, ਉਹ $20 ਜਿਹੜੇ ਆ ਮੇਰੇ ਮਾਰਜਨ 'ਚ ਐਡ ਹੋ ਗਏ, ਠੀਕ ਹੈ। ਤੇ ਜਦੋਂ ਮੈਂ GBP ਨਿਊਜ਼ੀਲੈਂਡ ਗਿਆ ਟ੍ਰੇਡਿੰਗ ਕਰਨ, ਉਹਨੇ 11 ਪੌਂਡ 87 ਮੰਗੇ, ਮੈਂ ਉਹ 11 ਪੌਂਡ 87 ਉਹਨੂੰ ਦੇ ਦਿੱਤੇ, ਉਹਦੇ ਲਈ ਆਹ ਟ੍ਰੇਡ ਖੋਲ ਲਿਆ ਮੈਂ, ਠੀਕ ਆ। ਇਹ ਮੇਰੀ ਕਾਸਟ ਆ ਉਹ ਟ੍ਰੇਡ ਓਪਨ ਕਰਨ ਦੀ, ਠੀਕ ਹੈ। ਸੋ ਉਹ ਟ੍ਰੇਡ ਓਪਨ ਹੋਣ ਤੋਂ ਬਾਅਦ ਜਦੋਂ ਇਹ ਟ੍ਰੇਡ ਪ੍ਰੋਫਿਟ 'ਚ ਬੰਦ ਹੋ ਗਿਆ ਨਾ, ਆਹ ਜਦੋਂ ਟ੍ਰੇਡ $3 ਮਾਈਨਸ ਤੋਂ ਚੇਂਜ ਹੋ ਕੇ $6 ਹੋ ਗਿਆ ਤੇ ਮੈਂ ਬੰਦ ਕਰਤਾ, ਆਹ ਜਿਹੜਾ ਉਹਨਾਂ ਨੇ ਮੈਨੂੰ ਮਾਰਜਨ ਜਿਹੜਾ ਮੇਰਾ ਬਲੌਕ ਕੀਤਾ ਸੀ, ਇਹਨਾਂ ਨੇ ਮੈਨੂੰ ਵਾਪਸ ਐਡ ਕਰ ਦੇਣਾ, ਠੀਕ ਆ। ਤੇ ਪਲੱਸ ਮੇਰਾ ਪ੍ਰੋਫਿਟ ਉਹਦੇ 'ਚ ਐਡ ਹੋ ਜਾਣਾ। ਸੋ ਮੈਂ ਐਕਚੁਅਲੀ ਇਹ ਸਿਰਫ ਰੈਂਟ ਦੇ ਉੱਤੇ ਮੇਰੇ ਪੈਸੇ ਉਹਨਾਂ ਨੇ ਹੋਲਡ ਕੀਤੇ ਹੋਏ ਆ, ਜੇ ਮੈਂ ਲਾਸ ਕਰ ਗਿਆ, ਉਹ ਮੇਰਾ ਆਹ ਲਾਸ ਕੱਟ ਜਾਣਾ, ਇਹ ਪੈਸੇ ਮੇਰੇ ਵਾਪਸ ਟ੍ਰੇਡ ਦੇ ਵਿੱਚ ਆਏ ਨੇ। ਉਹ ਜਿੱਦਾਂ ਉਹਨਾਂ ਨੇ ਕਿ ਮੰਨ ਲਓ ਤੁਹਾਨੂੰ ਇੱਕ ਤਰ੍ਹਾਂ ਨਾਲ ਰੈਂਟ ਅਮਾਉਂਟ ਕਹਿੰਦੇ ਸਿਕਿਉਰਿਟੀ ਅਮਾਉਂਟ ਰੱਖੀ ਹੋਈ ਆ ਤੁਹਾਡੇ ਟ੍ਰੇਡ ਦੀ ਉਹ, ਠੀਕ ਹੈ। ਸੋ ਸਾਰਿਆਂ ਨੂੰ ਇੰਪੋਰਟੈਂਟ ਚੀਜ਼ ਜਿਹੜੀ ਅੰਡਰਸਟੈਂਡ ਕਰਨੀ ਆ ਫ੍ਰੀ ਮਾਰਜਨ ਤੇ ਮਾਰਜਨ ਪਰਸਨ ਲੈਵਲ। ਮਾਰਜਨ ਲੈਵਲ ਜਿਹੜਾ ਆ ਹਮੇਸ਼ਾ ਹੀ 1000 ਤੋਂ ਉੱਪਰ ਹੋਣਾ ਚਾਹੀਦਾ। ਜੇ ਤੁਹਾਡਾ ਅਕਾਊਂਟ 1000 ਤੋਂ ਥੱਲੇ ਰਹਿੰਦਾ ਆ ਕਨਸਟੈਂਟਲੀ, ਮੀਨਸ ਯੂ ਆਰ ਨਾਟ ਡੂਇੰਗ ਅ ਗੁੱਡ ਟ੍ਰੇਡਿੰਗ। ਯੂ ਨੀਡ ਟੂ ਮੇਕ ਸ਼ੋਰ ਤੁਹਾਡਾ ਜਿਹੜੀ ਲੀਵਰੇਜ ਆ ਉਹ ਐਜ਼ ਅ ਡਿਫੈਂਸ ਮੈਕੈਨਿਜ਼ਮ ਤੁਹਾਨੂੰ 1000% ਤੋਂ ਉੱਪਰ ਹੀ ਰੱਖ ਰਹੇ ਹਾਂ ਅਸੀਂ। 2000 ਰੱਖੋਗੇ ਬਾਹਲਾ ਹੀ ਵਧੀਆ ਆ, ਠੀਕ ਹੈ। ਜੇ ਤੁਹਾਡਾ ਅਕਾਊਂਟ ਵੱਡਾ ਆ, ਜੇ ਤੁਸੀਂ ਜਿੱਦਾਂ ਮੰਨ ਲਓ ਉਹ 'ਚ $5000 ਪਾਇਆ, $10000 ਪਾਇਆ, ਉਹਦੇ ਲਈ ਜਿੰਨਾ ਜ਼ਿਆਦਾ ਵੱਡਾ ਮਾਰਜਨ ਰੱਖੋਗੇ, ਜਿੰਨਾ ਵੱਡਾ ਅਕਾਊਂਟ ਆ, ਓਨੀ ਹੀ ਜ਼ਿਆਦਾ ਪ੍ਰੋਟੈਕਸ਼ਨ ਹੈ ਤੁਹਾਡੇ ਪੈਸੇ ਦੀ, ਠੀਕ ਹੈ। ਇਸ ਟੀਚਿਸ ਯੂ ਕਿ ਕਿੰਨਾ ਅਸੀਂ ਰਿਸਕ ਫ੍ਰੀ ਹੋ ਕੇ ਟ੍ਰੇਡ ਕਰਨਾ ਆ। ਜਿੱਦਾਂ ਵੱਡਾ ਮਾਰਜਨ ਰੱਖਾਂਗੇ ਓਨਾ ਹੀ ਘੱਟ ਰਿਸਕ ਰਹੇਗਾ, ਠੀਕ ਹੈ। ਸੋ ਰਿਸਕ ਹੁੰਦਾ ਕੀ ਆ, ਸੋ ਇਹਦੀ ਰਿਸਕ ਮੈਨੇਜਮੈਂਟ ਜਿਹੜੀ ਹੁੰਦੀ ਆ, ਇਟਸ ਅਬਾਊਟ ਓਪਨਿੰਗ ਅ ਪੋਜੀਸ਼ਨ ਦੈਟ ਇਜ਼ ਸੂਟੇਬਲ ਫॉर द ਬੈਲੈਂਸ, ਠੀਕ ਹੈ। ਸੋ ਸੋ ਰਿਸਕ ਜਿਹੜਾ ਮੈਨੇਜਮੈਂਟ ਆ ਇਟਸ ਅਬਾਊਟ ਓਪਨਿੰਗ ਪੋਜੀਸ਼ਨ ਦੈਟ ਆਰ ਸੂਟੇਬਲ ਫॉर द ਬੈਲੈਂਸ, ਠੀਕ ਹੈ। ਇਹ ਰਿਸਕ ਜਦੋਂ ਅਸੀਂ ਕੋਈ ਵੀ ਪੋਜੀਸ਼ਨ ਓਪਨ ਕਰਦੇ ਆ ਸਾਡੇ ਟ੍ਰੇਡਿੰਗ ਅਕਾਊਂਟ ਦੇ ਵਿੱਚ, ਉਹ ਜਿਹੜੀ ਆ ਪੋਜੀਸ਼ਨ ਆ ਉਹਨਾਂ ਚਿਰ ਜਦੋਂ ਪੋਜੀਸ਼ਨ ਓਪਨ ਹੁੰਦੀ ਆ ਸਾਡਾ ਰਿਸਕ ਸਟਾਰਟ ਹੋ ਜਾਂਦਾ ਉਸ ਪੋਜੀਸ਼ਨ ਨਾਲ, ਠੀਕ ਹੈ। ਸੋ ਵੈਨ ਯੂ ਡੋਂਟ ਹੈਵ ਐਨੀ ਪੋਜੀਸ਼ਨ ਓਪਨਡ, ਯੂ ਆਰ ਨਾਟ ਟੇਕਿੰਗ ਐਨੀ ਰਿਸਕ, ਠੀਕ ਹੈ। ਸੋ ਜਿੰਨਾ ਚਿਰ ਸਾਡੇ ਕੋਲ ਕੋਈ ਰਿਸਕ, ਸਾਡੀ ਕੋਈ ਪੋਜੀਸ਼ਨ ਓਪਨ ਨਹੀਂ ਟ੍ਰੇਡਿੰਗ ਅਕਾਊਂਟ ਦੇ ਵਿੱਚ, ਉਹਨਾਂ ਚਿਰ ਸਾਨੂੰ ਕੋਈ ਰਿਸਕ ਨਹੀਂ ਹੈਗਾ। ਸਾਡਾ ਕੋਈ ਮਾਰਜਨ ਲੈਵਲ ਰੀਡਿੰਗ ਨਹੀਂ ਹੈਗੀ, ਸਾਡਾ ਕੁਛ ਨਹੀਂ, ਕਿਉਂਕਿ ਸਾਡਾ ਅਕਾਊਂਟ ਬਿਲਕੁਲ ਅਨਟੱਚ ਆ। The moment in which you open a position depending on your capital and the position you are taking, ਠੀਕ ਹੈ। ਸੋ ਜੇ ਇਸ ਮੂਵਮੈਂਟ ਦੇ ਵਿੱਚ ਤੁਸੀਂ ਓਪਨ ਜਦੋਂ ਤੁਸੀਂ ਓਪਨ ਕਰਦੇ ਆ ਪੋਜੀਸ਼ਨ, ਉਸੇ ਵੇਲੇ ਤੁਹਾਡਾ ਜਿਹੜਾ ਰਿਸਕ ਆ ਉਹ ਸਟਾਰਟ ਹੋ ਜਾਂਦਾ, ਕਿਉਂਕਿ ਉਹ ਤੁਹਾਡਾ ਮਾਰਜਨ ਜਿਹੜਾ ਆ ਲਾਸ, ਜਿਹੜਾ ਮਾਰਜਨ ਜਿਹੜਾ ਸਾਡੇ ਅਕਾਊਂਟ ਦੇ ਵਿੱਚ ਆ ਉਹ ਯੂਜ਼ ਕਰਨਾ ਪੈਂਦਾ। ਸੋ ਤੁਹਾਡਾ ਰਿਸਕ ਸਟਾਰਟ ਹੋ ਗਿਆ ਐਜ਼ ਸੂਨ ਐਜ਼ ਯੂ ਓਪਨ ਅ ਟ੍ਰੇਡ। ਇਫ ਯੂ ਓਪਨ ਅਨਦਰ ਪੋਜੀਸ਼ਨ, ਜੇ ਤੁਸੀਂ ਇੱਕ ਟ੍ਰੇਡ ਤੋਂ ਬਾਅਦ ਦੂਜਾ ਟ੍ਰੇਡ ਓਪਨ ਕਰਦੇ ਆ, ਉਹਦੇ ਨਾਲ ਜਿਹੜਾ ਰਿਸਕ ਆ ਉਹ ਵੱਧ ਜਾਣਾ ਹੁਣ ਹੋਰ। ਸੋ ਰਿਸਕ ਇਜ਼ ਇਨਕਰੀਜ਼ਡ, ਮਾਰਜਨ ਲੈਵਲ ਵਿਲ ਡ੍ਰੌਪ। ਸੋ ਜਿੱਦਾਂ ਇਹਦਾ ਆਪਾਂ ਜਿੱਦਾਂ ਇਹਦਾ ਆਪਾਂ ਟ੍ਰੇਡ ਓਪਨ ਕਰੀ ਜਾਣੇ ਆ ਨਾ ਇੱਥੇ ਇੱਥੇ, ਸੋ ਉਦਾਂ ਜਿਹੜਾ ਸਾਡਾ ਮਾਰਜਨ ਲੈਵਲ ਆ ਵਧੀ ਜਾਣਾ ਆ, ਤੇ ਸੌਰੀ ਮਾਰਜਨ ਵਧੀ ਜਾਣਾ ਆ ਤੇ ਮਾਰਜਨ ਲੈਵਲ ਡ੍ਰੌਪ ਹੋ ਜਾਣਾ। ਮਤਲਬ ਜਦੋਂ ਟ੍ਰੇਡ ਓਪਨ ਕਰੀ ਜਾਣੇ ਆ, ਜਿੰਨਾ ਉਹ ਟ੍ਰੇਡ ਓਪਨ ਕਰਨ ਤੇ ਸਾਡਾ ਖਰਚਾ ਆਇਆ ਆ, ਜਿਹੜੀ ਉਹਨਾਂ ਨੇ ਸਿਕਿਉਰਿਟੀ ਰੱਖੀ ਸਾਡੇ ਤੋਂ, ਉਹ ਜਿਹੜੀ ਆ ਉਹ ਜਿਹੜੀ ਸਾਡੀ ਮਾਰਜਨ ਲੈਵਲ ਪਰਸੈਂਟੇਜ ਆ, ਉਹ ਸਾਡੇ ਟੋਟਲ ਮਾਰਜਨ ਲੈਵਲ ਡ੍ਰੌਪ ਹੋ ਜਾਣਾ, ਕਿਉਂਕਿ ਇਹ ਜਿਹੜੀ ਆ ਮਾਈਨਸ ਹੋ ਜਾਣੀ ਸਾਡੇ ਬੈਲੈਂਸ ਦੇ ਵਿੱਚ, ਠੀਕ ਹੈ। ਸੋ ਇਸ ਕਰਕੇ ਸਾਰਿਆਂ ਨੂੰ ਇੰਪੋਰਟੈਂਟ ਫੈਕਟਰ ਜਿਹੜਾ ਕਨਸੈਂਟਰੇਸ਼ਨ ਆ ਇਸ ਲੈਵਲ ਤੇ ਹੋਣਾ ਚਾਹੀਦਾ, ਮਾਰਜਨ ਲੈਵਲ। ਜਿੰਨੇ ਟ੍ਰੇਡ ਖੋਲੀ ਜਾਣੇ ਆ, ਜਿਵੇਂ ਇੱਥੇ ਇੱਕ ਹੋਰ ਟ੍ਰੇਡ ਖੋਲੂਗਾ, ਇਹ 3000 ਤੋਂ ਘੱਟ ਕੇ 2000 ਵੀ ਹੋ ਸਕਦਾ, 1000 ਵੀ ਹੋ ਸਕਦਾ। ਸੋ ਇਸ ਕਰਕੇ ਜਦੋਂ ਵੀ ਤੁਸੀਂ ਆਖਰੀ ਟ੍ਰੇਡ ਓਪਨ ਕਰਨਾ ਆ, ਸਾਰਿਆਂ ਨੂੰ ਪਹਿਲਾਂ ਤੁਸੀਂ ਇਹ ਦੇਖਣਾ ਕਿ ਤੁਹਾਡਾ ਮਾਰਜਨ ਲੈਵਲ ਕਿੰਨਾ ਪਿਆ ਹਲੇ। ਸੋ ਰਿਸਕ ਜਿਹੜਾ ਆ ਬਹੁਤ ਇੰਪੋਰਟੈਂਟ ਆ, ਇਹਨੂੰ ਕੈਲਕੂਲੇਟ ਕਰਨਾ ਬਿਫੋਰ ਐਵਰੀ ਸਿੰਗਲ ਟ੍ਰੇਡ, ਠੀਕ ਹੈ। ਸੋ ਇਫ ਯੂ ਹੈਵ ਓਪਨ ਫਿਊ ਪੋਜੀਸ਼ਨਸ, ਜੇ ਤੁਸੀਂ ਆਲਰੇਡੀ ਪੋਜੀਸ਼ਨਾਂ ਤੁਹਾਡੇ ਟ੍ਰੇਡਸ ਓਪਨ ਆ ਤੇ ਤੁਸੀਂ ਉਹਨਾਂ ਚੋਂ ਇੱਕ ਬੰਦ ਕਰ ਦਿੱਤੀ ਆ ਪੋਜੀਸ਼ਨ, ਪ੍ਰੋਫਿਟ ਦੇ ਵਿੱਚ ਜਾਂ ਲਾਸ ਦੇ ਵਿੱਚ ਜੋ ਵੀ ਆ, ਪਰ ਸੋ ਉਹਦੇ ਨਾਲ ਕੀ ਹੁੰਦਾ ਕਿ ਜਿਹੜਾ ਐਕਸਪੋਜ਼ਰ ਆ ਤੁਹਾਡਾ ਰਿਸਕ ਦੇ ਵਿੱਚ ਉਹ ਘਟ ਜਾਏਗਾ, ਤੇ ਤੁਹਾਡਾ ਜਿਹੜਾ ਮਾਰਜਨ ਲੈਵਲ ਆ ਉਹ ਵੱਧ ਜਾਏਗਾ ਜੇ ਪ੍ਰੋਫਿਟ 'ਚ ਬੰਦ ਕਰਦੇ ਆ। ਜੇ ਘਾਟੇ 'ਚ ਬੰਦ ਕਰਦੇ ਆ ਦੈਨ ਯੋਰ ਰਿਸਕ ਇਜ਼ ਸਟਿਲ ਸੇਮ, ਬਿਕੋਜ਼ ਸਾਡੇ ਬਾਕੀ ਟ੍ਰੇਡ ਵੀ ਜਿਹੜੇ ਘਾਟੇ ਚੱਲ ਰਹੇ ਆ, ਤੁਸੀਂ ਇੱਕ ਘਾਟੇ ਵਾਲਾ ਟ੍ਰੇਡ ਬੰਦ ਕਰ ਦਿੱਤਾ। ਸੋ ਇਸ ਕਰਕੇ ਬਹੁਤ ਇੰਪੋਰਟੈਂਟ ਆ ਟੂ ਅੰਡਰਸਟੈਂਡ ਕਿ ਜਦੋਂ ਵੀ ਤੁਸੀਂ ਰਿਸਕ ਕੈਲਕੂਲੇਟ ਕਰ ਰਹੇ ਆ, every time you close the position your risk will decrease, ਜਦੋਂ ਤੁਸੀਂ ਪੋਜੀਸ਼ਨ ਓਪਨ ਕਰਦੇ ਆ ਰਿਸਕ will increase।
ਸੋ ਇਸ ਤੋਂ ਚੀਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਮਾਰਜਨ ਲੈਵਲ ਇਜ਼ ਡ੍ਰੋਪਿੰਗ, ਦ ਰਿਸਕ ਇਜ਼ ਗੈਟਿੰਗ ਹਾਇਰ। ਸੋ ਜਦੋਂ ਮਾਰਜਨ ਦਾ ਲੈਵਲ ਜਿਹੜਾ ਆ ਉਹ ਡ੍ਰੌਪ ਹੁੰਦਾ ਹੈ, ਘਟਦਾ ਪਿਆ ਆ, ਰਿਸਕ ਜ਼ਿਆਦਾ ਆ, ਮਾਰਜਨ ਦਾ ਲੈਵਲ ਵੱਧ ਰਿਹਾ ਆ, ਰਿਸਕ ਘਟ ਰਿਹਾ ਆ। ਸੋ ਇਹ ਚੀਜ਼ ਬਹੁਤ ਹੀ ਇੰਪੋਰਟੈਂਟ ਆ ਦਿਮਾਗ ਦੇ ਵਿੱਚ ਤੁਹਾਡੇ ਘਰ ਕਰਨੀ, ਕਿ ਮਾਰਜਨ ਲੈਵਲ ਨੂੰ ਹਰ ਵੇਲੇ ਅਸੀਂ ਚੈੱਕ ਕਰਦੇ ਰਹਿਣਾ ਪੈਣਾ, every time you open a trade or close a trade। ठीक है, so following the following margin levels are valid only in case you are using proper diversification strategy। ठीक है, so ਇਹ ਹੁੰਦਾ ਹੈ ਜਦੋਂ ਤੁਸੀਂ ਜਦੋਂ ਵੀ ਤੁਸੀਂ diversification strategy use ਕਰਦੇ ਆ ਜਿੱਥੇ ਘੱਟੋ ਘੱਟ 6 ਟ੍ਰੇਡ ਹੋਣ ਤੇ ਉਹ 6 ਟ੍ਰੇਡ ਹੀ ਸੇਮ ਕਰੰਸੀ ਦੇ ਨਾ ਹੋਣ, ਮਤਲਬ ਦੋ ਟ੍ਰੇਡ ਤੋਂ ਜ਼ਿਆਦਾ ਇੱਕ ਕਰੰਸੀ ਇਨਵੋਲਵ ਨਾ ਹੋਵੇ, ਜਿੱਦਾਂ USD JPY ਹੋ ਗਿਆ, ਯੂਰੋ USD ਹੋ ਗਿਆ, ਫਿਰ ਤੀਜਾ ਟ੍ਰੇਡ ਜਿਹੜਾ ਹੋ ਗਿਆ ਆ GBP ਯੂਰੋ GBP ਹੋ ਗਿਆ, ਚੌਥਾ ਟ੍ਰੇਡ ਆ ਜਿਹੜਾ GBP CAD ਹੋ ਗਿਆ, ਪੰਜਵਾਂ ਟ੍ਰੇਡ ਹੈ ਜਿਹੜਾ ਉਹ AUD NZD ਹੋ ਗਿਆ, ਛੇਵਾਂ ਟ੍ਰੇਡ ਆ CAD JPY ਜਾਂ CAD CHF ਹੋ ਗਿਆ। ਸੋ ਡਿਫਰੈਂਟ ਟ੍ਰੇਡ ਲੈਵਲ ਹੁੰਦੇ, ਸੋ ਤੁਹਾਡੀ ਉਹ ਡਿਵਰਸੀਫਾਈ ਹੋ ਜਾਂਦਾ, ਉਹਦੇ ਨਾਲ ਤੁਹਾਡਾ ਅਕਾਊਂਟ ਦਾ ਰਿਸਕ ਘੱਟ ਰਹਿੰਦਾ ਹੈ ਜਿੰਨੇ ਤੁਸੀਂ ਜ਼ਿਆਦਾ ਡਿਫਰੈਂਟ ਕਰੰਸੀਆਂ ਦੇ ਟ੍ਰੇਡ ਕਰਦੇ ਆ। ਜੇ ਇੱਕੋ ਕਰੰਸੀ ਨੂੰ ਤੁਸੀਂ ਟ੍ਰੇਡ ਕਰੀ ਜਾਓਗੇ ਉਹਦੇ ਨਾਲ ਵੀ ਰਿਸਕ ਵੱਧਦਾ ਆ, ਕਿਉਂਕਿ ਉਹਦੇ ਨਾਲ ਕੀ ਹੁੰਦਾ ਆ ਕਿ ਇੱਕੋ ਕਰੰਸੀ ਦੇ ਇੱਕ ਕੰਟਰੀ ਦੇ ਵਿੱਚ ਜੇ ਕੁਝ ਰੋਂਗ ਹੋ ਗਿਆ ਤਾਂ ਇਟ ਕੈਨ ਡ੍ਰੌਪ ਆਲ ਯੋਰ ਟ੍ਰੇਡਸ ਗੋ ਐਂਡ ਦੈਨ ਤੁਹਾਡਾ ਘਾਟਾ ਜਿਹੜਾ ਆ ਵੱਧ ਜਾਣਾ। ਠੀਕ ਹੈ, ਸੋ ਪ੍ਰੋਪਰ ਡਿਵਰਸੀਫਿਕੇਸ਼ਨ ਜਿਹੜੀ ਆ ਉਹਦੇ ਨਾਲ ਵੀ ਤੁਹਾਡਾ ਰਿਸਕ ਜਿਹੜਾ ਉਹ ਡ੍ਰੌਪ ਹੋ ਜਾਂਦਾ ਆ। ਸੋ ਰਿਸਕ ਮੈਨੇਜਮੈਂਟ, ਸੋ ਮਾਰਜਨ ਲੈਵਲ ਜਿਹੜਾ 800 ਤੋਂ 1000 ਹੋਵੇ ਉਹਨੂੰ ਸਾਦੇ ਗੋਲਡਨ ਜ਼ੋਨ, ਮਤਲਬ ਇਹ ਕੰਸੀਡਰ ਕੀਤਾ ਹੁੰਦਾ ਕਿ ਪਰਫੈਕਟ ਮਿਡਲ ਡਿਵਰਸੀਫਿਕੇਸ਼ਨ ਸਟ੍ਰੈਟਜੀ ਆ। ਸੋ ਇਸ ਵਧੀਆ ਡਿਵਰਸੀਫਾਈਡ ਟ੍ਰੇਡ ਕਰਦੇ ਆ, ਤੁਹਾਡਾ ਜਿਹੜਾ ਮਾਰਜਨ ਜਿਹੜਾ 800 ਤੋਂ 1000 ਆ, ਮਤਲਬ ਆਈ ਆਲਵੇਸ ਸੇ ਨਾਟ ਇਵਨ 800 ਤੋਂ 1000, 1000 ਤੋਂ ਵੀ ਉੱਪਰ, 1000 ਤੋਂ ਉੱਪਰ ਹੀ ਰਹਿਣਾ ਚਾਹੀਦਾ ਹਮੇਸ਼ਾ। ਠੀਕ ਹੈ, ਸੋ ਤੁਸੀਂ ਹੱਲੇ ਵੀ ਗੁੱਡ ਸੇਫਟੀ ਬੈਕਅਪ ਆਪਣੇ ਅਕਾਊਂਟ ਦੇ ਲਈ ਛੱਡ ਰਹੇ ਆ। ਜੇ ਮਾਰਜਨ ਲੈਵਲ 5000 ਤੋਂ ਉੱਪਰ ਆ, ਉਹ ਪਿਓਰ ਵੇਸਟ ਆਫ ਟ੍ਰੇਡਿੰਗ ਪਾਵਰ ਹੁੰਦਾ, ਮਤਲਬ ਕਿ ਬਹੁਤ ਸਾਰਾ ਤੁਸੀਂ ਜਿਹੜਾ ਲੀਵਰੇਜ ਹੈ ਜਾਂ ਬਹੁਤ ਸਾਰੇ ਜਿਹੜਾ ਤੁਹਾਡਾ ਤੁਸੀਂ ਡਿਪੋਜ਼ਿਟ ਕੀਤਾ ਹੋਇਆ ਆਪਣੇ ਅਕਾਊਂਟ ਦੇ ਵਿੱਚ, ਤੁਸੀਂ ਉਹਨੂੰ ਕੰਪਲੀਟਲੀ ਯੂਜ਼ ਨਹੀਂ ਕਰ ਰਹੇ, ਤੁਸੀਂ ਉਹਨੂੰ ਯੂਟਿਲਾਈਜ਼ ਨਹੀਂ ਕਰ ਰਹੇ। ਸੋ ਮੋਸਟਲੀ ਇਟਸ ਓਕੇ ਟੂ ਕੀਪ ਇਟ ਐਜ਼ ਅ ਬੈਕਅਪ, ਕੋਈ ਨੁਕਸਾਨ ਨਹੀਂ ਹੁੰਦਾ, ਪਰ ਇਟਸ ਜਸਟ ਵੀ ਆਲਵੇਸ ਸੇ ਕਿ ਯੂ ਕੈਨ ਸਟਿਲ ਯੂਜ਼, ਯੂ ਕੈਨ ਸਟਿਲ ਓਪਨ ਸਮ ਮੋਰ ਟ੍ਰੇਡਸ, ਯੂ ਕੈਨ ਸਟਿਲ ਯੂਟਿਲਾਈਜ਼ ਦ ਟ੍ਰੇਡਿੰਗ ਪਾਵਰ। ਮਾਰਜਨ ਲੈਵਲ ਬਿਲੋ 300, ਜੇ ਮਾਰਜਨ ਲੈਵਲ 300 ਤੋਂ ਘਟ ਜਾਂਦਾ ਆ ਤਾਂ ਮਤਲਬ ਇਸ ਕਾਲਡ ਡੇਂਜਰਸ। ਇਫ ਮਾਰਜਨ ਲੈਵਲ ਗੋਸ ਬਿਲੋ 100%, ਸੋ 300% ਮਤਲਬ ਜਦੋਂ ਚਲੇ ਗਿਆ ਤੁਸੀਂ ਸੋਚਣ ਲੱਗ ਪੈਣਾ ਕਿ ਹੁਣ ਮੇਰਾ ਅਕਾਊਂਟ ਡੇਂਜਰ ਦੇ ਵਿੱਚ ਆ। ਜਦੋਂ 100% ਤੋਂ ਵੀ ਚਲੇ ਗਿਆ, ਇਟਸ ਵੈਰੀ ਡੇਂਜਰਸ ਲੈਵਲ, ਮਤਲਬ ਤੁਹਾਡਾ ਅਕਾਊਂਟ ਦੇ ਵਿੱਚ ਸਾਰੇ ਹੀ ਟ੍ਰੇਡਸ ਮੋਸਟਲੀ ਲਾਸ ਦੇ ਵਿੱਚ ਹੋਊਗੇ ਜਦੋਂ ਇਸ ਲੈਵਲ ਦੇ ਉੱਤੇ ਤੁਹਾਡਾ ਅਕਾਊਂਟ ਚਲੇ ਗਿਆ, ਜਾਂ ਤੁਸੀਂ ਕਨਸਟੈਂਟਲੀ ਟ੍ਰੇਡ ਓਪਨ ਕਰੀ ਜਾ ਰਹੇ ਹੋ ਬਿਨਾਂ ਕੁਝ ਸੋਚੇ ਸਮਝੇ ਕਿ ਤੁਹਾਡਾ ਮਾਰਜਨ ਲੈਵਲ ਘਟ ਰਿਹਾ ਤੇ ਤੁਹਾਡਾ ਉਹਦੇ ਨਾਲ ਟ੍ਰੇਡ ਓਪਨ ਬਾਰ-ਬਾਰ ਟ੍ਰੇਡ ਓਪਨ ਕਰੀ ਜਾਓਗੇ, ਮਾਰਜਨ ਲੈਵਲ ਘਟੀ ਜਾਣਾ। ਸੋ 100 ਲੈਵਲ ਪਰਸੈਂਟ ਤੱਕ ਪਹੁੰਚਣ ਦਾ ਮਤਲਬ ਹੁੰਦਾ ਕਿ ਡੇਂਜਰਸ। ठीक है, so the problem is that every daily movement can put you at risk in few trades go against you at this stage। so ਜੇ ਹੁਣ ਕੋਈ ਵੀ ਮਾਰਕੀਟ ਦੇ ਵਿੱਚ ਵੋਲੇਟਿਲਿਟੀ ਹੋ ਜਾਂਦੀ ਹੈ, ਵੋਲੇਟਿਲਿਟੀ ਦਾ ਮਤਲਬ ਜਦੋਂ ਮਾਰਕੀਟ ਇੱਕਦਮ ਹੀ ਸਡਨਲੀ ਮੂਵ ਹੁੰਦੀ ਹੈ ਕਿਸੇ ਇਫੈਕਟ ਇਵੈਂਟ ਦੇ ਇਫੈਕਟ ਕਰਕੇ, ਜਦੋਂ ਹੁਣ ਅਮਰੀਕਾ ਦੇ ਵਿੱਚ ਇੰਟਰਸਟ ਰੇਟ ਵੱਧ ਗਿਆ, ਉਹਨੇ ਮਾਰਕੀਟ ਇੱਕਦਮ ਹੀ ਮੂਵ ਕਰਨੀ ਹੈ, ਜਿਹਨੂੰ ਕਹਿੰਦੇ ਵੋਲੇਟਿਲਿਟੀ, ਮਤਲਬ ਫਿਊ ਸੈਕਿੰਡਸ ਦੇ ਵਿੱਚ ਮਾਰਕੀਟ ਦੀਆਂ ਕੈਂਡਲਸ ਹਿਊਜਲੀ ਮੂਵਸ। ਅਮਰੀਕਾ ਨੇ ਇੰਟਰਸਟ ਰੇਟ ਘਟਾਤਾ, ਉਦੋਂ ਵੋਲੇਟਿਲਿਟੀ ਆਉਣੀ ਆ। ਜਦੋਂ ਵੀ investing.com ਦੇ ਉੱਤੇ ਜਾਂਦੇ ਆ ਤੁਸੀਂ, ਇਵੈਂਟਸ ਕੈਲੰਡਰ ਦੇ ਵਿੱਚ ਜਾਂਦੇ ਆ, ਇਕਨੋਮਿਕ ਇਵੈਂਟਸ ਦੇ ਵਿੱਚ, ਉਹਦੇ ਵਿੱਚ ਜਾ ਕੇ ਇਹ ਦੇਖਣਾ ਆ ਕਿ ਜਿਹੜਾ 3 ਸਟਾਰ ਇਵੈਂਟ ਹੁੰਦੇ ਆ, 3 ਬੁਲਸ ਬਣੇ ਹੁੰਦੇ ਉਹਨਾਂ ਦੇ ਮੋਰੇ, ਉਹ ਜਿਹੜੇ ਇਵੈਂਟ ਹੁੰਦੇ ਆ ਉਹ ਸਾਰਿਆਂ ਨੂੰ ਜ਼ਿਆਦਾ ਅਫੈਕਟ ਕਰਦੇ ਆ, ਪਰ ਜਦੋਂ ਉਹ ਇਵੈਂਟ ਹੁੰਦੇ ਆ ਮੋਸਟ ਆਫ ਟਾਈਮ ਮਾਰਕੀਟ ਵੋਲੇਟਾਈਲ ਹੋ ਜਾਂਦੀ ਆ ਉਸ ਟਾਈਮ ਦੇ ਉੱਤੇ। ਸੋ ਜਦੋਂ ਮਾਰਜਨ ਕਾਲ 100 ਤੇ ਥੱਲੇ ਚਲ ਜਾਂਦੇ ਆ, ਠੀਕ ਆ, ਸੋ ਦਿਸ ਇੰਡੀਕੇਟਰ ਵੈਰੀ ਹਾਈ ਰਿਸਕ, ਬਹੁਤ ਹਾਈ ਰਿਸਕ ਹੁੰਦਾ ਇਹਦਾ ਮਤਲਬ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਅਕਾਊਂਟ ਬੰਦ ਹੋ ਜਾਣਾ ਜਾਂ ਕੁਝ ਵੀ ਆ, ਹਨਾ। ਸੋ ਇਹਦਾ ਮਤਲਬ ਹੱਲੇ ਵੀ ਤੁਸੀਂ ਇਹਨੂੰ ਰਿਕਵਰ ਕਰ ਸਕਦੇ ਆ। ਸੋ ਰਿਕਵਰ ਕਿੱਦਾਂ ਕਰ ਸਕਦੇ ਆ? ਜਿੰਨੇ ਵੀ ਪ੍ਰੋਫਿਟ ਵਾਲੇ ਟ੍ਰੇਡਸ ਆ ਉਹਨਾਂ ਨੂੰ ਬੰਦ ਕਰ ਦੇਣਾ ਆ, ਘਾਟੇ ਵਾਲੇ ਟ੍ਰੇਡਸ ਨੂੰ ਨਹੀਂ ਬੰਦ ਕਰਨਾ, ਕਿਉਂਕਿ ਘਾਟੇ ਵਾਲੇ ਟ੍ਰੇਡਸ ਨੂੰ ਸਾਨੂੰ ਕੋਈ ਬੈਨੀਫਿਟ ਨਹੀਂ ਦੇਣਾ। ਸੋ ਜਿੰਨੇ ਵੀ ਪ੍ਰੋਫਿਟ ਵਾਲੇ ਟ੍ਰੇਡਸ ਆ ਪਹਿਲਾਂ ਉਹਨਾਂ ਨੂੰ ਬੰਦ ਕਰਨਾ ਹੈ, ਫਿਰ ਜਦੋਂ ਦੁਬਾਰਾ ਫਿਰ ਤੁਹਾਨੂੰ ਲੱਗਦਾ ਕਿ ਹੁਣ ਥੋੜੇ ਚਿਰ ਬਾਅਦ ਇਹ ਅਕਾਊਂਟ ਲੈਵਲ ਫਿਰ 100% ਚਲ ਗਿਆ, ਦੈਨ ਯੂ ਕੈਨ ਸਟਾਰਟ ਕਲੋਜ਼ਿੰਗ ਦੋਸ ਟ੍ਰੇਡ ਜਿਹੜੇ ਘਾਟੇ ਵਾਲੇ ਆ, ਜਿਹੜੇ ਲੋਐਸਟ ਲਾਸ ਦੇ ਰਹੇ ਆ, ਵੱਡੇ ਲਾਸ ਵਾਲੇ ਨਹੀਂ, ਕਿਉਂਕਿ ਵੱਡੇ ਲਾਸ ਵਾਲੇ ਟ੍ਰੇਡ ਬੰਦ ਕਰੋਗੇ ਤਾਂ ਯੂ ਜਸਟ ਗੋਨ, ਯੂ ਨੋ ਹੈਲਪਿੰਗ ਯੂਰ ਅਕਾਊਂਟ ਐਟ ਆਲ। ਸੋ
ਮੇਕ ਸ਼ੋਰ ਕਰਨਾ ਹੈ ਕਿ ਪ੍ਰੋਪਰਲੀ ਡਿਵਰਸਿਫਾਈਡ ਹੈ ਯੂਰ ਟ੍ਰੇਡਿੰਗ, ਤੁਹਾਡੇ ਕੋਲ ਡਿਫਰੈਂਟ ਪੇਸ ਦੀ ਟ੍ਰੇਡਿੰਗ ਕਰ ਰਹੇ ਹਾਂ ਅਸੀਂ। ਤੁਹਾਡੇ ਜਿਹੜਾ ਪੋਜੀਸ਼ਨਸ ਆ, ਮਾਰਜਨ ਲੈਵਲ ਆ, ਉਹ ਹਮੇਸ਼ਾ 1000 ਤੋਂ ਉੱਪਰ ਰਹਿੰਦਾ ਆ। ਜਦੋਂ 100 ਤੇ ਆ ਗਿਆ, ਦਿਸ ਇਜ਼ ਯੂ ਹੈਵ ਟੂ ਕੀਪ ਦ ਸਟੈਪਸ, ਯੂ ਹੈਵ ਟੇਕ ਸਟਾਰਟ ਟੇਕਿੰਗ ਦ ਐਕਸ਼ਨ ਬੇਸਿਕਲੀ। ਜਦੋਂ 70% ਤੇ ਰਹਿ ਗਿਆ ਮਾਰਜਨ ਲੈਵਲ, ਜਦੋਂ 70% ਤੇ ਮਾਰਜਨ ਲੈਵਲ ਰਹਿ ਗਿਆ, ਉਦੋਂ ਤੁਹਾਨੂੰ ਈਮੇਲ ਆਉਣੀ ਆ, ਜੋ ਮਾਰਜਨ ਲੈਵਲ ਇਜ਼ ਬਿਲੋ। ਤੁਹਾਨੂੰ ਹਰੇਕ ਬ੍ਰੋਕਰ ਜਿਹੜਾ ਆ ਉਹ 70% ਦੇ ਤੋਂ ਤੁਹਾਨੂੰ ਈਮੇਲ ਕਰਦਾ ਕਿ ਤੁਹਾਨੂੰ ਜਾਂ ਤਾਂ ਡਿਪੋਜ਼ਿਟ ਕਰਨਾ ਪੈਣਾ ਤੁਹਾਡੇ ਅਕਾਊਂਟ ਦੇ ਵਿੱਚ, ਜਾਂ ਤੁਹਾਨੂੰ ਆਪਣੇ ਟ੍ਰੇਡ ਕਲੋਜ਼ ਕਰਨੇ ਪੈਣੇ ਆ ਟੂ ਕੀਪ ਦ ਮਾਰਜਨ ਲੈਵਲ ਹਾਇਰ ਦੈਨ 70%। ਪਰ ਜੇ ਉਹ ਮਾਰਜਨ ਲੈਵਲ 30% ਤੇ ਚਲ ਜਾਂਦਾ, ਸੋ ਨਾਓ ਦਿਸ ਇਜ਼ ਵੇਅਰ ਇਟ ਗੈਟ ਆਲ ਸਟ੍ਰੈਚ। ਜਦੋਂ ਮਾਰਜਨ ਲੈਵਲ 30% ਤੋਂ ਥੱਲੇ ਚਲ ਜਾਂਦਾ ਆ, ਤੁਹਾਡੇ ਅਕਾਊਂਟ ਜਿਹੜੇ ਜਿੰਨੇ ਵੀ ਟ੍ਰੇਡ ਖੁੱਲੇ ਹੋਏ ਆ ਨਾ, ਉਹ ਆਪਣੇ ਆਪ ਬੰਦ ਹੋਣੇ ਸ਼ੁਰੂ ਹੋ ਜਾਣੇ ਆ। ਮਤਲਬ ਇਦੋਂ ਇਹਨੂੰ ਕਹਿੰਦੇ ਲਿਕੁਇਡਿਟੀ, ਬੈਂਕਰਪਸੀ ਹੋਣੀ ਤੁਹਾਡੇ ਅਕਾਊਂਟ ਦੇ ਵਿੱਚ। ਸੋ ਇਸੇ ਕਰਕੇ ਜਦੋਂ ਵੀ ਤੁਸੀਂ ਟ੍ਰੇਡਿੰਗ ਲੈਂਦੇ ਆ, ਕੋਈ ਵੀ ਟ੍ਰੇਡ ਲੈਂਦੇ ਆ, ਉਹਦੀ ਰਿਸਕ ਮੈਨੇਜਮੈਂਟ ਕਰਨੀ ਕਿਉਂ ਜ਼ਰੂਰੀ ਆ ਕਿ ਉਹ ਜਿਹੜਾ ਟ੍ਰੇਡ ਆ, ਉਹ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ ਤੁਹਾਡੇ ਅਕਾਊਂਟ ਨੂੰ ਇਸ ਲੈਵਲ ਤੇ ਨਾ ਲੈ ਕੇ ਜਾਵੇ। ਕਿਉਂਕਿ ਜਦੋਂ ਵੀ ਉਹ ਟ੍ਰੇਡ 30% ਲੈ ਕੇ ਜਾ ਗਿਆ, ਸੋ ਇਹ ਉਸ ਉਹਦੇ ਵਿੱਚ ਤੁਹਾਡੇ ਜਿਹੜੇ ਟ੍ਰੇਡ ਆ, ਉਹ ਇੱਕ ਇੱਕ ਕਰਕੇ ਜਿਹੜੇ ਆ ਬੰਦ ਹੋਣੇ ਸ਼ੁਰੂ ਹੋ ਜਾਣਗੇ। ਠੀਕ ਹੈ, if your margin goes below 30%, the loss has become nearly as big as your capital। ਸੋ 30% ਜਿਹੜਾ ਆ, ਉਹ ਤੁਹਾਡੀ ਐਕਚੁਅਲੀ ਕੈਪੀਟਲ ਆ, ਤੁਸੀਂ ਜਿੰਨਾ ਡਿਪੋਜ਼ਿਟ ਕਰਾਇਆ। ਸੋ ਤੁਹਾਡਾ ਜਿਹੜਾ ਲਾਸ ਆ, ਹੁਣ ਉਹ ਤੁਹਾਡੀ ਸਾਰੀ ਕੈਪੀਟਲ ਖਾ ਚੁੱਕਾ ਆ। ਸੋ ਤੁਸੀਂ ਕਿਉਂਕਿ ਹੁਣ ਇਹ ਤੋਂ ਜ਼ਿਆਦਾ ਲੂਜ਼ ਨਹੀਂ ਕਰ ਸਕਦੇ, ਸੋ ਨੈਗੇਟਿਵ ਟ੍ਰੇਡ ਵਿਲ ਸਟਾਰਟ ਔਨ ਦੇਅਰ ਓਨ। ਸੋ ਜਿਹੜੇ ਘਾਟੇ ਵਾਲੇ ਟ੍ਰੇਡ ਆ, ਜਿਹੜੇ ਸਾਰਿਆਂ ਤੋਂ ਜ਼ਿਆਦਾ ਘਾਟਾ ਦੇ ਰਹੇ ਆ ਤੁਹਾਨੂੰ, ਉਹ ਪਹਿਲਾਂ ਬੰਦ ਹੋਣੇ ਸ਼ੁਰੂ ਹੋਣਗੇ। ਸੋ ਨਾਓ ਉਹ ਕਿਉਂਕਿ ਉਹ ਬੰਦ ਹੋ ਜਾਣੇ ਆ, ਤਾਂ ਤੁਹਾਡੀ ਇਕੁਇਟੀ ਨੂੰ ਕੋਈ ਫਰਕ ਨਹੀਂ ਪੈਣਾ, ਉਹ ਉਹਨਾਂ ਚਿਰ ਬੰਦ ਹੋਈ ਜਾਣੇ ਆ ਜਿੰਨਾ ਚਿਰ ਤੁਹਾਡਾ ਮਾਰਜਨ ਲੈਵਲ ਆ 30% ਤੋਂ ਵੱਧ ਆ ਨਹੀਂ। ਠੀਕ ਹੈ, ਜਦੋਂ ਵੱਧ ਗਿਆ ਉਹਨੇ ਫਿਰ ਬੰਦ ਕਰ ਦੇਣੇ, ਫਿਰ ਸਟਾਪ ਹੋ ਜਾਣਾ, ਟ੍ਰੇਡ ਬੰਦ ਕਰ ਦੋ। ਜਦੋਂ ਫੇਕ 30% ਤੋਂ ਘੱਟ ਆ ਗਿਆ, ਉਹਨੇ ਫੇਕ ਕਲੋਜ਼ ਕਰਨੇ ਸ਼ੁਰੂ ਕਰ ਦੇਣੇ, ਆਟੋਮੈਟਿਕਲੀ ਇਟ ਵਿਲ ਹੈਪਨ। ਸੋ ਤੁਹਾਡਾ ਕੋਈ ਇਹਦੇ ਚ ਹੱਥ ਨਹੀਂ ਹੋਏਗਾ। ਸੋ ਇਸ ਕਰਕੇ ਇਸ ਲੈਵਲ ਤੱਕ ਤੁਹਾਡਾ ਅਕਾਊਂਟ ਕਿਸੇ ਵੀ ਕੰਡੀਸ਼ਨ ਦੇ ਵਿੱਚ ਕਦੀ ਵੀ ਆਉਣਾ ਨਹੀਂ ਚਾਹੀਦਾ। ਜੇ ਆ ਵੀ ਗਿਆ, ਜੇ ਤੁਹਾਡਾ ਮਾਰਜਨ ਲੈਵਲ 70% ਤੱਕ ਆ ਵੀ ਗਿਆ, ਉਹਦੇ ਚ ਦੋ ਤਰੀਕੇ ਹੁੰਦੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜਾਂ ਤਾਂ ਤੁਸੀਂ ਡਿਪੋਜ਼ਿਟ ਕਰ ਸਕਦੇ ਹੋ। ਠੀਕ ਹੈ, ਸੋ ਡਿਪੋਜ਼ਿਟ ਕਰ ਲਓ, ਉਹਨੂੰ ਫਿਲ ਕਰ ਲਓ ਕਿ ਤੁਹਾਡਾ ਕਿੰਨਾ ਗੈਪ ਹੈ ਉਹਦੇ ਵਿੱਚ, ਜਾਂ ਤੁਸੀਂ ਉਹਨੂੰ ਸੋਲਡ ਕਰ ਦਿਓ ਜਿੰਨੇ ਵੀ ਤੁਹਾਡੇ ਪ੍ਰੋਫਿਟ ਵਾਲੇ ਟ੍ਰੇਡਸ ਆ। ਠੀਕ ਹੈ, ਸੋ ਪ੍ਰੋਫਿਟ ਵਾਲੇ ਟ੍ਰੇਡਸ ਨੂੰ ਜਿਹੜੇ ਉਹਨਾਂ ਨੂੰ ਵੇਚ ਕੇ ਤੁਸੀਂ ਉਹ ਸਾਰੇ ਹੀ ਆਪਣੇ ਮਾਰਜਨ ਲੈਵਲ ਨੂੰ ਵਧਾ ਸਕਦੇ ਹੋ। ਸੋ ਇਹ ਰਿਸਕ ਮੈਨੇਜਮੈਂਟ ਆ, ਇਟਸ ਅ ਵੈਰੀ ਇੰਪੋਰਟੈਂਟ ਪਾਰਟ। ਨਹੀਂ ਸਮਝ ਲੱਗੂਗਾ, ਯੂ ਕੈਨ ਰੀਡ, ਤੁਸੀਂ ਦੁਬਾਰਾ ਇਸ ਰਿਕਾਰਡਿੰਗ ਨੂੰ ਦੇਖ ਸਕਦੇ ਆ ਬਾਅਦ ਚੋਂ। ਸੋ ਆਈ ਵਿਲ ਮੇਕ ਸ਼ੋਰ ਕਿ ਮੈਂ ਅਪਲੋਡ ਕਰੂੰਗਾ YouTube ਦੇ ਉੱਤੇ, ਐਂਡ ਦੈਨ ਯੂ ਕੈਨ ਵਾਚ ਦਿਸ ਟ੍ਰੇਡਿੰਗ ਅਗੇਨ ਐਂਡ ਅਗੇਨ। ਠੀਕ ਹੈ, ਸੋ ਨਾਓ ਹੁਣ ਆਪਾਂ ਚੱਲਦੇ ਆ ਆਰਡਰ ਟਾਈਪਸ। ਸੋ ਜਦੋਂ ਵੀ ਆਪਾਂ ਸੌਫਟਵੇਅਰ ਯੂਜ਼ ਕਰਨਾ, ਜਿਹੜਾ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਉਣਾ ਕਿ ਕਿੱਦਾਂ ਆਪਾਂ ਸੌਫਟਵੇਅਰ ਯੂਜ਼ ਕਰਦੇ ਆ, ਜਦੋਂ ਆਰਡਰ ਪਲੇਸ ਕਰਦੇ ਆ ਮਾਰਕੀਟ ਦੇ ਵਿੱਚ ਦੋ ਤਰ੍ਹਾਂ ਦੇ ਆਰਡਰ ਜਿਹੜੇ ਸਾਰਿਆਂ ਨੂੰ ਇੰਪੋਰਟੈਂਟ ਹੁੰਦੇ ਆ। ਇੱਕ ਹੁੰਦਾ ਮਾਰਕੀਟ ਆਰਡਰ, ਜਿਹੜਾ ਅਸੀਂ ਆਰਡਰ ਦੇਅਰ ਐਂਡ ਦੈਨ ਉਦੋਂ ਹੀ ਬਾਏ ਕਰਨਾ ਹੁੰਦਾ, ਉਦੋਂ ਹੀ ਸੈਲ ਕਰਨਾ ਹੁੰਦਾ। ਮਤਲਬ ਅਸੀਂ ਰੈਡੀ ਆ ਬਾਏ ਤੇ ਸੈਲ ਕਰਨ ਲਈ, ਅਸੀਂ ਆਪਣਾ ਸਾਰਾ ਹੋਮਵਰਕ ਕਰ ਲਿਆ ਆ, ਅਸੀਂ ਉਦੋਂ ਰੈਡੀ ਆ ਬਾਏ ਐਂਡ ਸੈਲ ਕਰ ਲਈ। ਦੂਜੇ ਹੁੰਦੇ ਆ ਪੈਂਡਿੰਗ ਆਰਡਰ। ਪੈਂਡਿੰਗ ਆਰਡਰ ਉਹ ਆਰਡਰ ਹੁੰਦੇ ਆ ਜਦੋਂ ਸਾਨੂੰ ਲੱਗਦਾ ਕਿ ਮਾਰਕੀਟ ਨੇ ਹੱਲੇ ਥੋੜਾ ਜਿਹਾ ਉੱਪਰ ਨੂੰ ਜਾਣਾ ਆ, ਫੇਰ ਥੱਲੇ ਡਿੱਗੂਗੀ, ਜਾਂ ਮਾਰਕੀਟ ਨੇ ਹੱਲੇ ਥੋੜਾ ਜਿਹਾ ਹੋਰ ਥੱਲੇ ਜਾਣਾ, ਫੇਰ ਉੱਪਰ ਨੂੰ ਆਏਗੀ। ਪਰ ਅਸੀਂ ਉਦੋਂ ਬਿਜ਼ੀ ਹੋਣਾ ਆ, ਸਾਡੇ ਕੋਲ ਉਦੋਂ ਟਾਈਮ ਨਹੀਂ ਹੋਣਾ, ਜਾਂ ਅਸੀਂ ਹੋ ਵੀ ਸਕਦਾ ਕਿ ਅਸੀਂ ਬਿਜ਼ੀ ਹੋ ਜਾਈਏ, ਜਾਂ ਕੁਝ ਹੋਰ ਸਾਡਾ ਪੈਂਡਿੰਗ ਕੰਮ ਆ ਜਾਵੇ। ਸੋ ਅਸੀਂ ਕਰਦੇ ਹਾਂ, ਅਸੀਂ ਪੈਂਡਿੰਗ ਟ੍ਰੇਡ ਯੂਜ਼ ਕਰ ਸਕਦੇ ਹਾਂ। ਸੋ ਅਸੀਂ ਇੱਕ ਪ੍ਰਾਈਸ ਦੇ ਕੇ ਕੋਈ ਵੀ ਆਰਡਰ ਆ ਕਿ ਜੇ ਮਾਰਕੀਟ ਇੰਨੀ ਥੱਲੇ ਨੂੰ ਜਾਵੇ, ਇਸ ਪ੍ਰਾਈਸ ਉੱਤੇ ਜਾਵੇ, ਤਾਂ ਆਹ ਚੀਜ਼ ਬਾਏ ਹੋ ਜਾਵੇ, ਉਹ ਆਪਣੇ ਆਪ ਹੀ ਟ੍ਰਿਗਰ ਹੋ ਜਾਣਾ। ਤੁਹਾਨੂੰ ਪਹਿਲਾਂ ਆਰਡਰ ਸੈੱਟ ਕਰਨਾ ਪੈਣਾ। ਇਹ ਕਿੱਦਾਂ ਕਰਨੇ ਆ, ਆਈ ਵਿਲ ਟੀਚ ਯੂ ਐਸ ਵੈਲ। ਤੇ ਇਦਾਂ ਹੀ ਆ, ਜੇ ਮਾਰਕੀਟ ਉੱਪਰ ਨੂੰ ਜਾ ਰਹੀ ਆ, ਤੁਹਾਨੂੰ ਲੱਗਦਾ ਕਿ ਉੱਪਰ ਨੂੰ ਜਾਣ ਤੋਂ ਬਾਅਦ ਮਾਰਕੀਟ ਥੱਲੇ ਡਿੱਗੇਗੀ, ਸੋ ਤੁਸੀਂ ਇਹ ਸੈੱਟ ਕਰ ਦੇਣਾ ਕਿ ਮਾਰਕੀਟ ਇਸ ਲੈਵਲ ਤੱਕ ਜਾਵੇ, ਤੇ ਆਹ ਪੇਅਰ ਜਿਹੜੀ ਮੇਰੀ ਇਸ ਲੈਵਲ ਤੇ ਬਾਏ ਸੈਲ ਹੋ ਜਾਵੇ, ਤੇ ਫਿਰ ਜਦੋਂ ਉਹ ਮਾਰਕੀਟ ਥੱਲੇ ਆਊਗੀ ਉੱਥੋਂ, ਤਾਂ ਤੁਹਾਨੂੰ ਪ੍ਰੋਫਿਟ ਦਿਖ ਜਾਏਗੀ। ਸੋ ਇਹ ਆਟੋਮੈਟਿਕਲੀ ਇਹ ਜਿਹੜੇ ਆਰਡਰ ਆ ਟ੍ਰਿਗਰ ਹੋ ਜਾਣਗੇ ਆਪਣੇ ਆਪ ਹੀ, ਜਦੋਂ ਰੀਚ ਟੂ ਦ ਸਪੈਸਿਫਿਕ ਪ੍ਰਾਈਸ। ਤੇ ਮਾਰਕੀਟ ਦੇ ਜਿਹੜੇ ਆ ਆਰਡਰ ਆ, ਇਹ ਉਸੇ ਵੇਲੇ ਜਦੋਂ ਤੁਸੀਂ ਕਰੰਟ ਹੁਣ ਟ੍ਰੇਡਿੰਗ ਕਰਦੇ ਪਏ ਆ, ਜਦੋਂ ਤੁਸੀਂ ਸਿਰਫ ਬਾਏ ਐਂਡ ਸੈਲ ਪ੍ਰੈਸ ਕਰਨਾ ਹੈ, then you end up you know placing the order। ਸੋ ਬਾਏ ਐਂਡ ਸੈਲ ਦੇ ਵਿੱਚ ਜਿਹੜੇ ਪੈਂਡਿੰਗ ਆਰਡਰ ਹੁੰਦੇ, ਉਹਦੇ ਚ ਇੱਕ ਹੁੰਦੇ ਆ ਲਿਮਿਟ ਆਰਡਰ, ਇੱਕ ਹੁੰਦੇ ਆ ਸਟਾਪ ਆਰਡਰ। ਸੋ ਬਾਇਸ ਲਿਮਿਟ, ਸੈਲ ਲਿਮਿਟ। ਸੋ ਬਾਏ ਲਿਮਿਟ, ਸੈਲ ਲਿਮਿਟ ਦਾ ਫਰਕ ਕੀ ਹੁੰਦਾ ਆ? ਸੋ ਜਿੱਦਾਂ ਐਰੋ ਆ, ਠੀਕ ਹੈ, ਸੋ ਆ ਜਿਹੜਾ ਡਾਟ ਆ, ਇਹ ਤੁਹਾਡੀ ਕਰੰਟ ਮਾਰਕੀਟ ਪ੍ਰਾਈਸ ਆ। ਸੋ ਬਾਏ ਲਿਮਿਟ ਦਾ ਮਤਲਬ ਇਹ ਹੁੰਦਾ ਆ ਕਿ ਮੈਂ ਯੂਰੋ USD ਬਾਏ ਕਰਨਾ ਆ, ਪਰ ਮੈਨੂੰ ਲੱਗਦਾ ਕਿ ਯੂਰੋ USD ਹਲੇ ਥੱਲੇ ਜਾਏਗਾ,
ਠੀਕ ਹੈ, ਕਿਉਂਕਿ ਸਪੋਰਟ ਲਾਈਨ ਜਿਹੜੀ ਉਹਦੀ ਥੱਲੇ ਆ ਹਲੇ। ਸੋ ਉਸ ਲਾਈਨ ਤੇ ਜਾ ਕੇ ਮੈਂ ਬਾਏ ਕਰਨਾ ਚਾਹੁੰਦਾ ਆ। ਸੋ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉੱਪਰ ਆਏਗਾ, ਕਿਉਂਕਿ ਪਹਿਲਾਂ ਵੀ ਇਹ ਪੈਟਰਨ ਯੂਜ਼ ਕਰ ਚੁੱਕਾ ਆ, ਜਾਂ ਮੈਨੂੰ ਪਤਾ ਕਿ ਆਹ ਇਵੈਂਟ ਆਉਣ ਵਾਲਾ ਤੇ ਇਸ ਇਵੈਂਟ ਦਾ ਇਹ ਰਿਜ਼ਲਟ ਹੋਣਾ, ਤੇ ਜਦ ਤੱਕ ਇਹ ਜਿਹੜਾ ਮੈਨੂੰ ਆਹ ਚੀਜ਼ ਬੈਨੀਫਿਟ ਦੇ ਕੇ ਜਾਏਗੀ, ਇਸ ਪ੍ਰਾਈਸ ਤੱਕ ਜਾਣਾ ਚਾਹੀਦਾ। ਸੋ ਬਾਏ ਲਿਮਿਟ ਹੁੰਦਾ ਆ ਆਰਡਰ, ਇਹ ਜਿਹੜਾ ਹੁੰਦਾ ਅਸੀਂ ਪੈਂਡਿੰਗ, ਆਟੋਮੈਟਿਕਲੀ ਪੈਂਡਿੰਗ ਕਿ ਇਸ ਪ੍ਰਾਈਸ ਤੇ ਰੀਚ ਕਰੂਗਾ। ਸੋ ਇਹਦਾ ਮਤਲਬ ਮਾਰਕੀਟ ਇੱਥੇ ਆ, ਅਸੀਂ ਕਹਿੰਦੇ ਹਾਂ ਕਿ ਆ ਜਿਹੜਾ ਯੂਰੋ USD ਹੈ, ਪਹਿਲਾਂ ਪ੍ਰਾਈਸ ਡ੍ਰੌਪ ਹੋਏਗੀ ਇਸ ਲੈਵਲ ਤੱਕ, ਅਸੀਂ ਇੱਥੇ ਲਾਈਨ ਲਾਤੀ ਕਿ ਆਹ ਲਾਈਨ ਦੇ ਉੱਤੇ ਸਾਡਾ ਜਿਹੜਾ ਪ੍ਰਾਈਸ ਆ ਟ੍ਰਿਗਰ ਹੋ ਜਾਵੇ ਬਾਏ ਆਰਡਰ, ਤੇ ਉਸ ਤੋਂ ਬਾਅਦ ਜਦੋਂ ਮਾਰਕੀਟ ਵਾਪਸ ਆਏਗੀ ਤਾਂ ਸਾਨੂੰ ਪ੍ਰੋਫਿਟ ਦੇ ਜਾਏਗੀ, ਉਹਨੂੰ ਕਹਿੰਦੇ ਆ ਬਾਏ ਲਿਮਿਟ ਆਰਡਰ। ਸੋ ਇਹ ਜਿਹੜਾ ਸਾਡਾ ਨਜ਼ਰੀਆ ਆ ਮਾਰਕੀਟ ਨੂੰ ਲੈਣ ਦਾ, ਕਿ ਮਾਰਕੀਟ ਪਹਿਲਾਂ ਥੱਲੇ ਜਾਏਗੀ, ਉਸ ਤੋਂ ਬਾਅਦ ਵਾਪਸ ਆਏਗੀ। ਸੋ ਅਸੀਂ ਆਰਡਰ ਜਿਹੜਾ ਆ ਉਹ ਥੋੜਾ ਥੱਲੇ ਪਲੇਸ ਕਰਤਾ। ਸੈਲ ਲਿਮਿਟ ਜਿਹੜੀ ਆ, ਜਦੋਂ ਆਪਾਂ ਸੈਲ ਆਰਡਰ ਪਲੇਸ ਕਰਦੇ ਆ, ਉਹਦੇ ਚ ਅਸੀਂ ਕੀ ਸੋਚਦੇ ਹਾਂ ਕਿ ਮਾਰਕੀਟ ਹਲੇ ਇੱਥੇ ਆ, ਮਾਰਕੀਟ ਨੇ ਹਲੇ ਥੋੜਾ ਜਿਹਾ ਉੱਪਰ ਜਾਣਾ, ਉੱਥੇ ਆ ਗਈ ਰੈਜ਼ਿਸਟੈਂਸ ਲਾਈਨ, ਜਿਹੜੀ ਮੈਂ ਤੁਹਾਨੂੰ ਬਾਅਦ ਚ ਦੱਸੂਗਾ ਰੈਜ਼ਿਸਟੈਂਸ ਦਾ ਕੀ ਮਤਲਬ ਆ ਤੇ ਸਪੋਰਟ ਦਾ ਕੀ ਮਤਲਬ ਆ। ਮਾਰਕੀਟ ਆ ਗਈ ਰੈਜ਼ਿਸਟੈਂਸ ਲਾਈਨ। ਰੈਜ਼ਿਸਟੈਂਸ ਲਾਈਨ ਜਿਹੜੀ ਆ, ਉਹ ਜਦੋਂ ਹੁੰਦਾ ਕਿ ਮਾਰਕੀਟ ਥੱਲੇ ਆ, ਹਲੇ ਉਹਨੇ ਉੱਪਰ ਜਾਣਾ ਆ, ਉੱਥੋਂ ਜਾ ਕੇ ਰੈਜ਼ਿਸਟੈਂਸ ਤੋਂ ਜਾ ਕੇ ਜਿੱਥੇ ਮਾਰਕੀਟ ਪ੍ਰਾਈਸ ਕਦੀ ਵਧੀ ਨਹੀਂ ਇਸ ਲੈਵਲ ਤੋਂ ਪਹਿਲਾਂ ਕਦੀ, ਸੋ ਮੈਨੂੰ ਲੱਗਦਾ ਕਿ ਹੁਣ ਵੀ ਪ੍ਰਾਈਸ ਉੱਥੇ ਜਾਏਗੀ, ਇਟ ਵਿਲ ਡ੍ਰੌਪ ਡਾਊਨ। ਸੋ ਮੈਂ ਸੈਲ ਆਰਡਰ ਲਾਤਾ ਪੈਂਡਿੰਗ। ਸੋ ਇਹ ਹੋ ਗਿਆ ਪੈਂਡਿੰਗ ਆਰਡਰ। ਸੋ ਬਾਏ ਸਟਾਪ ਆਰਡਰ ਜਿਹੜੇ ਹੁੰਦੇ ਆ, ਇਹ ਡਿਫਰੈਂਟ ਤਰੀਕੇ ਨਾਲ ਹੁੰਦੇ ਆ ਟ੍ਰਿਗਰ ਹੁੰਦੇ, ਇਹ ਵੀ ਆਟੋਮੈਟਿਕ ਆ, ਪਰ ਇਹਨਾਂ ਦੇ ਵਿੱਚ ਸੋਚਣ ਦਾ ਤਰੀਕਾ ਡਿਫਰੈਂਟ ਹੁੰਦਾ। ਇਹ ਸੋਚਣ ਦਾ ਤਰੀਕਾ ਕੀ ਹੁੰਦਾ, ਜਿਹੜਾ ਬਾਏ ਸਟਾਪ ਆ ਸਾਡੀ ਮਾਰਕੀਟ ਕੰਡੀਸ਼ਨ ਆ, ਤੇ ਆਹ ਲਾਈਨ ਹੈ ਜਿੱਥੇ ਅਸੀਂ ਸੋਚਦੇ ਹਾਂ ਕਿ ਹਲੇ ਪ੍ਰਾਈਸ ਥੋੜੀ ਜਿਹੀ ਹੋਰ ਵੱਧ ਲੈਣ ਦੋ, ਤਾਂ ਜਾ ਕੇ ਮੈਨੂੰ ਪਤਾ ਲੱਗੂਗਾ ਕਿ ਇਹ ਪ੍ਰਾਈਸ ਐਕਚੁਅਲੀ ਉੱਪਰ ਨੂੰ ਜਾਈ ਜਾਣੀ ਹੈ। ਸੋ ਮੈਂ ਕੀ ਕੀਤਾ, ਮੈਂ ਮੇਰੇ ਕੋਲ ਟਾਈਮ ਨਹੀਂ, ਸੋ ਵਟ ਆਈ ਡਨ ਇਜ਼ ਮੈਂ ਉਸੇ ਵੇਲੇ ਬੈਠਾ, ਮੈਂ ਕਿਹਾ ਸੋਚਿਆ ਕਿ ਆ ਇੱਥੇ ਇਹਨੇ ਸਪੋਰਟ ਬ੍ਰੇਕ ਕਰ ਦੇਣੀ ਆ, ਸਪੋਰਟ ਬ੍ਰੇਕ ਕਰਨ ਤੋਂ ਜੇ ਪ੍ਰਾਈਸ ਉੱਪਰ ਚਲ ਗਈ, ਇਹਦਾ ਮਤਲਬ ਇਹਨੇ ਉੱਪਰ ਹੀ ਜਾਈ ਜਾਣਾ। ਸੋ ਮੈਂ ਆਰਡਰ ਇੱਥੇ ਪ੍ਰਾਈਸ ਲਾ ਕੇ ਆਰਡਰ ਪਲੇਸ ਕਰਤਾ ਕਿ ਇਸ ਪ੍ਰਾਈਸ ਤੇ ਆਰਡਰ ਬਾਈ ਟ੍ਰਿਗਰ ਹੋ ਜਾਵੇ। ਠੀਕ ਹੈ, ਸੋ ਲਿਮਿਟ ਦੇ ਵਿੱਚ ਪਹਿਲਾਂ ਥੱਲੇ ਨੂੰ ਜਾਣਾ, ਫੇਰ ਉੱਪਰ ਨੂੰ ਜਾਣਾ, ਸਟਾਪ ਦੇ ਵਿੱਚ ਇਹਨੇ ਉਸੇ ਡਾਇਰੈਕਸ਼ਨ 'ਚ ਜਾਈ ਜਾਣਾ। ਸਟਾਪ ਸੈਲ ਜਿਹੜਾ ਹੁੰਦਾ ਆ, ਸੈਲ ਸਟਾਪ ਉਹਦੇ 'ਚ ਵੀ ਇਦਾਂ ਹੁੰਦਾ ਹੈ ਕਿ ਮਾਰਕੀਟ ਹਲੇ ਇਸ ਲੈਵਲ ਤੇ ਆ, ਇਹ ਮਾਰਕੀਟ ਨੇ ਜੇ ਰੈਜ਼ਿਸਟੈਂਸ ਬ੍ਰੇਕ ਕਰ ਦਿੱਤੀ, ਤਾਂ ਤੁਸੀਂ ਇਹਨੇ ਆਰਡਰ ਨੇ ਥੱਲੇ ਨੂੰ ਜਾਈ ਜਾਣਾ ਆ। ਸੋ ਅਸੀਂ ਕੀ ਕਰਤਾ, ਅਸੀਂ ਰੈਜ਼ਿਸਟੈਂਸ ਦੇ ਥੱਲੇ ਆਰਡਰ ਪਲੇਸ ਕਰਤਾ ਕਿ ਆਹ ਰੈਜ਼ਿਸਟੈਂਸ ਜੇ ਬ੍ਰੇਕ ਹੋ ਗਈ, ਹੋ ਸਕਦਾ ਕਿ ਥੱਲੇ ਨੂੰ ਜਾਈ ਜਾਵੇ ਇਹ ਪ੍ਰਾਈਸ, ਤੇ ਅਸੀਂ ਜਿਹੜਾ ਆ ਉੱਥੋਂ ਫਿਰ ਸੈਲ ਲੈ ਸਕਦੇ ਹਾਂ। ਸੋ ਇਟਸ ਵੈਰੀ ਇੰਪੋਰਟੈਂਟ ਟੂ ਕੰਸੀਡਰ ਥੀਸ ਥਿੰਗਸ ਮਾਰਕੀਟ ਦੇ ਵਿੱਚ, ਕਿ ਇਹ ਜਿਹੜੇ ਮਾਰਕੀਟ ਆਰਡਰ ਆ ਤੇ ਪੈਂਡਿੰਗ ਆਰਡਰ ਆ, ਇਹਨਾਂ ਨੂੰ ਯੂਜ਼ ਕਰਨਾ ਆਉਣਾ ਚਾਹੀਦਾ ਤੁਹਾਨੂੰ ਬਹੁਤ। ਸਟਾਪ ਲਾਸ ਕੀ ਹੁੰਦਾ ਆ, ਇਹ ਬਹੁਤ ਹੀ ਇੰਪੋਰਟੈਂਟ ਪਾਰਟ ਆ। ਦੋ ਹੁੰਦੇ ਆ, TP ਟੇਕ ਪ੍ਰੋਫਿਟ ਤੇ ਸਟਾਪ ਲਾਸ। ਸਟਾਪ ਲਾਸ ਹੁੰਦਾ ਇਹ ਰਿਸਕ ਮੈਨੇਜਮੈਂਟ ਦਾ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਟੂਲ ਹੁੰਦਾ ਆ। ਇਹ ਹੁੰਦਾ ਕਿ ਤੁਸੀਂ ਜਦੋਂ ਇੱਕ ਪ੍ਰੋਟੈਕਸ਼ਨ ਐਡ ਕਰਨੀ ਹੋਵੇ ਹਰੇਕ ਟ੍ਰੇਡ ਦੇ ਵਿੱਚ, ਪ੍ਰੋਟੈਕਸ਼ਨ ਉਹ ਹੁੰਦੀ ਹੈ ਕਿ ਜਦੋਂ ਵੀ ਕਿਸੇ ਟ੍ਰੇਡ ਦੇ ਵਿੱਚ ਸਾਨੂੰ ਲਾਸ ਹੁੰਦਾ ਆ, ਸਾਡੀ ਇੱਕ ਲੈਵਲ ਹੁੰਦਾ ਕਿ ਅਸੀਂ ਮੈਕਸਿਮਮ ਕਿੰਨੇ ਪੈਸੇ ਉਸ ਟ੍ਰੇਡ ਦੇ ਉੱਤੇ ਲਾਸ ਕਰਨੇ ਚਾਹੁੰਦੇ ਆ। ਮਤਲਬ ਇਹ ਸਾਡਾ ਮੈਕਸਿਮਮ ਲਾਸ ਹੋਏਗਾ, ਇਸ ਤੋਂ ਬਾਅਦ ਅਸੀਂ ਲਾਸ ਨਹੀਂ ਲੈ ਸਕਦੇ। ਲਾਸ ਨੋਰਮਲੀ ਜੋ ਲੈਣਾ ਹੁੰਦਾ ਤੇ ਅਸੀਂ ਸੋਚੀਦਾ ਕਿ ਇਹ ਜਿਹੜਾ ਲਾਸ ਹੈ ਮੈਕਸਿਮਮ 2%, 1% ਜਾਂ 3% ਸਾਡੇ ਅਕਾਊਂਟ ਦਾ ਹੋਵੇ। ਜੇ 1000 ਪਾਉਂਡ ਪਾਇਆ ਆ ਤਾਂ ਉਹਦਾ ਦੇਖ ਲਓ, ਸੌਰੀ, ਜੇ 100 ਪਾਉਂਡ ਪਾਇਆ ਤਾਂ ਉਹਦਾ 2% ਦਾ $2 ਆ, 100 ਡਾਲਰ ਦੇ ਅਕਾਊਂਟ ਦੇ ਵਿੱਚ। ਜੇ ਉਹਦਾ 1% ਜਿਹੜਾ $1 ਆ, 3% ਦਾ $3 ਆ। ਸੋ ਜੇ ਤੁਸੀਂ $100 ਲਾ ਕੇ ਟ੍ਰੇਡ ਖੋਲ ਰਹੇ ਆ, ਤੁਹਾਨੂੰ ਇਹ ਦੇਖਣਾ ਪੈਣਾ ਕਿ ਤੁਹਾਡਾ ਮੈਕਸਿਮਮ ਲਾਸ ਜਿਹੜਾ ਆ ਉਹ $2 ਦਾ ਹੋਵੇ, ਦੈਟਸ 2% ਆਫ ਯੋਰ ਟੋਟਲ ਡਿਪੋਜ਼ਿਟ। ਉਹਦੇ ਨਾਲ ਕੀ ਹੋਊਗਾ, ਤੁਸੀਂ ਬਹੁਤ ਜ਼ਿਆਦਾ ਟ੍ਰੇਡਿੰਗ ਕਰ ਸਕਦੇ ਆ ਜੇ ਤੁਸੀਂ ਸਟਾਪ ਲਾਸ ਯੂਜ਼ ਕਰਦੇ ਆ। ਪਰ ਕਈ ਲੋਕੀ ਜਿਹੜੇ ਆ ਉਹ ਬਹੁਤ ਬੇਵਕੂਫੀ ਕਰਦੇ ਆ, ਲਰਨ ਨਹੀਂ ਕਰਦੇ ਸਟਾਪ ਲਾਸ ਨੂੰ। ਕਈ ਤਾਂ ਈਵਨ ਐਕਸਪਰਟ ਪੀਪਲ ਟੀਚ ਯੂ ਸਟਾਪ ਲਾਸ, ਉਹ ਇਸ ਤਰੀਕੇ ਨਾਲ ਸਾਨੂੰ ਟੀਚ ਕਰਦੇ ਆ ਕਿ ਸਟਾਪ ਲਾਸ ਜਿਹੜਾ ਆ ਇਹ ਬ੍ਰੋਕਰ ਯੂਜ਼ ਦੁਆਰਾ ਤੁਹਾਨੂੰ ਲਿਕੁਇਡੇਟ ਕਰਨ ਦੇ ਲਈ ਟੂਲ ਯੂਜ਼ ਕੀਤਾ ਜਾਂਦਾ। ਨੋ, ਜੇ ਤੁਸੀਂ ਵਧੀਆ ਤਰੀਕੇ ਦੇ ਨਾਲ ਮਾਰਕੀਟ ਨੂੰ ਐਨਾਲਾਈਜ਼ ਕਰੋਗੇ, ਕੋਈ ਵੀ ਤੁਹਾਨੂੰ ਬੇਵਕੂਫ ਨਹੀਂ ਬਣਾ ਸਕਦਾ। ਸਟਾਪ ਲਾਸ ਜਿਹੜਾ ਇਸ ਪ੍ਰੋਟੈਕਸ਼ਨ ਟੂਲ, ਟੂ ਇੰਪੋਰਟੈਂਟ ਪ੍ਰੋਟੈਕਸ਼ਨ ਟੂਲ ਫॉर योर ਰਿਸਕ ਮੈਨੇਜਮੈਂਟ। ਸੋ ਇਹ ਤੁਹਾਡੇ ਘਾਟੇ ਨੂੰ ਵੱਡਾ ਹੋਣ ਤੋਂ ਰੋਕਦਾ ਆ। ਸੋ ਇਹ ਘਾਟਾ ਤੁਹਾਡਾ ਜਿਹੜਾ ਆ, ਬਿਫੋਰ ਇਟ ਕੈਨ ਕਲੋਜ਼ ਆਲ ਯੋਰ ਟ੍ਰੇਡਸ, ਬਿਫੋਰ ਇਟ ਕੈਨ ਟੇਕ ਯੂ ਯੋਰ ਮਾਰਜਨ ਲੈਵਲ ਡਾਊਨ, ਇਹ ਤੁਹਾਡਾ ਤੁਸੀਂ ਮੈਕਸਿਮਮ ਲਾਸ ਫੈਕਟਰ ਲਾ ਲੈਣਾ ਕਿ ਹਰੇਕ ਟ੍ਰੇਡ ਦੇ ਵਿੱਚ ਮੈਂ ਮੈਕਸਿਮਮ 2 ਪਾਉਂਡ ਦਾ ਲਾਸ ਲੈਣਾ ਜਾਂ 20 ਪਾਉਂਡ ਦਾ ਲਾਸ ਲੈਣਾ ਹੈ, 200 ਪਾਉਂਡ ਦਾ ਲਾਸ ਲੈਣਾ, ਡਿਪੈਂਡ ਕਰਦਾ ਤੁਹਾਡਾ ਡਿਪੋਜ਼ਿਟ ਕਿੰਨਾ। ਉਸ ਲੈਵਲ ਤੇ ਜਾ ਕੇ ਤੁਸੀਂ ਉਹ ਸਟਾਪ ਲਾਸ ਲਾ ਦੇਣਾ ਹੈ, ਠੀਕ ਹੈ, ਆਪਣੀ ਕੈਲਕੂਲੇਸ਼ਨਸ ਕਰਕੇ, ਐਂਡ ਦੈਟਸ ਇਟ। ਉਹਨੂੰ ਚੇਂਜ ਨਹੀਂ ਕਰਨਾ unless you know really well what market you can play around, ਪਰ most of time I don't। ਪਰ
there are times when I realize कि हाँ मेरा stop loss बहुत लग गया, I can just play it around for a bit, ਮੈਨੂੰ ਲੱਗਦਾ market ने फिर cover कर जाना, पर your instinct has to be based on the proper analysis of the market। ठीक है, सिर्फ सोच के नहीं करना, ਉਹਨੂੰ ਦੇਖਣਾ ਵੀ, ਉਹਨੂੰ ਐਨਾਲਾਈਜ਼ ਵੀ ਕਰਨਾ ਕਿ ਹਾਂ ਮਾਰਕੀਟ ਨੇ ਇਧਰ ਨੂੰ ਹੀ ਜਾਣਾ ਹੈ। ਠੀਕ ਹੈ, ਟ੍ਰਾਇਲਿੰਗ ਸਟਾਪ। ਸੋ ਟ੍ਰਾਇਲਿੰਗ ਸਟਾਪ ਇਹ ਵੀ ਬਹੁਤ ਇੰਪੋਰਟੈਂਟ ਫੈਕਟਰ ਆ। ਸੋ ਬੇਸਿਕਲੀ ਸਟਾਪ ਲਾਸ ਜਿਹੜਾ ਆ ਉਹ ਤਾਂ ਸਾਡਾ ਘਾਟਾ ਰੋਕਦਾ ਆ, ਪਰ ਟ੍ਰਾਇਲਿੰਗ ਸਟਾਪ ਜਿਹੜਾ ਆ ਇਹ ਸਾਡੇ ਪ੍ਰੋਫਿਟ ਨੂੰ ਪ੍ਰੋਟੈਕਟ ਕਰਦਾ। ਸੋ ਜਦੋਂ ਸਾਡਾ ਸਟਾਪ ਲਾਸ, ਜਦੋਂ ਸਾਡਾ ਟ੍ਰੇਡ ਪ੍ਰੋਫਿਟ ਦੇ ਵਿੱਚ ਚਲ ਜਾਂਦਾ ਆ, ਅਸੀਂ ਸਟਾਪ ਲਾਸ ਨੂੰ ਪ੍ਰੋਫਿਟ ਦੇ ਵਿੱਚ ਉਹਨੂੰ ਕਨਵਰਟ ਕਰ ਦਿੰਦੇ ਆ। ਸੋ ਹੁਣ ਉਹ ਜਿਹੜਾ ਸਟਾਪ ਲਾਸ ਆ ਉਹ ਜਿਹੜੇ ਸਾਡੀ ਐਂਟਰੀ ਆ ਟ੍ਰੇਡ ਦੀ ਉਹ ਤੋਂ ਉੱਪਰ ਆ ਗਿਆ। ਸੋ ਉਹਦਾ ਮਤਲਬ ਇਹ ਹੈ ਕਿ ਉਹ ਹੁਣ ਸਟਾਪ ਲਾਸ ਜਿਹੜਾ ਆ ਸਾਨੂੰ ਪ੍ਰੋਫਿਟ ਦੇ ਜਾਏਗਾ। ਪਰ ਟ੍ਰਾਇਲਿੰਗ ਸਟਾਪ ਲਾਸ ਹੈ ਜਿੱਥੇ ਅਸੀਂ ਉਸੇ ਸਟਾਪ ਲਾਸ ਨੂੰ ਇੱਕ ਸਪੈਸੀਫਿਕ ਵੈਲਿਊ ਦੇ ਸਕਦੇ ਹਾਂ ਕਿ ਇਹ ਸਾਡੇ ਟ੍ਰੇਡ ਨੂੰ 20 ਪਿਪਸ ਜਾਂ 50 ਪਿਪ ਦੇ ਡਿਫਰੈਂਟ ਤੋਂ ਚੇਸ ਕਰੇ, ਤਾਂ ਕਿ ਜਿੱਦਾਂ ਜਿੱਦਾਂ ਮਾਰਕੀਟ ਉੱਪਰ ਨੂੰ ਜਾਈ ਜਾ ਰਹੇ ਇਹ ਪਿੱਛੋਂ ਉਹਨੂੰ 50 ਪਿਪਸ ਦੇ ਡਿਫਰੈਂਸ ਤੋਂ ਚੇਂਜ ਕਰਦਾ ਰਹੇ। ਤੇ ਜਿਸ ਲੈਵਲ ਦੇ ਉੱਤੇ ਮਾਰਕੀਟ ਸਟਾਪ ਹੋ ਗਈ ਉੱਪਰ ਨੂੰ ਵਧਣੀ, ਤੇ ਉਹ ਥੱਲੇ ਨੂੰ ਆ ਕੇ 50 ਪਿਪ ਡੈਪੇ ਤੇ ਇਹਨੇ ਟ੍ਰੇਡ ਨੇ ਆਪਣੇ ਆਪ ਹੀ ਸਾਨੂੰ ਪ੍ਰੋਫਿਟ ਦੇ ਕੇ ਬੰਦ ਹੋ ਜਾਣਾ। ਸੋ ਸਟਾਪ ਲਾਸ, ਟ੍ਰਾਇਲਿੰਗ ਸਟਾਪ, ਇਹ ਬਹੁਤ ਇੰਪੋਰਟੈਂਟ ਹੈ ਅੰਡਰਸਟੈਂਡ ਕਰਨੇ ਤੇ ਇਹਨਾਂ ਨੂੰ ਯੂਜ਼ ਕਰਨਾ। ਇਹ ਸਿਰਫ ਸਟਾਪ ਲਾਸ ਹੀ ਹੁੰਦਾ ਆ ਜਿਹਨੂੰ ਅਸੀਂ ਟ੍ਰਾਇਲਿੰਗ ਸਟਾਪ ਲਾਸ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਨਾਓ ਆਪਾਂ ਗੱਲ ਕਰਾਂਗੇ ਟ੍ਰੇਡਿੰਗ ਸਟਾਈਲ। ਸੋ ਬਹੁਤ ਸਾਰੇ ਲੋਕੀ ਆ ਇਹ ਚੀਜ਼ ਜ਼ਰੂਰ ਪੁੱਛਦੇ, ਭਾਜੀ ਮੇਰਾ ਆਹ ਟਾਈਮ ਹੈ ਮੇਰੇ ਕੋਲ ਟ੍ਰੇਡ ਕਰਨ ਦਾ, ਭਾਜੀ ਮੇਰੇ ਕੋਲ ਇੰਨਾ ਟਾਈਮ ਹੈ ਟ੍ਰੇਡ ਕਰਨ ਦਾ, ਮੈਂ ਕਿੱਦਾਂ ਟ੍ਰੇਡ ਕਰ ਸਕਦਾ? ਮੈਂ ਜਦ ਤੱਕ ਮੈਂ ਸੁੱਤਾ ਉੱਠਦਾ ਮੇਰੀ ਮਾਰਕੀਟ ਬੰਦ ਹੋ ਜਾਂਦੀ USA ਦੀ, ਜਾਂ ਮੈਂ ਯੂਰਪੀਅਨ ਮਾਰਕੀਟ ਬੰਦ ਹੋ ਜਾਂਦੀ ਆ। ਮੈਂ ਕੀ, ਸੋ ਉਹਦੇ ਲਈ ਤੁਹਾਨੂੰ ਇਹ ਦੇਖਣਾ ਪੈਂਦਾ, ਪਹਿਲਾਂ ਤੁਹਾਡੇ ਕੋਲ ਟਾਈਮ ਕਿੰਨਾ ਆ, ਦੂਜਾ ਤੁਸੀਂ ਕਿੱਦਾਂ ਦੀ ਸਟਾਈਲ ਆਫ ਟ੍ਰੇਡਿੰਗ ਸਿਲੈਕਟ ਕਰ ਸਕਦੇ ਆ। ਸੋ ਇਹਦੇ ਚ ਡਿਫਰੈਂਟ ਟਾਈਪ ਦੇ ਆਪਾਂ ਟ੍ਰੇਡਰ ਜਿਹੜੇ ਹੁੰਦੇ ਆ ਅਸੀਂ ਕੈਟੇਗਰਾਈਜ਼ ਕਰਦੇ ਆ। ਠੀਕ ਹੈ, ਸੋ ਨੋਰਮਲੀ 4 ਤਰ੍ਹਾਂ ਦੇ ਜਿਹੜੇ ਮੇਨ ਟ੍ਰੇਡਰ ਹੁੰਦੇ ਆ। ਸੋ ਸਕਾਲਪਿੰਗ ਟ੍ਰੇਡਰ ਜਿਹੜੇ ਹੁੰਦੇ ਆ ਉਹ ਨੋਰਮਲੀ 1 to 5 ਮਿੰਟ ਜਿਹੜੀਆਂ ਕੈਂਡਲਸ ਦੇ ਉੱਤੇ ਕੰਮ ਕਰਦੇ ਆ। ਸੋ ਮੈਂ ਤੁਹਾਨੂੰ ਐਕਚੁਅਲੀ ਫਰਦਰ ਡਾਊਨ ਐਕਸਪਲੇਨ ਕਰੂੰਗਾ। ਡੇ ਟ੍ਰੇਡਿੰਗ ਜਿਹੜੀ ਆ 15 ਮਿੰਟ 30 ਮਿੰਟ 1 ਘੰਟੇ ਵੀ ਕਰ ਸਕਦੇ ਆ। ਸਵਿੰਗ ਟ੍ਰੇਡਿੰਗ 1 ਆਵਰ 4 ਆਵਰ ਕਰ ਸਕਦੇ ਆ। ਪੋਜੀਸ਼ਨ ਟ੍ਰੇਡਿੰਗ ਜਦੋਂ 1 ਡੇ ਤੇ 1 ਵੀਕ ਦੇ ਮੈਪਸ ਦੇ ਨਾਲ ਅਸੀਂ ਕਰਦੇ ਆ। ਠੀਕ ਹੈ, ਸੋ ਜਨਰਲ ਅੰਡਰਸਟੈਂਡਿੰਗ। ਜਿਹੜਾ ਸਕਾਲਪਰ ਹੁੰਦਾ ਆ ਇਹ ਬੇਸਿਕਲੀ ਜਦੋਂ ਅਸੀਂ 1 ਮਿੰਟ ਤੇ 5 ਮਿੰਟ ਦੇ ਚਾਰਟ ਨੂੰ ਯੂਜ਼ ਕਰਦੇ ਆ। ਇਹ ਅਸੀਂ ਉਦੋਂ ਯੂਜ਼ ਕਰਦੇ ਆ ਸਕਾਲਪਰ ਜਦੋਂ ਸਾਡੇ ਕੋਲ ਟਾਈਮ ਥੋੜਾ ਹੁੰਦਾ ਆ, ਪਰ ਅਸੀਂ ਟਾਈਮ ਉਸ ਵੇਲੇ ਯੂਜ਼ ਕਰ ਸਕਦੇ ਆ ਜਦੋਂ ਐਕਚੁਅਲੀ ਮਾਰਕੀਟ ਦੇ ਵਿੱਚ ਵੱਡੇ ਇਵੈਂਟਸ ਹੋ ਰਹੇ ਆ। ਸੋ ਮੋਸਟਲੀ ਜਿਹੜੇ ਸਕਾਲਪਰ ਹੁੰਦੇ ਆ ਉਹ ਆਉਂਦੇ ਆ ਮਾਰਕੀਟ ਦੇ ਵਿੱਚ 2-4 ਮਿੰਟ ਲਈ, 5 ਮਿੰਟ ਦੇ ਲਈ ਆਪਣੇ ਆਪਣੀ ਰਿਸਰਚ ਕਰਦੇ ਆ ਪਹਿਲਾਂ। then they see ਕਿ ਹਾਂ ਆਹ ਇਵੈਂਟ ਹੋਣਾ ਆ, ਆਹ ਵਾਲੀਆਂ ਪੇਅਰਸ ਓਪਨ ਹੋਣੀਆਂ ਆ। so what they do is they put the pending trades on, or they just sit down there, they trade there and then on small candles। so 1 minute 5 minute candles ਜਦੋਂ ਮਾਰਕੀਟ ਬਹੁਤ ਕੁਇਕਲੀ ਮੂਵ ਹੁੰਦੀ ਆ 1 ਮਿੰਟ ਦੇ ਵਿੱਚ 5 ਮਿੰਟ ਦੇ ਵਿੱਚ, they place their trades, they take their profit, they get out in few seconds। ਠੀਕ ਹੈ, ਇਹ ਹੋਰ ਜਿੱਦਾਂ ਹੁਣ ਮੈਂ ਜਦੋਂ ਗਰੋ ਹੋਇਆ ਸੀ ਆਪਣੀ ਟ੍ਰੇਡਿੰਗ ਦੇ ਵਿੱਚ, when I used to do 9 to 5 ਜੌਬ, ਮੈਂ ਕੀ ਕਰਦਾ ਹੁੰਦਾ ਸੀ ਦੁਪਹਿਰ ਨੂੰ 1:30 ਵਜੇ ਅਮਰੀਕਨ ਇਵੈਂਟਸ ਹੁੰਦੇ ਸੀ। ਸੋ ਸਵੇਰ ਦੇ ਇਵੈਂਟਸ ਤਾਂ ਮੈਂ ਬਿਫੋਰ ਆਈ ਗੋ ਟੂ ਵਰਕ ਆਈ ਯੂਜ਼ਡ ਟੂ ਕਵਰ, ਕਿਉਂਕਿ ਮੈਂ 9 ਵਜੇ ਕੰਮ ਸਟਾਰਟ ਕਰਦਾ ਸੀ। ਸੋ 7 o'clock ਆਈ ਯੂਜ਼ਡ ਟੂ ਸੀ ਕਿ ਯੂਰਪ ਦੇ ਵਿੱਚ ਕਿਹੜੇ ਇਵੈਂਟ ਹੋਏ ਆ। ਦੈਨ 8 ਵਜੇ ਜਦੋਂ ਮਾਰਕੀਟ ਓਪਨ ਹੁੰਦੀ ਸੀ ਆਈ ਯੂਜ਼ਡ ਟੂ ਟਾਰਗੇਟ ਦੈਮ। ਪਰ ਦੁਪਹਿਰ ਦੇ ਜਿਹੜੇ 1:30 ਵਜੇ ਦੇ ਇਵੈਂਟ ਹੁੰਦੇ ਸੀ ਆਈ ਯੂਜ਼ਡ ਟੂ ਟਾਰਗੇਟ, ਆਈ ਯੂਜ਼ਡ ਟੂ ਟੇਕ ਮਾਈ ਲੰਚ ਬ੍ਰੇਕ ਹਾਫ 1। ਸੋ ਇਸ ਤਰੀਕੇ ਦੇ ਨਾਲ ਮੈਂ ਆਪਣਾ ਦਿਨ ਪਲਾਨ ਕਰਦਾ ਸੀ। ਵਾਂਸ ਆਈ ਰੀਅਲਾਈਜ਼ ਕਿ ਐਕਚੁਅਲੀ ਟ੍ਰੇਡਿੰਗ ਕਰਨੀ ਕਿੱਦਾਂ ਆ। ਇਹ ਚੀਜ਼ਾਂ ਮੈਂ ਤੁਹਾਨੂੰ ਬਣੀਆਂ ਬਣਾਈਆਂ ਹੁਣ ਦੱਸ ਰਿਹਾ, ਪਰ ਬਹੁਤ ਸਾਰੇ ਲੋਕਾਂ ਨੂੰ ਬੜਾ ਟਾਈਮ ਲੱਗਦਾ ਇਹ ਚੀਜ਼ਾਂ ਕਨਫਿਗਰ ਕਰਨ ਨੂੰ ਕਿ ਮੈਂ ਇਹ ਕਿੱਦਾਂ ਆਪਣਾ ਟਾਈਮ ਨੂੰ ਯੂਜ਼ ਕਰਾਂ। ਸੋ ਮੈਂ ਇਹਦਾ ਯੂਟੀਲਾਈਜ਼ ਕਰਦਾ ਹੁੰਦਾ ਸੀ। ਸੋ ਜਦੋਂ 1:30 ਵਜੇ ਬ੍ਰੇਕ ਆਉਣੀ, ਮੈਂ ਕੁਇਕਲੀ ਆ ਕੇ 5 ਮਿੰਟ ਪਹਿਲਾਂ ਦੇਖਣਾ ਕਿ ਮਾਰਕੀਟ ਵਿੱਚ ਕੀ ਐਕਸਪੈਕਟਡ ਆ, ਕਿਹੜੇ ਰਿਜ਼ਲਟਸ ਆ ਰਹੇ ਆ, ਪੁਰਾਣੇ ਉਹਦੇ ਰਿਜ਼ਲਟਸ ਕੀ ਸੀ। ਤੇ ਮੈਨੂੰ ਲੱਗਦਾ ਕਿ ਮਾਰਕੀਟ ਵੈਨ ਯੂ ਟ੍ਰੇਡ ਐਵਰੀ ਡੇ ਯੂ ਸਟਾਰਟ ਅੰਡਰਸਟੈਂਡਿੰਗ ਮਾਰਕੀਟ ਦੇ ਵਿੱਚ ਆਹ ਕੁਛ ਹੋ ਰਿਹਾ, ਤੁਸੀਂ ਐਨਾਲਾਈਜ਼ ਕਰਦੇ ਆ। ਸੋ 5 ਮਿੰਟ ਦੇ ਬਾਅਦ ਜਦੋਂ ਤੁਹਾਡੇ ਟ੍ਰੇਡ ਓਪਨ ਇਕਨੋਮਿਕ ਰਿਜ਼ਲਟ ਆਉਂਦਾ ਆ, ਯੂ ਜਸਟ ਟੇਕ ਅ ਕੁਇਕ ਟ੍ਰੇਡਸ। ਤੁਸੀਂ ਨਿਕਲਦੇ ਆ, ਤੁਸੀਂ ਸਕਾਲਪਰ ਬਣ ਜਾਂਦੇ ਆ। ਸੋ ਯੂ ਜਸਟ ਬਾਏ ਐਂਡ ਸੈਲ, ਤੁਸੀਂ ਕੁਇਕਲੀ ਤੁਸੀਂ ਮੈਨੂੰ ਕਈ ਵਾਰ ਲਾਈਵ ਵੀ ਦੇਖਿਆ ਹੋਣਾ ਜਦੋਂ ਮੈਂ ਲਾਈਵ ਟ੍ਰੇਡਿੰਗ ਕਰਦਾ ਹੁੰਦਾ ਆ।
ਤਾਂ ਆਈ ਕੁਇਕਲੀ ਇਨ ਫਿਊ ਮਿੰਟਸ ਫਿਊ ਸੈਕਿੰਡਸ ਬਾਏ ਐਂਡ ਸੈਲ, ਮੈਂ ਛੇਤੀ ਆਉਣਾ, ਛੇਤੀ ਨਿਕਲ ਜਾਣਾ ਮਾਰਕੀਟ ਦੇ ਵਿੱਚੋਂ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਉਹਨੂੰ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਟ੍ਰੇਡਰਸ ਨੂੰ ਹੈਂਡਲ ਕਰਦੇ ਹਾਂ, ਬਟ ਵੀ ਨੀਡ ਟੂ ਅੰਡਰਸਟੈਂਡ ਅ ਮਾਰਕੀਟ। ਸੋ ਜਿਹੜਾ ਨਵਾਂ ਬੰਦਾ ਹੁੰਦਾ, scalping is not for the new person, ਕਿਉਂਕਿ ਮਾਰਕੀਟ ਬਹੁਤ ਤੇਜ਼ ਮੂਵ ਹੁੰਦੀ ਆ। You need to get in quickly, you need to get out quickly, and you need to be a satisfied person ਕਿ ਮੈਂ ਇੰਨੇ ਪੈਸੇ ਬਣਾ ਲਏ, I'm happy, I'm out now, ਮੈਂ ਹੁਣ ਹੋਰ ਕੁਛ ਨਹੀਂ ਕਰਨਾ। ਸੋ ਇਹ ਲੋਕੀ ਆ ਜਿਹੜੇ 9 to 5 ਕੰਮ ਕਰਦੇ, ਉਹਨਾਂ ਲਈ ਬਹੁਤ ਸੂਟੇਬਲ ਹੁੰਦੀ ਆ ਡੇ ਟ੍ਰੇਡਰ। ਡੇ ਟ੍ਰੇਡਿੰਗ ਜਿਹੜੇ ਜਨਰਲੀ ਆ ਥੋੜੇ ਘੰਟਿਆਂ ਲਈ ਟ੍ਰੇਡਿੰਗ ਕਰਦੇ ਆ। ਸੋ ਨੋਰਮਲੀ ਦੇ ਯੂਜ਼ ਹਾਫ ਐਨ ਆਵਰ ਕੈਂਡਲਸ, 15 ਮਿੰਟ ਕੈਂਡਲ ਜਾਂ ਘੰਟੇ ਦੀਆਂ ਕੈਂਡਲਸ ਮੋਸਟਲੀ ਯੂਜ਼ ਕਰਦੇ ਆ, ਕਿ ਜਦੋਂ ਹੁੰਦਾ ਕਿ ਟ੍ਰੇਡ ਜਿਹੜੇ ਆ 2-4 ਘੰਟੇ ਚੱਲਣੇ ਆ, ਐਂਡ ਦੈਨ ਦੇ ਵਿਲ ਬੀ ਕਲੋਜ਼। ਠੀਕ ਆ। ਸੋ ਨੋਰਮਲੀ ਜਿਨ੍ਹਾਂ ਲੋਕਾਂ ਕੋਲ ਦਿਨੇ ਟਾਈਮ ਹੁੰਦਾ ਆ, ਟ੍ਰੇਡਿੰਗ ਕਰ ਸਕਦੇ ਆ, ਜਾਂ ਸ਼ਾਮ ਨੂੰ ਟ੍ਰੇਡਿੰਗ ਕਰ ਸਕਦੇ ਆ, ਜਾਂ ਸਵੇਰ ਨੂੰ अर्ਲੀ ਟ੍ਰੇਡਿੰਗ ਕਰ ਸਕਦੇ ਆ। ਸੋ ਯੂ ਕੈਨ ਯੂਜ਼ ਥੀਸ ਡੇ ਟ੍ਰੇਡਰ ਮੋਡ। ਯੂ ਕੈਨ ਸਟਾਰਟ ਐਨਾਲਾਈਜ਼ਿੰਗ ਦ ਚਾਰਟਸ 15 ਮਿੰਟ ਦੇ ਹਿਸਾਬ ਨਾਲ, 30 ਮਿੰਟ ਦੇ ਹਿਸਾਬ ਨਾਲ, 1 ਘੰਟੇ ਦੇ ਹਿਸਾਬ ਨਾਲ। ਇਟਸ ਜਸਟ ਈਜ਼ੀ। ਸਵਿੰਗ ਟ੍ਰੇਡਰ ਹੁੰਦੇ ਜਿਨ੍ਹਾਂ ਦੀਆਂ ਪੋਜੀਸ਼ਨਸ ਥੋੜੇ ਦਿਨਾਂ ਤੱਕ ਚੱਲਦੀਆਂ ਰਹਿੰਦੀਆਂ ਆ। ਸੋ ਜਿੱਦਾਂ ਹੁਣ ਅਸੀਂ 4 ਘੰਟੇ ਦੀ ਕੈਂਡਲ ਦੇਖਦੇ ਆ, ਜਾਂ 1 ਦਿਨ ਦੀ ਕੈਂਡਲ ਦੇਖਦੇ ਆ, ਜਾਂ ਘੰਟੇ ਦੀ ਕੈਂਡਲ ਵੀ ਦੇਖ ਕੇ ਕਈ ਵਾਰ ਸਾਨੂੰ ਲੱਗਦਾ ਕਿ ਅਸੀਂ 10-20 ਕੈਂਡਲਾਂ ਦਾ ਜਿਹੜਾ ਟ੍ਰੇਡ ਲੈਣਾ ਆ। ਸੋ ਦੈਟ ਵਿਲ ਟੇਕ ਯੂ ਟੂ ਦ ਨੈਕਸਟ ਡੇ। ਸੋ ਉਹ ਹੁੰਦੇ ਆ ਸਵਿੰਗ ਟ੍ਰੇਡਰ। ਸਵਿੰਗ ਟ੍ਰੇਡਰ ਹੁੰਦੇ ਆ ਜਿਹੜੇ ਇਹਨਾਂ ਕੈਂਡਲਾਂ ਨੂੰ ਐਨਾਲਾਈਜ਼ ਕਰਕੇ ਥੋੜੇ ਦਿਨ ਇਹਨਾਂ ਦੀਆਂ ਪੋਜੀਸ਼ਨਸ ਓਪਨ ਰਹਿੰਦੀਆਂ। ਸੋ ਇਹ ਬੇਸਿਕਲੀ ਜਿਹੜੇ ਲਾਰਜਰ ਪ੍ਰਾਈਸ ਫਲਕਚੁਏਸ਼ਨਸ ਹੁੰਦੇ ਆ, ਉਹਨਾਂ ਤੋਂ ਬਚ ਜਾਂਦੇ ਆ। ਤਾਂ ਸਵਿੰਗ ਟ੍ਰੇਡਰ ਟੈਂਡ ਟੂ ਮਿਕਸ ਬੈਗ ਆਫ ਟ੍ਰੇਡਰ, ਸਟਰੋਂਗ ਜਿਨ੍ਹਾਂ ਦਾ ਟੈਕਨੀਕਲ ਫੋਕਸ ਵਧੀਆ ਹੁੰਦਾ ਆ, ਤੇ ਜਿਨ੍ਹਾਂ ਨੂੰ ਫੰਡਾਮੈਂਟਲਸ ਦੀ ਅੰਡਰਸਟੈਂਡਿੰਗ ਹੁੰਦੀ ਹੈ ਕਿ ਅੱਜ ਫੰਡਾਮੈਂਟਲ ਰਿਜ਼ਲਟ ਆਇਆ, ਹੁਣ ਮਾਰਕੀਟ ਇੱਧਰ ਨੂੰ ਮੂਵ ਹੋਈ ਜਾਣੀ ਥੋੜੇ ਦਿਨ। ਸੋ ਇਟਸ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਵਾਟ ਇਜ਼ ਸਵਿੰਗ ਟ੍ਰੇਡਿੰਗ। ਪੋਜੀਸ਼ਨ ਟ੍ਰੇਡਿੰਗ ਜਿਹੜੇ ਲੋਕਾਂ ਕੋਲ ਟਾਈਮ ਹੀ ਨਹੀਂ ਹੁੰਦਾ, ਜਿਹੜੇ ਲੋਕੀ ਬਹੁਤ ਬਿਜ਼ੀ ਹੁੰਦੇ ਆਪਣੇ ਦਿਨ ਦੇ ਟਾਈਮ ਦੇ ਵਿੱਚ, ਐਂਡ ਦੇ ਵਾਂਟ ਟੂ ਸਟਿਲ ਡੂ ਟ੍ਰੇਡਿੰਗ, ਪਰ ਦੇ ਵਾਟ ਦੇ ਡੂ ਇਜ਼ ਦੇ ਓਪਨ ਪੋਜੀਸ਼ਨਸ ਜਿਹੜੀਆਂ ਵੀਕਸ ਜਾਂ ਮੰਥ ਤੱਕ ਚੱਲਦੀਆਂ ਨੇ। ਐਂਡ ਮੇਰੀ ਜਦੋਂ ਮੈਂ ਸਟਾਰਟ ਕੀਤੀ ਸੀ ਟ੍ਰੇਡਿੰਗ, ਬਿਕੋਜ਼ ਆਈ ਵਾਸ ਵਰਕਿੰਗ 9 to 5, ਸੋ ਮੇਰੇ ਜਿਹੜੇ ਦੋ ਟ੍ਰੇਡਿੰਗ ਸਟਾਈਲ ਮੈਂ ਅਡੈਪਟ ਕੀਤੇ ਸੀਗੇ ਵਾਸ ਦ ਸਵਿੰਗ ਸਕਾਲਪਿੰਗ, ਕਿਉਂਕਿ ਮੇਰੇ ਕੋਲ ਥੋੜਾ ਟਾਈਮ ਸੀ, ਸਵੇਰੇ ਹੁੰਦਾ, ਥੋੜਾ ਟਾਈਮ ਦੁਪਹਿਰ ਨੂੰ ਹੁੰਦਾ ਸੀ। ਸੋ ਆਈ ਯੂਜ਼ ਟੂ ਡੂ ਸਕਾਲਪਿੰਗ, ਐਂਡ ਦੈਨ ਆਈ ਯੂਜ਼ ਟੂ ਡੂ ਸਵਿੰਗ ਪੋਜੀਸ਼ਨ ਟ੍ਰੇਡਿੰਗ। ਪੋਜੀਸ਼ਨ ਟ੍ਰੇਡਿੰਗ ਕੀ ਹੁੰਦਾ ਕਿ ਆਈ ਯੂਜ਼ ਟੂ ਐਨਾਲਾਈਜ਼ ਸਮ ਕੰਪਨੀਜ਼, ਯੂਜ਼ ਟੂ ਐਨਾਲਾਈਜ਼ ਸਮ ਇਕੋਨਮੀਜ਼, ਕਿ ਆ ਜਿਹੜੀਆਂ ਕੰਟਰੀਆਂ ਆ, ਇਹਦਾ ਡਾਲਰ ਸਟਰੋਂਗ ਹੋਈ ਜਾਣਾ ਆ ਆਉਣ ਵਾਲੇ ਟਾਈਮ ਦੇ ਵਿੱਚ, ਕੰਟਰੀਜ਼ ਡੂਇੰਗ ਵੈਰੀ ਵੈਲ। ਆਹ ਕੰਟਰੀ ਦਾ ਜਿਹੜਾ ਜੈਨ ਆ, ਜਾਂ ਪਾਉਂਡ ਆ, ਜਾਂ ਯੂਰੋ ਆ, ਵੀਕ ਹੋ ਜਾਣੀ ਆ, ਦਿਸ ਕੰਟਰੀ ਇਜ਼ ਡੂਇੰਗ ਵੈਰੀ ਬੈਡ। ਸੋ ਆਈ ਯੂਜ਼ ਟੂ ਟੇਕ ਲੌਂਗ ਪੋਜੀਸ਼ਨ ਟਾਰਗੇਟਿੰਗ longer stop losses, longer TPs। ਸੋ ਤੁਸੀਂ ਇੱਕ ਵਾਰੀ ਟ੍ਰੇਡ ਖੋਲ ਦਿੱਤਾ, ਯੂ ਯੂਜ਼ ਟੂ ਕੈਰੀ them on। ਕੋਈ ਸਟਾਕ ਬਾਏ ਕਰ ਲਿਆ, ਤੁਹਾਨੂੰ ਪਤਾ ਕਿ ਕੰਪਨੀ ਵਧੀਆ ਕਰ ਰਹੀ ਹੈ ਆਉਣ ਵਾਲੇ ਟਾਈਮ ਦੇ ਵਿੱਚ, you open the position and then let it on for long term. So position trading and swing scalping was the one of the two methods I used to use when I grown up। ਮੇਰੀ ਜਿਹੜੀ ਫਾਊਂਡੇਸ਼ਨ ਆ ਪੋਜੀਸ਼ਨ ਟ੍ਰੇਡਿੰਗ ਦੇ ਉੱਤੇ ਤੇ scalping ਦੇ ਉੱਤੇ ਬਣੀ ਆ। So that's how I start learning more about scalping, that's how I start learning more about position trading, ਕਿ long term positions ਕਿੱਦਾਂ ਲੈਣੀਆਂ। ਬਾਕੀ ਜਿਹੜੀ swing trading ਆ ਜਾਂ day trader ਆ, that becomes a part of my portfolio later on, ਜਦੋਂ ਮੈਂ decide ਕੀਤਾ ਕਿ ਮੈਂ job ਛੱਡਣੀ ਆ। I'm doing more on social media, I got so much to engage all day, so ਮੈਂ then I start doing full day trading as well। We got a lot to cover today। So now ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਕਿ trading the basic fundamentals ਕੀ ਆ, you know, ਕਿ ਕਿੱਦਾਂ ਟ੍ਰੇਡਿੰਗ ਆਪਾਂ ਕਰਦੇ ਆ, ਕੀ ਹਿਸਾਬ ਨਾਲ ਕਿਹੜੀਆਂ ਚੀਜ਼ਾਂ ਸਾਨੂੰ ਧਿਆਨ ਰੱਖਣਾ ਪੈਂਦਾ ਟ੍ਰੇਡਿੰਗ ਦੇ ਵਿੱਚ, you know, basic just foundation, ਕਿ ਸਾਡੀ ਜਿਹੜੀ ਫਾਊਂਡੇਸ਼ਨ ਆ ਉਹ ਸੋਲਿਡ ਹੋਣੀ ਚਾਹੀਦੀ ਆ ਬਿਫੋਰ ਵੀ ਇਵਨ ਸਟਾਰਟ ਟ੍ਰੇਡਿੰਗ। ਕਿ ਸਾਡੇ ਕੋਲ ਪ੍ਰੈਕਟਿਸ ਹੋਣੀ ਚਾਹੀਦੀ ਹੈ ਨਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕੀ ਕਰਦੇ ਆ, ਕਿੱਥੇ ਖੜੇ ਆ ਮਾਰਕੀਟ ਦੇ ਵਿੱਚ। ਗੈਟਿੰਗ ਰੀਅਲਿਸਟਿਕ, ਮਤਲਬ ਰਿਐਲਿਟੀ ਫੇਸ ਕਰਨੀ, ਕਿ ਅਸੀਂ ਐਕਚੁਅਲੀ ਬੀ ਪ੍ਰੈਕਟੀਕਲ ਹੈ ਨਾ। ਮਾਰਕੀਟ ਦੇ ਵਿੱਚ ਜਿਹੜੀ ਅਸਲੀ ਚੀਜ਼ ਆ, ਉਹ ਮੈਂ ਤੁਹਾਨੂੰ ਕੀ ਦੱਸਣੀ ਚਾਹੁੰਦਾ ਕਿ ਬਹੁਤ ਸਾਰੇ ਟ੍ਰੇਡਰ ਜਿਹੜੇ ਆ ਇਹਦੇ 'ਚ ਮਿਸਗਾਈਡਡ ਹੋ ਕੇ ਆਉਂਦੇ ਆ ਕਿ ਇਹਦੇ 'ਚ ਬਹੁਤ ਸਾਰਾ ਪੈਸਾ ਆ ਕਮਾਉਣ ਨੂੰ, ਐਵਰੀ ਡੇ ਟਨਸ ਆਫ ਮਨੀ। ਬਟ ਰਿਐਲਿਟੀ ਜਿਹੜੀ ਲੌਂਗ ਟਰਮ ਸਕਸੈਸ ਆ ਨਾ, ਇਹ ਬਹੁਤ ਲਿਮਿਟਿਡ ਆ, ਸਿਰਫ ਐਂਡ ਸਿਰਫ ਓਵਰ 10%, 5% ਪੀਪਲ, ਜਦ ਕਿ 90% ਲੋਕੀ ਜਿਹੜੇ ਆ ਇਸ ਮਾਰਕੀਟ ਦੇ ਵਿੱਚ ਐਕਚੁਅਲੀ ਪੈਸਾ ਲੂਜ਼ ਕਰਦੇ ਆ। ਸੋ ਨਾਓ, ਜਿੱਦਾਂ ਮੈਂ ਇਸੇ ਚੀਜ਼ ਤੋਂ ਪਹਿਲਾਂ ਸਟਾਰਟ ਵੀ ਕੀਤੀ ਸੀ ਇਹ ਟ੍ਰੇਡਿੰਗ, ਐਂਡ ਨਾਓ ਆਮ ਗੋਇੰ ਟੂ ਰਿਮਾਈਂਡ ਯੂ ਗਾਇਜ਼ ਸੇਮ ਥਿੰਗ ਅਗੇਨ। ਮੇਕ ਸ਼ੋਰ ਜੇ ਤੁਸੀਂ ਇਸ ਟ੍ਰੇਡਿੰਗ ਨੂੰ ਲਿਸਨ ਕਰਦੇ ਆ, ਯੂ ਰੈਡੀ ਟੂ ਬੀ ਵਨ ਆਫ ਦੋਜ਼ 10% ਪੀਪਲ।
ਠੀਕ ਹੈ। ਜੇ ਤਾਂ ਤੁਸੀਂ ਕੋਈ ਟਾਈਮ ਪਾਸ ਕਰਨਾ ਆ, 5 ਮਿੰਟ 10 ਮਿੰਟ ਇੱਧਰ ਉੱਧਰ ਦੋ ਚਾਰ ਕੁਐਸਚਨ ਪੁੱਛ ਕੇ ਕਦੀ ਕਿਤੇ ਕਦੀ ਕਿਸੇ ਦੀ ਵੀਡੀਓ ਦੇਖ ਲਈਆਂ, ਮਿਕਸ ਕਰਨਾ ਆਪਣੇ ਆਪ ਨੂੰ, ਪਰ not getting ready actually, not loading yourself with the proper skills. It's no point for you guys to wasting your time. ਤੁਹਾਨੂੰ ਤਾਂ ਹੀ ਫਾਇਦਾ ਆ ਇਸ ਟ੍ਰੇਡਿੰਗ ਦੇ ਵਿੱਚ ਆਉਣ ਦਾ ਜਾਂ ਇਸ ਟ੍ਰੇਡਿੰਗ ਨੂੰ ਕਰਨ ਦਾ, if you in real life ready to accept, you going to beat those 90% people. ਉਹ 90% ਲੋਕਾਂ ਨੂੰ ਤੁਸੀਂ ਬੀਟ ਕਰਨਾ ਆ, ਕਿ ਤੁਸੀਂ ਵਧੀਆ ਬਣਨਾ ਆ ਦੁਨੀਆ ਦੇ ਵਿੱਚ। 90% ਲੋਕੀ ਜਿਹੜੇ ਬਿਜ਼ਨਸ ਨੂੰ ਟਰਾਈ ਕਰਨ ਆਉਂਦੇ ਆ, ਠੀਕ ਹੈ। ਇਹਦੇ ਚ ਜੇ ਤੁਹਾਨੂੰ ਇਹ ਕੋਈ ਕਹਿੰਦਾ, ਜਿੱਦਾਂ ਅਸੀਂ ਨੋਰਮਲੀ ਕਹਿੰਦੇ ਵਿਨਰ ਵਰਸ ਦਾ ਲੂਜ਼ਰ, ਜੇ ਮੈਂ ਅੱਜ ਪੈਸੇ ਕਮਾਉਣਾ ਟ੍ਰੇਡਿੰਗ ਤੋਂ, देयर वाज अ टाइम, ਜਦੋਂ ਕੋਈ ਟਾਈਮ ਹੁੰਦਾ ਸੀ ਜਦੋਂ ਮੈਂ ਲੂਜ਼ ਕਰਦਾ ਹੁੰਦਾ ਸੀ ਪੈਸੇ। ਸੋ ਆਈ ਵਾਜ਼, ਮੈਂ ਤੁਹਾਡੇ ਵਰਗਾ ਫੋਰਚੂਨੇਟ ਨਹੀਂ ਸੀ, ਮੈਂ ਤੁਹਾਨੂੰ ਬਹੁਤ ਚੀਜ਼ਾਂ ਇਦਾਂ ਦੀਆਂ ਸਿਖਾਉਣਾ, ਵੀਡੀਓ ਬਣਾ ਬਣਾ ਕੇ ਸਿਖਾਉਣਾ। ਜਦੋਂ ਮੈਂ ਟ੍ਰੇਡਿੰਗ ਲਰਨ ਕਰਦਾ ਹੁੰਦਾ ਕੁਝ ਵੀ ਨਹੀਂ ਸੀ ਇਦਾਂ ਦਾ। there was nothing, people were just misguiding, there were so many brokers, broker ਹੁੰਦੇ ਸੀ ਜਿਹੜੇ ਸਿਖਾਉਂਦੇ ਹੁੰਦੇ ਸੀ ਟ੍ਰੇਡਿੰਗ ਤੁਹਾਨੂੰ, ਤੇ ਉਹ ਉਸੇ ਤਰੀਕੇ ਨਾਲ ਟ੍ਰੇਡਿੰਗ ਸਿਖਾਉਂਦੇ ਹੁੰਦੇ ਸੀ ਕਿ ਤੁਸੀਂ ਪੈਸਾ ਲੂਜ਼ ਕਰ ਸਕੋ, ਤਾਂ ਕਿ ਤੁਸੀਂ ਹੋਰ ਪੈਸਾ ਲੈ ਕੇ ਆਓ, ਤਾਂ ਕਿ ਤੁਸੀਂ ਹੋਰ ਪੈਸਾ ਪਾਓ ਆਪਣੇ ਅਕਾਊਂਟਾਂ ਦੇ ਵਿੱਚ। ਸੋ ਇਸ ਕਰਕੇ ਇਹ ਬਹੁਤ ਮੈਂਟਲ ਗੇਮ ਹੁੰਦੀ ਸੀ ਟ੍ਰੇਡਿੰਗ। ਸੋ ਜੇ ਤੁਹਾਨੂੰ ਇਹ ਕੋਈ ਕਹਿੰਦਾ ਆ ਕਿ ਮੈਂ ਹਮੇਸ਼ਾ ਹੀ ਸਕਸੈਸਫੁਲ ਟ੍ਰੇਡਰ ਰਿਹਾ ਆ, wrong ਆ ਪਰਸਨ। ਸੋ there is always a story, there's always a ਟ੍ਰੇਡਰ ਜਿਹੜਾ ਅੱਜ ਵਿਨਿੰਗ ਟ੍ਰੇਡਰ ਆ, ਉਹ ਪਹਿਲਾਂ ਲੂਜ਼ਿੰਗ ਵੀ ਹੁੰਦਾ ਸੀ, ਕਿਸੇ ਟਾਈਮ ਦੇ ਉੱਤੇ ਲੂਜ਼ ਵੀ ਕਰਦਾ ਹੁੰਦਾ ਸੀ ਪੈਸੇ। ਇਸੇ ਕਰਕੇ ਜਦੋਂ ਮੈਨੂੰ ਕੋਈ ਬੰਦਾ ਕਹਿੰਦਾ ਆ ਕਿ ਕਿੰਨੇ ਕੁ ਪੈਸੇ ਮੈਂ ਪਾਵਾਂ ਟ੍ਰੇਡਿੰਗ ਅਕਾਊਂਟ ਦੇ ਵਿੱਚ, ਐਂਡ ਮੇਰਾ ਮੇਨਲੀ ਆਨਸਰ ਇਹ ਹੁੰਦਾ ਕਿ ਓਨੇ ਕੁ ਪੈਸੇ ਪਾਇਓ ਜਿੰਨੇ ਕੁ ਤੁਹਾਨੂੰ ਲੂਜ਼ ਹੋ ਜਾਣ ਤਾਂ ਤੁਹਾਨੂੰ ਤੁਹਾਡੀ ਲਾਈਫ ਨਾ ਚੇਂਜ ਹੋਵੇ ਉਹਦੇ ਨਾਲ, ਤੁਹਾਨੂੰ ਘਬਰਾਹਟ ਨਾ ਹੋਵੇ, ਤੁਹਾਨੂੰ ਡਰ ਨਾ ਹੋਵੇ ਕਿ ਜੇ ਕੋਈ ਨਹੀਂ, ਜੇ ਮੇਰੇ ਪੈਸੇ ਚਲੇ ਵੀ ਗਏ ਦੈਟਸ ਫਾਈਨ, ਡੋਂਟ ਵਰੀ, ਐਟਲੀਸਟ ਮੈਂ ਲਰਨ ਕੀਤਾ ਕੁਛ ਕਿ ਮੈਂ ਕਿਹੜੀਆਂ ਮਿਸਟੇਕਸ ਕੀਤੀਆਂ। ਸੋ ਇਸ ਕਰਕੇ ਜਦੋਂ ਵੀ ਕੋਈ ਪਹਿਲਾਂ ਪੈਸੇ ਪਾਉਂਦਾ ਆ, ਦੇਰ ਇਜ਼ ਆਲਵੇਸ ਅ ਚਾਂਸ ਯੂ ਵਿਲ ਲੂਜ਼ ਦੈਟ ਮਨੀ। ਸੋ ਜਿਹੜੇ ਮੋਰ ਸਕਸੈਸਫੁਲ ਆ, ਬਹੁਤ ਸਾਰੇ ਟ੍ਰੇਡਰ ਜਿਹੜੇ ਆ, ਦੇ ਵੈਂਟ ਥਰੂ ਕਨਸਟੈਂਟ ਲੂਜ਼ਿੰਗ। ਮੈਂ ਵੀ ਇਸ ਚੀਜ਼ ਚੋਂ ਨਿਕਲਿਆ ਆ, ਪਰ ਜਦੋਂ ਮੈਂ ਇਹ ਚੀਜ਼ ਰੀਅਲਾਈਜ਼ ਕੀਤੀ ਕਿ ਮੈਂ ਉਹ 5% ਵਰਗਾ ਕਿਉਂ ਨਹੀਂ ਟੌਪ ਤੇ, ਮੈਂ ਕੀ ਰੋਂਗ ਕਰ ਰਿਹਾ ਜਿਹੜੇ ਉਹ ਟੌਪ 5% ਬੰਦੇ ਨਹੀਂ ਰੋਂਗ ਕਰਦੇ, ਕਿਉਂ ਪੈਸਾ ਬਣਾ ਰਿਹਾ। ਜਿੱਦਣ ਮੈਂ ਉਹ ਬੈਠ ਕੇ ਇਹ ਚੀਜ਼ ਸੋਚੀ, ਮੈਂ ਟ੍ਰੇਡਿੰਗ ਛੱਡ ਕੇ ਪਹਿਲਾਂ ਮੈਂ ਰਿਸਰਚ ਕਰਨੀ ਸ਼ੁਰੂ ਕੀਤੀ, ਮੈਂ ਬਹੁਤ ਸਾਰੀਆਂ ਚੀਜ਼ਾਂ ਪੜ੍ਹੀਆਂ, ਬਹੁਤ ਸਾਰੇ ਬਲੌਗਸ ਪੜ੍ਹੇ ਡਿਫਰੈਂਟ ਟ੍ਰੇਡਰਸ ਦੇ, ਲੋਕੀ ਕੀ ਸੋਚਦੇ ਆ, ਕੀ ਸਾਈਕੋਲੋਜੀ ਹੁੰਦੀ ਟ੍ਰੇਡਿੰਗ ਮਾਰਕੀਟ ਦੀ ਸਾਈਕੋਲੋਜੀ ਨੂੰ ਅੰਡਰਸਟੈਂਡ ਕਰਨਾ ਬਹੁਤ ਸੀ। ਲੌਂਗ ਟਰਮ ਟ੍ਰੇਡਿੰਗ ਜਿਹੜੀ ਹੁੰਦੀ ਆ, ਇਹ ਕਨਸਟੈਂਟ ਪ੍ਰੋਸੈਸ ਆ। ਤੁਸੀਂ ਲੌਂਗ ਟਰਮ ਟ੍ਰੇਡਿੰਗ ਜਿਹੜੀ ਆ ਇਹ ਕੰਟੀਨਿਊਸ ਕਰਨੀ ਪੈਂਦੀ ਆ ਤੁਹਾਨੂੰ। ਇਟਸ ਲਾਈਕ ਅ ਪ੍ਰੋਸੈਸ ਆਫ ਰਿਫਾਈਨਮੈਂਟ, ਆਪਣੇ ਆਪ ਨੂੰ ਪਰਫੈਕਟ ਕਰਨਾ, ਡਿਸਪਲਿਨ ਦੇ ਵਿੱਚ ਰੱਖਣਾ, ਐਂਡ ਹਿਊਮਿਲਿਟੀ ਐਸ ਵੈਲ, ਆਪਣੇ ਆਪ ਨੂੰ ਕਾਮ ਡਾਊਨ ਰੱਖਣਾ, ਵਧੀਆ ਆਪਣਾ, ਜਿੱਦਾਂ ਤੁਸੀਂ ਮੈਨੂੰ ਬਾਰ-ਬਾਰ ਸੁਣਿਆ ਨਾ, ਆਪਣੇ ਮਾਈਂਡ ਤੇ ਕੰਮ। ਹੁਣ ਮੈਂ ਕਈ ਵਾਰ ਵੀਡੀਓ ਪੋਸਟ ਕਰ ਦਿੰਦਾ, ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਜਿਹੜੇ ਨੈਗੇਟਿਵ ਮਾਈਂਡ ਹੁੰਦੇ ਆ, ਉਹ ਇਹ ਗੈਂਬਲਿੰਗ ਆ, ਉਹ ਇਹ ਇਦਾਂ ਆ, ਉਹ ਇਹ ਪਿੱਛੇ ਲਾਉਂਦਾ ਤੁਹਾਨੂੰ, ਉਹ ਇਹ ਲੁੱਟ ਕੇ ਲੈ ਜਾਣਾ ਤੁਹਾਨੂੰ। ਸੋ ਦੇਰ ਆਰ ਪੀਪਲ ਹੈਵ ਮਾਈਂਡਸੈਟ, ਲੋਕਾਂ ਦੇ ਮਾਈਂਡਸੈਟ ਉਦਾਂ ਦੇ ਆ ਜਿੱਦਾਂ ਦੇ ਉਹਨਾਂ ਦੀ ਸੋਚ ਆ ਜਾਂ ਕੰਪਨੀ ਆ, ਠੀਕ ਹੈ। ਸੋ ਜੇ ਤੁਸੀਂ ਆਪਣਾ ਮਾਈਂਡਸੈਟ ਨੂੰ ਵਧੀਆ ਕਰਨਾ ਹੈ ਤਾਂ ਵਧੀਆ ਹੀ ਲੋਕਾਂ ਨਾਲ ਗੱਲਾਂ ਕਰੋ, ਵਧੀਆ ਹੀ ਲੋਕਾਂ ਨੂੰ ਫੋਲੋ ਕਰੋ, ਅਦਰਵਾਈਜ਼ ਇਟਸ ਨੋ ਪੁਆਇੰਟ ਆਫ ਵੇਸਟਿੰਗ ਯੋਰ ਟਾਈਮ ਫॉर ਐਨੀਥਿੰਗ ਦੈਟ, ਜੇ ਤੁਸੀਂ ਆਪਣੇ ਮਾਈਂਡਸੈਟ ਤੇ ਕੰਮ ਨਹੀਂ ਕਰਦੇ। ਫੋਰੈਕਸ ਟ੍ਰੇਡਿੰਗ एवरीवन ਦੇ ਲਈ, ਸਾਰਿਆਂ ਦੇ ਲਈ ਨਹੀਂ ਹੁੰਦੀ। ਜੇ ਤੁਹਾਨੂੰ ਇਹਦੇ ਚ ਕੈਪੀਟਲ, ਇੱਕ ਤਾਂ ਰਿਸਕ ਹੁੰਦੀ ਆ, ਤੁਹਾਡਾ ਪੈਸਾ ਰਿਸਕ ਦੇ ਉੱਤੇ ਹੁੰਦਾ ਆ। ਸੋ ਜੇ ਤੁਸੀਂ ਪੈਸੇ ਨੂੰ ਪਿਆਰ ਕਰਦੇ ਆ ਬਹੁਤ ਜ਼ਿਆਦਾ, ਤੁਸੀਂ ਲੂਜ਼ ਕਰਨਾ ਨਹੀਂ ਲਾਈਕ ਕਰਦੇ, ਜਾਂ ਤੁਸੀਂ ਰਿਸਕ ਲੈਣਾ ਨਹੀਂ ਲਾਈਕ ਕਰਦੇ, ਮੇ ਬੀ ਇਟਸ ਨਾਟ ਫॉर ਯੂ, ਠੀਕ ਹੈ। ਸੋ ਇਹ ਜਿਹੜਾ ਮਾਰਕੀਟ, ਇਹਦੇ ਚ ਪੈਸ਼ਨ ਪਾਉਣਾ ਪੈਂਦਾ ਤੁਹਾਨੂੰ, ਆਪਣੇ ਆਪ ਨੂੰ ਬਹੁਤ ਪੈਸ਼ਨੇਟ ਬਣਾਉਣਾ ਪੈਂਦਾ ਲਰਨ ਕਰਨ ਦੇ ਲਈ, ਮਾਰਕੀਟ ਦੇ ਲਈ। ਰੋਜ਼ ਕੀ ਹੁੰਦਾ ਮਾਰਕੀਟ ਦੇ ਵਿੱਚ, ਸਾਡੇ ਚ ਹਿੰਮਤ ਹੋਣੀ ਚਾਹੀਦੀ ਹੈ ਦੇਖਣ ਲਈ ਕਿ ਅੱਜ ਮਾਰਕੀਟ ਚਾਹ ਹੋਇਆ, ਅੱਜ ਮਾਰਕੀਟ ਚਾਹ ਹੋਣਾ, ਕੱਲ ਨੂੰ ਮਾਰਕੀਟ ਚਾਹ ਹੋਣਾ, ਅਗਲੇ ਵੀਕ ਮਾਰਕੀਟ ਚਾਹ ਹੋਣਾ। ਸੋ ਯੂ ਨੀਡ ਟੂ ਹੈਵ ਦਾ ਪੈਸ਼ਨ ਟੂ ਲਰਨ ਅਬਾਊਟ ਦਾ ਮਾਰਕੀਟ, ਠੀਕ ਹੈ। ਮਾਰਕੀਟ ਗੁੱਡ ਹਮੇਸ਼ਾ ਵੀ ਨਹੀਂ ਰਹਿੰਦੀ, ਸਮ ਟਾਈਮ ਯੂ ਲਰਨ, ਤੁਸੀਂ ਬਹੁਤ ਟਾਈਮ ਸਪੈਂਡ ਕੀਤਾ ਲਰਨ ਕਰਨ ਦੇ ਲਈ, ਐਂਡ ਮਾਰਕੀਟ ਟੋਟਲੀ ਡਿਸਪੋਇੰਟ, ਮਾਰਕੀਟ ਨੇ ਬਿਲਕੁਲ ਹੀ ਤੁਹਾਨੂੰ ਡਿਸਪੋਇੰਟ ਕਰਤਾ, ਗਿਵਿੰਗ ਡਿਫਰੈਂਟ ਰਿਜ਼ਲਟਸ। ਸੋ ਇਸ ਕਰਕੇ ਇਹਦੇ ਚ ਇਨਸਟਿੰਕਟ, ਮਾਰਕੀਟ ਭਾਵੇਂ 90% ਸਿਰਫ ਲੋਕਾਂ ਦੇ ਸੋਚਣ ਤੇ ਚੱਲਦੀ ਹੈ ਕਿ ਇਦਾਂ ਹੋਊਗਾ ਇਦਾਂ ਹੋਊਗਾ, ਲੋਕੀ ਸਿਰਫ ਆਪਣੀ ਕਿਆਸ ਲਾਉਂਦੇ ਆ ਕਿ ਇਦਾਂ ਮਾਰਕੀਟ ਹੋਏਗੀ। 90% ਲੋਕੀ ਜਿਹੜੇ ਆ ਟ੍ਰੇਡਿੰਗ ਇਦਾਂ ਕਰਦੇ ਆ, ਪਰ ਐਕਚੁਅਲੀ ਜਿਹੜੇ 10% ਲੋਕੀ ਆ ਦੇ ਐਨਾਲਾਈਜ਼ ਦਾ ਮਾਰਕੀਟ, ਉਹ ਐਨਾਲਾਈਜ਼ ਨੂੰ ਕਰਦੇ ਮਾਰਕੀਟ ਨੂੰ, ਉਹ ਟੈਕਨੀਕਲਸ ਚੈੱਕ ਕਰਦੇ ਆ, ਉਹ ਫੰਡਾਮੈਂਟਲਸ ਚੈੱਕ ਕਰਦੇ ਆ, ਨਿਊਜ਼ ਪੜ੍ਹਦੇ ਆ, ਦੇਖਦੇ ਆ ਕਿ ਦੁਨੀਆ ਦੀ ਇਕਨੋਮੀਜ਼ ਦੇ ਵਿੱਚ ਕੀ ਹੋ ਰਿਹਾ, ਐਂਡ ਦੈਨ ਦੇ ਮੇਕ ਦੇ ਡਿਸੀਜਨ। ਸੋ ਫੈਕਟ ਦੇ ਉੱਤੇ ਮਾਰਕੀਟ ਚੱਲਦੀ ਆ, ਨਾਟ ਐਕਚੁਅਲੀ ਜਿਹੜੇ ਲੋਕੀ ਪੈਸੇ ਬਣਾਉਂਦੇ ਆ ਉਹ ਫੈਕਟ ਦੇ ਨਾਲ ਪੈਸੇ ਬਣਾਉਂਦੇ ਆ, ਇਹਦੇ ਚ ਕੋਈ ਸ਼ਾਰਟਕਟ ਨਹੀਂ ਹੁੰਦਾ।
ਜੇ ਤੁਹਾਨੂੰ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾ ਕੇ ਦੱਸਦਾ ਰਹਿੰਦਾ, ਬਹੁਤ ਸਾਰੇ ਲੋਕੀ ਆ ਦੇ ਰਨ ਥੀਸ ਕਾਪੀ ਸਿਗਨਲਸ ਐਂਡ ਐਵਰੀਥਿੰਗ। ਈਵਨ ਮੇਰੇ ਕੋਲ ਵੀ ਬਹੁਤ ਸਾਰੇ ਲੋਕੀ ਆ ਕਾਪੀ ਸਿਗਨਲ ਕਰਦੇ ਆ। ਪਰ ਮੈਂ ਸਾਰਿਆਂ ਨੂੰ ਹਮੇਸ਼ਾ ਇਹੀ ਕਹਿਣਾ ਨਾ ਕਿ ਇਹਨਾਂ ਸਿਗਨਲਸ ਨੂੰ ਫੋਲੋ ਕਰਨ ਦੀ ਸਟ੍ਰੈਟਜੀ ਹੁੰਦੀ ਹੈ, ਜਿਹੜੀ ਕਿ ਸਾਨੂੰ, ਤੁਸੀਂ ਕਦੀ ਵੀ ਕਿਸੇ ਗਰੁੱਪ 'ਚ ਜਾਓਗੇ, ਨੋਬਡੀ ਬੋਦਰ, ਤੁਸੀਂ ਉਹਨਾਂ ਨੂੰ ਪੈਸੇ ਦਿੱਤੇ ਆ, ਤੁਸੀਂ ਗਰੁੱਪ 'ਚ ਆ, ਦੈਟਸ ਇਟ, ਦੇ ਜਸਟ ਡੋਂਟ ਕੇਅਰ ਵਾਟ ਯੂ ਡੂ ਆਫਟਰ, ਕਿੰਨੇ ਤੁਸੀਂ ਉਹਨਾਂ ਨੂੰ ਮੈਸੇਜ ਕਰੀ ਜਾਓ ਜਾਂ ਕਿੱਦਾਂ ਆ ਨਾ। ਸਾਰਿਆਂ ਨੂੰ ਇੰਪੋਰਟੈਂਟ ਹੁੰਦਾ ਕਿ ਉਹ ਸਟ੍ਰੈਟਜੀ ਨੂੰ ਫੋਲੋ ਕਰਨਾ, ਕਿੱਦਾਂ ਅਸੀਂ ਉਹਦੇ ਪ੍ਰੋਫਿਟਸ ਨੂੰ ਸਿਕਿਉਰ ਕਰਨਾ ਆ, ਕਿੱਦਾਂ ਤੁਸੀਂ ਟਾਈਮ ਟੂ ਟਾਈਮ ਆਪਣੇ ਪ੍ਰੋਫਿਟਸ ਨੂੰ ਇਦਾਂ ਸਿਕਿਉਰ ਕਰਨਾ ਕਿ ਤੁਹਾਡੇ ਜਿਹੜੇ ਲਾਸਿਸ ਆ ਉਹ ਲਿਮੀਨੇਟ ਹੋ ਸਕਣ। ਕਿੱਦਾਂ ਆਪਣੇ ਲਾਸਿਸ ਦੇ ਉੱਤੇ ਤੁਸੀਂ ਕੰਮ ਕਰਨਾ, ਕਿ ਮੈਂ ਕਿੱਦਾਂ ਲਾਸਿਸ ਬਣਾਉਣਾ ਪਿਆ, ਕਿਉਂ ਲਾਸਿਸ ਬਣਾਉਣਾ ਪਿਆ, ਮੈਂ ਆਪਣਾ ਟ੍ਰੇਡਿੰਗ ਜਰਨਲ ਜਰਨ ਕਰਦਾ ਪਿਆ ਜਾਂ ਨਹੀਂ। ਸੋ ਇਹਦੇ ਸ਼ਾਰਟਕਟ ਕੋਈ ਨਹੀਂ ਹੈਗਾ, ਇਹ ਤੁਹਾਨੂੰ ਸਿਰਫ ਤੇ ਸਿਰਫ ਲਰਨ ਹੀ ਕਰਨੀ ਪੈਣੀ ਆ। Otherwise, you're gonna constantly suffer losses, and then one day you're gonna lose that money, and then it's gonna put a mental pressure on you. ਸੋ ਇਸ ਕਰਕੇ ਪਲੀਜ਼ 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 ਇਹਨੂੰ ਕਦੀ ਵੀ ਸ਼ਾਰਟਕਟ ਯੂਜ਼ ਕਰਕੇ ਨਾ ਇਸ ਮਾਰਕੀਟ 'ਚ ਆਇਓ। ਕਦੀ ਕਿਸੇ ਨੂੰ ਇਹ ਸੋਚ ਕੇ ਨਾ ਆਇਓ ਕਿ ਮੈਂ ਫਲਾਣੇ ਨੂੰ ਕਾਪੀ ਕਰ ਲਊ, ਫਲਾਣਾ ਬੋਟ ਆ, ਫਲਾਣੇ ਕੋ ਆ ਆਟੋਮੈਟਿਕ ਰੋਬੋਟ ਆ, ਏਦਾਂ ਟ੍ਰੇਡਿੰਗ ਹੋ ਜੂਗੀ ਨਾ। ਉਹ ਸਭ ਸਭ ਪੈਸੇ ਲੁੱਟਣ ਦੇ ਬਹਾਨੇ ਆ ਲੋਕਾਂ ਦੇ। ਠੀਕ ਹੈ, ਲਰਨ ਕਰੋ, ਪਹਿਲਾਂ ਪ੍ਰੋਪਰਲੀ ਲਰਨ ਕਰੋ ਮਾਰਕੀਟ ਨੂੰ, ਦੇਖੋ ਕੀ ਹੁੰਦਾ ਆ, ਐਂਡ ਦੈਨ ਟੇਕ ਅ ਪਾਰਟ ਇਨ ਦਿਸ ਵਨ। ਮੈਂਟਲ ਗੇਮ ਆ ਇਹ, ਦਿਮਾਗ ਦਾ ਬਹੁਤ ਜ਼ਿਆਦਾ ਯੂਜ਼ ਕਰਨਾ ਪੈਂਦਾ ਆ। ਇਸੇ ਕਰਕੇ ਕਾਮ ਬੰਦੇ ਦੇ ਲਈ ਇਹ ਸਾਰਿਆਂ ਨਾਲੋਂ ਬੈਸਟ ਮਾਰਕੀਟ ਆ। ਇਫ ਯੂ ਨੋਟ ਕਾਮ, ਜੇ ਤੁਸੀਂ ਕਾਮ ਨਹੀਂ ਹੈਗੇ, ਜੇ ਤੁਹਾਡੇ 'ਚ ਪੇਸ਼ੈਂਸ ਨਹੀਂ ਹੈਗਾ, ਇਟਸ ਨੋਟ ਫॉर ਯੂ, ਆਈ ਕੈਨ ਟੈਲ ਯੂ ਨਾਓ। ਜੇ ਤੁਹਾਡੇ 'ਚ ਰਿਸਕ ਟੋਲਰੈਂਸ ਨਹੀਂ ਹੈਗਾ, ਕਿਉਂਕਿ ਬਹੁਤ ਸਾਰੇ ਲੋਕੀ ਦੇ ਵਿੱਚ ਜਿਹੜਾ ਫੀਅਰ ਤੇ ਗਰੀਡ ਦਾ ਫੈਕਟਰ ਹੈ ਨਾ, ਉਹ ਰਿਸਕ ਟੋਲਰੈਂਸ ਨੂੰ ਲੈ ਕੇ ਹੁੰਦਾ ਹੈ। ਜੇ ਤੁਸੀਂ ਰਿਸਕ ਨਹੀਂ ਲੈ ਸਕਦੇ, ਜੇ ਤੁਸੀਂ ਛੋਟੇ ਜਿਹਾ ਵੀ ਰਿਸਕ ਲੈਂਦੇ ਆ, ਤਾਂ ਤੁਹਾਡੇ 'ਚ ਗਰੀਡ ਜਾਂ ਫੀਅਰ ਜਿਹੜਾ ਕਿਕ ਇਨ ਹੋ ਜਾਂਦਾ ਹੈ। ਸਲੀਪਲੈਸ ਨਾਈਟਸ, ਤੁਸੀਂ ਰਾਤਾਂ ਨੂੰ ਨੀਂਦਾਂ ਨਹੀਂ ਆਉਂਦੀਆਂ, ਥੋੜਾ ਜਿਹਾ ਲਾਸ ਚੱਲ ਰਿਹਾ ਹੁੰਦਾ ਟ੍ਰੇਡ, ਜਾਂ ਤੁਸੀਂ ਰੋਂਗ ਟ੍ਰੇਡ ਓਪਨ ਕਰ ਲਿਆ, ਤੁਸੀਂ ਸਟਾਪ ਲਾਸ ਨਹੀਂ ਲਾਇਆ, ਤੁਸੀਂ ਸਹੀ ਟੀਪੀ ਨਹੀਂ ਲਾਇਆ, ਜਾਂ ਸਹੀ ਟਾਈਮ ਦੇ ਉੱਤੇ ਆਪਣੇ ਟ੍ਰੇਡ ਨੂੰ ਪ੍ਰੋਟੈਕਟ ਨਹੀਂ ਕੀਤਾ, ਜਾਂ ਟਾਈਮ ਦੇ ਉੱਤੇ ਐਕਸ਼ਨ ਨਹੀਂ ਲਿਆ। ਸੋ ਆਪਣੇ ਆਪ ਨੂੰ ਪ੍ਰਪੇਅਰ ਰੱਖਣਾ ਪੈਂਦਾ ਆ। ਪ੍ਰੋਬਬਲੀ ਜਿਹੜਾ ਜਿਹੜਾ ਸਕਸੈਸਫੁਲ ਟ੍ਰੇਡਰ ਆ ਤੇ ਅਨਸਕਸੈਸਫੁਲ ਟ੍ਰੇਡਰ ਆ, ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਇਹੀ ਹੁੰਦਾ ਆ, ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਡਿਫਰੈਂਸ ਇਹ ਹੁੰਦਾ ਹੈ ਕਿ ਮਾਈਂਡਸ, ਜਿਹੜਾ ਸਕਸੈਸਫੁਲ ਟ੍ਰੇਡਰ ਹੁੰਦਾ ਨਾ, ਉਹਨਾਂ ਦਾ ਮਾਈਂਡ ਸੈਟ ਹੀ ਸਾਰਿਆਂ ਨਾਲੋਂ ਇੰਪੋਰਟੈਂਟ ਪਾਰਟ ਹੁੰਦਾ। ਠੀਕ ਹੈ, ਸੋ ਇਸ ਕਰਕੇ ਹਮੇਸ਼ਾ ਇਹ ਟੌਪਿਕਸ ਜਿਹੜੇ ਆ ਲਿਖ ਕੇ ਰੱਖੋ। ਪਿਕਚਰ ਖਿੱਚਣੀ, ਪਿਕਚਰ ਖਿੱਚ ਲਓ, ਆਈ ਵਿਲ ਪੁੱਟ ਅਪ ਦ ਰਿਕਾਰਡਿੰਗ ਲੇਟਰ ਔਨ ਐਸ ਵੈਲ, ਪਰ ਇਟ ਹੈਜ਼ ਟੂ ਬੀ ਡਨ, ਇਟ ਹੈਜ਼ ਟੂ ਬੀ ਅੰਡਰਸਟੈਂਡੇਬਲ। ਸੋ ਰਿਸਕ ਪਰ ਟ੍ਰੇਡ, ਸੋ ਆਪਾਂ ਹੁਣ ਗੱਲ ਕਰਨੀ ਹੈ ਰਿਸਕ ਦੀ। ਠੀਕ ਹੈ, ਆਪਾਂ ਪਰ ਟ੍ਰੇਡ ਰਿਸਕ ਕਿੰਨਾ ਲੈਣਾ ਹੈ। ਸੋ ਆਪਾਂ ਪਹਿਲਾਂ ਇਹ ਤਾਂ ਦੇਖ ਲਿਆ ਕਿ ਸਾਡਾ ਰਿਸਕ ਟੋਲਰੈਂਸ ਕੀ ਹੁੰਦਾ, ਮਤਲਬ ਜਦੋਂ ਵੀ ਤੁਸੀਂ ਟ੍ਰੇਡ ਖੋਲਦੇ ਆ, ਸਾਡਾ ਰਿਸਕ ਲੈਵਲ ਜਿਹੜਾ ਆ ਕਿਕ ਇਨ ਹੋ ਜਾਂਦਾ, ਦੋ ਟ੍ਰੇਡ ਖੋਲਦੇ ਆ ਰਿਸਕ ਵੱਧ ਜਾਂਦਾ। ਹੁਣ ਜਦੋਂ ਵੀ ਐਵਰੀ ਟ੍ਰੇਡ ਯੂਜ਼ ਕਰਨਾ ਆ, ਅਸੀਂ ਕਿੱਦਾਂ ਆਪਣੀ ਕੈਪੀਟਲ ਨੂੰ ਪ੍ਰੋਟੈਕਟ ਕਰਨਾ, ਕਿੱਦਾਂ ਅਸੀਂ ਇਹ ਡਿਸਾਈਡ ਕਰਨਾ ਕਿ ਜਿੰਨੇ ਵੀ ਪੈਸੇ ਅਸੀਂ ਪਾਏ ਹੋਏ ਆ ਆਪਣੇ ਅਕਾਊਂਟ ਦੇ ਵਿੱਚ, ਅਸੀਂ ਉਹਨਾਂ ਨੂੰ ਕਿੰਨੀ ਦੂਰ ਤੱਕ ਲੈ ਕੇ ਜਾਣਾ, ਤਾਂ ਕਿ ਜੇ ਅਸੀਂ ਲੂਜ਼ ਵੀ ਕਰੀਏ ਐਟ ਦ ਸਟਾਰਟ, ਅਸੀਂ ਸਟਿਲ ਸਰਵਾਈਵ ਕਰ ਜਾਈਏ ਬਾਅਦ ਵਿੱਚ, ਆਫਟਰ ਲਰਨਿੰਗ ਫਰੋਮ ਆਵਰ ਮਿਸਟੇਕ, ਤੇ ਸਾਨੂੰ ਹੋਰ ਪੈਸੇ ਨਾ ਪਾਉਣੇ ਪੈਣ। ਤੇ ਉਹਦੇ ਲਈ ਸਾਰਿਆਂ ਨੂੰ ਇੰਪੋਰਟੈਂਟ ਹੁੰਦਾ ਸਹੀ ਤਰੀਕੇ ਨਾਲ ਰਿਸਕ ਲੈ, ਰਿਸਕ ਪਰ ਟ੍ਰੇਡ, ਹਰ ਇੱਕ ਟ੍ਰੇਡ ਦੇ ਲਈ ਕਿੰਨਾ ਰਿਸਕ ਲੈਣਾ ਤੁਸੀਂ। ਸੋ ਜਦੋਂ ਤੁਸੀਂ ਪੋਜੀਸ਼ਨ 'ਚ ਐਂਟਰ ਹੁੰਦੇ ਆ, ਤੁਸੀਂ 1 ਤੋਂ 3% ਤੱਕ ਮੈਕਸਿਮਮ ਟੋਟਲ ਕੈਪੀਟਲ ਦਾ ਰਿਸਕ ਲੈਣਾ। ਸੋ ਜਿੰਨੇ ਵੀ ਤੁਸੀਂ ਪੈਸੇ ਡਿਪੋਜ਼ਿਟ ਕੀਤੇ ਆ, ਉਹਦੇ 'ਚ ਮੈਕਸਿਮਮ 3% ਰਿਸਕ ਲੈਣਾ। ਸੋ ਯੂ ਸਟਾਰਟ ਵਿਦ 1, 2 ਔਰ 3। ਠੀਕ ਹੈ, 3% ਦਾ ਮਤਲਬ ਤੁਸੀਂ ਜਾਣਾ ਹੀ ਨਹੀਂ, ਯੂ ਜਸਟ ਕੀਪਿੰਗ 1 ਔਰ 2। ਠੀਕ ਹੈ, ਸੋ ਇਹਦੇ ਨਾਲ ਕੀ ਹੁੰਦਾ ਆ, ਜਦੋਂ ਤੁਸੀਂ ਰਿਸਕ ਲੈਵਲ ਆਪਣਾ ਡਿਸਾਈਡ ਕਰ ਲੈਣੀ ਕਿ ਮੈਂ ਮੈਕਸਿਮਮ 1% ਜਾਂ 2% ਜਾਣਾ, ਇਹਦੇ ਨਾਲ ਤੁਹਾਡੀ ਗਰੀਡ ਸਟਾਪ ਹੋ ਜਾਂਦੀ ਹੈ। ਤੁਹਾਡਾ ਜਿਹੜਾ ਲੋਕੀ ਪੁੱਛਦੇ ਰਹਿੰਦੇ ਭਾਜੀ ਗਰੀਡ ਕਿੱਦਾਂ ਸਟਾਪ ਹੋਈ, ਕਿਉਂਕਿ ਜਦੋਂ ਤੁਸੀਂ ਰਿਸਕ ਲੈਵਲ ਹੀ ਵਰਕਆਊਟ ਕਰ ਲਿਆ, ਯੂ ਨਾਟ ਗੋਇੰਗ ਟੂ ਬੀ ਗਰੀਡ। ਤੁਸੀਂ ਉਹਨੂੰ ਟੱਚ ਨਹੀਂ ਕਰਨਾ ਕਿ ਮੈਂ ਇਹਨੂੰ ਟੱਚ ਨਹੀਂ ਕਰਨਾ, ਕਿ ਮੇਰਾ ਇਹ ਰਿਸਕ ਫੈਕਟਰ ਜਿਹੜਾ ਇੰਨਾ ਹੀ ਆ, ਇਹਨੂੰ ਮੈਂ ਵਧਾਉਣਾ ਨਹੀਂ। ਡਸਨਟ ਮੈਟਰ ਜੋ ਮਰਜ਼ੀ ਹੋ ਜਾਵੇ, ਭਾਵੇਂ ਮੇਰੀ ਟ੍ਰੇਡ ਜਿਹੜਾ ਉਹਨੂੰ ਟੱਚ ਕਰਕੇ ਵਾਪਸ ਆ ਜਾਵੇ ਸਟਾਪ ਲਾਸ ਨੂੰ, ਭਾਵੇਂ ਮੇਰਾ ਸਟਾਪ ਲਾਸ ਟ੍ਰਿਗਰ ਕਰਕੇ ਵਾਪਸ ਆ ਜਾਵੇ, ਇਟਸ ਓਕੇ, ਉਹ ਕੋਈ ਵੱਡੀ ਗੱਲ ਨਹੀਂ ਹੁੰਦੀ ਹੈਗੀ। ਠੀਕ ਹੈ, ਫਿਰ ਮੇਨ ਜਿਹੜਾ ਫੋਕਸ ਹੁੰਦਾ ਉਹਨੂੰ ਪ੍ਰੋਸੈਸ ਹੁੰਦਾ ਟ੍ਰੇਡਿੰਗ ਦਾ, ਕਿ ਕਿੱਦਾਂ ਉਹਨੂੰ ਟ੍ਰੇਡਿੰਗ ਪ੍ਰੋਸੈਸ ਆਫ ਟ੍ਰੇਡਿੰਗ ਕੀ ਆ ਤੁਹਾਡਾ। ठीक है, how much money you can make. So if your account balance is 10,000, so for example, ਜੇ ਤੁਹਾਡੇ ਅਕਾਊਂਟ ਦੇ ਵਿੱਚ $10,000 ਪਾਇਆ ਸੀ, ਤਾਂ ਉਹ ਤੁਹਾਡਾ ਜਿਹੜਾ ਰਿਸਕ ਆ, ਜਾਂ ਤਾਂ ਮੈਕਸਿਮਮ $100 ਹੋਣਾ ਚਾਹੀਦਾ ਪਰ ਟ੍ਰੇਡ, ਜਾਂ $300 ਹੋਣਾ ਚਾਹੀਦਾ ਪਰ ਟ੍ਰੇਡ। ਦੈਟਸ ਅ ਮੈਕਸਿਮਮ, 100, 200, 300, 300 ਤੋਂ ਜ਼ਿਆਦਾ ਤੁਹਾਡਾ ਪਰ ਟ੍ਰੇਡ ਰਿਸਕ ਨਹੀਂ ਹੋਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ ਕਿਉਂ ਮੈਂ ਕਹਿ ਰਿਹਾ। ਸੋ ਆਹ ਦੋ ਚਾਰਟ ਤਿਆਰ ਕੀਤੇ ਮੈਂ। ਠੀਕ ਹੈ,
ਸੋ ਬਿਲੋ ਡਿਸਪਲੇ ਦਾ ਇੰਪੈਕਟ ਦਿਸ ਕੈਨ ਹੈਵ ਔਨ ਯੂਰ ਕੈਪੀਟਲ। ਠੀਕ ਹੈ, ਇਹਦਾ ਕਿੰਨਾ ਇੰਪੈਕਟ ਹੋਊਗਾ ਤੁਹਾਡੀ ਕੈਪੀਟਲ ਦੇ ਉੱਤੇ। ਸੋ ਜੇ ਦੋ ਬੰਦੇ ਆ, ਉਹਨਾਂ ਨੇ 10,000 ਪਾਉਂਡ ਦੇ ਨਾਲ ਸਟਾਰਟ ਕੀਤਾ ਟ੍ਰੇਡ। ਠੀਕ ਹੈ, ਇਸ ਬੰਦੇ ਨੇ 2% ਰਿਸਕ ਨਾਲ ਸਟਾਰਟ ਕੀਤਾ, ਇਸ ਬੰਦੇ ਨੇ 10% ਰਿਸਕ ਨਾਲ ਸਟਾਰਟ ਕੀਤਾ। ਹੁਣ ਜਿਹੜਾ 10% ਰਿਸਕ ਵਾਲਾ ਆ, ਜਿਹੜੇ ਕਿ ਬਹੁਤ ਸਾਰੇ ਲੋਕੀ ਹੁੰਦੇ ਆ ਜਿਹੜੇ ਬਹੁਤ ਵੱਡੇ ਵੱਡੇ ਸਟਾਪ ਲੌਸਿਸ ਲਾਉਂਦੇ ਆ, ਉਹ ਕੀ ਕਰਦੇ ਆ, ਇੱਕ ਟ੍ਰੇਡ ਲੈਂਦੇ ਆ $10,000 ਤੇ ਸਟਾਰਟ ਕੀਤਾ। ਠੀਕ ਹੈ, ਪਹਿਲਾ ਟ੍ਰੇਡ ਲਾਇਆ ਉਹਨਾਂ ਨੇ $1,000 ਰਿਸਕ ਲਾਤਾ, ਦੂਜਾ ਟ੍ਰੇਡ ਲਾਇਆ $900 ਰਿਸਕ ਲਾਤਾ, ਤੀਜਾ ਟ੍ਰੇਡ ਲਾਇਆ $800 ਰਿਸਕ ਲਾਤਾ। ਸੋ ਜਿੱਦਾਂ ਜਿੱਦਾਂ ਉਹ ਟ੍ਰੇਡ ਲੂਜ਼ ਕਰੀ ਗਏ, ਠੀਕ ਹੈ, ਜੇ ਉਹਨਾਂ ਨੇ ਪਹਿਲੇ 10 ਟ੍ਰੇਡ ਲੂਜ਼ ਕੀਤੇ ਆ, ਦੇ ਐਂਡ ਅਪ ਓਨਲੀ ਹੈਵਿੰਗ ਲੈਫਟ ਵਿਦ 3,874 ਪਾਉਂਡ। ਠੀਕ ਹੈ, ਸੋ ਜੇ ਉਹ ਕੈਰੀ ਔਨ ਕਰੀ ਗਿਆ 10% ਰਿਸਕ ਨਾਲ, ਦੇ ਗॉट नो ਟਾਈਮ ਟੂ ਗੋ ਫਾਰ, ਬਹੁਤ ਜ਼ਿਆਦਾ ਟ੍ਰੇਡ ਨਹੀਂ ਉਹ ਕਰ ਸਕਦੇ। ਦੂਜੇ ਪਾਸੇ ਆ ਬੰਦਾ ਹੈ, ਇਹ ਬੰਦਾ ਹੈ ਜਿਹੜਾ 2% ਰਿਸਕ ਲੈਂਦਾ ਆ, ਉਹਨੂੰ ਪਤਾ ਕਿ ਮੇਰਾ ਮੈਕਸਿਮਮ ਜਿਹੜਾ ਟ੍ਰੇਡ ਆ $200 ਪਰ ਟ੍ਰੇਡ ਤੋਂ ਸਟਾਰਟ ਕਰਨਾ ਮੈਂ ਰਿਸਕ। ਸੋ ਉਹਨੇ ਪਹਿਲਾ ਟ੍ਰੇਡ ਲਾਇਆ, ਦੂਜਾ ਲਾਇਆ, ਤੀਜਾ ਲਾਇਆ, ਚੌਥਾ, ਪੰਜਵਾਂ 184 ਪਾਉਂਡ, ਛੇਵਾਂ, ਸੱਤਵਾਂ, 10ਵੇਂ ਟ੍ਰੇਡ ਤੇ 167 ਪਾਉਂਡ ਦਾ ਰਿਸਕ ਲਿਆ। 10 ਜਿੰਨੇ ਪੈਸੇ ਰਹਿ ਗਏ ਆ, ਕਿਉਂਕਿ ਪਹਿਲਾ ਰਿਸਕ ਲੈਣ ਤੋਂ ਬਾਅਦ ਇੰਨੇ ਪੈਸੇ ਰਹਿ ਗਏ, ਦੂਜਾ ਰਿਸਕ ਲੈਣ ਤੋਂ ਬਾਅਦ ਇੰਨੇ ਪੈਸੇ ਰਹਿ ਗਏ, ਤੀਜਾ ਰਿਸਕ ਲੈਣ ਤੋਂ ਬਾਅਦ। ਸੋ ਜੇ ਇਸ ਬੰਦੇ ਨੇ 10 ਟ੍ਰੇਡ ਲੂਜ਼ ਕਰ ਲਏ ਕੰਪੇਅਰ ਟੂ ਇਸ ਬੰਦੇ ਦੇ, he still got 8,337 ਪਾਉਂਡ। ठीक है, सो नाउ इस बंदे को सिर्फ 3,800 कैपिटल रह गई, इस बंदे को 8,300 कैपिटल रह गई। सो दिस पर्सन स्टिल गॉट अ लॉन्गर वे टू सर्वाइव इन द मार्केट। ठीक है, सो जे दोनों 10 ट्रेड पहले लूज करते हैं, सो दिस इज हाउ वी वर्क ऑन दिस स्ट्रैटेजी। रिस्क जिहड़ा आ इथों लर्न करीदा हुंदा आ। once you understand कि ये दोनों लोगों ਦੇ ਵਿੱਚ ਕੀ ਡਿਫਰੈਂਸ ਆ, ਇਹ ਬੰਦਾ ਬਹੁਤ ਜ਼ਿਆਦਾ ਸਰਵਾਈਵ ਨਹੀਂ ਕਰ ਸਕਦਾ, ਪਰ this person still have a long way to go and long way to learn as well at the same time. He can learn, grow, but this person don't have too much time to learn and grow because he's taking risk constantly. ਠੀਕ ਹੈ, ਸੋ ਇਹ ਕੰਪੈਰੀਜ਼ਨ ਹੁੰਦਾ ਜਦੋਂ ਤੁਸੀਂ ਮਨੀ ਨੂੰ ਕੰਪੇਅਰ ਕਰਦੇ ਆ। ਤੇ ਦੂਜਾ ਰਿਸਕ ਰਿਵਾਰਡ ਰੇਸ਼ੋ, ਜਦੋਂ ਆਪਾਂ 1 to 3% ਈਚ ਟ੍ਰੇਡ ਰਿਸਕ ਲੈਂਦੇ ਆ। ਠੀਕ ਹੈ, ਤੇ ਇੱਕ ਹੁੰਦਾ ਆ ਜਦੋਂ ਤੁਸੀਂ ਕਨਸਟੈਂਟਲੀ ਤੁਹਾਡਾ ਅਕਾਊਂਟ ਲੂਜ਼ ਹੋ ਰਿਹਾ ਆ। ਸੋ ਤੁਸੀਂ ਆਪਣਾ ਜਦੋਂ ਤੁਸੀਂ ਵੱਡੇ ਵੱਡੇ ਰਿਸਕ ਲੈ ਕੇ ਯੂ ਸਟਾਰਟ ਲੂਜ਼ਿੰਗ ਮਨੀ। ਸੋ ਜੇ ਤੁਹਾਡਾ 10% ਅਕਾਊਂਟ ਲੂਜ਼ ਹੋ ਜਾਂਦਾ, ਹੁਣ ਮੰਨ ਲਓ, ਹੁਣ ਤੁਹਾਨੂੰ ਜਿਹੜਾ ਅਗਲਾ ਟ੍ਰੇਡ ਕਰਨਾ ਪੈਣਾ ਉਹ 11% ਗੇਨ ਕਰਨਾ ਪੈਣਾ ਆ, ਤਾਂ ਕਿ ਜਿਹੜਾ 10% ਦਾ ਲਾਸ ਬਣਾਇਆ ਉਹ ਕਵਰ ਕੀਤਾ ਜਾ ਸਕੇ। ਠੀਕ ਹੈ, ਸੋ ਜੇ ਤੁਸੀਂ 25% ਅਕਾਊਂਟ ਲੂਜ਼ ਕਰ ਜਾਂਦੇ ਆ, 100 ਦੇ ਵਿੱਚੋਂ $25 ਲੂਜ਼ ਕਰ ਜਾਂਦੇ ਆ, ਹੁਣ ਤੁਹਾਨੂੰ 20% ਗੇਨ, ਸੌਰੀ, ਜੇ 20% ਲੂਜ਼ ਕਰ ਜਾਂਦੇ ਤੁਹਾਨੂੰ 25% ਗੇਨ ਕਰਨਾ ਪੈਣਾ। ਸੋ ਜੇ ਤੁਸੀਂ 25% ਲਾਸ ਬਣਾਇਆ, ਆ 1000 ਵਾਲਾ ਅਕਾਊਂਟ ਹੈ, ਰਾਈਟ, 1000 ਵਾਲੇ ਅਕਾਊਂਟ ਦੇ ਵਿੱਚ ਜੇ ਤੁਸੀਂ 10% ਲਾਸ ਕੀਤਾ, ਤੁਹਾਡੇ ਕੋਲ 900 ਰਹਿ ਗਿਆ। ਹੁਣ ਉਹਨੂੰ ਵਾਪਸ 1000 ਕਰਨ ਦੇ ਲਈ ਤੁਹਾਨੂੰ 11% ਬਣਾਉਣਾ ਪੈਣਾ। ਤੇ ਜੇ ਇਹ 1000 ਵਾਲੇ ਦੇ ਵਿੱਚੋਂ ਤੁਸੀਂ 20% ਲੂਜ਼ ਕਰਤਾ, ਮਤਲਬ ਸਾਡੇ ਕੋਲ 800 ਰਹਿ ਗਿਆ। ਹੁਣ ਉਸ 800 ਤੋਂ 1000 ਦੁਆਰਾ ਕਰਨ ਦੇ ਤੁਹਾਨੂੰ 25% ਬਣਾਉਣਾ ਪੈਣਾ ਗੇਨ। ਤੇ ਜੇ ਇਸੇ ਹੀ ਅਕਾਊਂਟ ਦੇ ਵਿੱਚ 90% ਤੁਸੀਂ 1000 ਵਾਲੇ ਦੇ ਵਿੱਚੋਂ 90% ਮਤਲਬ 100 ਪਾਉਂਡ ਰਹਿ ਗਿਆ ਸਿਰਫ, ਤੁਸੀਂ 900 ਪਾਉਂਡ ਲੂਜ਼ ਕਰ ਚੁੱਕੇ ਆ। ਹੁਣ ਉਹ 900 ਪਾਉਂਡ ਬਣਾਉਣ ਦੇ ਲਈ ਤੁਹਾਨੂੰ 900% ਗੇਨ ਕਰਨਾ ਪੈਣਾ ਆ। ਸੋ ਇਹ ਚੀਜ਼ ਨੂੰ ਬਹੁਤ ਚੀਜ਼ ਅੰਡਰਸਟੈਂਡ, ਇਹ ਨਹੀਂ ਕਿ ਜੇ 50% ਲੂਜ਼ ਕੀਤਾ ਤਾਂ 50% ਹੀ ਗੇਨ ਚਾਹੀਦਾ, ਨਾ, 50% ਲੂਜ਼ ਕੀਤਾ ਤਾਂ 100% ਗੇਨ ਚਾਹੀਦਾ ਆ, ਫੇਰ ਜਾ ਕੇ ਤੁਹਾਡੇ ਉਨੇ ਪੈਸੇ ਪੂਰੇ ਹੋਣੇ ਆ। 80% ਲਾਸ ਕੀਤਾ ਤਾਂ 400% ਗੇਨ ਹੋਣਾ ਚਾਹੀਦਾ, ਫੇਰ ਜਾ ਕੇ ਤੁਹਾਡੇ ਉਨੇ ਪੈਸੇ ਬਣਨੇ ਆ। ਸੋ ਆਹ ਜਿਹੜੀ ਸ਼ੀਟ ਆ ਨਾ, ਇਹ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਘਰ ਕਰਨੀ ਚਾਹੀਦੀ ਆ ਕਿ ਦਿਸ ਇਜ਼ ਹਾਊ ਯੂ ਗੋਨਾ ਮੇਕ ਦ ਮਨੀ। ਜੇ ਤੁਸੀਂ ਇੰਨੇ ਪੈਸੇ ਲੂਜ਼ ਕੀਤੇ ਤਾਂ ਇੰਨੀ ਮਿਹਨਤ ਕਰਨੀ ਪੈਣੀ ਵਾਪਸ ਉਹਨਾਂ ਨੂੰ ਪਾਉਣ ਲਈ। ਠੀਕ ਹੈ, 90% ਅਕਾਊਂਟ ਲੂਜ਼ ਕਰ ਲਿਆ ਤਾਂ 900% ਲੂਜ਼ ਕਰਨਾ 90% ਸੀ, ਸੋ ਉਹਦੇ ਪਿੱਛੇ ਇੱਕ ਜ਼ੀਰੋ ਹੋਰ ਲੱਗ ਗਿਆ ਉਹਨੂੰ ਗੇਨ ਕਰਨ ਦੇ ਲਈ। ਸੋ 900% ਤੁਹਾਨੂੰ ਰਿਕਵਰੀ ਕਰਨੀ ਪੈਣੀ ਆ। ਸੋ ਲੋਟ ਸਾਈਜ਼ ਜਿਹੜੀ ਆ ਕਿੱਦਾਂ ਕੈਲਕੂਲੇਟ ਕਰੀਦੀ ਹੁੰਦੀ ਫੋਰੈਕਸ ਦੇ ਵਿੱਚ। ਸੋ ਬਹੁਤ ਸਾਰੇ ਲੋਕੀ ਹੁੰਦੇ ਆ ਕਿ ਭਾਜੀ ਮੈਨੂੰ ਕਿੱਦਾਂ ਪਤਾ ਮੈਂ ਟ੍ਰੇਡ ਦਾ ਸਾਈਜ਼ ਕਿਹੜਾ ਲੈਣਾ, ਮੈਨੂੰ ਕਿੱਦਾਂ ਪਤਾ ਮੇਰੇ ਟ੍ਰੇਡ ਦਾ ਸਾਈਜ਼ ਕਿੱਦਾਂ ਕੈਲਕੂਲੇਟ ਹੁੰਦਾ। ਸੋ ਜਿਹੜਾ ਮਾਰਜਨ ਹੁੰਦਾ ਆ ਉਹ ਕਿੱਦਾਂ ਕੈਲਕੂਲੇਟ ਹੁੰਦਾ ਆ। ਠੀਕ ਹੈ, 1 ਲੋਟ ਸਾਈਜ਼ ਜਿਹੜੀ ਆ ਇਕੁਅਲ ਟੂ 100,000 ਯੂਨਿਟ ਹੁੰਦੀ ਆ, ਮਤਲਬ 1 ਲੱਖ ਯੂਨਿਟ ਹੁੰਦੀ ਆ ਜਿਹੜੀ ਇੱਕ ਲੋਟ ਟ੍ਰੇਡਿੰਗ ਕਰਦੇ ਆ। ਸੋ ਫॉर एग्जांपल ਜੇ ਇੱਕ ਟ੍ਰੇਡ ਆਪਾਂ ਲੌਂਗ ਕਰਦੇ ਆ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਯੂਰੋ ਯੂਐਸਡੀ ਜਿਹੜਾ ਆ ਉਹ ਅਸੀਂ 1 ਲੱਖ ਯੂਰੋ ਦੇ ਨਾਲ ਜਿੰਨੇ ਵੀ ਸਾਨੂੰ ਪਾਉਂਡ ਡਾਲਰ ਮਿਲਦੇ ਆ ਅਸੀਂ ਬਾਏ ਕਰ ਰਹੇ ਆ।
So several trade forex broker offer FX trading with fractional lot sizes, 0.99, 0.010, ਜਦੋਂ 0.01, ਜਦੋਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਪਹਿਲੀ ਪ੍ਰੈਜ਼ੈਂਟ ਦੇ ਵਿੱਚ। ਸੋ ਇਹਨਾਂ ਨੂੰ ਕੈਲਕੂਲੇਟ ਕਿੱਦਾਂ ਕਰਨਾ? ਸੋ ਬਿਫੋਰ ਜਦੋਂ ਆਪਾਂ ਰਿਸਕ ਕਿਸੇ ਵੀ ਟ੍ਰੇਡ ਨੂੰ ਓਪਨ ਕਰਨ ਤੋਂ ਪਹਿਲਾਂ, ਸੋ ਦ ਆਈਡੀਅਲ ਪੋਜੀਸ਼ਨ ਸਾਈਜ਼ ਕੈਨ ਬੀ ਕੈਲਕੂਲੇਟਡ ਯੂਜ਼ਿੰਗ ਦ ਫਾਰਮੂਲਾ। ਆ ਪ੍ਰੋਪਰ ਜਿਹੜਾ ਫਾਰਮੂਲਾ ਹੁੰਦਾ ਆ ਇਹਨੂੰ ਅਸੀਂ ਯੂਜ਼ ਕਰਦੇ ਆ ਕੈਲਕੂਲੇਟ ਕਰਨ ਦੇ ਲਈ। ਸੋ ਪਹਿਲਾ ਅਕਾਊਂਟ ਰਿਸਕ, ਜੇ $100 ਦਾ ਅਕਾਊਂਟ ਆ, ਸਾਡਾ ਅਕਾਊਂਟ ਰਿਸਕ ਕਿੰਨਾ ਹੋਣਾ ਚਾਹੀਦਾ? 2। ਸੋ ਮਤਲਬ ਸਾਡਾ $2 ਜਿਹੜਾ ਅਕਾਊਂਟ ਰਿਸਕ ਆ। ਟ੍ਰੇਡਿੰਗ ਪਿਪਸ ਟਾਈਮਸ ਪਿਪ ਵੈਲਿਊ। ਸੋ ਤੁਹਾਨੂੰ ਪਿਪ ਵੈਲਿਊ ਜਿਹੜੀ, ਜੇ ਤੁਹਾਨੂੰ ਨਹੀਂ ਪਤਾ ਇਹ ਪਿਪ ਵੈਲਿਊ ਕੀ ਆ, ਕਿੱਦਾਂ ਪਤਾ ਕਰਨੀ ਆ, ਮੇਰੇ ਕੋਲ ਇੱਕ ਸ਼ੀਟ ਹੈ ਜਿਹਦੇ ਵਿੱਚ ਮੈਂ ਸਾਰੀਆਂ ਪਿਪ ਵੈਲਿਊਜ਼ ਬਣਾਈਆਂ ਹੋਈਆਂ ਆ। ਸੋ ਆਈ ਕੈਨ ਗਿਵ ਇਟ ਟੂ ਯੂ ਗਾਇਸ, ਇਟਸ ਇਨ ਅ ਟ੍ਰੇਡਿੰਗ ਗਰੁੱਪ ਐਨੀਵੇ। ਸੋ ਜਿਹੜਾ ਮੇਰਾ ਮੇਨ ਗਰੁੱਪ ਆ ਉਹਦੇ ਵਿੱਚ ਵੀ ਪਾਈ ਹੋਈ ਆ, ਤੁਸੀਂ ਕੈਲਕੂਲੇਟ ਕਰ ਸਕਦੇ ਆ ਕਿ ਹਰੇਕ ਪੇਅਰ ਦੀ ਪਿਪ ਵੈਲਿਊ ਕੀ। ਸਾਨੂੰ ਪਤਾ ਹੋਣਾ ਚਾਹੀਦਾ ਕਿ ਪਿਪ ਵੈਲਿਊ ਬਿਫੋਰ ਯੂ ਓਪਨ ਦ ਟ੍ਰੇਡ ਕਿੰਨੀ ਆ, ਟ੍ਰੇਡਿੰਗ ਪਿਪਸ ਕਿੰਨੇ ਪਿਪਸ ਟ੍ਰੇਡ ਕਰਨੇ ਆ, ਤੇ ਪੋਜੀਸ਼ਨ ਸਾਈਜ਼ ਇਨ ਲੋਟਸ, ਤੇ ਕਿਹੜਾ ਸਾਈਜ਼ ਤੁਸੀਂ ਲੋਟ ਦਾ ਸਿਲੈਕਟ ਕਰ ਰਹੇ ਹੋ। ਸੋ ਫॉर ਐਗਜ਼ਾਮਪਲ ਜਿਹੜਾ ਟ੍ਰੇਡਰ ਆ ਉਹ ਚ $1000 ਦਾ ਅਕਾਊਂਟ ਆ, ਤੇ ਉਹ ਡਿਸਾਈਡ ਕਰਦਾ ਕਿ ਇੱਕ ਲੋਟ ਦਾ ਟ੍ਰੇਡ ਖੋਲਣਾ ਹੈ। ਸੋ GBP USD ਪੇਅਰ ਜਿਹੜਾ ਆ ਉਹ ਹੈਗਾ ਆ 138.75 with stop loss at 138.71। that means the trader is risking 4 pips। ਠੀਕ ਹੈ, 75 71। ਸੋ 4 ਨੰਬਰ ਦਾ ਫਰਕ ਹੈ। ਸੋ ਮਤਲਬ ਟ੍ਰੇਡਰ ਜਿਹੜਾ ਹੈ 4 ਪਿਪ ਦਾ ਰਿਸਕ ਲੈ ਰਿਹਾ ਆ। ਐਂਡ ਦਾ ਪਿਪ ਵੈਲਿਊ ਆਫ 10 ਪਰ ਪਿਪ। ਸੋ ਜਿਹੜਾ GBP USD ਆ, ਇਹਦੀ ਸਟੈਂਡਰਡ ਪਿਪ ਵੈਲਿਊ ਜਿਹੜੀ ਆ, ਇੱਕ ਪਿਪ ਦੀ ਮੂਵਮੈਂਟ $10 ਆ। ਸੋ ਜੇ ਉਹ $4 ਦਾ ਰਿਸਕ ਲੈ ਰਿਹਾ, ਮਤਲਬ $40 ਦਾ ਰਿਸਕ ਲੈ ਰਿਹਾ ਉਹ। ਠੀਕ ਹੈ, ਸੋ ਮਤਲਬ that is equal to which is equal to 4% of the account equity। ਸੋ ਉਹ 4% 1000 ਦਾ ਬਣ ਗਿਆ 40 ਪਿਪ। So what would be the right lot size for the risk? Only 10। ਠੀਕ ਹੈ, ਜੇ ਆਪਾਂ ਹੁਣ 1% ਰਿਸਕ ਲੈਣਾ ਆ, ਮਤਲਬ ਜਿਹੜਾ ਕਿ $10 ਆ, ਸੋ ਜ਼ਿਆਦਾ ਉਹ ਇੱਕ ਪਿਪ ਲੈ ਸਕਦੇ, ਪਰ ਇੱਕ ਪਿਪ ਦੀ ਤਾਂ ਬਹੁਤ ਛੋਟਾ ਟ੍ਰੇਡ ਹੋ ਜਾਂਦਾ। ਸੋ ਵੀ ਨੀਡ ਬਿਗਰ ਪਿਪਸ, ਪਰ ਸਾਨੂੰ ਫੇਰ ਵੀ ਜਿਹੜੀ ਸਾਡੀ ਅਮਾਊਂਟ ਆ ਉਹ $10 ਰਹਿਣੀ ਚਾਹੀਦੀ ਆ। ਸੋ ਉਹਦੇ ਲਈ ਹੁਣ ਉਹਦੀ 1% ਅਕਾਊਂਟ ਇਕੁਇਟੀ ਕੀ ਆ, ਜਦੋਂ $10 ਆ 1000 ਦੀ। Find out the recommended position size, we complete the formula with these variables। ਸੋ $10 ਰਿਸਕ ਲੈਣਾ ਆ, ਅਸੀਂ ਅਕਾਊਂਟ ਰਿਸਕ ਲੈਣਾ $10 ਦਾ, ਤੇ ਜਿਹੜਾ ਲੋਟ ਆ, ਅਸੀਂ ਜਿਹੜਾ ਸਟਾਪ ਲਾਸ ਹੈ ਉਹ 4 ਪਿਪ ਦਾ ਲਾਉਣਾ ਆ। 4 ਪਿਪ ਟਾਈਮਸ 10, ਠੀਕ ਹੈ, ਇਕੁਅਲਸ ਟੂ ਜਿਹੜਾ ਲੋਟ ਸਾਈਜ਼ ਹੈ 0.25 ਲੋਟਸ। ਠੀਕ ਹੈ, ਯੈਸ, ਭਾਵੇਂ ਚਾਹੇ ਮਾਈਕਰੋ ਲੋਟ ਹੋਵੇ, ਮਿਨੀ ਲੋਟ ਹੋਵੇ, ਬਿਗਰ ਫੁੱਲ ਲੋਟ ਹੋਵੇ, ਜਿਹੜਾ ਤੁਹਾਡਾ ਰਿਸਕ ਸਾਈਜ਼ ਹੈ ਉਹ 1000 ਤੇ ਕੈਲਕੂਲੇਟ ਹੋਣਾ ਹੈ, ਜਿੰਨਾ ਤੁਹਾਡਾ ਟੋਟਲ ਅਕਾਊਂਟ ਦੀ ਵੈਲਿਊ ਆ, ਨੋਟ ਔਨ ਦਾ ਕਿਹੜਾ ਸਾਈਜ਼ ਟ੍ਰੇਡ ਆ। ਸੋ ਇਸ ਕਰਕੇ ਜੇ ਤੁਹਾਡੀ ਵੈਲਿਊ ਮਲਟੀਪਲਾਈ ਹੋ ਗਈ, ਸਿੱਧੀ $10 ਨਹੀਂ ਆਉਂਦੀ ਪਈ, ਤਾਂ ਉਹਦਾ ਮਤਲਬ ਇਹ ਆ ਕਿ ਤੁਹਾਨੂੰ ਸਾਈਜ਼ ਜਿਹੜਾ ਟ੍ਰੇਡ ਦਾ ਛੋਟਾ ਕਰਨਾ ਪੈਣਾ। ਠੀਕ ਹੈ, ਸੋ ਇਫ ਟ੍ਰੇਡਰ ਡਿਸਾਈਡਡ ਟੂ ਰਿਸਕ 20, ਸੋ ਜੇ ਟ੍ਰੇਡਰ ਨੇ ਸੋਚਿਆ ਕਿ ਮੈਂ $20 ਲੂਜ਼ ਕਰਨੇ, ਮਤਲਬ 2% ਮੈਂ ਰਿਸਕ ਲੈਣਾ ਆ, ਤਾਂ ਉਹਨੂੰ ਇੱਥੇ ਜਿਹੜਾ ਆ ਸਾਈਜ਼ ਜਿਹੜਾ ਆ $2 ਟਾਈਮਸ ਪਿਪਸ ਟਾਈਮਸ ਜਿਹੜੀ ਉਹਦੀ ਪਿਪ ਦੀ ਵੈਲਿਊ ਆ ਇਕੁਅਲਸ ਟੂ 0.5। ਸੋ ਅੱਧੀ ਲੋਟ ਦਾ ਟ੍ਰੇਡ, ਸੋ ਇੱਥੇ ਚੌਥੀ ਲੋਟ ਦਾ ਟ੍ਰੇਡ 0.25 ਲੋਟ। ਸੋ ਇਦਾਂ ਤੁਹਾਨੂੰ ਇਹ ਕੈਲਕੂਲੇਟ ਕਰਕੇ ਪਤਾ ਲੱਗੇਗਾ ਮੇਰਾ ਲੋਟ ਸਾਈਜ਼ ਕੀ ਆ ਟ੍ਰੇਡਿੰਗ ਦਾ। ਸੋ ਮੈਂ ਕਿਹੜੀ ਵੀ ਜਿੰਨੀ ਵੀ, ਕਿਉਂਕਿ ਜਿਹੜੀ ਆ ਪਿਪ ਵੈਲਿਊ ਆ ਨਾ, ਦੈਟ ਡਿਫਾਈਨਸ ਐਵਰੀਥਿੰਗ ਐਸ ਵੈਲ। ਕਈਆਂ ਪੇਅਰਸ ਦੇ ਵਿੱਚ ਪਿਪ ਵੈਲਿਊ ਛੋਟੀ ਹੁੰਦੀ ਹੈ, ਕਈਆਂ ਦੇ ਵਿੱਚ ਮਹਿੰਗੀ ਹੁੰਦੀ ਹੈ। ਸੋ ਆਈ ਥਿੰਕ USD ਤਾਈਵਾਨ ਜਿਹੜੀ ਕਰੰਸੀ ਆ ਦੁਨੀਆ ਦੀ ਸਾਰਿਆਂ ਨਾਲੋਂ ਮਹਿੰਗੀ ਪੇਅਰ ਆ। ਆਈ ਥਿੰਕ ਇਟਸ 27 ਲੋਟ ਪਰ ਪਿਪ, ਸਮਥਿੰਗ ਲਾਈਕ ਦੈਟ, ਇਦਾਂ ਕੁਛ ਆ ਉਹ। ਤੇ ਚੀਪਰ ਜਿਹੜੀਆਂ ਹੁੰਦੀਆਂ ਜ਼ਿਆਦਾਤਰ JPY ਪੇਅਰਸ ਹੁੰਦੀਆਂ, ਉਹ ਸਸਤੀਆਂ ਹੁੰਦੀਆਂ, ਚੀਪਰ ਹੁੰਦੀਆਂ, $5 $6 $7 ਮੈਕਸਿਮਮ ਉਹਨਾਂ ਦੀ ਪਰ ਪਿਪ ਵੈਲਿਊ ਹੁੰਦੀ ਆ। ਸੋ ਇਸ ਕਰਕੇ ਜਿੰਨਾ ਪਿਪ ਵੈਲਿਊ ਜ਼ਿਆਦਾ ਹੁੰਦੀ ਆ, ਉਹਨਾਂ ਪ੍ਰੋਫਿਟ ਵੀ ਜ਼ਿਆਦਾ ਹੁੰਦਾ ਹੈ। ਜਿੰਨੀ ਪਿਪ ਵੈਲਿਊ ਘੱਟ ਹੁੰਦੀ ਆ, ਉਹਨਾਂ ਪ੍ਰੋਫਿਟ ਵੀ ਘੱਟ ਹੁੰਦਾ ਤੇ ਲਾਸ ਵੀ ਘੱਟ ਹੁੰਦਾ। ਤੇ ਜ਼ਿਆਦਾ ਪਿਪ ਵੈਲਿਊ ਵਿੱਚ ਪ੍ਰੋਫਿਟ ਵੀ ਜ਼ਿਆਦਾ ਹੋਣਾ, ਲਾਸ ਵੀ ਜ਼ਿਆਦਾ ਹੋਣਾ। ਸੋ ਮੋਰ ਰਿਸਕ ਮੋਰ ਲੈਸ ਮੋਰ ਲਾਸ ਰਿਵਾਰਡ ਐਸ ਵੈਲ, ਸੌਰੀ। ਠੀਕ ਹੈ, ਸੋ ਇਹ ਜਿਹੜੀ ਚੀਜ਼ ਹੈ, ਚਾਹੇ ਪਿਕਚਰ ਖਿੱਚ ਕੇ ਰੱਖ ਲਓ, ਪਰ ਯੂ ਗੋਨਾ ਹੈਵ ਦੈਟ ਐਨੀਵੇ ਆਫਟਰ। ਪਰ ਇਹ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਕਿ ਦਿਸ ਇਜ਼ ਹਾਊ ਆਈ ਐਮ ਗੋਇੰਗ ਟੂ ਫਾਈਂਡ ਦ ਲੋਟ ਸਾਈਜ਼। ਸਹੀ ਤਰੀਕੇ ਨਾਲ ਮੈਂ ਆਪਣਾ ਲੋਟ ਸਾਈਜ਼ ਜਿਹੜਾ ਆ ਕਿੱਦਾਂ ਫਾਈਂਡ ਆਊਟ ਕਰਨਾ ਆ। ਠੀਕ ਹੈ, ਸੋ ਜਿਹਨੂੰ ਵੀ ਸ਼ੀਟ ਚਾਹੀਦੀ ਹੋਗੀ, ਡੋਂਟ ਵਰੀ, ਇਸ ਇਨ ਦ ਮੇਨ ਗਰੁੱਪ ਟਾਂਡਾ ਦੀ ਗ੍ਰੇਟ ਜਿਹੜਾ ਟੈਲੀਗ੍ਰਾਮ ਗਰੁੱਪ ਆ, ਉਹਦੇ ਵਿੱਚ ਉਹ ਸ਼ੀਟ ਪਈ ਆ। ਯੂ ਕੈਨ ਜਸਟ ਡਾਊਨਲੋਡ ਦ ਸ਼ੀਟ, ਕੰਪਲੀਟਲੀ ਫ੍ਰੀ ਟੂ ਡਾਊਨਲੋਡ ਆ। How to calculate lot margin?
ਤੇ ਇਹਦਾ ਜਿਹੜਾ ਲੋਟ ਦਾ ਮਾਰਜਨ ਆ ਉਹ ਕਿਦਾਂ ਕੈਲਕੂਲੇਟ ਕਰਨਾ, ਕਿ ਜਿੱਦਾਂ ਹੁਣ ਅਸੀਂ ਪਰ ਟ੍ਰੇਡ ਲੈਣਾ ਆ, ਸਾਡਾ ਜਿਹੜਾ ਉਹਦਾ ਲੋਟ ਦਾ ਮਾਰਜਨ ਆ ਕੀ ਆ, ਮਤਲਬ ਅਸੀਂ ਜੇ ਇੱਕ ਲੋਟ ਦੇ ਵਿੱਚ ਜਿਹੜੀ ਆ ਸਾਨੂੰ ਕਿੱਦਾਂ ਪਤਾ ਹੁੰਦਾ ਕਿ ਹਰ ਇੱਕ ਲੋਟ ਦਾ, ਸਾਨੂੰ ਪਤਾ ਲੱਗਿਆ ਕਰੰਸੀ ਦਾ ਇਦਾਂ ਕੈਲਕੂਲੇਟ ਹੁੰਦੀ ਕਿ ਇੱਕ ਕਰੰਸੀ ਜਿਹੜੀ ਆ ਇੰਨੀ ਰੇਟ ਆ ਇਹਦੇ ਨਾਲ ਕੈਲਕੂਲੇਟ ਹੁੰਦੀ ਆ। ਹਾਊ ਡੂ ਵੀ ਡੂ ਕਰੂਡ ਆਇਲ, ਹਾਊ ਡੂ ਵੀ ਡੂ ਗੋਲਡ ਜਾਂ ਅਦਰ ਪੇਅਰਸ, ਠੀਕ ਹੈ। ਸੋ ਕਰੂਡ ਆਇਲ ਦੇ ਲਈ ਜਿੱਦਾਂ ਹੁਣ ਮੰਨ ਲਓ ਇੱਕ ਲੋਟ ਆ, ਤੇ ਜਦੋਂ ਅਸੀਂ ਕਰੂਡ ਆਇਲ ਟ੍ਰੇਡ ਕਰਦੇ ਆ ਉੱਥੇ ਲੱਖ ਦੀ ਵੈਲਿਊ ਨਹੀਂ, ਜਿੱਦਾਂ ਹੁਣ ਯੂਰੋ USD ਟ੍ਰੇਡ ਕਰਦੇ ਆ ਉੱਥੇ ਲੱਖ ਦੀ ਵੈਲਿਊ ਹੁੰਦੀ 1 ਲੱਖ ਯੂਰੋ। ਜਦੋਂ ਕਰੂਡ ਆਇਲ ਟ੍ਰੇਡ ਕਰਦੇ ਆ WTI USD, ਸੋ ਉੱਥੇ ਜਿਹੜਾ ਕਰੂਡ ਆਇਲ ਜਿਹੜਾ ਉਹ 1000 ਬੈਰਲ ਹੁੰਦਾ ਆ। 1000 ਬੈਰਲ ਮਤਲਬ ਕਹਿਣ ਦੀ ਗੱਲ ਹੁੰਦੀ 1000 ਬੈਰਲ ਬਹੁਤ ਹੁੰਦਾ ਫਿਊਲ। ਇਫ ਤੁਸੀਂ ਐਕਚੁਅਲੀ ਫਿਜ਼ੀਕਲੀ ਨਹੀਂ ਬਾਏ ਕਰ ਰਹੇ, ਤੁਸੀਂ ਡਿਜੀਟਲੀ ਬਾਏ ਕਰ ਰਹੇ ਹੋ, ਪਰ ਐਕਚੁਅਲੀ ਜਦੋਂ ਤੁਸੀਂ ਬਾਏ ਕਰ ਰਹੇ ਹੋ ਇਟਸ ਫਿਜ਼ੀਕਲੀ ਰਿਜ਼ਰਵਡ ਫॉर ਯੂ, ਠੀਕ ਹੈ। ਸੋ ਇਦਾਂ ਸੋਚੀਦਾ ਹੁੰਦਾ ਕਿ ਮੇਰਾ 1000 ਬੈਰਲ ਫਿਊਲ ਜਿਹੜਾ ਆ ਇਹ ਕਿਤੇ ਪਿਆ ਹੋਇਆ ਆ, ਜਿਹੜਾ ਕੰਪਨੀ ਜਿਹੜੀ ਟ੍ਰੇਡਿੰਗ ਕੰਪਨੀ ਆ ਉਹਨੇ ਮੇਰੇ ਲਈ ਰਿਜ਼ਰਵ ਕੀਤਾ ਆ। ਮੀਨਸ ਦੈਟ $1 ਮੂਵਮੈਂਟ, ਜੇ $1 ਦੀ ਮੂਵਮੈਂਟ ਜਿਹੜੀ ਆ ਵਿਦ 1 lot would earn or lose 1000 pound of your equity। $1 ਦੀ ਮੂਵਮੈਂਟ, ਸੋ ਜੇ ਉਹ 1000 ਇੱਕ ਲੋਟ ਜਿਹੜੀ ਆ ਉਹ $1000 ਆ, 1000 ਬੈਰਲ ਆ। ਸੋ ਜੇ ਹੁਣ ਫਿਊਲ ਦੀ ਪ੍ਰਾਈਸ ਤੁਸੀਂ ਟ੍ਰੇਡ ਲਈ ਆ $90 ਤੇ, ਜੇ ਮੈਂ ਉਹ 90 ਤੋਂ ਘਟ ਕੇ 99 ਹੋ ਗਿਆ ਡਾਲਰ, ਘਟ ਗਿਆ ਰੇਟ $1, ਉਹ ਮੈਨੂੰ $1000 ਲਾਸ ਬਣਾਏਗਾ। ਜੇ ਮੈਂ ਉਹ 90 ਤੋਂ ਵੱਧ ਕੇ 91 ਹੋ ਗਿਆ ਤਾਂ $1000 ਪ੍ਰੋਫਿਟ ਬਣਾਊਗਾ ਜੇ ਮੈਂ ਇੱਕ ਲੋਟ ਦਾ ਟ੍ਰੇਡ ਕੀਤਾ ਹੈ। ਦੈਟਸ ਆਲ ਡਿਪੈਂਡ ਔਨ ਦ ਵੈਲਿਊ ਆਫ fuel ਦੀ ਪ੍ਰਾਈਸ ਕਿੰਨੀ ਹੈ। The margin which WTI takes can be calculated by the following। ਸੋ ਪਹਿਲਾਂ ਪ੍ਰਾਈਸ ਜਿਹੜੀ ਆ ਬੈਰਲ ਦੀ, ਉਹਨੂੰ ਮਲਟੀਪਲਾਈ ਕਰਨਾ ਕੁਆਂਟੀਟੀ you will be trading with per barrels, ਠੀਕ ਹੈ। ਜੇ ਮੈਂ 1000 ਬੈਰਲ ਦੀ ਜਿਹੜੀ ਕੁਆਂਟੀਟੀ ਆ ਨਾ ਉਹਨੂੰ ਟ੍ਰੇਡ ਕਰਨਾ, ਜੇ ਇਹਨੂੰ ਅੱਧਾ ਟ੍ਰੇਡ ਕਰਨਾ, ਅੱਧੀ ਲੋਟ ਲੈਣੀ ਹੈ ਤਾਂ 500 ਬੈਰਲ, ਜੇ ਉਤੋਂ ਵੀ 10% ਹਿੱਸਾ ਲੈਣਾ ਆ 10 ਜੇ 1000 ਦਾ ਸੌਰੀ 10% ਹਿੱਸਾ ਲੈਣਾ ਆ 100 ਬੈਰਲ। ਸੋ ਤੁਸੀਂ ਉਹਨੂੰ ਜਿਹੜੀ ਪ੍ਰਾਈਸ ਆ, ਪ੍ਰਾਈਸ ਪਰ ਬੈਰਲ ਜਿਹੜੀ ਉਹਦੀ ਕਰੰਟ ਪ੍ਰਾਈਸ ਚੱਲਦੀ ਪਈ ਆ, ਕੁਆਂਟੀਟੀ ਯੂ ਵਿਲ ਬੀ ਟ੍ਰੇਡਿੰਗ, ਤੁਸੀਂ ਕਿੰਨੀ ਕੁਆਂਟੀਟੀ ਟ੍ਰੇਡ ਕਰਨੀ ਹੈ, ਐਂਡ ਦੈਨ ਡਿਵਾਈਡਡ ਬਾਈ ਲੀਵਰੇਜ, ਸੋ ਤੁਹਾਡੀ ਲੀਵਰੇਜ ਕਿੰਨੀ ਹੈ, ਠੀਕ ਹੈ। ਸੋ ਜੇ $107 60 ਪੈਣੀ ਆ ਕੁਆਂਟੀਟੀ ਉਹਦੀ ਪ੍ਰਾਈਸ ਆ, ਕੁਆਂਟੀਟੀ ਇੱਕ ਲੋਟ ਆ, ਠੀਕ ਹੈ, ਵਿਚ ਇਜ਼ 1000 ਬੈਰਲ, ਸੋ ਲੋਟ ਜਿਹੜੀ ਆ 1000 ਬੈਰਲ। ਸੋ 107.60 ਇਹ ਪ੍ਰਾਈਸ ਹੈ ਫਿਊਲ ਦੀ, ਉਹਨੂੰ ਮਲਟੀਪਲਾਈ ਕੀਤਾ 1000 ਨਾਲ, ਕਿਉਂਕਿ ਅਸੀਂ ਇੱਕ ਲੋਟ ਟ੍ਰੇਡ ਕਰਨਾ, ਸੋ 1000 ਬੈਰਲ ਹੋ ਗਿਆ ਉਹ। ਸੋ ਹੁਣ ਜਿਹੜਾ ਸਾਡਾ ਟੋਟਲ ਜਿਹੜਾ ਅਮਾਉਂਟ ਹੈ ਉਹ ਹੈਗਾ 1,07,600, 1,07,600। ਸੋ ਉਹਨੂੰ ਕਰਨਾ ਹੈ ਟਾਈਮਸ ਬਾਈ ਡਿਵਾਈਡਡ ਬਾਈ 100, ਦੈਟਸ ਸਾਡੀ ਲੀਵਰੇਜ ਆ 100 to 1। ਜੇ 500 to 1 ਆ ਇਹ ਲੀਵਰੇਜ ਆ, ਠੀਕ ਹੈ। ਸੋ ਹੁਣ ਜੇ ਅਸੀਂ ਇਸ 100 to 1 ਲੀਵਰੇਜ ਅਕਾਊਂਟ ਦੇ ਨਾਲ ਅਸੀਂ ਇਹਨੂੰ ਟ੍ਰੇਡ ਕਰਨ ਲੱਗੇ ਆ, ਤਾਂ ਸਾਡਾ ਇੱਕ ਲੋਟ ਦੀ ਜਿਹੜੀ ਵੈਲਿਊ ਹੋਏਗੀ ਉਹ ਹੋਏਗੀ $1076। ਸੋ $1076 ਜਿਹੜੇ ਆ ਉਹ ਸਾਡੇ ਮਾਰਜਨ ਦੇ ਵਿੱਚ ਯੂਜ਼ ਹੋਣਗੇ। ਤੁਹਾਨੂੰ ਯਾਦ ਹੋਣਾ ਮੈਂ ਪਹਿਲਾਂ ਜਦੋਂ ਤੁਹਾਨੂੰ ਦੱਸਿਆ ਸੀ ਮਾਰਜਨ ਜਿੱਥੇ ਲਿਖਿਆ ਸੀਗਾ ਕਿ ਜਿੰਨੇ ਟ੍ਰੇਡ ਤੁਹਾਡੇ ਓਪਨ ਹੋਏ ਆ ਉਹ ਕਿੰਨਾ ਮਾਰਜਨ ਯੂਜ਼ ਕਰਦੇ ਆ ਤੁਹਾਡੀ ਜਦੋਂ ਤੁਸੀਂ ਟ੍ਰੇਡ ਓਪਨ ਕਰਦੇ ਆ। ਸੋ ਉਹਦੇ ਵਿੱਚ ਤੁਹਾਡਾ ਇਹ ਜਿਹੜਾ $1000 ਦਾ ਮਾਰਜਨ ਉਹਦੇ ਵਿੱਚ ਐਡ ਹੋ ਜਾਏਗਾ। ਤੇ ਜੇ ਸੇਮ ਹੀ 골ਡ ਦਾ ਟ੍ਰੇਡ ਯੂਜ਼ ਕਰਦੇ ਆ, 골ਡ ਦੇ ਵਿੱਚ ਵੀ ਸੇਮ ਹੀ ਸਿਸਟਮ ਹੁੰਦਾ ਆ। ਇੱਕ ਲੋਟ ਕੰਟੇਨਸ 100 ਆਉਂਸਸ, ਸੋ ਇੱਕ ਲੋਟ ਜਿਹੜੀ ਆ ਉਹ ਚ 100 ਆਉਂਸ 골ਡ ਦਾ ਟ੍ਰੇਡ ਕਰਦੇ ਆ ਆਪਾਂ। ਸੋ ਜਿਹਨਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਪਹਿਲਾਂ, ਕਿ ਆਪਾਂ ਸਿਰਫ ਸੋਚਦੇ ਆ ਉਹ ਕਰੂਡ ਆਇਲ ਟ੍ਰੇਡ ਕਰਨਾ ਇੱਕ ਲੋਟ 0.10 ਲੋਟ ਜਾਂ 골ਡ ਇੱਕ ਲੋਟ ਟ੍ਰੇਡ ਕਰਨਾ, ਐਕਚੁਅਲੀ ਉਹਦੇ ਪਿੱਛੇ ਕੀ ਆ। ਸੋ ਇੱਕ ਲੋਟ ਮਤਲਬ 1000 ਬੈਰਲ, 골ਡ ਦਾ ਇੱਕ ਲੋਟ ਮਤਲਬ 100 ਆਉਂਸ। 100 ਆਉਂਸ ਮੀਨਸ $1 ਦੀ ਮੂਵਮੈਂਟ ਦੇ ਨਾਲ ਅਸੀਂ $100 ਲੂਜ਼ ਜਾਂ ਪ੍ਰੋਫਿਟ ਬਣਾ ਸਕਦੇ ਹਾਂ। ਸੋ ਹੁਣ ਇਹਦੇ ਚ ਵੀ ਕੀ ਆ, ਪ੍ਰਾਈਸ ਜੇ 골ਡ ਦੀ ਪ੍ਰਾਈਸ 1992 ਆ, ਠੀਕ ਆ, ਕੁਆਂਟੀਟੀ ਹੈਗੀ ਆ ਇੱਕ ਲੋਟ ਮਤਲਬ 100 ਬੈਰਲ, ਲੀਵਰੇਜ ਹੈਗੀ ਆ 1 to 100। ਹੁਣ ਜਦੋਂ ਅਸੀਂ ਇਹਦੇ ਨਾਲ ਲੀਵਰੇਜ ਦੇ ਨਾਲ ਕਾਊਂਟ ਯੂਜ਼ ਕਰਦੇ ਆ, ਸੋ 1992 ਟਾਈਮਸ 100, ਸੋ 100 ਆਉਂਸ ਜਿਹੜੇ ਆ ਅਸੀਂ ਇਸ ਪ੍ਰਾਈਸ ਦੇ ਉੱਤੇ ਟ੍ਰੇਡ ਕਰਨਾ ਸ਼ੁਰੂ ਕਰਦੇ ਹਾਂ। ਸੋ ਦੈਟ ਮੀਨਸ 1,99,200 ਸਾਨੂੰ ਪੈਸੇ ਚਾਹੀਦੇ ਆ ਟ੍ਰੇਡ ਕਰਨ ਦੇ ਲਈ ਬਿਨਾਂ ਲੀਵਰੇਜ ਤੋਂ। ਪਰ ਜੇ ਲੀਵਰੇਜ ਆ ਸਾਡੇ ਕੋਲ, ਹੁਣ ਲੀਵਰੇਜ ਦੇ ਨਾਲ 1,99,200 ਡਿਵਾਈਡਡ ਬਾਈ 100, ਕਿਉਂਕਿ ਸਾਡੇ ਕੋਲ 100 ਦੀ ਲੀਵਰੇਜ ਆ। ਸੋ ਸਾਡਾ ਐਕਚੁਅਲੀ ਜਿਹੜੀ ਰੀਅਲ ਮਨੀ ਦੀ ਕਾਸਟ ਆ ਉਹ ਹੈਗੀ ਆ 1992 ਹੀ, ਕਿਉਂਕਿ ਉਹਦੀ ਪ੍ਰਾਈਸ ਉਹ ਇੱਕ ਲੋਟ ਦੀ ਇੰਨੀ 1992। ਸੋ ਉਹਦੀ ਉਨੀ ਹੀ ਜਿਹੜੀ ਲੀਵਰੇਜ ਆ ਸਾਡੇ ਤੋਂ ਯੂਜ਼ ਹੋਣੀ ਹੈ। ਪਰ ਜੇ ਇਹ ਲੀਵਰੇਜ ਜਿਹੜੀ ਆ ਅਸੀਂ ਇਹਨੂੰ ਲੋਟ ਸਾਈਜ਼ ਜਿਹੜਾ 50 ਕਰ ਦਈਏ ਇੱਥੋਂ ਅੱਧਾ, ਤਾਂ ਇਹਦੀ ਕਾਸਟ ਵੀ ਅੱਧੀ ਹੀ ਹੋਏਗੀ।
ਸੋ ਤੁਹਾਡੇ ਅਕਾਊਂਟ ਦੇ ਵਿੱਚ ਜਿਹੜਾ ਮਾਰਜਨ ਜਾਏਗਾ ਉਹ ਅੱਧਾ ਹੀ ਜਾਏਗਾ 골ਡ ਦੀ ਪ੍ਰਾਈਸ ਦਾ। ਸੋ ਇਸੇ ਕਰਕੇ ਜਦੋਂ ਤੁਸੀਂ ਨਵੇਂ ਟ੍ਰੇਡਰ ਤੁਸੀਂ ਮੇਰੇ ਗਰੁੱਪ 'ਚ ਸਿਗਨਲ ਗਰੁੱਪ 'ਚ ਆਉਂਦੇ ਆ ਜਾਂ ਕਿੱਦਾਂ, ਮੈਂ ਤੁਹਾਨੂੰ ਦੱਸ ਦਿੰਦਾ ਆ ਕਿ ਜਿਹੜਾ ਨਵਾਂ ਟ੍ਰੇਡਰ ਆ ਉਹ ਕਦੀ ਵੀ ਕਮੋਡਿਟੀ ਟ੍ਰੇਡ ਨਹੀਂ ਕਰਨਾ ਚਾਹੂਗਾ, ਜਾਂ ਲੋੜ ਹੀ ਨਹੀਂ ਹੁੰਦੀ ਉਹਨੂੰ ਕਰਨ ਦੀ ਜੇ ਛੋਟੇ ਟ੍ਰੇਡਰ ਆ ਅਸੀਂ। ਇਫ ਯੂ ਆਰ ਅ ਸਮਾਲ ਟ੍ਰੇਡਰ, ਤੁਸੀਂ 2 400 500 ਡਾਲਰ ਨਾਲ ਟ੍ਰੇਡ ਕਰ ਰਹੇ ਆ, ਨੈਵਰ ਟ੍ਰੇਡ 골ਡ, ਨੈਵਰ ਟ੍ਰੇਡ ਫਿਊਲ, ਕਿਉਂਕਿ ਯੂ ਕੈਨ ਸੀ ਹਾਊ ਮਚ ਮਾਰਜਨ ਇਜ਼ ਗੋਇੰਗ ਟੂ ਟੇਕ। ਹੁਣ ਜੇ ਇਹੀ 500 ਦਾ ਮਾਰਜਨ ਹੋਏਗਾ, ਸੋ ਲੈਟ ਮੀ ਓਕੇ ਲੈਟ ਮੀ ਜਸਟ ਸੋ ਜਿਹੜਾ ਇਹਦਾ ਬੇਸਡ ਔਨ ਲੀਵਰੇਜ ਜਿਹੜੀ 1 to 100 ਹੈ ਜਿਹਨਾਂ ਕੋ, ਠੀਕ ਹੈ। ਸੋ ਜੇ ਆਪਾਂ ਹੁਣ ਇਹਨੂੰ 500 ਵਾਲੇ ਲੀਵਰੇਜ ਦੇ ਨਾਲ 골ਡ ਨੂੰ ਟ੍ਰੇਡ ਕਰਨਾ ਹੋਊਗਾ, ਸੋ ਦੈਟਸ 199 200 ਸੋ ਇਹ ਜਿਹੜਾ ਆਹ ਮਾਰਜਨ ਹੈ ਸਾਡੇ ਅਕਾਊਂਟ ਦੇ ਵਿੱਚ, ਇਹ ਸਿਰਫ ਯੂਜ਼ ਹੋਏਗਾ $398, $398 40 ਪੈਨੀਆਂ, ਠੀਕ ਹੈ, ਟੂ ਟ੍ਰੇਡ 1 lot of trading। ਪਰ ਜੇ ਸਾਡੀ ਲੀਵਰੇਜ, ਸੋ ਇੱਥੇ ਲੀਵਰੇਜ ਦਾ ਫਰਕ ਸਾਨੂੰ ਪਤਾ ਲੱਗਦਾ ਹੁਣ ਕਿ ਜੇ ਜ਼ਿਆਦਾ ਲੀਵਰੇਜ ਆ, ਸੋ ਵਾਟਸ ਦ ਡਿਫਰੈਂਸ ਇਜ਼ ਗੋਇੰਗ ਟੂ ਮੇਕ 1 lot of trading। ਸੋ 100 to 1 ਲੀਵਰੇਜ ਦੇ ਨਾਲ ਅਸੀਂ 1 lot ਟ੍ਰੇਡਿੰਗ ਕਰਾਂਗੇ, ਸਾਡਾ $1992 ਯੂਜ਼ ਹੋਣਗੇ। ਜੇ ਇੱਕ 100 to 500 ਦੇ ਨਾਲ ਅਸੀਂ 1 lot ਦੀ ਟ੍ਰੇਡਿੰਗ ਕਰਾਂਗੇ ਤਾਂ ਸਾਡਾ 398.40 ਸੈਂਟ ਜਿਹੜੇ ਆ $US ਮਾਰਜਨ ਯੂਜ਼ ਹੋਏਗਾ। ਸੋ ਇਹ ਬਹੁਤ ਵੱਡਾ ਫਰਕ ਹੁੰਦਾ ਹੈ। ਸੋ ਲੀਵਰੇਜ ਫਾਇਦਾ ਵੀ ਕਰਦੀ ਬਹੁਤ, ਨੁਕਸਾਨ ਵੀ ਕਰਦੀ ਹੈ, ਕਿਉਂਕਿ ਇਹਦੇ ਚ ਲਾਸ ਵੀ ਉੱਡਾ ਹੁੰਦਾ ਹੈ, ਘਾਟਾ ਵੀ ਹੁੰਦਾ ਹੈ, ਬਿਕੋਜ਼ ਇਟ ਗਿਵਸ ਅਸ ਮੋਰ ਮਨੀ ਟੂ ਪਲੇ। ਪਰ ਜੇ ਉਹੀ ਪੈਸੇ ਨੂੰ ਤੁਸੀਂ ਡਿਫੈਂਸ ਲਈ ਯੂਜ਼ ਕਰੋ, ਡੋਂਟ ਯੂਜ਼ ਦੈਟ ਮਨੀ, ਜਸਟ ਕੀਪ ਇਟ ਐਜ਼ ਅ ਡਿਫੈਂਸ ਫॉर ਦਿਸ ਟ੍ਰੇਡ, ਇਜ਼ ਐਨ ਐਡਵਾਂਟੇਜ ਟੂ ਯੂ। ਤੁਸੀਂ ਉਸ ਮਾਰਜਨ ਨੂੰ ਯੂਜ਼ ਹੀ ਨਹੀਂ ਕਰਨਾ ਜਿਹੜਾ ਤੁਹਾਨੂੰ ਐਕਸਟਰਾ ਮਿਲਿਆ ਆ ਇਹਦੇ ਵਿੱਚ ਯੂਜ਼ ਕਰਨ ਦੇ ਲਈ। ਸੋ ਪਰ ਟ੍ਰੇਡ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਟ੍ਰੇਡ ਕਰ ਸਕਦੇ ਹੋ। ਬੈਲੈਂਸ, ਸੋ ਆ ਮੈਂ ਜਿੱਦਾਂ ਇਹ ਇਟਸ ਨਾਟ, ਇਟ ਡਿਪੈਂਡ ਔਨ ਰੀਅਲੀ ਪਰ ਟ੍ਰੇਡ, ਕਿੰਨੇ ਟ੍ਰੇਡ ਬਣਾਉਣੇ ਆ, ਕਿੰਨਾ ਪ੍ਰੋਫਿਟ ਹੁੰਦਾ, ਸੌਰੀ ਕਿੰਨਾ ਡਿਪੋਜ਼ਿਟ ਹੁੰਦਾ ਆ। ਸੋ ਨੋਰਮਲੀ ਆਈ ਆਲਵੇਜ਼ ਸੇ ਜੇ ਤੁਹਾਡਾ ਬੈਲੈਂਸ $500 ਤੋਂ ਥੱਲੇ ਆ, ਓਨਲੀ ਟ੍ਰੇਡ 0.01 ਲੋਟ, ਉਹ ਤੋਂ ਜ਼ਿਆਦਾ ਕਦੀ ਵੀ ਟ੍ਰੇਡ ਨਹੀਂ ਕਰ। ਸੋ ਜੇ ਕੋਈ ਲੋਟ ਇਦਾਂ ਦੀ ਜੇ ਤੁਸੀਂ 0.01 ਟ੍ਰੇਡ ਹੀ ਨਹੀਂ ਕਰ ਸਕਦੇ, ਡੋਂਟ ਟ੍ਰੇਡ ਦੈਟ ਲੋਟ, ਠੀਕ ਹੈ, ਡੋਂਟ ਟ੍ਰੇਡ ਦੈਟ ਲੋਟ। ਸੋ ਬੈਲੈਂਸ ਜਿਹੜਾ ਆ ਜੇ 500 ਤੋਂ 1000 ਆ, ਯੂ ਕੈਨ ਟੇਕ ਇਟ ਅਪ ਟੂ 0.2, ਜੇ 1000 ਤੋਂ 5000 ਆ, you can take it up to 0.10। So I would say, I'm talking about these maximum values, I'm not talking about minimum values। I'm talking about ਜੇ 5000 ਆ ਤਾਂ 10 0.10, ਜੇ 10000 ਆ 0.20, ਜੇ 25000 ਆ ਤਾਂ 0.50, ਜੇ ਲੱਖ ਆ ਜਾਂ ਉਹਦੇ ਰਾਉਂਡ ਆ ਤਾਂ ਇੱਕ ਲੋਟ ਦੀ ਟ੍ਰੇਡਿੰਗ ਕਰੋ। This is the best mathematically safest way to use your leverage for your account as your protection if you follow this rule। ਠੀਕ ਹੈ, ਜੇ ਬਹੁਤ ਸਾਰੇ ਲੋਕੀ ਆ ਜਿਹੜੇ $500 ਪਾ ਕੇ ਟ੍ਰੇਡ ਕਰਦੇ, ਜਦੋਂ ਕਹੋਗੇ 2-4 ਦਿਨ ਬਾਅਦ ਟ੍ਰੇਡ ਵਾਈਪ ਆਊਟ ਕਰਕੇ ਕਹੋਗੇ ਭਾਜੀ ਮੈਂ ਤਾਂ ਲਾਸ ਕਰ ਗਿਆ ਪੈਸੇ, ਭਾਜੀ ਸਾਡੇ ਸਿਗਨਲ ਕੰਮ ਨਹੀਂ ਕੀਤੇ। ਦੈਨ ਵੈਨ ਯੂ ਆਸਕ them to send you screenshot, ਜਦੋਂ ਸਕਰੀਨਸ਼ਾਟ ਭੇਜਦੇ ਆ $500 ਬੈਲੈਂਸ ਹੁੰਦਾ ਆ, ਟ੍ਰੇਡ ਉਹ ਸਾਲੇ ਉਹ ਵੱਡੇ ਲੋਟਾਂ ਵਾਲੇ ਖੋਲੇ ਹੁੰਦੇ ਆ 25,000 ਵਾਲੇ। ਸੋ ਜਦੋਂ ਟ੍ਰੇਡ ਡੇਟਾ ਦੇਖਣੇ ਦੂਜਾ, ਫਿਰ ਦੈਨ ਅਗੇਨ ਦੇ ਡੋਂਟ ਪਿਕ ਅਪ ਦਾ ਆਲ ਟ੍ਰੇਡ, ਦੇ ਜਸਟ ਚੂਜ਼ ਰੈਂਡਮਲੀ ਕਿਹੜਾ ਟ੍ਰੇਡ ਖੋਲਣਾ। ਸੋ ਇਦਾਂ ਲੋਕੀ ਬਹੁਤ ਮਿਸਗਾਈਡਡ ਆਉਂਦੇ ਆ ਇਸ ਮਾਰਕੀਟ ਦੇ ਵਿੱਚ, ਦੇ ਡੋਂਟ ਨੋ ਹਾਊ ਟੂ ਫੋਲੋ ਦਾ ਸਟ੍ਰੈਟਜੀ ਰਾਈਟ ਵੇ। ਐਂਡ ਜਦੋਂ ਉਹਨਾਂ ਨੂੰ ਕਹੋ ਕਿ ਆਪਣੀ ਜਿਹੜੀਆਂ ਪਿਨ ਕੀਤੀਆਂ ਹੋਈਆਂ ਪੋਸਟ ਹੈ ਗਰੁੱਪ ਦੇ ਵਿੱਚ ਪਲੀਜ਼ ਪੜੋ, ਜੇ ਤੁਹਾਨੂੰ ਨਹੀਂ ਕੁਝ ਸਮਝ ਲੱਗਾ ਪੁੱਛੋ, ਨੋਬਡੀ ਬੋਦਰਸ ਦੈਟ, ਬਿਕੋਜ਼ ਪੀਪਲ ਆਰ ਸੋ ਗ੍ਰੀਡੀ। ਲੋਕੀ ਦਾ ਗ੍ਰੀਡ ਦੇ ਨਾਲ ਆਉਂਦੇ ਆ ਮਾਰਕੀਟ ਦੇ ਵਿੱਚ। ਦੈਟਸ ਦ ਮੋਰ ਇੰਪੋਰਟੈਂਟ ਪਾਰਟ, ਕਿ ਜਿਹੜੀ ਗ੍ਰੀਡ ਆ ਇਹ ਤੁਸੀਂ ਡਿਸਪਲਿਨ ਦੇ ਨਾਲ ਹੀ ਕਵਰ ਕਰ ਸਕਦੇ ਆ। ਐਂਡ ਕਮ ਵਿਦ ਅ ਮਾਈਂਡਸੈਟ that money is your product, not money is your greed ਜਾਂ fear ਨਹੀਂ ਹੈਗਾ ਇਹ ਤੁਹਾਡਾ ਪ੍ਰੋਡਕਟ ਆ। you bringing money in, you making more money, ਪੈਸੇ ਨਾਲ ਪੈਸਾ ਬਣਾਉਣਾ ਹੈ ਆਪਾਂ ਇੱਥੇ, ਠੀਕ ਹੈ। ਸੋ ਮਾਈਂਡਸੈਟ ਜਿਹੜਾ ਆ ਬਹੁਤ ਇੰਪੋਰਟੈਂਟ ਹੈ। ਸੋ ਨਾਓ ਯੂ ਅੰਡਰਸਟੈਂਡ ਬੇਸਿਕ ਥਿੰਗਸ, ਕਿੱਦਾਂ ਕੈਲਕੂਲੇਟ ਕਰਨੀ ਈਚ ਲੋਟ, ਕਿੱਦਾਂ ਆਪਾਂ ਸਾਰਾ ਹੀ ਇਹਦੇ ਤੇ ਫੋਕਸ ਬਣਾਉਣਾ ਆ, ਠੀਕ ਹੈ। ਤੇ ਹੁਣ ਸਟਾਰਟ ਕਿੱਦਾਂ ਕਰ, ਜਦੋਂ ਆਪਾਂ ਟ੍ਰੇਡਿੰਗ ਸਟਾਰਟ ਕਰਨੀ ਆ, ਨਾਓ ਵੀ ਰੈਡੀ, ਵੀ ਅੰਡਰਸਟੈਂਡ ਦ ਬੇਸਿਕਸ। ਨਾਓ ਪਹਿਲਾ ਜਿਹੜਾ ਸਟੈਪ ਤੁਹਾਡਾ ਹੋਣਾ ਚਾਹੀਦਾ ਆ, ਨਾਟ ਪੁੱਟ ਦ ਮਨੀ ਇਨ ਯੂਰ ਅਕਾਊਂਟ ਬਟ ਟੂ ਸਟਾਰਟ ਏ ਡੈਮੋ ਟ੍ਰੇਡਿੰਗ। ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਕਿਹੜੀ ਚੀਜ਼ਾਂ ਮੈਂ ਇਹਦੇ ਵਿੱਚ ਧਿਆਨ ਰੱਖਣਾ, ਕਿਹੜੀ ਚੀਜ਼ਾਂ ਮਾਰਕੀਟ ਨੂੰ ਇਫੈਕਟ ਕਰਦੀਆਂ, ਮੈਨੂੰ ਬੇਸਿਕਸ ਪਤਾ ਲੱਗ ਗਿਆ, ਮੈਨੂੰ ਫੰਡਾਮੈਂਟਲ ਪਤਾ ਲੱਗ ਗਿਆ ਮਾਰਕੀਟ ਦੇ, ਮੈਂ ਹੁਣ ਡੈਮੋ ਟ੍ਰੇਡਿੰਗ ਸਟਾਰਟ ਕਰਨੀ ਆ। ਸੋ ਆਈ ਕੈਨ ਟਰਾਈ ਐਂਡ ਟੈਸਟ। ਸੋ ਡੈਮੋ ਅਕਾਊਂਟ ਕੀ ਹੁੰਦੇ ਆ,
ਡੈਮੋ ਅਕਾਊਂਟ ਜਿਹੜੇ ਹੁੰਦੇ ਆ ਦੇ ਨੋ ਡਿਫਰੈਂਟ ਟੂ ਓਰੀਜਨਲ ਅਕਾਊਂਟ। ਇਹ ਓਰੀਜਨਲ ਅਕਾਊਂਟ ਤੋਂ ਸਿਰਫ ਇੱਕੋ ਚੀਜ਼ ਨਾਲ ਡਿਫਰੈਂਟ ਹੁੰਦੇ ਆ ਕਿ ਇਹਨਾਂ ਦੇ ਵਿੱਚ ਡੈਮੋ ਅਕਾਊਂਟ ਦੇ ਵਿੱਚ ਜਿਹੜਾ ਪੈਸਾ ਹੁੰਦਾ ਉਹ ਨਕਲੀ ਹੁੰਦਾ ਆ, ਇਟਸ ਨਾਟ ਰੀਅਲ ਮਨੀ। ਸੋ ਇੱਥੇ ਕਈ ਕਈ ਜਿਹੜੇ ਇਨਫਲੂਐਂਸਰ ਆ ਦੁਨੀਆ ਦੇ ਵਿੱਚ, ਉਹ ਬਹੁਤ ਸਾਰੇ ਲੋਕੀ ਡੈਮੋ ਅਕਾਊਂਟ ਦਿਖਾ ਦਿਖਾ ਕੇ ਲੋਕਾਂ ਨੂੰ ਬੇਵਕੂਫ ਬਣਾਈ ਜਾ ਰਹੇ ਆ। ਉਹ 10-10 ਲੋਟ ਦੀਆਂ ਟ੍ਰੇਨਿੰਗ ਕਰਦੇ, ਕਿਉਂਕਿ ਜਦੋਂ ਤੁਹਾਡੇ ਕੋਲ ਰੀਅਲ ਲੋਟ, ਜਦੋਂ ਤੁਹਾਡੇ ਕੋਲ ਰੀਅਲ ਅਕਾਊਂਟ ਹੁੰਦਾ ਨਾ, ਤੁਸੀਂ ਦੇਖਿਆ ਨਾ ਸਾਈਜ਼, ਜਦੋਂ ਰੀਅਲ ਅਕਾਊਂਟ ਹੁੰਦਾ ਯੂ ਚੂਜ਼ ਯੋਰ ਸਾਈਜ਼ ਵੈਰੀ ਕੇਅਰਫੁਲੀ। ਮੇਰੇ ਕੋਲ ਜੇ $1 million ਆ ਤਾਂ ਮੈਂ ਭਾਵਾਂ ਮੈਂ ਆਈ ਵੁਡ ਨਾਟ ਗੋ ਮੋਰ ਦੈਨ ਟੂ ਲੋਟ ਔਰ 3 ਲੋਟ ਆਫ ਟ੍ਰੇਡਿੰਗ। ਸੋ ਦਿਸ ਇਜ਼ ਹਾਊ ਸੇਫ ਆਈ ਟ੍ਰੇਡ। ਕਿਉਂਕਿ ਜਿੰਨਾ ਜ਼ਿਆਦਾ ਪੈਸਾ ਐਕਸਟਰਾ ਤੁਸੀਂ ਐਸੇ ਡਿਫੈਂਸ ਯੂਜ਼ ਕਰੋਗੇ, ਓਨਾ ਹੀ ਜ਼ਿਆਦਾ ਤੁਹਾਡਾ ਜਿਹੜਾ ਅਕਾਊਂਟ ਹੈ ਲੌਂਗ ਰਨ ਕਰੇਗਾ, ਤੇ ਓਨਾ ਹੀ ਜ਼ਿਆਦਾ ਤੁਹਾਡੇ ਕੋਲ ਪ੍ਰੋਟੈਕਸ਼ਨ ਤੇ ਟਾਈਮ ਹੋਏਗਾ ਟੂ ਰਿਕਵਰ ਯੋਰ ਲਾਸਿਸ। ਸੋ ਇਸ ਕਰਕੇ ਦੈਟਸ ਮਾਈ ਟ੍ਰੇਡਿੰਗ ਸਟਾਈਲ ਕਿ ਮੈਂ ਜੇ ਮੈਨੂੰ ਜੇ ਤੁਸੀਂ 10 ਮਿਲੀਅਨ ਵੀ ਦੇ ਦੋ, ਫਿਰ ਵੀ ਮੈਂ 5 ਲੋਟ ਤੋਂ ਜ਼ਿਆਦਾ ਟ੍ਰੇਡਿੰਗ ਨਹੀਂ ਕਰੂੰਗਾ। ਬਿਕੋਜ਼ ਦੈਟਸ ਹਾਊ ਆਈ ਟ੍ਰੇਡ। ਆਈ ਟਰਾਈ ਟੂ ਕੀਪ ਦ ਮਨੀ ਔਨ ਅ ਸਾਈਡ ਐਜ਼ ਅ ਪ੍ਰੋਟੈਕਸ਼ਨ, ਤਾਂ ਕਿ ਜੇ ਮੇਰਾ ਕੋਈ ਟ੍ਰੇਡ ਰੋਂਗ ਵੀ ਚੱਲ ਜਾਵੇ ਮੇਰੇ ਅਗੇਂਸਟ, ਆਈ ਲੀਵ ਦੈਟ ਟ੍ਰੇਡ ਔਨ ਦ ਸਾਈਡ ਐਂਡ ਦੈਨ ਆਈ ਕੈਰੀ ਔਨ ਡੂਇੰਗ ਅਦਰ ਟ੍ਰੇਡਿੰਗ। ਠੀਕ ਹੈ। ਸੋ ਡੈਮੋ ਟ੍ਰੇਡਿੰਗ ਸਟੈਪ 1, ਪਹਿਲਾਂ ਇਹਨੂੰ ਡਾਊਨਲੋਡ ਕਰੋ। ਜਿਹੜੇ ਬ੍ਰੋਕਰ ਆ, ਸੋ ਤੁਸੀਂ ਮੇਰੀ ਵੈਬਸਾਈਟ ਤੇ ਜਾ ਸਕਦੇ, ਢਾਂਡਾ ਦੀ ਗ੍ਰੇਟ, ਉਹਦੇ ਮੇਨ ਹੋਮ ਪੇਜ ਦੇ ਉੱਤੇ ਬਹੁਤ ਸਾਰੇ ਬ੍ਰੋਕਰਸ ਆ। ਤੁਸੀਂ ਉੱਥੇ ਜਾਓ, ਜਿਹੜਾ ਮਰਜ਼ੀ ਬ੍ਰੋਕਰ ਕਲਿੱਕ ਕਰੋ। ਦੇਰ ਆਰ ਕੰਟਰੀਜ਼ ਵਿਦ ਈਚ ਬ੍ਰੋਕਰ। ਸੋ ਮੋਸਟਲੀ ਟ੍ਰਿਪਲ ਏ ਐਫ ਐਕਸ ਜਿਹੜਾ ਉਹ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਉਧਰ ਦੀਆਂ ਕੰਟੀਨੈਂਟਸ ਦੇ ਵਿੱਚ ਕੰਮ ਕਰਦਾ, ਅਮਰੀਕਨ ਤੇ ਆਸਟ੍ਰੇਲੀਅਨ ਕੰਟੀਨੈਂਟਸ ਦੇ ਵਿੱਚ। ਤੇ ਜਿਹੜਾ ਮਲਟੀ ਬੈਂਕ ਆ, ਇਟ ਮੋਸਟਲੀ ਵਰਕ ਐਵਰੀਵੇਅਰ ਇਨ ਦ ਵਰਲਡ ਐਕਸੈਪਟ USA। ਵਿੰਟੇਜ ਆ, ਇਸ US UK ਯੂਰਪ ਸਾਰੇ ਪਾਸੇ ਇਹ financial authority proved ਆ। So there are so many brokers, different level ਦੇ broker ਹੈ, different advantages disadvantages ਆ ਸਾਰੇ brokers ਦੀਆਂ। ਸਾਰੇ broker different fees charge ਕਰਦੇ ਆ। multi bank and triple AFX recently gave me offer ਕਿ ਜਿਹੜੇ ਵੀ ਮੇਰੇ ਬੰਦੇ ਮੇਰੇ ਲਿੰਕ ਨਾਲ ਜੁਆਇਨ ਕਰੂਗੇ ਉਹਨਾਂ ਦੀ ਕੰਪਨੀ ਦੇ ਨਾਲ, because they seen there's loads of people using my link before as well, ਉਹ ਕਹਿੰਦੇ ਅਸੀਂ ਉਹਨਾਂ ਨੂੰ ਸਪੈਸ਼ਲ ਡੀਲ ਦੇਵਾਂਗੇ ਕਿ they don't need to pay overnight fees। ਸੋ ਬਹੁਤ ਸਾਰੇ ਜਿਹੜੇ ਲੋਕੀ ਆ ਉਹ ਓਵਰਨਾਈਟ ਫੀਸ ਪੇ ਕਰਦੇ ਆ ਬ੍ਰੋਕਰਸ ਦੇ ਨਾਲ, ਸਪਰੈਡ ਵੀ ਪੇ ਕਰਦੇ ਆ, ਓਵਰਨਾਈਟ ਫੀਸ ਵੀ ਪੇ ਕਰਦੇ ਆ ਇਫ ਯੂ ਲੀਵ ਐਨੀ ਟ੍ਰੇਡ ਰਨਿੰਗ। ਸੋ ਜਿਹੜੇ ਮੇਰੇ ਟ੍ਰੇਡਰਸ ਆ, ਇਫ ਦੇ ਜੁਆਇਨਿੰਗ ਵਿਦ ਮਾਈ ਬ੍ਰੋਕਰਸ ਵਿਦ ਮਲਟੀ ਬੈਂਕ ਔਰ ਟ੍ਰਿਪਲ ਐਫਐਕਸ, they don't pay overnight fees, they don't pay the swap charges on their accounts। it helps them because ਥੋੜੇ ਪੈਸੇ ਹੁੰਦੇ ਆ, but it helps you to do mistakes, it helps you to recover on time because you got extra money and you're paying less fees as well। ਸੋ ਸਾਰਿਆਂ ਨਾਲ ਪਹਿਲਾਂ ਤੁਸੀਂ ਅਕਾਊਂਟ ਬਣਾਉਣਾ ਆ, ਐਂਡ ਦੈਨ ਯੂ ਸਟਾਰਟ ਪ੍ਰੈਸਿੰਗ ਬਟਨਸ। ਠੀਕ ਆ, ਤੁਸੀਂ ਦੇਖਣਾ ਹੈ ਕਿ ਬਾਏ ਕਿੱਦਾਂ ਕਰੀਦਾ, ਸੈਲ ਕਿੱਦਾਂ ਕਰੀਦਾ। ਹਾਂਜੀ, ਯੂ ਕੈਨ ਯੂਜ਼ ਮਲਟੀ ਬੈਂਕ ਐਨੀਵੇਅਰ ਇਨ ਦ ਵਰਲਡ ਅਦਰ ਦੈਨ USA। ਸੋ ਵੈਨ ਯੂ ਪ੍ਰੈਸਿੰਗ ਦ ਬਟਨਸ, ਤੁਸੀਂ ਉਦੋਂ ਦੇਖਣਾ ਕਿ ਇਹ ਚ ਹਾਂ ਮੈਂ ਜੋ ਟ੍ਰੇਡ ਖੋਲਿਆ ਕੀ ਚੇਂਜਸ ਹੋਏ ਆ, ਜੋ ਮੈਂ ਟ੍ਰੇਡ ਬੰਦ ਕੀਤਾ ਕੀ ਚੇਂਜਸ ਹੋਏ ਆ, ਕਿਹੜੀਆਂ ਲਾਈਨਸ ਆ, ਕੀ ਮਤਲਬ ਆ ਹਰੇਕ ਲਾਈਨ ਦਾ, ਮੈਂ ਆਪਣੇ ਮੈਪਸ ਦਾ ਕਲਰ ਕੀ ਰੱਖਣਾ ਆ, ਮੈਨੂੰ ਕਿਹੜਾ ਕਲਰ ਈਜ਼ੀਲੀ ਅੰਡਰਸਟੈਂਡ ਹੁੰਦਾ। ਸੋ ਡੈਮੋ ਜਿਹੜੀ ਆ ਇਸ ਬੇਸਿਕਲੀ ਅ ਪ੍ਰੈਪਰੇਸ਼ਨ ਬਿਫੋਰ ਯੂ ਰੀਚ ਟੂ ਦ ਰੀਅਲ ਅਕਾਊਂਟ। ਠੀਕ ਆ, ਫਿਰ ਉਹਦਾ ਮੇਨ ਜਿਹੜਾ ਤੀਜਾ ਫੋਕਸ ਹੁੰਦਾ, ਵਾਟ ਯੂ ਲਰਨ ਬਿਫੋਰ, ਤੁਸੀਂ ਲਰਨ ਕੀ ਕੀਤਾ ਸੋ ਫਾਰ, ਉਹਨੂੰ ਪ੍ਰੈਕਟੀਕਲ ਦੇ ਵਿੱਚ ਕਿੱਦਾਂ ਉਹਨੂੰ ਆਰਡਰ ਪਲੇਸ ਕਰਨੇ ਆ, ਕਿੱਦਾਂ ਐਡਿਟ ਕਰਨੇ ਆਰਡਰ, ਕਿੱਦਾਂ ਕੈਂਸਲ ਕਰਨੇ ਆ, ਨੋਟਿਸ ਮਾਰਜਨਸ ਕਿੱਦਾਂ ਡਿਫਰੈਂਟ ਹੁੰਦੇ ਆ। ਜਿਹੜੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਹੁਣ ਸਿਖਾਈਆਂ ਆ ਬਿਫੋਰ ਦਿਸ ਟ੍ਰੇਨਿੰਗ, ਇਸ ਸਲਾਈਡ ਤੋਂ ਪਹਿਲਾਂ, ਉਹ ਤੁਹਾਨੂੰ ਸਾਰੀਆਂ ਤੁਸੀਂ ਇਹਦੇ ਚ ਇੰਪਲੀਮੈਂਟ ਕਰਨੀ। ਕਿੱਦਾਂ ਮੈਂ ਕੰਟਰੈਕਟ ਸਾਈਜ਼ ਕੈਲਕੂਲੇਟ ਕਰਨਾ, ਕਿੱਦਾਂ ਮੈਂ ਲੋਟ ਕੈਲਕੂਲੇਟ ਕਰਨੀ ਆ। ਸੋ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਆ ਇਹ ਤੁਹਾਡੀਆਂ ਤੁਸੀਂ ਜਿਹੜੀਆਂ ਇੰਪਲੀਮੈਂਟ ਕਰਨੀਆਂ ਡੈਮੋ ਦੇ ਵਿੱਚ। ਸੋ ਜੇ ਤੁਸੀਂ ਇਹ ਕਹੋਗੇ ਕਿ ਤੁਸੀਂ 2 ਦਿਨ ਡੈਮੋ ਯੂਜ਼ ਕਰਕੇ ਮੈਨੂੰ ਮੈਸੇਜ ਕਰਨ ਲੱਗ ਪਓ, ਭਾਜੀ ਮੈਂ ਕਰ ਲਿਆ ਡੈਮੋ, ਮੈਨੂੰ ਹੁਣ ਆਪਣੇ VIP ਗਰੁੱਪ ਚ ਐਡ ਕਰ ਲਓ। ਮੇਰਾ VIP ਗਰੁੱਪ ਜਿਹੜਾ ਆ, ਇਟਸ ਨੋਟ that kind of privileged। ਮੈਂ ਉਹ ਏਦਾਂ ਨਹੀਂ ਬਣਾਇਆ ਕਿ ਉਹ ਉਹਨਾਂ ਲੋਕਾਂ ਲਈ ਜਿਹੜੇ ਲੋਕੀ ਮਿਹਨਤ ਨਹੀਂ ਕਰਨਾ ਚਾਹੁੰਦੇ, ਜਿਹੜੇ ਲੋਕੀ they just want some kind of ideas ਕਿ ਹਾਂ ਮੈਂ ਜੋ ਚੀਜ਼ ਰਾਜ ਟ੍ਰੇਡ ਕਰਦਾ ਆ, I want to see if I can trade the same thing as well। ਪਰ ਜਦੋਂ ਜਿਹੜੀ ਚੀਜ਼ ਤੁਸੀਂ ਮੇਰੇ ਟ੍ਰੇਡ ਲੈ ਕੇ ਕਾਪੀ ਕਰਨੀ ਆ, ਪਰ ਤੁਹਾਨੂੰ ਇਹ ਵੀ ਚੇਤੇ ਰੱਖਣਾ ਪੈਣਾ ਕਿ ਸਾਨੂੰ ਰਾਜ ਵਰਗਾ ਟਾਈਮ ਵੀ ਹੋਣਾ ਚਾਹੀਦਾ ਸਾਡੇ ਕੋਲ ਉਸੇ ਸਟ੍ਰੈਟਜੀ ਨੂੰ ਫੋਲੋ ਕਰਨ ਦੇ ਲਈ। ਮੈਂ ਸਾਰਾ ਦਿਨ ਵਿਹਲਾ ਆ, ਆਮ ਨੋਟ ਡੂਇੰਗ ਐਨੀਥਿੰਗ ਅਦਰ ਦੈਨ ਟ੍ਰੇਡਿੰਗ। ਮੈਂ ਸਾਰਾ ਦਿਨ ਟ੍ਰੇਡ ਕਰ ਸਕਦਾ ਆ ਮੈਂ, ਪਰ I spend only few hours trading every day। ਸੋ ਜੇ ਤੁਸੀਂ ਟ੍ਰੇਡਿੰਗ ਕਰਨੀ ਆ ਮੇਰੇ ਸਿਗਨਲ ਕਾਪੀ ਕਰਕੇ, you have to have a same lifestyle, ਸੇਮ ਟਾਈਮ ਹੋਣਾ ਚਾਹੀਦਾ ਤੁਹਾਡੇ ਕੋਲ, ਤਾਂ ਕਿ ਤੁਹਾਨੂੰ ਇਹ ਪਤਾ ਲੱਗੇ ਕਿ ਜਿੱਦਾਂ ਜਿੱਦਾਂ ਮੈਂ ਆਪਣੇ ਟ੍ਰੇਡ ਅਪਡੇਟ ਕਰਦਾ, ਜਾਂ ਮੈਂ ਪ੍ਰੋਫਿਟ ਸਿਕਿਉਰ ਕਰਦਾ, ਜਾਂ ਜੋ ਮੈਂ ਆਪਣੇ ਪ੍ਰੋਫਿਟ ਬਣਾਉਣਾ ਪਿਆ ਆ, ਉਹ ਤੁਹਾਡੇ ਵੀ ਉਸੇ ਤਰੀਕੇ ਨਾਲ ਬਣਦੇ ਹੋਣ, ਤਾਂ ਕਿ ਤੁਸੀਂ ਸਟੈਪ ਬਾਏ ਸਟੈਪ ਉਸ ਸਟ੍ਰੈਟਜੀ ਨੂੰ ਫੋਲੋ ਕਰੋ।
ਠੀਕ ਹੈ। ਸੋ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੈ। ਸੋ ਇਸ ਕਰਕੇ ਉਹ ਕੋਈ ਪ੍ਰਿਵਿਲੇਜ ਨਹੀਂ ਹੈਗਾ VIP ਗਰੁੱਪ ਦੇ ਵਿੱਚ। ਉਹ ਪ੍ਰਿਵਿਲੇਜ ਤਾਂ ਹੋਊਗਾ ਜੇ ਤੁਹਾਡੇ ਕੋਲ ਹੂ ਬਹੂ ਸੇਮ ਲਾਈਫ ਸਟਾਈਲ, ਸੇਮ ਟਾਈਮ ਜਿਹੜਾ ਮੇਰੇ ਕੋਲ ਆ, ਤੁਹਾਡੇ ਕੋਲ ਵੀ ਉਹੀ ਟਾਈਮ ਹੈ ਟ੍ਰੇਡਿੰਗ ਕਰਨ ਦਾ। ਜੇ ਤੁਹਾਡੇ ਕੋਲ ਨਹੀਂ ਹੈਗਾ, you busy in your jobs, you busy in doing other things, those trade might can guide you ਕਿ ਰਾਜ ਨੇ ਆਹ ਬਾਏ ਕੀਤਾ, ਰਾਜ ਨੇ ਆਹ ਸੈਲ ਕੀਤਾ, ਲੈਟ ਮੀ ਸੀ ਕਿ ਇਹ ਜਿਹੜਾ ਟ੍ਰੇਡ ਆ ਕਿ ਹੁਣ ਕਿੱਥੇ ਪਹੁੰਚ ਗਿਆ, ਇਹ ਟ੍ਰਿਗਰ ਹੋ ਗਿਆ ਜਾਂ ਇਹ ਨੈਗੇਟਿਵ ਗਿਆ ਹੋਇਆ ਹੈ, ਜਾਂ ਮੈਂ ਹੱਲੇ ਵੀ ਇਹ ਟ੍ਰੇਡ ਲੈ ਸਕਦਾ ਹਾਂ। ਸੋ ਬਹੁਤ ਸਾਰੇ ਲੋਕਾਂ ਦੀ ਲੈਵਲ ਆਫ ਅੰਡਰਸਟੈਂਡਿੰਗ ਡਿਫਰੈਂਟ ਹੁੰਦੀ ਹੈ। ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ, ਜੇ ਮੈਂ ਟ੍ਰੇਡ ਪਾਤਾ ਆ 2 ਘੰਟੇ ਬਾਅਦ ਮੈਨੂੰ ਕੁਐਸਚਨ ਪੁੱਛਣਗੇ, ਇਹ ਭਾਜੀ ਟ੍ਰੇਡ ਹੱਲੇ ਵੀ ਵੈਲਿਡ ਆ। ਸੋ ਦੈਟਸ ਨੋਰਮ। ਜੇ ਤੁਸੀਂ ਇਹ ਚੀਜ਼ ਸੋਚਦੇ ਆ ਨਾ, ਸੋ ਨਾਓ ਯੂ ਟੇਕ ਯੋਰਸੈਲਫ ਬੈਕ ਕਿ ਤੁਸੀਂ ਕਿੰਨੇ ਡਮ ਆ ਇਸ ਲੈਵਲ ਦੇ ਵਿੱਚ ਆ ਕੇ। ਜੇ ਅਸੀਂ ਇਦਾਂ ਸੋਚਦੇ ਆ ਕਿ ਜੇ ਤੁਹਾਨੂੰ ਇਹ ਨਹੀਂ ਪਤਾ ਕਿ ਜੇ ਸਿਗਨਲ ਗਰੁੱਪ ਦੇ ਵਿੱਚ ਆਹ ਸਿਗਨਲ ਇਸ ਐਂਟਰੀ ਦੇ ਵਿੱਚ ਪੈ ਚੁੱਕਾ ਆ, ਤੇ ਮੈਂ ਹੱਲੇ ਵੀ ਘੰਟੇ 2 ਘੰਟੇ ਬਾਅਦ ਪੁੱਛ ਰਿਹਾ ਕਿਸੇ ਨੂੰ ਕਿ ਇਹ ਸਿਗਨਲ ਹੱਲੇ ਵੀ ਵੈਲਿਡ ਆ, ਮਤਲਬ ਯੂ ਨੋਟ ਟੂ ਦਾ ਲੈਵਲ ਜਿੱਥੇ ਤੁਸੀਂ ਰੀਅਲ ਪੈਸੇ ਨਾਲ ਟ੍ਰੇਡਿੰਗ ਕਰ ਸਕਦੇ ਆ। ਕਿਉਂਕਿ ਸਹੀ ਬੰਦਾ ਜਿਹੜਾ ਪੈਸੇ ਪਾ ਕੇ ਟ੍ਰੇਡਿੰਗ ਕਰਦਾ, ਉਹਨੂੰ ਇਹ ਚੀਜ਼ ਸੋਚਣੀ ਪੈਣੀ ਆ ਕਿ ਜੇ ਰਾਜ ਨੇ ਇਹ ਸਿਗਨਲ ਐਡ ਕਰ ਦਿੱਤਾ ਆ, ਉਹਦੀ ਐਂਟਰੀ ਲੈਵਲ ਆ ਸੀ, ਮੈਂ ਹੁਣ ਪਿੱਛੇ ਜਾਣਾ ਆ, ਆਪਣੇ ਚਾਰਟ ਦੇ ਵਿੱਚ ਜਾਣਾ, ਮੈਂ ਦੇਖਣਾ ਕਿ ਰਾਜ ਨੇ ਇਹ ਸਿਗਨਲ 2 ਘੰਟੇ ਪਹਿਲਾਂ ਪਾਇਆ ਸੀ। ਸੋ ਮੈਂ ਕੀ ਕਰਨਾ, ਮੈਂ ਆਪਣੇ ਚਾਰਟ ਨੂੰ ਜਿਹੜਾ ਆ 2 ਘੰਟੇ ਦੀ ਕੈਂਡਲ ਦੇ ਵਿੱਚ ਕਨਵਰਟ ਕਰ ਲੈਣਾ 1 ਘੰਟੇ ਦੀ ਕੈਂਡਲ ਦੇ ਵਿੱਚ। ਸੋ ਮੈਂ ਦੇਖਣਾ ਕਿ ਜਿਹੜੀ 2 ਲਾਸਟ ਕੈਂਡਲਾਂ ਆ, ਲਾਸਟ 2 ਘੰਟੇ ਵਾਲੀਆਂ ਕੈਂਡਲਾਂ, did they touch the entry level or not, did they hit the TP1 or not। ਠੀਕ ਹੈ। ਸੋ ਲੋਕੀ ਉਸ ਲੈਵਲ ਤੇ ਜਾ ਕੇ ਕਦੀ ਨਹੀਂ ਸੋਚਦੇ, ਉਹ ਸੋਚਦੇ ਸੌਖਾ ਰਾ ਇਹ ਟ੍ਰੇਡ ਹੱਲੇ ਵੀ ਵੈਲਿਡ ਆ। ਨਹੀਂ, ਮੈਂ ਜਵਾਬ ਹੀ ਨਹੀਂ ਦਿੰਦਾ ਹੁੰਦਾ, ਬਿਕੋਜ਼ I don't want people at that level copying my signal, because only thing you're going to do is losing the money। ਜੇ ਅਸੀਂ ਪੈਸਾ ਲੂਜ਼ ਕਰਨਾ ਹੈ, ਯੂ ਨਾਟ ਵਾਂਟ ਟੂ ਸਟੇ ਇਨ ਮਾਈ ਗਰੁੱਪ ਜਾਂ ਮੇਰੇ ਨਾਲ ਟ੍ਰੇਡਿੰਗ ਕਰਨਾ ਤੁਸੀਂ ਨੋ। ਆਈ ਵਾਂਟ ਪੀਪਲ ਜਿਹੜੇ ਸਹੀ ਤਰੀਕੇ ਨਾਲ ਸੋਚਣ ਲੱਗ ਪੈਂਦੇ, ਜਿਹੜੇ ਲੋਕੀ ਐਫਰਟ ਪਾਉਂਦੇ ਆ ਕਿ ਹਾਂ ਰਾਜ ਨੇ ਆਹ ਟ੍ਰੇਡਰ ਕੀਤਾ, ਮੈਂ ਚੈੱਕ ਕਰਨਾ ਹੈ ਕਿ ਇਹ ਐਂਟਰੀ ਕਦੋਂ ਸੀ, ਕਦੋਂ ਟ੍ਰਿਗਰ ਹੋਇਆ, ਨਹੀਂ ਟ੍ਰਿਗਰ ਹੋਇਆ, ਜਾਂ ਟ੍ਰਿਗਰ ਹੋ ਕੇ ਵਾਪਸ ਚਲੇ ਗਿਆ, TP1 ਹੀ ਹਿੱਟ ਹੋਇਆ। ਸੋ ਆਈ ਆਲਵੇਜ਼ ਸੇ ਟੂ ਪੀਪਲ, ਜਿੰਨਾ ਚਿਰ TP1 ਨਹੀਂ ਹਿੱਟ ਹੁੰਦਾ, ਯੂ ਕੈਨ ਕੈਰੀ ਔਨ ਡੂਇੰਗ ਇਟ, you can, you know, take that trade anytime। if that goes behind the entry, you can put it as a pending order। so ਮੈਂ ਤੁਹਾਨੂੰ pending order ਵੀ ਅੱਜ ਸਿਖਾਇਆ ਕਿ pending order ਕਿੱਦਾਂ ਪਾਉਣੇ ਆ। ਸੋ ਲੇਟਰ ਔਨ ਮੈਂ ਤੁਹਾਨੂੰ MT5 ਵੀ ਯੂਜ਼ ਕਰਨਾ ਸਿਖਾਉਣਾ ਹੈ ਕਿ ਕਿੱਦਾਂ ਉਹ pending orders ਨੂੰ ਅਸੀਂ ਯੂਜ਼ ਕਰਨਾ ਆ। ਡੈਮੋ ਸਟੈਪ 4 ਜਿਹੜਾ ਹੁੰਦਾ ਆ, ਮਾਸਟਰ ਦਾ ਮਕੈਨਿਕਸ। ਠੀਕ ਹੈ। ਜੋ ਡੈਮੋ ਪਲੇਟਫਾਰਮ ਯੂਜ਼ ਕਰਦੇ ਆ, ਉਹਦੇ ਚ ਡਿਫਰੈਂਟ ਟ੍ਰੇਡਿੰਗ ਸਟਾਈਲ ਨੂੰ ਪ੍ਰੈਕਟਿਸ ਕਰਨਾ। ਸੋ ਤੁਸੀਂ ਐਟਲੀਸਟ 1 ਮਹੀਨਾ ਪੂਰਾ ਡੈਮੋ ਟ੍ਰੇਡਿੰਗ ਯੂਜ਼ ਕਰਨੀ ਆ, ਐਵਰੀ ਡੇ ਜਨਰਲੀ ਜਿੰਨਾ ਵੀ ਸਾਡੇ ਕੋਲ ਟਾਈਮ ਆ। ਕਿਉਂਕਿ ਜੇ ਤੁਸੀਂ ਡੈਮੋ ਟ੍ਰੇਡਿੰਗ ਨੂੰ ਯੂਟਿਲਾਈਜ਼ ਨਾ, ਡੈਮੋ ਟ੍ਰੇਡਿੰਗ ਨਾਲ ਤੁਹਾਨੂੰ ਫੀਅਰ ਗ੍ਰੀਨ ਨਹੀਂ ਹੋਣੀ, ਕਿਉਂਕਿ ਸਾਡੇ ਅਸਲੀ ਪੈਸਾ ਨਹੀਂ ਹੈਗਾ ਉਹਦੇ ਵਿੱਚ, ਤੁਹਾਨੂੰ ਉਹਦੇ ਚ ਡਰ ਨਹੀਂ ਹੋਏਗਾ ਪੈਸੇ ਲੂਜ਼ ਕਰਨ ਦਾ, ਜਾਂ ਗਰੀਡ ਨਹੀਂ ਹੋਊਗੀ ਪੈਸੇ ਬਣਾਉਣ ਦੀ। ਪਰ ਡੈਮੋ ਟ੍ਰੇਡਿੰਗ ਜਿਹੜੀ ਆ, ਇਟਸ देयर ਟੂ ਟੀਚ ਯੂ ਦ ਟੈਕਨੀਕਲ ਪਾਰਟ ਆਫ ਇਟ। ਟੈਕਨੀਕਲ ਪਾਰਟ ਟ੍ਰੇਡਿੰਗ ਦਾ, ਕਿੱਦਾਂ ਟ੍ਰੇਡ ਲੈਣੇ ਆ, ਕਿੱਦਾਂ ਉਹਦੇ ਮੈਕੈਨਿਕਸ ਜਿਹੜੇ ਮਾਸਟਰ ਕਰਨੇ ਆ, ਕਿੱਦਾਂ ਹਾਊ ਯੂ ਸਟਾਰਟ ਥਿੰਕਿੰਗ ਕਿ ਤੁਸੀਂ ਜਿਹੜੀ ਸਟ੍ਰੈਟਜੀ ਆ, ਮੈਂ ਬਾਏ ਕਰਨਾ, ਸੈਲ ਕਰਨਾ, ਮੈਂ ਕੀ ਸੋਚ ਕੇ ਬਾਏ ਕਰਨਾ, ਕੀ ਸੋਚ ਕੇ ਸੈਲ ਕਰਨਾ, ਹਾਊ ਯੂ ਟਰਾਈਂਗ ਦੋਜ਼ ਸਟ੍ਰੈਟਜੀਜ਼। ਠੀਕ ਹੈ। ਮਨੀ ਮੈਨੇਜਮੈਂਟ ਤਕਨੀਕ ਕੀ ਹੈ। ਜੇ ਤੁਸੀਂ ਡੈਮੋ ਟ੍ਰੇਡਿੰਗ $1,00,000 ਦੇ ਅਕਾਊਂਟ ਨਾਲ ਸਟਾਰਟ ਕਰ ਰਹੇ ਹੋ, ਯੂ ਵਿਲ ਨੈਵਰ ਗੋਇੰਗ ਟੂ ਵਿਨ ਵਿਦ ਰੀਅਲ ਮਨੀ ਅਕਾਊਂਟ, ਬਿਕੋਜ਼ ਯੂ ਵਿਲ ਨੈਵਰ ਪੁੱਟ 100,000। ਤੁਸੀਂ 100,000 $1,00,000 ਕਦੀ ਵੀ ਰੀਅਲ ਅਕਾਊਂਟ 'ਚ ਨਹੀਂ ਪਾਓਗੇ। ਸੋ ਜੇ ਅਸੀਂ ਡੈਮੋ ਅਕਾਊਂਟ, ਜੇ ਰੀਅਲ ਅਕਾਊਂਟ ਦੇ ਵਿੱਚ $10,00,000 ਨਾਲ ਨਹੀਂ ਸਟਾਰਟ ਕਰੋਗੇ, ਤਾਂ ਫਿਰ ਡੈਮੋ ਅਕਾਊਂਟ 'ਚ ਕਿਉਂ $1,00,000 ਨਾਲ ਸਟਾਰਟ ਕਰਨਾ। ਠੀਕ ਹੈ। ਡੈਮੋ ਨੂੰ ਵੀ $500 ਨਾਲ ਸਟਾਰਟ ਕਰੋ, 1000 ਨਾਲ ਸਟਾਰਟ ਕਰੋ, ਤਾਂ ਕਿ ਤੁਹਾਨੂੰ ਫੀਲ ਆਵੇ ਕਿ ਮੈਂ ਅਸਲੀ 500 ਪਾ ਕੇ ਕਿੱਦਾਂ ਟ੍ਰੇਡਿੰਗ ਕਰੂੰਗਾ, ਤੇ ਅਸਲੀ 1000 ਨਾਲ ਕਿੱਦਾਂ ਟ੍ਰੇਡਿੰਗ ਕਰੂੰਗਾ ਜੇ ਮੈਂ ਡੈਮੋ 'ਚ ਇਦਾਂ ਕਰਦਾ ਪਿਆ। ਠੀਕ ਹੈ। ਸੋ ਬਹੁਤ ਇੰਪੋਰਟੈਂਟ, ਕਿਉਂਕਿ ਤੁਸੀਂ ਡੈਮੋ ਅਕਾਊਂਟ ਦੇ ਵਿੱਚ ਚੀਟ ਕਰੋਗੇ ਨਾ, ਤੁਸੀਂ ਆਪਣੇ ਆਪ ਨੂੰ ਚੀਟ ਕਰੋਗੇ, ਤੁਸੀਂ ਕਿਸੇ ਹੋਰ ਨੂੰ ਨਹੀਂ ਚੀਟ ਕਰੋਗੇ। ਜੇ ਮੈਂ ਕਹੂੰਗਾ ਮੈਨੂੰ ਆਪਣਾ ਪਹਿਲਾਂ ਡੈਮੋ ਅਕਾਊਂਟ ਦਿਖਾ ਲਓ, ਤੁਸੀਂ ਕਹੋਗੇ ਭਾਜੀ ਮੈਂ 500 ਨਾਲ ਸਟਾਰਟ ਕੀਤਾ ਸੀ, ਮੈਂ 1500 ਕਰ ਲਿਆ। ਪਰ ਉਹ ਟ੍ਰੇਡ ਦਾ ਸਾਈਜ਼ ਕੀ ਲਿਆ, ਉਹ ਤੁਹਾਡੇ ਉਹਦੇ ਕੈਲਕੂਲੇਸ਼ਨਸ ਕਿੱਦਾਂ ਕੀਤੀਆਂ ਤੁਸੀਂ, ਉਹਦੀਆਂ ਕਿੰਨਾ ਰਿਸਕ ਲਿਆ ਹਰੇਕ ਟ੍ਰੇਡ ਦਾ। ਜੇ ਤੁਹਾਡਾ ਉਹੋ ਹੀ ਸਾਡੀ ਸਟ੍ਰੈਟਜੀ ਸਹੀ ਨਹੀਂ, ਤੁਸੀਂ ਮੈਨੂੰ ਚੀਟ ਕਰ ਜਾਓਗੇ, ਤੁਸੀਂ ਮੇਰੇ ਗਰੁੱਪ 'ਚ ਆ ਜਾਓਗੇ ਕਿ ਹਾਂ ਬਾਈ ਭਾਜੀ ਨੇ ਕਿਹਾ ਸੀਗਾ ਕਿ ਤਿੱਗਣਾ ਕਰੋ ਪੈਸਾ, ਫੇਰ ਟ੍ਰੇਡਿੰਗ ਗਰੁੱਪ 'ਚ ਆਉਣਾ ਆ, ਤਾਂ ਯੂ ਕੈਨ ਪਾਸ ਦੈਟ। ਪਰ ਤੁਸੀਂ ਉਹ ਆਪਣੇ ਆਪ ਨੂੰ ਚੀਟ ਕਰਕੇ ਆਏ ਆ। ਸੋ ਨਾਓ ਵਾਟ ਵਿਲ ਹੈਪਨ ਇਜ਼, ਜਦੋਂ ਤੁਸੀਂ ਰੀਅਲ ਪੈਸੇ ਨਾਲ ਟ੍ਰੇਡਿੰਗ ਕਰਨੀ ਹੈ, ਯੂ ਵਿਲ ਸਟਾਰਟ ਲੂਜ਼ਿੰਗ, ਬਿਕੋਜ਼ ਤੁਸੀਂ ਪਹਿਲਾਂ ਚੀਟ ਕੀਤਾ ਸਿਸਟਮ। ਰੀਅਲ ਪੈਸੇ ਨਾਲ ਤੁਸੀਂ ਉਹ ਸਿਸਟਮ ਉਦਾਂ ਚੀਟ ਨਹੀਂ ਕਰ ਸਕਦੇ, ਕਿਉਂਕਿ ਯੂ ਵਿਲ ਬੀ ਲੂਜ਼ਿੰਗ ਦ ਰੀਅਲ ਮਨੀ। ਸੋ ਉੱਥੇ ਤੁਹਾਡਾ ਫੀਅਰ ਫੈਕਟਰ ਜਿਹੜਾ ਕਿਕ ਔਨ ਹੋਊਗਾ।
The most important demo trading which always remember is demo trading is same as trading with the real money, but as with the demo ਇਹਦੇ ਚ ਕੋਈ ਇਮੋਸ਼ਨਲ ਕੰਪੋਨੈਂਟ ਨਹੀਂ ਹੁੰਦਾ। ਸੋ ਪਰਫੈਕਟਲੀ ਕਾਮ ਤੁਸੀਂ ਰਹਿ ਸਕਦੇ ਆ, ਤੁਸੀਂ ਆਰਾਮ ਨਾਲ $1000 $500 ਰੋਜ਼ ਬਣਾ ਸਕਦੇ ਆ, ਤੁਸੀਂ ਆਪਣਾ ਬੈਲੈਂਸ ਨੂੰ ਦੁੱਗਣਾ ਤਿੱਗਣਾ ਚੌਗਣਾ ਵੀ ਕਰ ਸਕਦੇ ਆ। ਸੋ ਪਰ ਇਹ ਤੁਸੀਂ ਜੇ ਤੁਸੀਂ ਇਦਾਂ ਕਰੋਗੇ ਚੀਟ ਕਰਕੇ ਇਸ ਸਿਸਟਮ ਨੂੰ, ਤੁਸੀਂ ਆਪਣੇ ਆਪ ਨੂੰ ਚੀਟ ਕਰੋ। ਸੋ ਬੀ ਓਨੈਸਟ ਵਿਦ ਯੋਰਸੈਲਫ, ਆਪਣੇ ਆਪ ਨਾਲ ਹਮੇਸ਼ਾ ਓਨੈਸਟ ਰਹੋ ਕਿ ਮੈਂ ਇਹ ਜੋ ਕਰ ਰਿਹਾ ਮੈਂ ਆਪਣੇ ਲਈ ਕਰ ਰਿਹਾ, ਮੈਂ ਕਿਸੇ ਲਈ ਨਹੀਂ ਕਰ ਰਿਹਾ। ਜਦੋਂ ਡੈਮੋ ਟ੍ਰੇਡਿੰਗ ਕਰ ਲਈ, ਯੂ ਨੋ ਯੂ ਆਰ ਸਕਸੈਸਫੁਲ, ਯੂ ਡੂਇੰਗ ਵੈਰੀ ਵੈਲ, then you can go for a mini accounts। mini accounts normally ਜਿੱਦਾਂ ਤੁਸੀਂ $500 $200 $1000 ਨਾਲ ਸਟਾਰਟ ਕਰ ਸਕਦੇ ਆ। ਜਦੋਂ ਤੁਸੀਂ ਬ੍ਰੋਕਰ ਦੀ ਵੈਬਸਾਈਟਾਂ ਤੇ ਜਾਂਦੇ ਆ, there are so many options, ਉਹ ਸਾਨੂੰ ਆਫਰ ਕਰਦੇ ਆ ਕਿ ਤੁਸੀਂ ਕਿਹੜਾ ਟਾਈਪ ਲੈਣਾ ਅਕਾਊਂਟ ਦਾ। ਦੂਜੇ ਨੂੰ ਕਿ ਹਰੇਕ ਜਿੱਦਾਂ ਤੁਸੀਂ ਮਤਲਬ ਹਰੇਕ ਉਹਦੇ ਵਿੱਚ ਹਰੇਕ ਸਾਈਜ਼ ਦਾ ਡਿਪੈਂਡ ਕਰਦਾ ਸਾਡਾ ਡਿਪੋਜ਼ਿਟ ਕਿੰਨਾ ਆ। ਸੋ ਦੇ ਗਿਵ ਯੂ ਡਿਫਰੈਂਟ ਆਪਸ਼ਨਸ, ਜਿੰਨਾ ਵੱਡਾ ਡਿਪੋਜ਼ਿਟ ਹੋਊਗਾ ਉਨੇ ਵੱਡੀਆਂ ਨਾਲ ਫੈਸਿਲਿਟੀਆਂ ਆਉਂਦੀਆਂ ਅਕਾਊਂਟ ਦੇ, ਲੈਸ ਫੀਸ ਯੂ ਪੇ। ਪਰ ਉਹਦੇ ਚ ਉਹ ਗਿਮਿਕ ਹੁੰਦੀ ਆ। ਦੈਟਸ ਲਾਈਕ ਜੇ ਤੁਸੀਂ ਵੱਡਾ ਅਕਾਊਂਟ ਡਿਪੋਜ਼ਿਟ ਕਰਕੇ ਅਕਾਊਂਟ ਖੋਲਦੇ ਆ, ਈਵਨ ਯੂ ਪੇ ਲੈਸ ਫੀਸ, ਪਰ ਬਿਕੋਜ਼ ਯੂ ਗੋਟ ਬਿਗਰ ਡਿਪੋਜ਼ਿਟ, ਸੋ ਜਿਹੜੇ ਬ੍ਰੋਕਰ ਆ ਦੇ ਵਰਕਆਊਟ ਕਿ ਇਹ ਬੰਦੇ ਨੇ ਜ਼ਿਆਦਾ ਡਿਪੋਜ਼ਿਟ ਲੈ ਕੇ ਆਏ, ਇਹਨੂੰ ਮੈਂ ਫੀਸ ਘਟਾ ਦੇਣੀ ਆ, ਪਰ ਬਿਕੋਜ਼ ਇਹਨੇ ਜ਼ਿਆਦਾ ਟ੍ਰੇਡਿੰਗ ਕਰਨੀ ਆ ਮੈਨੂੰ ਤਾਂ ਉਨਾ ਹੀ ਫਾਇਦਾ ਹੋਣਾ ਆ। ਸੋ ਦੇ ਨੈਵਰ ਲੂਜ਼ ਆਊਟ, ਇਟਸ ਓਨਲੀ ਅਸ, ਕਿਉਂਕਿ ਅਸੀਂ ਗਰੀਡੀ ਹੋ ਜਾਂਦੇ ਸੋਚਦੇ ਕਿ ਸਾਡੀ ਫੀਸ ਘੱਟ ਆ, ਅਸੀਂ ਲੈਟਸ ਟੇਕ ਮੋਰ ਰਿਸਕ, ਲੈਟਸ ਟੇਕ ਅ ਬਿਗਰ ਟੀਪੀ, ਲੈਟਸ ਟੇਕ ਅ ਬਿਗਰ ਐਸਐਲ ਐਂਡ ਆਲ ਦੈਟ। ਸੋ ਇਹ ਚੀਜ਼ ਹਾਂ ਐਗਜ਼ੈਕਟਲੀ, ਤੁਸੀਂ ਮੈਨੂੰ ਚੀਟ ਕਰ ਸਕਦੇ ਪਰ ਤੁਸੀਂ ਆਪਣੇ ਆਪ ਨੂੰ ਨਹੀਂ। ਆਪਣੇ ਆਪ ਨੂੰ ਕਿੱਦਾਂ ਚੀਟ ਕਰੋਗੇ, ਕਿਉਂਕਿ ਪੈਸਾ ਤਾਂ ਤੁਹਾਡਾ ਜਾਣਾ, ਮੇਰਾ ਨਹੀਂ ਕੁਝ ਵੀ ਜਾਣਾ। I lost all my money ਜਿਹੜੇ ਟਾਈਮ ਦੇ ਉੱਤੇ ਮੈਂ ਲੋਸ ਕਰ ਸਕਦਾ ਸੀ। ਉਸ ਤੋਂ ਬਾਅਦ ਮੈਂ ਲੈਸਨ ਲਰਨ ਕੀਤੇ ਆ, I stop cheating the system, I stop cheating myself, and then I start growing। ਠੀਕ ਹੈ, ਇਹ ਚੀਜ਼ਾਂ ਮੈਂ ਕਰ ਚੁੱਕਾ ਆ। So I'm just giving you from my experience। ਤੁਹਾਡੀ ਜਿਹੜੀ ਟ੍ਰੇਡਿੰਗ ਆ, there will be lot of reading, ਬਹੁਤ ਕੁਝ ਰੀਡ ਕਰਨ ਨੂੰ ਤੁਹਾਨੂੰ ਮਿਲਣਾ ਪੈਣਾ, ਕਰਨਾ ਵੀ ਪੈਣਾ ਤੁਹਾਨੂੰ। ਲੌਂਗ ਟਰਮ ਟ੍ਰੇਡਿੰਗ ਸਕਸੈਸ ਜਿਹੜੀ ਆ ਇਹ ਕੌਨਸਟੈਂਟ ਪ੍ਰੋਸੈਸ ਆ। ਇਹ ਨਾ ਸੋਚਿਓ ਕਿ ਇਹ ਤੁਹਾਡਾ ਕੋਈ ਇੱਕ ਡੈਸਟੀਨੇਸ਼ਨ ਹੈ ਜਿੱਥੇ ਪਹੁੰਚ ਗਿਆ ਤਾਂ ਦੈਟਸ ਇਟ ਯੂ ਆਰ ਸਕਸੈਸਫੁਲ ਟ੍ਰੇਡਰ। ਨੋ, ਆਮ ਨੋਟ ਸਟਿਲ ਟੂਡੇ। ਮੈਂ ਜਿੰਨੇ ਮਰਜ਼ੀ ਪੈਸੇ ਬਣਾਏ ਹੋਣ, ਆਮ ਸਟਿਲ ਫਾਈਂਡਿੰਗ ਇਟ ਹਾਰਡ ਐਵਰੀ ਡੇ as the same as you guys in a trading market। Only ਮੇਰੀ advantage ਇਹ ਹੈ ਕਿ I got years worth of experience, I know what to look for it to get a trade, and 90% of the time I'm right and 10% of the time I'm still wrong, and that's okay, ਕਿਉਂਕਿ ਮੇਰੀ ਸਕਸੈਸ ਰੇਟ ਜਿਹੜੀ ਆ ਮੇਰੀ ਫੇਲਿਅਰ ਰੇਟ ਨਾਲੋਂ ਬਹੁਤ ਵੱਡੀ ਆ, and that is what I like to enjoy। ਠੀਕ ਹੈ, ਆਪਣੇ ਆਪ ਤੇ ਪ੍ਰਾਊਡ ਕਰਨਾ ਤੁਸੀਂ ਤਾਂ ਹੀ ਸਿੱਖੋਗੇ ਜੇ ਤੁਸੀਂ ਆਪਣੀ ਸਕਸੈਸ ਨੂੰ ਇੰਜੋਏ ਕਰੋਗੇ। ਠੀਕ ਹੈ, ਡੋਂਟ ਬੀ ਦੈਟ ਟਿਪੀਕਲ ਏਸ਼ੀਅਨ ਮਾਈਂਡਸੈਟ ਜਿੱਥੇ ਪੈਸਾ ਪਾਈ ਜਾਓ, ਬੈਂਕਾਂ 'ਚ ਧਰੀ ਜਾਓ, ਸੋਚਾਂਗੇ ਕੱਲ ਨੂੰ ਵਧੀਆ ਆਊਗਾ। ਇਹ ਨਹੀਂ ਸੋਚਦੇ ਕਿ ਜਿਹੜਾ ਸਾਡਾ ਅੱਜ ਹੈ ਇਹ ਵੀ ਤਾਂ ਸਾਡਾ ਕੱਲ ਸੀ, ਜਿਹੜਾ ਅਸੀਂ ਪਰਸੋਂ ਸੋਚ ਰਹੇ ਸੀ ਕਿ ਸਾਡਾ ਕੱਲ ਨੂੰ ਆਊਗਾ ਤਾਂ ਅਸੀਂ ਵਧੀਆ ਇੰਜੋਏ ਕਰੋਗੇ। ਨਾ, enjoy yourself, treat yourself with the money you're making। the more happier you are, the more money you will make, more better mindset you will have। ਠੀਕ ਹੈ, ਤੁਹਾਨੂੰ ਅਪਸ ਐਂਡ ਡਾਊਨਸ ਹੋਣੇ ਆ। ਠੀਕ ਆ, ਉਹਦੇ ਤੁਹਾਡੀ ਈਗੋ ਟੈਸਟ ਹੋਣੀ ਆ। ਯੂ ਵਿਲ ਸੀ ਕਿ ਬਹੁਤ ਵਾਰੀ ਇਦਾਂ ਹੁੰਦਾ ਟ੍ਰੇਡ ਲਿਆ, ਤੁਹਾਡੇ ਸਟਾਪ ਲਾਸ ਨੂੰ ਟੱਚ ਕਰਕੇ ਵਾਪਸ ਆ ਗਿਆ, ਦੈਟ ਟੈਸਟਿੰਗ ਯੂਰ ਈਗੋ। ਫਿਰ ਤੁਸੀਂ ਨੈਕਸਟ ਟਾਈਮ ਉਹੀ ਟ੍ਰੇਡ ਲੈਣਾ ਉਦਾਂ ਦਾ ਹੀ, ਤੁਸੀਂ ਕਹਿਣਾ ਨਹੀਂ ਲਾਸਟ ਟਾਈਮ ਇਹ ਟੱਚ ਕਰਕੇ ਆ ਗਿਆ ਸੀ ਮੇਰੇ ਸਟਾਪ ਲਾਸ ਨੂੰ, ਐਤਕੀ ਮੈਂ ਸਟਾਪ ਲਾਸ ਵੱਡਾ ਕਰ ਦੇਣਾ ਜੇ ਉੱਥੇ ਪਹੁੰਚਿਆ। ਯੂ ਕੀਪ ਇਨਕਰੀਜ਼ਿੰਗ ਯੋਰ ਸਟਾਪ ਲਾਸ ਐਂਡ ਰੀਅਲਾਈਜ਼ਿੰਗ ਦਿਸ ਟਾਈਮ ਇਟਸ ਨਾਟ ਰਿਵਰਸਿੰਗ ਬੈਕ, ਇਟਸ ਜਸਟ ਕੈਰੀ ਔਨ ਡਰੋਪ। ਸੋ ਸਾਡੀ ਈਗੋ ਬਹੁਤ ਟੈਸਟ ਹੁੰਦੀ ਆ। ਸੋ ਨੈਵਰ ਐਵਰ do a revenge with your trading platform। ਤੁਸੀਂ ਮਾਰਕੀਟ ਦੇ ਨਾਲ ਰਿਵੈਂਜ ਦੇ ਨਾਲ ਕਦੀ ਵੀ ਨਹੀਂ ਆ ਸਕਦੇ। ਜੇ ਇੱਕ ਟ੍ਰੇਡ ਲਾਸ ਹੋ ਗਿਆ, ਇਟਸ ਫਾਈਨ, ਜਸਟ ਸ਼ਟ ਇਟ ਡਾਊਨ, ਗੋ ਅਵੇ, ਜਸਟ ਗੋ ਫॉर ਅ ਵਾਕ, ਜਸਟ ਚਿਲ, ਹੈਵ ਸਮ ਠੰਡਾ ਪਾਣੀ ਪੀਓ, ਚਾਹ ਪੀਓ, ਜੋ ਵੀ, ਮਤਲਬ ਆਪਣੇ ਆਪ ਨੂੰ ਡੋਂਟ ਲੈਟ ਯੋਰਸੈਲਫ ਡਰੈਗ, ਆਪਣੇ ਆਪ ਨੂੰ ਡਰੈਗ ਨਾ ਕਰੋ ਉਸ ਸਟ੍ਰੈਸ ਦੇ ਵਿੱਚ। ਜੇ ਇੱਕ ਦਿਨ ਨਹੀਂ ਗੁੱਡ ਆਇਆ, I shown you guys if I made a loss, ਮੇਰੇ ਹੱਲੇ ਵੀ ਬਹੁਤ ਵੱਡੇ ਲਾਸ ਹੋ ਜਾਂਦੇ ਆ ਇੱਕ ਦਿਨ ਦੇ ਵਿੱਚ, ਪਰ ਦੈਨ ਮੇਰਾ ਉਹ ਇੱਕ ਦਿਨ ਦਾ ਲਾਸ ਮੈਨੂੰ ਸਕੇਅਰ ਨਹੀਂ ਕਰਦਾ, ਕਿਉਂਕਿ ਮੇਰੇ ਬਾਕੀ ਦਿਨ ਜਿਹੜੇ ਪ੍ਰੋਫਿਟ ਵੀ ਆ। ਸੋ ਜਿਹੜਾ ਮੇਰਾ ਬਾਕੀ ਦਿਨ ਦਾ ਪ੍ਰੋਫਿਟ ਆ, ਦੈਟਸ ਇਨਫ ਟੂ ਕਵਰ ਮਾਈ 1 ਜਾਂ 2 ਦਿਨ ਦੇ ਲਾਸ, ਜਾਂ 5 ਦਿਨ ਦੇ ਲਾਸ, ਜਾਂ 10 ਦਿਨ ਦੇ ਲਾਸ। ਠੀਕ ਹੈ, ਸੋ ਇਸ ਤਰੀਕੇ ਨਾਲ ਟ੍ਰੇਡਿੰਗ ਕਰੋ ਕਿ ਤੁਹਾਨੂੰ ਇਹ ਚੀਜ਼ ਜਿਹੜੀ ਆ ਫੀਅਰ ਨਾ ਬਣੇ ਤੁਹਾਡਾ। ਅੰਬਰੇਸ ਕਰੋ, ਅਕਨੋਲੇਜ ਦੈਟ ਕਿ ਜਿਹੜਾ ਵਰਕ ਆ ਇਹ ਕਦੀ ਵੀ ਡਨ ਨਹੀਂ ਹੋਇਆ। ਤੁਹਾਨੂੰ ਜਿਹੜਾ ਟ੍ਰੇਡਿੰਗ ਦਾ ਕੰਮ ਆ ਇਹ ਹਮੇਸ਼ਾ ਇਦਾਂ ਹੀ ਚੱਲਦਾ ਰਹਿਣਾ। ਇਫ ਯੂ ਵਾਂਟ ਬੈਟਰ ਲਾਈਫ ਸਟਾਈਲ, ਜੇ ਤੁਸੀਂ ਵਧੀਆ ਲਾਈਫ ਸਟਾਈਲ ਬਣਾਉਣਾ ਆ, ਯੂ ਹੈਵ ਟੂ ਅੰਬਰੇਸ ਇਟ ਕਿ ਇਹ ਜਿਹੜੀ ਚੀਜ਼ ਹੈ ਕੌਨਸਟੈਂਟ ਪ੍ਰੋਸੈਸ ਆ। ਮੈਂ ਕਦੀ ਸਟਾਪ ਨਹੀਂ ਕਰਨੀ ਕਿ ਜੇ ਮੈਂ ਸਟਾਪ ਕਰ ਗਿਆ ਦੈਨ ਯੂ ਸਟਾਪ ਲਰਨਿੰਗ, ਤੇ ਸਟਾਪ ਗਰੋਇੰਗ ਸੇਮ ਟਾਈਮ। ਠੀਕ ਹੈ,
This is the beauty of trading and why we love being part of it. ਤਾਂ ਹੀ ਇਹ ਬਿਊਟੀ ਹੈ ਇਹਦੀ ਟ੍ਰੇਡਿੰਗ ਦੀ, ਠੀਕ ਹੈ। ਸੋ ਸਾਰਿਆਂ ਨੇ ਜਿਹੜੀ ਹੋਰ ਜਿਹੜੇ ਫੈਕਟਰ ਹੈ ਜਿਹੜਾ ਇੰਪੋਰਟੈਂਟ ਹੈ ਡਿਸਪਲਿਨ, ਜਿਹੜੀ ਮੈਂ ਗੱਲ ਬਹੁਤ ਕਰਦਾ ਹੁੰਦਾ, ਤੇ ਮੈਂ ਇਹ ਵੀ ਡਿਸਾਈਡ ਕੀਤਾ ਕਿ ਦਿਸ ਈਅਰ ਆਮ ਗੋਣਾ ਟਾਕ ਲੋਟ ਅਬਾਊਟ ਡਿਸਪਲਿਨ। ਡਿਸਪਲਿਨ ਜਿਹੜਾ ਆ ਟ੍ਰੇਡਿੰਗ ਦੇ ਵਿੱਚ ਬਹੁਤ ਇੰਪੋਰਟੈਂਟ ਆ। 90% of trader fails because they got no discipline in our trading market. Ask any successful trader, they will tell you that the key to success is discipline. ਜਿਹਨੂੰ ਮਰਜ਼ੀ ਪੁੱਛ ਲਓ, ਜਿਹੜੇ ਮਰਜ਼ੀ ਟ੍ਰੇਡਰ ਨੂੰ ਪੁੱਛ ਲਓ ਜਿਹੜਾ ਪੈਸੇ ਬਣਾਉਂਦਾ ਆ, ਉਹ ਇਹ ਕਹੂਗਾ ਕਿ ਡਿਸਪਲਿਨ ਜਿਹੜਾ ਤੁਹਾਡਾ ਸਾਰਿਆਂ ਨਾਲ ਕੀ ਫੈਕਟਰ ਆ, ਸਾਰਿਆਂ ਨਾਲ ਇੰਪੋਰਟੈਂਟ ਫੈਕਟਰ ਹੈ ਟ੍ਰੇਡਿੰਗ ਦਾ, ਠੀਕ ਆ। ਸੋ ਇਹ ਸਾਰਿਆਂ ਨਾਲ ਜ਼ਿਆਦਾ ਜਿਹੜਾ ਹੁੰਦਾ ਆ ਐਕਸਪ੍ਰੈਸ਼ਨ, ਜਦੋਂ ਆਪਾਂ ਗੱਲ ਕਰਦੇ ਹੁੰਦੇ ਆ ਟ੍ਰੇਡਿੰਗ ਦੇ ਵਿੱਚ, ਨੋਰਮਲੀ ਕੱਟ ਯੋਰ ਲੌਸਿਸ, ਲੈਟ ਯੋਰ ਪ੍ਰੋਫਿਟ ਰਨ। ਇਹ ਜਿਹੜਾ ਡਿਸਪਲਿਨ ਹੁੰਦਾ ਕਿ ਆਪਣੇ ਲੌਸਿਸ ਨੂੰ ਕੱਟ ਕਰਨਾ ਆ, ਪ੍ਰੋਫਿਟ ਨੂੰ ਲੈਟ them ਰਨ। ਪਰ ਅਸੀਂ ਕੀ ਕਰਦੇ ਆ, ਅਸੀਂ ਆਪਣੇ ਪ੍ਰੋਫਿਟਸ ਨੂੰ ਕੱਟ ਕਰਦੇ ਆ, ਲੌਸਿਸ ਨੂੰ ਵੱਧਦੇ ਰਹਿਣ ਦਿੰਦੇ ਆ। ਮੈਂ ਤੁਹਾਨੂੰ ਦੱਸਦਾ ਐਗਜ਼ਾਮਪਲ ਦਿੰਦਾ, ਬਹੁਤ ਸਾਰੇ ਲੋਕ ਕੀ ਕਰਦੇ ਆ, ਜਦੋਂ ਤਾਂ ਟ੍ਰੇਡ ਲਾਸ ਦੇ ਵਿੱਚ ਚਲ ਜਾਂਦਾ, ਦੇ ਲੈਟ ਦਾ ਲਾਸ ਰਨ, ਜਾਂ ਕਿ ਸਟਾਪ ਲਾਸ ਵੀ ਈਵਨ ਮੂਵ ਕਰ ਦਿੰਦੇ ਆ, ਉਹ ਇਟ ਵਿਲ ਕਮ ਬੈਕ, ਇਟ ਵਿਲ ਕਮ ਬੈਕ, ਇਟ ਵਿਲ ਕਮ ਬੈਕ। ਉਹ ਕੀ ਕਰਦੇ ਆ, ਦੇ ਲੈਟਿੰਗ ਦ ਫੀਅਰ ਫੈਕਟਰ ਟੇਕ ਓਵਰ। ਸੋ ਲਾਸ ਜਿਹੜੇ ਆ ਆਪਣੇ ਵੱਡੇ ਕਰੀ ਜਾਣੇ ਆ। ਪਰ ਜਦੋਂ ਪ੍ਰੋਫਿਟ ਹੁੰਦਾ ਆ, ਸੋ ਜੇ $10 ਦੇ ਪ੍ਰੋਫਿਟ ਵਾਲਾ ਟੀਪੀ ਲੱਗਾ ਆ, ਉਹ ਕੀ ਕਰਦੇ ਆ, ਜਦੋਂ $1-2 ਚੋਂ ਪ੍ਰੋਫਿਟ ਟ੍ਰੇਡ ਪ੍ਰੋਫਿਟ ਚੱਲ ਜਾਂਦਾ, ਉਹਨੂੰ ਦੋ ਬੰਦ ਕਰ ਦਿੰਦੇ ਆ, ਸੋਚ ਕੇ ਕਿ ਇਹ ਪਹਿਲਾਂ ਵੀ 2-3 ਵਾਰ ਥੱਲੇ ਡੈਗ ਹਟਿਆ ਆ, ਇਹ ਹੁਣ ਮਸੀ ਤਾਂ $2 ਬਣੇ ਆ, ਇਹ ਚੋਂ ਨਿਕਲ ਜਾਓ ਲੈ ਕੇ। ਸੋ what we doing is we letting our losses run and we cutting our profits short. ਪਰ ਐਕਚੁਅਲੀ ਜਿਹੜੀ ਥਿਊਰੀ ਆ ਮਾਰਕੀਟ ਦੀ, ਜੇ ਵਧੀਆ ਟ੍ਰੇਡਰ ਬਣਨਾ ਆ, ਇਸ ਦਾ ਕਿ ਕੱਟ ਯੋਰ ਲੌਸਿਸ, ਆਪਣੇ ਲੌਸਿਸ ਨੂੰ ਕੱਟ ਕਰਨਾ ਹੈ, ਤੇ ਜਿਹੜੇ ਪ੍ਰੋਫਿਟਸ ਆ ਲੈਟ them ਰਨ, ਉਹਨਾਂ ਨੂੰ ਰਨ ਕਰ ਲੈਂਦਾ ਜਿੱਥੇ ਤੱਕ ਜਾਂਦੇ ਆ। ਉਹਨਾਂ ਨੂੰ ਪਿੱਛੋਂ ਚੇਸ ਕਰਨਾ, ਅਸੀਂ ਉੱਪਰੋਂ ਨਹੀਂ, ਅਸੀਂ ਪਿੱਛੋਂ ਚੇਸ ਕਰਨਾ, ਤਾਂ ਕਿ ਜਿਹੜਾ ਸਾਡਾ ਪ੍ਰੋਫਿਟ ਬਣ ਗਿਆ ਟ੍ਰੇਡ ਦੇ ਵਿੱਚ, ਹੁਣ ਉਹ ਵਾਪਸ ਸਾਨੂੰ ਕਦੀ ਘਾਟਾ ਨਹੀਂ ਦੇਗਾ। ਸੋ once your trade is green, it's never going to close in a red. That's my strategy been, like this all the time. ਰੈਸ਼ਨਲ ਟ੍ਰੇਡਿੰਗ ਡਿਸੀਜਨ ਜਿਹੜੇ ਹੁੰਦੇ ਆ, ਇਮੋਸ਼ਨਲ, ਬੇਸਡ ਔਨ ਇਮੋਸ਼ਨਲ ਫੈਕਟਰਸ ਹੁੰਦੇ ਆ ਤੁਹਾਡੇ। ਤੁਸੀਂ ਗਲਤ ਡਿਸੀਜਨ ਬਣਾਉਣੇ ਆ, ਇਮੋਸ਼ਨਲੀ ਰਿਐਕਟ ਹੋ ਗਏ, ਤੁਹਾਡਾ ਦਿਨ ਬੈਡ ਆ, ਤੁਹਾਡੀ ਕਿਸੇ ਨਾਲ ਲੜਾਈ ਹੋ ਗਈ, ਜਾਂ ਤੁਹਾਨੂੰ, ਮੈਨੂੰ ਪਤਾ ਨਹੀਂ ਕਿੰਨੇ ਬੈਡ ਕਮੈਂਟ ਆਉਂਦੇ ਆ ਕਈ ਵਾਰ ਮੇਰੀ ਵੀਡੀਓਜ਼ ਦੇ ਉੱਤੇ। ਜੇ ਮੈਂ ਇਦਾਂ ਹਰੇਕ ਕਮੈਂਟ ਪੜ੍ਹ ਕੇ ਮੈਂ ਉਦਾਸ ਹੋਣ ਲੱਗ ਪਵਾਂ ਕਿ ਯਾਰ ਮੈਂ ਹੈਲਪ ਕਰਨ ਦੀ ਟਰਾਈ ਕਰਦਾ ਤੇ ਬੇਵਕੂਫ ਵਾਂਗੂ ਪੁੱਠੇ ਸਿੱਧੇ ਲਿਖਦੇ ਰਹਿੰਦੇ ਆ, then it will affect me personally. ਉਹ ਮੇਰੀ ਪਰਫਾਰਮੈਂਸ ਤੇ ਵੀ ਇਫੈਕਟ ਪਏਗਾ, ਮੇਰੀ ਟ੍ਰੇਡਿੰਗ। ਪਰ I don't let that affect it. I even give them a back. ਮੈਂ ਤਾਂ ਉਹ ਵਾਪਸ, ਜੇ ਉਹ ਅਗਲਾ ਇੱਕ ਚਪੇੜ ਮਾਰਦਾ ਤਾਂ ਮੈਂ 10 ਮਾਰ ਕੇ ਆਉਣਾ। That's a simple formula of my life. ਠੀਕ ਹੈ, there's enough been, ਇਹ ਨਹੀਂ ਕਿ I always been like that. I learn with the time ਕਿ ਅਸੀਂ ਮਹਾਤਮਾ ਗਾਂਧੀ ਨਹੀਂ ਹੈਗੇ ਕਿ ਜੇ ਚਪੇੜ ਕਰਕੇ ਤੇ ਚੁੱਪ ਕਰਕੇ ਬਹਿ ਜਾਾਂਗੇ ਨਾ। ਨੋ, ਅਸੀਂ ਦੂਜੀ ਗੱਲ ਆਫਰ ਕਰਨ ਵਾਲੇ ਨਹੀਂ, ਅਸੀਂ ਸਗੋਂ ਸਾਰੇ ਪਾਸੇ ਠੋਕਣ ਵਾਲੇ ਆ ਜੇ ਕੋਈ ਇੱਕ ਚਪੇੜ ਮਾਰੂਗਾ। ਸੋ ਬੀ ਲਾਈਕ ਦੈਟ, recognize them when they happen and your trading career will cut short. ਜਦੋਂ ਤੁਸੀਂ ਗਲਤੀਆਂ ਕਰਦੇ ਆ, ਉਹਨਾਂ ਨੂੰ recognize ਕਰੋ, ਉਹਨਾਂ ਨੂੰ ਦੇਖੋ ਕਿ ਤੁਸੀਂ ਕੀ ਮਿਸਟੇਕ ਕੀਤੀ। ਇਸੇ ਕਰਕੇ ਮੈਂ ਹਮੇਸ਼ਾ ਕਹਿੰਦਾ ਨਾ, ਟ੍ਰੇਡਿੰਗ ਜਰਨਲ ਬਹੁਤ ਇੰਪੋਰਟੈਂਟ ਆ। ਮੈਂ ਟ੍ਰੇਡਿੰਗ ਜਰਨਲ ਤੇ ਇੱਕ ਸਪੈਸ਼ਲ ਵੀਡੀਓ ਬਣਾਈ ਹੋਈ ਆ ਆਪਣੇ YouTube ਚੈਨਲ ਤੇ, ਜੇ ਤੁਸੀਂ ਨਹੀਂ ਦੇਖੀ, please go make a note and watch it tonight or tomorrow whenever you get chance. ਜਦੋਂ ਵੀ ਸਾਡੇ ਕੋਲ ਟਾਈਮ ਮਿਲਦਾ ਆ, ਉਹ ਵਾਚ ਜ਼ਰੂਰ ਕਰੋ ਉਹਨੂੰ, ਕਿਉਂਕਿ ਉਸ ਵੀਡੀਓ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਮਿਲੇਗੀ ਜੋ ਤੁਹਾਨੂੰ ਉਹਦੇ ਵਿੱਚ ਲਿਖਣੀ ਆ ਤੁਸੀਂ ਜਰਨਲ ਦੇ ਵਿੱਚ। ਕਿਉਂਕਿ ਜਿੰਨਾ ਜਿਹਾ ਤੁਸੀਂ ਨੋਟ ਨਹੀਂ ਬਣਾਉਂਦੇ ਆਪਣੇ ਟ੍ਰੇਡਸ ਦੇ, ਕੀ ਕਰਦੇ ਪਏ ਆ, ਇਸ ਲਾਈਕ ਤੁਹਾਡਾ ਜਦੋਂ ਤੁਸੀਂ ਸ਼ੌਪ ਰਨ ਕਰਦੇ ਆ, ਤੁਸੀਂ ਰੋਜ਼ ਲਿਖਦੇ ਆ ਨਾ, ਤੁਸੀਂ ਅੱਜ ਆ ਵੇਚਿਆ, ਅੱਜ ਆ ਵੇਚਿਆ, ਤੁਹਾਡੇ ਕੋਲ ਆ ਇੰਨਾ ਸਟਾਕ ਰਹਿ ਗਿਆ, ਇੰਨਾ ਸਟਾਕ ਰਹਿ ਗਿਆ, ਆਹ ਚੀਜ਼ਾਂ ਨਹੀਂ ਵਿਕੀਆਂ, ਜਾਂ ਆਹ ਚੀਜ਼ ਟੁੱਟ ਗਈ। ਇਹ ਟ੍ਰੇਡਿੰਗ ਜਰਨਲ ਵੀ ਇਦਾਂ ਹੁੰਦਾ, ਅਸੀਂ ਰੋਜ਼ ਦਾ ਘਾਟਾ ਵਾਧਾ ਉਹਦੇ ਚ ਲਿਖਦੇ ਆ। ਤਾਂ ਉਹਦੇ ਚ ਕੀ ਹੁੰਦਾ ਆ, ਇਟ ਹੈਲਪਸ ਯੂ, ਜਦੋਂ ਤੁਸੀਂ ਐਵਰੀ ਵੀਕ ਘੰਟੇ 2 ਲਾਓ ਉਹਦੇ ਤੇ ਬਹਿਣ ਦੇ, ਤੇ ਦੇਖੋ ਕਿ ਤੁਸੀਂ ਇਸ ਵੀਕੇ ਕੀ ਪ੍ਰੋਫਿਟ ਬਣਾਇਆ, ਕੀ ਲਾਸ ਬਣਾਇਆ। ਜੇ ਲਾਸ ਬਣਾਇਆ, ਸੋ ਵੀ ਕਟਿੰਗ ਦਾ ਲਾਸਿਸ। ਓਕੇ, ਸੋ ਹੁਣ ਆਪਾਂ ਜਦੋਂ ਟ੍ਰੇਡਿੰਗ ਜਰਨਲ ਬਣਾ ਲਿਆ, ਆਪਾਂ ਲਾਸਿਸ ਦੇਖਣੇ ਕਿ ਅਸੀਂ ਆਹ ਲਾਸਿਸ ਬਣਾਈਆਂ ਆ, ਇਹ ਲਾਸਿਸ ਨੂੰ ਅਸੀਂ ਹੁਣ ਕਿੱਦਾਂ ਡੀਲ ਕਰਨਾ, ਕਿਉਂ ਲਾਸ ਬਣਾਇਆ, ਕੀ ਰੀਜ਼ਨ ਸੀ ਅਸੀਂ ਇਹ ਟ੍ਰੇਡ ਲਿਆ ਸੀ, ਐਕਚੁਅਲੀ ਕੀ ਹੋਇਆ ਜਦੋਂ ਮਾਰਕੀਟ ਚੇਂਜ ਹੋ ਗਈ। ਸੋ ਜਿੰਨਾ ਚਿਰ ਅਸੀਂ ਨੋਟ ਨਹੀਂ ਬਣਾਉਂਦੇ, ਉਹਨਾਂ ਚ ਸਾਨੂੰ ਚੀਜ਼ ਚੇਤੇ ਨਹੀਂ ਰਹਿਣੀ ਕਿ ਐਕਚੁਅਲੀ ਆਹ ਟ੍ਰੇਡ ਦਾ ਲਾਸ ਬਣਾਉਣ ਦਾ ਕਾਰਨ ਕੀ ਹੋਇਆ ਸੀ, ਮੈਂ ਕਿਉਂ ਇਹ ਟ੍ਰੇਡ ਲਿਆ ਸੀ, ਕੀ ਸੋਚ ਕੇ ਟ੍ਰੇਡ ਲਿਆ ਸੀ, ਕਿਹੜੀ ਪੋਜੀਸ਼ਨ ਸੀ ਟ੍ਰੇਡ ਲੈਣ ਦੀ, ਕੀ ਹੋਇਆ ਸੀ ਜਿਹਦੇ ਕਰਕੇ ਲਾਸ ਹੋ ਗਿਆ। ਸੋ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਲਿਖੋਗੇ ਤੇ ਉਹਨੂੰ ਐਨਾਲਾਈਜ਼ ਕਰੋਗੇ ਐਵਰੀ ਵੀਕ, ਇਟ ਵਿਲ ਸਟਾਰਟ ਕਟਿੰਗ ਯੋਰ ਸ਼ਾਰਟਸ। ਜਿਹੜੇ ਸਾਡੇ ਲਾਸਿਸ ਆ ਉਹਨਾਂ ਨੂੰ ਸ਼ਾਰਟ ਹੋਣ, ਉਹ ਕੱਟੀ ਜਾਣਗੇ। ਟ੍ਰੇਡਿੰਗ ਦੇ ਵਿੱਚ ਆਪਾਂ ਸਿਰਫ ਇਸ ਕੰਮ ਤੇ ਕੰਮ ਕਰਨਾ ਕਿ ਅਸੀਂ ਜਿਹੜੇ ਘਾਟੇ ਆ ਉਹਨਾਂ ਨੂੰ ਘਟਾਉਣਾ, ਕਿਉਂਕਿ ਜਦੋਂ ਘਾਟੇ ਘਟਣ ਲੱਗ ਪਿਆ, ਪ੍ਰੋਫਿਟ ਆਪਣੇ ਆਪ ਹੀ ਵਧਣ ਲੱਗ ਪੈਂਦੇ ਆ। ਸਿੰਪਲ। ਸੋ ਅਸੀਂ ਸਿਰਫ ਲਾਸਿਸ ਤੇ ਕੰਮ ਕਰਦੇ ਆ ਉਹਦੇ ਚ। ਇਟਸ ਨਾਟ ਅਬਾਊਟ ਬੀਇੰਗ ਰਾਈਟ, ਜਿਹੜੀ ਚੀਜ਼ ਜਿਹੜੀ ਤੁਹਾਨੂੰ ਤੁਸੀਂ ਹਮੇਸ਼ਾ ਰਾਈਟ ਨਹੀਂ ਹੁੰਦੇ ਹੈਗੇ, ਐਂਡ ਯੂ ਡੋਂਟ ਹੈਵ ਟੂ ਬੀ, ਠੀਕ ਹੈ।
it's not about being right, it's about making money. ਆਪਾਂ ਪੈਸਾ ਬਣਾਉਣੇ ਆ ਉਹਦੇ ਵਿੱਚ, it's not about ਤੁਸੀਂ ਸਹੀ ਆ ਜਾਂ wrong ਆ, ਪੈਸਾ ਬਣਦਾ, ਪ੍ਰੋਫਿਟ ਹੁੰਦਾ ਆ, that is more important। ਠੀਕ ਆ, ਇਫ ਯੂ ਫਾਈਂਡ ਯੋਰਸੈਲਫ caught up, ਤੁਸੀਂ ਬਹੁਤ ਸਾਰੇ ਵਿਨਿੰਗ ਟ੍ਰੇਡ ਦੇ ਵਿੱਚ ਆ, ਤੁਸੀਂ ਓਵਰ ਕੌਨਫੀਡੈਂਟ ਵੀ ਹੋ ਜਾਂਦੇ ਉਹਦੇ ਨਾਲ, ਤੁਸੀਂ ਰੋਂਗ ਫੋਕਸ ਦੇ ਵਿੱਚ caught up ਹੋ ਸਕਦੇ ਆ। ਉਹ I'm sure ਆਪਾਂ ਸਾਰੇ ਹੀ ਚਾਹੁੰਦੇ ਹਾਂ ਕਿ ਹਾਂ ਅਸੀਂ ਤਾਂ always we all want to win, we want a 100% winning ratio, ਪਰ ਇਹ ਯਾਦ ਰੱਖਿਓ ਕਿ ਜਿਨ੍ਹਾਂ ਦੀ 100 mostly nobody have 100% winning ratio, right? ਪਰ ਜਿਨ੍ਹਾਂ ਦੀ ਹੁੰਦੀ ਵੀ ਆ, ਜਿਨ੍ਹਾਂ ਨਹੀਂ ਵੀ 100% winning ratio ਹੁੰਦੀ, if they work on their risk factor, discipline right way, ਜੇ ਉਹ 100 ਦੇ ਵਿੱਚੋਂ 40 ਟ੍ਰੇਡ ਵੀ ਵਿਨ ਕਰਦੇ ਆ ਨਾ, ਉਹ ਤਾਂ ਵੀ ਪੈਸਾ ਪ੍ਰੋਫਿਟ ਦੇ ਵਿੱਚ ਲੈ ਕੇ ਜਾਂਦੇ ਆ। ਤੇ ਕਈ ਟ੍ਰੇਡਰਸ ਹੈ ਜਿਨ੍ਹਾਂ ਦੀ ਸਟ੍ਰੈਟਜੀ ਜਿਹੜੀ ਆ ਉਹ 70% ਵੀ ਟ੍ਰੇਡ ਵਿਨ ਕਰਦੇ ਆ, ਦੇ ਸਟਿਲ ਮੇਕ ਪ੍ਰੋਫਿਟ। ਸੋ ਇਸ ਕਰਕੇ ਇੰਪੋਰਟੈਂਟ ਆ, ਮੈਂ ਇਸ ਫੈਕਟਰ ਦੇ ਉੱਤੇ ਕਿ ਕਿੱਦਾਂ ਤੁਸੀਂ ਘੱਟ ਸਟ੍ਰੈਟਜੀ ਦੇ ਨਾਲ, ਘੱਟ ਵਿਨ ਰੇਸ਼ੋ ਦੇ ਨਾਲ ਵੀ ਪੈਸੇ ਬਣਾ ਸਕਦੇ ਆ। ਦੇयर ਇਜ਼ ਅ ਵੀਡੀਓ ਆਈ ਲੋਡਡ ਲਾਸਟ ਵੀਕ, ਮੈਨੂੰ ਟਾਈਟਲ ਨਹੀਂ ਯਾਦ ਹੈਗਾ ਹੁਣ ਉਸ ਵੀਡੀਓ ਦਾ, ਪਰ ਇਟਸ ਇਨ ਮਾਈ ਲਾਸਟ ਮੰਥਸ ਵੀਡੀਓਜ਼, ਕਿ ਕਿੱਦਾਂ ਤੁਸੀਂ ਘੱਟ ਪਰਸੈਂਟੇਜ ਦੇ ਨਾਲ ਵੀ ਪ੍ਰੋਫਿਟ ਬਣਾ ਸਕਦੇ ਆ ਮਾਰਕੀਟ ਦੇ। ਸੋ ਯੂ ਡੋਂਟ ਹੈਵ ਟੂ ਲੂਜ਼, ਇਹ ਨਹੀਂ ਕਿ ਤੁਸੀਂ ਤੁਹਾਡੀ ਜਿਹੜੀ ਵਿਨਿੰਗ ਰੇਸ਼ੋ ਉਹ 70-80% ਹੀ ਹੋਣੀ ਚਾਹੀਦੀ, ਨੋ। ਜੇ ਤੁਸੀਂ ਸਹੀ ਤਰੀਕੇ ਦੇ ਨਾਲ ਟ੍ਰੇਡਿੰਗ ਸਟ੍ਰੈਟਜੀ ਨੂੰ ਫੋਲੋ ਕਰਦੇ ਆ, ਤੁਸੀਂ ਸਹੀ ਤਰੀਕੇ ਦੇ ਨਾਲ ਰਿਸਕ ਰਿਵਾਰਡ ਰੇਸ਼ੋ ਡਿਫਾਈਨ ਕਰਦੇ ਆ, ਤਾਂ ਈਵਨ ਬਾਈ ਵਿਨਿੰਗ 30%, 100 ਦੇ ਵਿੱਚੋਂ 30 ਟ੍ਰੇਡ ਵੀ ਵਿਨ ਕਰਕੇ ਤੁਸੀਂ ਸਟਿਲ ਪ੍ਰੋਫਿਟੇਬਲ ਟ੍ਰੇਡਰ ਰਹਿ ਸਕਦੇ ਆ। ਠੀਕ ਹੈ, ਸੋ ਇਹ ਬਹੁਤ ਇੰਪੋਰਟੈਂਟ ਹੈ। ਮੇਕ ਸ਼ੋਰ ਯੂ ਵਾਚ ਥੀਸ ਟੂ ਵੀਡੀਓਜ਼, ਟ੍ਰੇਡਿੰਗ ਜਰਨਲ ਵਾਲੀ ਤੇ ਆ ਜਿਹੜੀ ਮੇਰੀ ਪ੍ਰੋਫਿਟ ਰਿਸਕ ਰਿਵਾਰਡ ਰੇਸ਼ੋ ਵਾਲੀ ਵੀਡੀਓ ਆ। ਇਟ ਵਿਲ ਹੈਲਪ ਯੂ ਅ ਲੋਟ, ਕਿਉਂਕਿ ਮੈਂ ਜਦੋਂ ਇਹ ਵੀਡੀਓ ਬਣਾਉਂਦਾ ਆ, ਮੈਂ ਆਪਣੇ ਨਜ਼ਰੀਏ ਨਾਲ ਮਾਰਕੀਟ ਦੇ ਜਿਹੜੀ ਜਰਨਲ ਵੇ ਆਫ ਮਾਰਕੀਟ ਦੀ ਵਰਕਿੰਗ ਹੈ, ਮੈਂ ਉਹਨੂੰ ਬ੍ਰੇਕ ਡਾਊਨ ਕਰਕੇ ਆਪਣੇ ਤਰੀਕੇ ਨਾਲ ਬਣਾਉਣਾ ਹੁੰਦਾ, ਤਾਂ ਕਿ ਈਜ਼ੀ ਟੂ ਅੰਡਰਸਟੈਂਡ ਹੋਣ ਇਹ ਚੀਜ਼ਾਂ। ਸੋ ਆਈ ਡੂ ਪੁੱਟ ਅ ਲੋਟ ਆਫ ਐਫਰਟ, ਸੋ ਪਲੀਜ਼ ਵਾਚ ਦੋਜ਼ ਵੀਡੀਓ, ਤੁਹਾਡੀ ਹੈਲਪ ਹੋ ਜੂਗੀ, ਐਂਡ ਦੈਨ ਦੈਟਸ ਅ ਸਕਸੈਸ ਫॉर ਮੀ, ਦੈਟਸ ਮਾਈ ਮੇਨ ਪਰਪਸ। ਠੀਕ ਹੈ, ਸੋ ਮੋਸਟਲੀ ਕਈ ਵਾਰ ਇਦਾਂ ਹੁੰਦਾ ਕਿ ਤੁਹਾਡਾ ਕੋਈ ਬੈਡ ਡੇ ਆ, ਇਟਸ ਓਕੇ ਟੂ ਸਿਟ ਡਾਊਨ ਔਨ ਸਾਈਡ, ਜ਼ਰੂਰੀ ਨਹੀਂ ਕਿ ਤੁਸੀਂ ਰੋਜ਼ ਹੀ ਟ੍ਰੇਡ ਕਰਨਾ ਹੈ। Beauty of being a trader, you decide when you want to do the trading। ਸੋ ਤੁਹਾਡੀ ਕਿਸੇ ਨਾਲ ਲੜਾਈ ਹੋਵੇ, ਤੁਹਾਡਾ ਮੂਡ ਨਹੀਂ ਸਹੀ, ਤੁਹਾਨੂੰ ਕਿਸੇ ਨੇ ਕੁਝ ਕਹਿਤਾ, ਡੋਂਟ ਟੱਚ ਦ ਟ੍ਰੇਡਿੰਗ, ਕਿਉਂਕਿ ਜਦੋਂ ਟ੍ਰੇਡਿੰਗ ਦੇ ਵਿੱਚ ਤੁਸੀਂ ਟੱਚ ਕਰਦੇ, ਤੁਹਾਡੇ ਚ ਇਮੋਸ਼ਨਸ, ਫੀਅਰ ਆਲਰੇਡੀ ਟ੍ਰਿਗਰਡ ਹੋ ਚੁੱਕੇ ਆ, ਜਾਂ ਕਿਸੇ ਨੇ ਟ੍ਰਿਗਰ ਕਰ ਦਿੱਤੇ ਆ, ਯੂ ਗੋਇੰਗ ਟੂ ਮੇਕ ਰੋਂਗ ਡਿਸੀਜਨ। ਸੋ ਇਸ ਕਰਕੇ ਇਟਸ ਓਕੇ ਟੂ ਟ੍ਰੇਡ ਔਨ ਸਿਟ ਔਨ ਅ ਸਾਈਡ। ਸੋ ਬਹੁਤ ਸਾਰੇ ਟਾਈਮ ਟ੍ਰੇਡ ਹੁੰਦਾ ਕਿ ਬਹੁਤ ਸਾਰੇ ਟ੍ਰੇਡਰ ਬਲੀਵ ਕਰਦੇ ਕਿ ਦੇ ਆਲਵੇਸ ਹੈਵ ਟੂ ਟ੍ਰੇਡ, ਨੋ ਯੂ ਡੋਂਟ ਹੈਵ ਟੂ। ਅਸੀਂ ਨਾਰਮਲੀ ਆਰ ਡੂ ਟ੍ਰੇਡ ਮੰਡੇ, ਟਿਊਜ਼ਡੇ, ਵੈਡਨਸਡੇ, ਥਰਸਡੇ, ਫਰਾਈਡੇਜ਼ really sometimes I do trading, sometimes I don't bother, ਜਾਂ ਕਈ ਵਾਰ even weekday ਦੇ ਵਿੱਚ ਵੀ I do 2 trades, 4 trades, 1 trade, ਤੇ ਕਈ ਵਾਰ 10-10, 20 ਟ੍ਰੇਡ ਵੀ ਕਰ ਲਈਦੇ ਇੱਕ ਦਿਨ ਦੇ ਵਿੱਚ। ਸੋ it all depend on really how you feel, you have to go with your flow, don't make any decisions when you are stressed, when you are fearful, you hurt, you just can't think right, just don't touch your trading, simple। ਠੀਕ ਹੈ, rather than ਜਿਹੜਾ ਉਹ ਟਾਈਮ ਹੁੰਦਾ ਹੈ, ਡਾਊਨ ਟਾਈਮ ਹੁੰਦਾ ਹੈ, try to learn something new, try to read some books, watch somebody's videos, ਆਪਣੀ ਨਿਊਜ਼ ਚੈਨਲ ਦੇਖੋ ਜਿਹੜੇ ਫਾਈਨੈਂਸ਼ੀਅਲੀ ਤੁਹਾਨੂੰ ਨਿਊਜ਼ ਸਟਰੋਂਗ ਕਰਦੇ ਆ, ਤੁਹਾਡਾ ਮਾਈਂਡਸੈਟ, ਮਾਈਂਡਸੈਟ ਵਾਲੀਆਂ ਵੀਡੀਓਜ਼ ਦੇਖੋ, ਬਹੁਤ ਕੁਝ ਹੁੰਦਾ ਜਿਹੜੀਆਂ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਸ ਕਰਦਾ। ਮੈਨੂੰ ਬਹੁਤ ਸਾਰੇ ਲੋਕੀ ਪੁੱਛਦੇ ਆ, ਤੁਸੀਂ ਭਾਜੀ ਤੁਸੀਂ ਕਿਹਨੂੰ ਲਿਸਨ ਕਰਦੇ ਹੁੰਦੇ ਆਪਣੇ ਮਾਈਂਡਸੈਟ ਲਈ? I always say I read ਗੁਰਬਾਣੀ। ਗੁਰਬਾਣੀ ਦੇ ਵਿੱਚ ਇੰਨਾ ਵਧੀਆ ਚੀਜ਼ਾਂ ਲਿਖੀਆਂ ਲਾਈਫ ਦੇ ਬਾਰੇ, ਤੁਸੀਂ ਪਰ ਉਹਨੂੰ ਜਸਟ ਰੀਡ ਕਰਨਾ ਨਹੀਂ, ਉਹਦੇ ਅਰਥ ਪੜ੍ਹਨੇ, ਅਰਥ ਕੀ ਆ ਗੁਰਬਾਣੀ ਦਾ। ਕਿਉਂਕਿ ਬਹੁਤ ਸਾਰੇ ਲੋਕੀ ਇਸੇ ਭੁਲੇਖੇ ਦੇ ਵਿੱਚ ਆਪਣੀ ਜ਼ਿੰਦਗੀ ਕੱਢ ਦਿੰਦੇ ਆ ਕਿ ਪਾਠ ਪੜ੍ਹ ਲਿਆ ਤਾਂ ਮਤਲਬ ਸਾਰਾ ਕੁਝ ਹੋ ਗਿਆ, ਨਹੀਂ। ਤੇ ਜਦੋਂ ਤੁਸੀਂ ਅੰਡਰਸਟੈਂਡ ਨਹੀਂ ਕਰਦੇ ਉਹ ਚੀਜ਼ਾਂ, ਉਹ ਲਾਈਨਾਂ ਜਿਹੜੀਆਂ ਲਿਖੀਆਂ, ਉਹ ਤੁਹਾਡੀ ਲਾਈਫ ਦੇ ਵਿੱਚ ਇੰਪਲੀਮੈਂਟ ਨਹੀਂ ਹੁੰਦੀਆਂ, ਤੁਸੀਂ ਓਦਾਂ ਸੋਚਣ ਨਹੀਂ ਲੱਗਦੇ, ਤੁਸੀਂ ਓਦਾਂ, ਚਾਹੇ ਕੁਝ ਵੀ ਹੈ, ਚਾਹੇ ਤੁਸੀਂ ਕੁਰਾਨ ਪੜ੍ਹਦੇ, ਚਾਹੇ ਤੁਸੀਂ ਗੀਤਾ ਪੜ੍ਹਦੇ ਆ, ਉਹਨਾਂ ਚਿਰ ਉਹਦਾ ਪੜ੍ਹਨ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਉਹ ਤੁਹਾਡੀ ਲਾਈਫ ਦੇ ਵਿੱਚ ਇੰਪਲੀਮੈਂਟ ਨਹੀਂ ਹੁੰਦਾ। ਠੀਕ ਹੈ, ਇਹ ਸਾਰੀਆਂ ਬੁੱਕਾਂ ਸਾਨੂੰ ਇਹੀ ਦੱਸ ਕੇ ਗਈਆਂ ਆ ਕਿ ਕਿੱਦਾਂ ਅਸੀਂ ਲਾਈਫ ਨੂੰ ਜੀਣਾ ਸਹੀ ਤਰੀਕੇ ਦੇ ਨਾਲ। ਪਰ ਜੇ ਅਸੀਂ ਇਹ ਸੋਚਦੇ ਹਾਂ ਕਿ ਉਹ ਸਿਰਫ ਪੜ੍ਹਨਾ ਹੀ ਇਨਫ ਹੈ, ਨੋ, then you thinking wrong, I might be wrong that way talking, but I'm very blunt with that kind of people। ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਤੁਸੀਂ ਕਿਸੇ ਚੀਜ਼ ਨੂੰ ਪੜ੍ਹਦੇ ਆ, ਉਹਨੂੰ ਜਿੰਨਾ ਚਿਰ ਇੰਪਲੀਮੈਂਟ ਨਹੀਂ ਕਰਦੇ, ਉਹ ਵਿਅਰਥ ਆ, ਉਹ ਤੁਹਾਡੇ ਯੂਜ਼ ਨਹੀਂ ਹੈਗੀ ਕਿਸੇ ਚੀਜ਼ ਦੇ। ਤੁਸੀਂ ਚਾਹੇ ਰੋਜ਼ ਪਾਠ ਕਰਦੇ ਆ, ਇੱਕ ਵੀ ਲਾਈਨ ਤੁਹਾਨੂੰ ਅੰਡਰਸਟੈਂਡ ਨਹੀਂ ਜਾਂ ਇੰਪਲੀਮੈਂਟ ਨਹੀਂ ਤੁਹਾਡੀ ਲਾਈਫ ਦੇ ਵਿੱਚ, ਉਹ ਵਿਅਰਥ ਆ ਰੋਜ਼ ਦੀ। ਸੋ ਇਹ ਇੰਪੋਰਟੈਂਟ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਡੇ ਮਾਈਂਡਸੈਟ ਦੇ ਉੱਤੇ ਸਹੀ ਤਰੀਕੇ ਨਾਲ ਅਸਰ ਕਰਦੀਆਂ।
ਠੀਕ ਆ। ਸ਼ਾਰਟ ਟਰਮ ਟ੍ਰੇਡਿੰਗ ਜਿਹੜੀ ਆ ਇਟਸ ਨਾਟ ਫॉर ਇਮੈਚੁਰਸ, ਠੀਕ ਆ। ਇਹ ਕੋਈ ਗੈਟ ਰਿਚ ਕੁਇਕ ਸਕੀਮ ਨਹੀਂ ਹੈਗੀ ਟ੍ਰੇਡਿੰਗ ਜਿਹੜੀ ਆ। ਸੋ ਯੂ ਨੀਡ ਟੂ ਥਿੰਕ ਕਿ ਮੈਂ ਕਿੱਦਾਂ ਇਹ ਟ੍ਰੇਡਿੰਗ ਕਰਨੀ ਆ। ਮੈਂ ਸ਼ਾਰਟ ਟਰਮ ਦੇ ਵਿੱਚ ਇਹਦੇ ਚ ਆਉਣ ਦਾ ਕੋਈ ਫਾਇਦਾ ਨਹੀਂ। ਇਹ ਇਦਾਂ ਨਹੀਂ ਕਿ ਤੁਸੀਂ ਮਿਲੀਅਨ ਬਣਾਇਆ ਕੱਲ ਨੂੰ ਤੇ ਆਊਟ ਆਫ ਟ੍ਰੇਡਿੰਗ ਮੈਂ ਹੁਣ ਕਰਨੀ ਨਹੀਂ ਜੀ, ਮੈਂ ਮਿਲੀਅਨ ਬਣਾ ਲਿਆ। ਨਾ, ਇਟ ਡਜ਼ਨਟ ਵਰਕ ਲਾਈਕ that। you can take gigantic profit ਟੇਕਿੰਗ ਵੱਡੇ ਰਿਸਕ। ਜੇ ਤੁਸੀਂ ਵੱਡੇ ਪ੍ਰੋਫਿਟ ਬਣਾਏ ਆ ਤਾਂ ਵੱਡੇ ਰਿਸਕ ਵੀ ਲਏ ਆ, ਠੀਕ ਹੈ। ਪਰ ਦੈਨ ਇਟ ਕੈਨ ਬੀ ਆਪੋਜ਼ਿਟ ਐਸ ਵੈਲ, ਕਿ ਉਹ ਵੱਡੇ ਲਾਸਿਸ ਵੀ ਹੋ ਸਕਦੇ ਆ। ਸੋ ਬਹੁਤ ਸਾਰੇ ਮੈਂ ਦੇਖਿਆ ਲੋਕੀ, ਮੈਂ ਖੁਦ ਦੇਖਿਆ ਲੋਕੀ 4-4 ਲੱਖ 5-5 ਲੱਖ ਡਾਲਰ ਲੂਜ਼ ਕਰਦੇ, ਠੀਕ ਹੈ। ਤੇ ਉਹੀ ਲੋਕੀ ਆ ਜਿਨ੍ਹਾਂ ਨੇ ਮੁੜ ਕੇ 10,000 ਸਟਾਰਟ ਕੀਤਾ, ਦੇ ਫੋਲੋ ਇਟ ਥਰੂ ਕਿ ਮੈਂ ਕੀ ਦੱਸਦਾ ਪਿਆ, ਐਂਡ ਦੇ ਮੇਡ ਦੇ ਆਲ ਮਨੀ ਬੈਕ ਐਸ ਵੈਲ। ਸੋ ਏਦਾਂ ਬਹੁਤ ਲੋਕੀ ਆ ਜਿਹੜੇ ਲੋਕੀ ਨਹੀਂ ਸਹੀ ਤਰੀਕੇ ਨਾਲ ਸੋਚਦੇ, ਦੇ ਥਿੰਕ ਕਿ ਮਨੀ ਇਜ਼ ਐਵਰੀਥਿੰਗ। ਨਹੀਂ, ਇਟਸ ਯੋਰ ਮਾਈਂਡਸੈਟ ਐਂਡ ਯੋਰ ਡਿਸਪਲਿਨ ਐਵਰੀਥਿੰਗ। ਜਿੰਨਾ ਮਰਜ਼ੀ ਪੈਸਾ ਹੋਵੇ ਤੁਹਾਡੇ ਕੋਲ, ਜੇ ਤੁਹਾਨੂੰ ਸਹੀ ਤਰੀਕੇ ਨਾਲ ਉਹਨੂੰ ਰਿਸਕ ਰਿਵਾਰਡ ਨਹੀਂ ਤੁਹਾਨੂੰ ਯੂਟੀਲਾਈਜ਼ ਕਰਨਾ ਆਉਂਦਾ, ਸਹੀ ਤਰੀਕੇ ਨਾਲ ਡਿਸਪਲਿਨ ਨਹੀਂ ਹੈਗਾ, ਉਹ ਪੈਸਾ ਬੇਅਰਥ ਆ ਉੱਥੇ ਅਕਾਊਂਟ ਦੇ ਵਿੱਚ ਪਿਆ, ਬਿਕੋਜ਼ ਯੂ ਗੋਨਾ ਐਂਡ ਅਪ ਲੂਜ਼ਿੰਗ ਵਨ ਡੇ। ਠੀਕ ਹੈ। ਸੋ ਟ੍ਰੇਡਿੰਗ ਸਟ੍ਰੈਟਜੀ ਜਿਹੜੇ ਵਿੱਚ ਓਬਵੀਅਸਲੀ ਸਾਰਿਆਂ ਜ਼ਿਆਦਾ ਵੱਡੇ ਵੱਡੇ ਰਿਸਕ ਇਨਵੋਲਡ ਹੁੰਦੇ ਆ, ਉਹਦੇ ਚ ਉਨੇ ਹੀ ਜ਼ਿਆਦਾ ਇਨਕਨਸਿਸਟੈਂਟ ਪਰਫਾਰਮੈਂਸ ਵੀ ਹੁੰਦੀ ਹੈ। ਸੋ ਯੂ ਐਂਡ ਅਪ ਲੂਜ਼ਿੰਗ ਅ ਲੋਟ ਆਫ ਮਨੀ। ਦ ਟ੍ਰੇਡਰ ਹੂ ਡਜ਼ ਇਟ ਪ੍ਰੋਬਬਲੀ ਡਜ਼ਨਟ ਹੈਵ ਈਵਨ ਅ ਟ੍ਰੇਡਿੰਗ। ਸੋ ਜਿਹੜੇ ਲੋਕੀ ਦਾ ਡਿਸੀਜਨ ਬਣਾ ਕੇ ਟ੍ਰੇਡਿੰਗ ਕਰਦੇ ਆ ਵੱਡੇ ਵੱਡੇ ਰਿਸਕ ਲੈ ਕੇ, ਉਹ ਟ੍ਰੇਡਿੰਗ ਸਟ੍ਰੈਟਜੀ ਨਹੀਂ ਹੁੰਦੀ ਐਕਚੁਅਲੀ। ਉਹ ਜਿੱਦਾਂ ਬਸ ਹੁੰਦਾ ਕਿ ਤੁਸੀਂ ਸਟ੍ਰੈਟਜੀ ਦੇ ਨਾਂ ਤੇ ਧੱਬਾ ਲਾ ਰਹੇ ਆ ਉਸ ਟ੍ਰੇਡਿੰਗ ਮਾਰਕੀਟ ਨੂੰ, ਕਿ ਜਦੋਂ ਤੁਹਾਡਾ ਰਿਸਕ ਰਿਵਾਰਡ ਰੇਸ਼ੋ ਸਹੀ ਨਹੀਂ ਨਾ ਹੁੰਦਾ, ਜਿੰਨਾ ਚਿਰ ਉਹਨਾਂ ਚਿਰ ਤੁਸੀਂ ਉਸ ਟ੍ਰੇਡਿੰਗ ਨੂੰ ਸਹੀ ਤਰੀਕੇ ਨਾਲ ਵਿਨ ਹੀ ਨਹੀਂ ਕਰ ਸਕਦੇ। ਈਵਨ ਵਧੀਆ ਰਿਸਕ ਰਿਵਾਰਡ ਰੇਸ਼ੋ ਜੇ 2:1 ਆ, 1% ਰਿਸਕ ਲੈਣਾ, 2% ਪ੍ਰੋਫਿਟ ਬਣਾਉਣਾ ਆ, 2% ਰਿਸਕ ਲੈਣਾ, 4% ਪ੍ਰੋਫਿਟ ਬਣਾਉਣਾ, ਜੇ ਤੁਹਾਡੀ ਰਿਸਕ ਰਿਵਾਰਡ ਸਟ੍ਰੈਟਜੀ ਦਾ ਤੁਹਾਨੂੰ ਡਿਫਾਈਨ ਨਹੀਂ ਕਰਦੀ, ਯੂ ਨੈਵਰ ਗੋਇੰਗ ਟੂ ਵਿਨ, ਨੈਵਰ ਗੋਇੰਗ ਟੂ ਮੇਕ ਮਨੀ। ਠੀਕ ਹੈ। ਟ੍ਰੇਡਿੰਗ ਇਜ਼ ਅ ਸਕਿੱਲ that makes takes time to learn। ਟਾਈਮ ਨਾਲ ਆਉਂਦੀ ਆ, ਓਵਰਨਾਈਟ ਕੋਈ ਨਹੀਂ ਸਿੱਖਦਾ। ਇਹ ਚੀਜ਼ ਤਾਂ ਆਪਣੇ ਦਿਮਾਗ ਦੇ ਵਿੱਚ ਘਰ ਕਰ ਲਓ ਕਿ ਇਹਦੇ ਬਹੁਤ ਟਾਈਮ ਲੱਗਦਾ ਇਹਨੂੰ ਮਾਸਟਰ ਕਰਨ ਲਈ। ਇਟ took me around year and half to be a profitable trader। ਸਾਲ ਡੇਢ ਸਾਲ, ਮਤਲਬ ਪਹਿਲਾਂ ਤਾਂ 6-7 ਮਹੀਨੇ ਦਾ ਮੈਂ ਲਾਸ ਬਣਾਇਆ। ਸੋ ਲਾਸ ਵੀ ਇਦਾਂ ਬਣਾਇਆ। ਵਨ ਥਿੰਗ ਆਈ ਡਨ ਇਟ ਰਾਈਟ ਐਕਚੁਅਲੀ ਇਨ ਮਾਈ ਲਾਸਿਸ ਇਜ਼ ਕਿ ਜਦੋਂ ਮੈਂ ਪਹਿਲਾਂ ਮੈਂ ਆਪਣਾ ਲੂਜ਼ ਕੀਤਾ ਸਾਰਾ ਅਕਾਊਂਟ। ਵਨ ਥਿੰਗ ਆਈ ਲਰਨ that time is because ਮੈਨੂੰ ਪੈਸਾ ਚਾਹੀਦਾ ਸੀ। I was in that mindset where I needed the money and I couldn't afford to lose it, so it set me back ਕਿ ਮੈਂ ਪੈਸਾ ਲੂਜ਼ ਕਰ ਲਿਆ। I couldn't have done it, I couldn't have, then ਮੈਂ ਸੋਚਿਆ no, somebody is, there are people who are doing it right। ਤੁਹਾਡਾ thought process ਸਹੀ ਹੋਣਾ ਚਾਹੀਦਾ। and I've been blessed with all this as well, touch wood। doesn't matter how stressed I am, I never start making wrong decisions। ਮੈਂ wrong decision ਬਣਾਉਣ ਤੋਂ ਪਹਿਲਾਂ ਮੈਂ ਇਹ ਸੋਚਦਾ ਕਿ ਮੈਨੂੰ ਕਾਮ ਹੋ ਕੇ 2 ਵਾਰੀ ਇਹਨੂੰ ਸੋਚਣਾ ਪੈਣਾ ਕਿ ਮੈਂ ਇਹ decision ਬਣਾਵਾਂ ਜਾਂ ਨਾ ਬਣਾਵਾਂ। I think it helps the process। ਤੁਹਾਡੀ ਲਾਈਫ ਦਾ ਪ੍ਰੋਸੈਸ ਜਿਹੜਾ ਆ ਤੁਹਾਨੂੰ ਬਹੁਤ ਹੈਲਪ ਕਰਦਾ ਹੈ ਇਸ ਚੀਜ਼ ਦੇ ਵਿੱਚ। ਜਦੋਂ ਤੁਸੀਂ ਹਰ ਇੱਕ ਚੀਜ਼ ਸੋਚ ਸਮਝ ਕੇ ਕਰਦੇ ਆ, ਪਲਾਨ ਕਰਕੇ ਕਰਦੇ ਆ, ਯੂ ਵਿਲ ਨੈਵਰ ਸਫਰ ਦੈਟ ਕਾਈਂਡ ਆਫ ਲਾਸਿਸ ਜਿਹੜੇ ਅਨਪਲੈਨਡ ਹੁੰਦੇ ਆ। ਸੋ ਇਸ ਕਰਕੇ ਇਹ ਚੀਜ਼ ਆਪਣੇ ਦਿਮਾਗ ਦੇ ਵਿੱਚ ਇਹ ਕਰ ਲਓ ਕਿ ਇਟਸ ਨਾਟ, देयर इज नो ਸ਼ਾਰਟਕਟ। ਇਸ ਟ੍ਰੇਡਿੰਗ ਮਾਰਕੀਟ ਵਿੱਚ ਕੋਈ ਸ਼ਾਰਟਕਟ ਨਹੀਂ, ਤੁਹਾਨੂੰ ਸਕਿੱਲ ਲਰਨ ਕਰਨੀ ਪੈਣੀ ਆ। देयर आर सो many ਹੋਰ ਵੀ ਬਹੁਤ ਸਾਰੇ ਕੈਰੀਅਰ ਹੁੰਦੇ। ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਟ੍ਰੇਡਿੰਗ ਹੀ ਇਦਾਂ ਦੀ ਆ ਜਾਂ ਇਹਦੇ 'ਚ ਸਕਸੈਸਫੁਲ ਹੋਣਾ ਆ। it all depend on what you like। if ਜੇ ਤੁਹਾਡਾ ਪੈਸ਼ਨ ਨਹੀਂ ਹੈਗਾ ਮਾਰਕੀਟ ਦੇ ਲਈ, it's not for you। ਜੇ ਤੁਸੀਂ ਫਾਈਨੈਂਸ਼ੀਅਲ ਨਿਊਜ਼ ਨਹੀਂ ਲਾਈਕ ਕਰਦੇ, ਨੰਬਰਸ ਨਹੀਂ ਲਾਈਕ ਕਰਦੇ, might be not for you। it's not a piece of cake। ਇਹ ਨਹੀਂ ਕਿ ਇਹ ਬਹੁਤ ਸੌਖੀ ਆ, ਇਦਾਂ ਜਿਹਨੇ ਨਾ ਦੇਖਣ ਨੂੰ ਭਾਵੇਂ ਸੌਖੀ ਲੱਗਦੀ ਹੋਵੇ, ਕੋਈ ਕਰਦਾ ਆ ਜਾਂ ਉਹ ਪੈਸੇ ਬਣ। ਜਦੋਂ ਹੁਣ ਮੈਂ ਕਈ ਵਾਰ even I feel guilty of it as well sometimes doing it। ਪਰ ਕਈ ਵਾਰ ਮੈਂ ਜਾਣ ਕੇ ਮਜ਼ਾਕ 'ਚ ਵੀ ਕੋਈ ਵੀਡੀਓ ਬਣਾ ਕੇ ਪਾ ਦਿੰਦਾ ਆ, ਤਾਂ ਲੋਕੀ ਇਦਾਂ ਲੈ ਲੈਂਦੇ ਕਿ ਪਤਾ ਨਹੀਂ ਕਿੱਡੀ ਵੱਡੀ ਗੱਲ ਕਹਿਤੀ ਆ, ਕਿ ਲੋਕ ਇਦਾਂ ਨੈਗੇਟਿਵ ਕਮੈਂਟ ਆਉਂਦੇ ਆ। ਪਰ ਮੈਨੂੰ ਇਦਾਂ ਹੁੰਦਾ ਆਪਣੇ ਦਿਮਾਗ 'ਚ ਹੁੰਦਾ ਕਿ ਪਾਗਲਾ ਜਿਹਾ, ਮੈਂ ਤਾਂ ਹੱਸਦੇ ਖੇਲਦੇ ਬਣਾਈ ਸੀ ਵੀਡੀਓ। I don't care what you're thinking now। ਸੋ ਬਣਾਤੀ ਤਾਂ ਬਣਾਤੀ। ਤਾਂ that's what happens। Sometimes people don't um, see the purpose of it ਕਿ ਤੁਸੀਂ ਕਿੱਦਾਂ ਸੋਚਦੇ ਆ। ਜੇ ਟ੍ਰੇਡਿੰਗ ਸੌਖੀ ਹੁੰਦੀ, ਜੇ ਟ੍ਰੇਡਿੰਗ ਨੂੰ ਤੁਸੀਂ ਕਾਪੀ ਕਰਕੇ ਕਿਸੇ ਨੂੰ ਟ੍ਰੇਡਿੰਗ ਕਰ ਸਕਦੇ ਹੁੰਦੇ, ਜੇ ਟ੍ਰੇਡਿੰਗ ਦੇ ਵਿੱਚ ਬਹੁਤ ਸਕਸੈਸਫੁਲ ਹੁੰਦੇ, ਤਾਂ ਇਹ ਚੀਜ਼ ਚੇਤੇ ਰੱਖਿਓ ਕਿ ਸਾਰੇ ਮਿਲੀਨੀਅਰ ਹੋਣੇ ਸੀ ਜਿੰਨੇ ਲੋਕੀ ਟ੍ਰੇਡਿੰਗ ਕਰਦੇ ਆ, ਜਿੰਨੇ ਲੋਕੀ ਬੋਟ ਯੂਜ਼ ਕਰਦੇ ਆ। ਉਹਨਾਂ ਨੂੰ ਛੋਟੀ ਚੀਜ਼ਾਂ ਦੱਸ ਬਣਾ ਕੇ ਐਡਵਰਟਾਈਜ਼ ਨਹੀਂ ਸੀ ਕਰਨੀ ਪੈਣੀ, ਕਿਉਂਕਿ ਦੇ ਆਲਰੇਡੀ ਮਿਲੀਅਨ, ਦੇ ਡੋਨਟ ਕੇਅਰ ਵਾਟ ਹੈਪਨਿੰਗ ਟੂ ਦ ਵਰਲਡ।
ਠੀਕ ਹੈ। ਸੋ ਇਸੇ ਹੀ ਜਦੋਂ ਮੈਂ ਦੇਖਿਆ ਕਿ ਕੋਈ ਵੀ ਸਹੀ ਨਹੀਂ ਗਾਈਡ ਕਰਦਾ ਮਾਰਕੀਟ ਦੇ ਵਿੱਚ, ਦਿਸ ਇਜ਼ ਵਾਈ ਈਵਨ ਦੋ ਮੈਂ ਡਜ਼ਨਟ ਮੈਟਰ ਮੈਂ ਆਪਣਾ ਟਾਈਮ ਕਿੰਨਾ ਸਕਸੈਸਫੁਲੀ ਆਪਣਾ ਸਪੈਂਡ ਕਰਾਂ ਆਪਣੇ ਨਿਆਣਿਆਂ ਨਾਲ, ਆਪਣੀ ਲਾਈਫ ਦੇ ਵਿੱਚ, ਆਪਣੀ ਟ੍ਰੇਡਿੰਗ ਦੇ ਵਿੱਚ, ਪਰ ਆਈ ਸਟਿਲ ਡੈਡੀਕੇਟ ਸਮ ਆਫ ਮਾਈ ਟਾਈਮ ਟੂ ਮੇਕ ਸ਼ੋਰ ਆਈ ਮੇਕ ਸਮਥਿੰਗ ਦੈਟ ਮੇਕ ਪੀਪਲ ਅਵੇਅਰ ਕਿ ਇਹ ਚੀਜ਼ ਹੈ ਕਿੱਦਾਂ ਦੀ, ਕਿੱਦਾਂ ਦੇ ਲੋਕੀ ਆ ਜਿਹੜੇ ਇਸ ਚੀਜ਼ ਦੇ ਮਾਰਕੀਟ ਦੇ ਵਿੱਚ ਤੁਹਾਨੂੰ ਬਚਾ ਕੇ ਰੱਖ, ਕਿੱਦਾਂ ਤੁਸੀਂ ਬਚਾ ਕੇ ਰੱਖ ਸਕਦੇ ਆ ਆਪਣੀ ਮਾਰਕੀਟ ਦੇ। ਈਵਨ ਮੇਰੇ ਨਾਂ ਦੇ ਉੱਤੇ ਹਜ਼ਾਰਾਂ ਲੋਕਾਂ ਨੇ ਨਕਲੀ ਆਈਡੀਆਂ ਬਣਾਈਆਂ, ਠੀਕ ਹੈ ਨਾ। ਸੋ ਇਹ ਬਹੁਤ ਵਧੀਆ ਜਿਹੀ ਚੀਜ਼ ਹੁੰਦੀ ਆ। ਹਾਂ ਡੈਫੀਨਿਟਲੀ ਇਟਸ ਦੈਟਸ ਦ ਬੈਸਟ ਵੇ ਇਜ਼ਨਟ ਇਟ, ਲਾਈਕ ਮੈਂ ਆਮ ਜਸਟ ਸਿਟਿੰਗ ਡਾਊਨ देयर ਹਾਊ ਬੋਰਿੰਗ, ਮੇਰੀ ਜਿਹੜੀ ਉਹ ਬੋਰਿੰਗ ਵਾਲੀ ਵੀਡੀਓ ਆ ਡਿਲੀਟਡ ਸੋ ਮੈਨੀ ਕਮੈਂਟਸ ਬਿਕਾਜ਼ ਆਈ ਡੋਨਟ ਵਾਂਟ ਪੀਪਲਸ ਮਾਈਂਡ ਗੈਟ ਅਫੈਕਟਡ ਵਿਦ that। ਤਾਂ ਪਰ ਉਹ ਆਈ ਜਸਟ ਮੇਡ ਇਟ ਰੈਂਡਮਲੀ, ਲਾਈਕ ਉਹਦੇ ਜਸਟ ਲੋਕੀ ਕਰਦੇ ਰਹਿੰਦੇ ਨੈਗੇਟਿਵ ਪਾਉਂਦੇ ਰਹਿੰਦੇ ਆ, ਉਹ ਬੋਰਿੰਗ ਆ, ਗੈਂਬਲਿੰਗ ਆ, ਜੇ ਉਹ। ਸੋ ਮੈਂ ਤਾਂ ਹੁਣ ਚਾਹੁੰਦਾ ਲੋਕਾਂ ਨੂੰ ਕਿੰਨੀ ਕੁ ਬੋਰਿੰਗ ਆ ਕਿ ਸੁੱਤੇ ਪਏ ਦੇ ਪੈਸੇ ਬਣਦੇ ਆ, ਪਰ that comes with experience। it's not ਕਿ ਮੇਰੇ ਕਹਿਣ ਦਾ ਮਤਲਬ ਸੀਗਾ ਕਿ ਮੈਂ ਤੁਸੀਂ ਬਸ ਸੁੱਤੇ ਪਏ ਪੈਸੇ ਬਣਾ ਲਓ, ਕੱਲ ਨੂੰ ਭਾਵੇਂ ਸੌ ਜਾਓ ਪੈਸੇ ਬਣਾ ਲਓ, ਇਦਾਂ ਨਹੀਂ ਬਣਦੇ। you need to learn the skill, you know, learn it ਕਿ ਕੀ ਚੀਜ਼ ਆ, ਬਹੁਤ ਕੁਝ ਇਹਦੇ ਵਿੱਚ ਹੁੰਦਾ ਆ। ਸੋ ਇਹ ਸਾਰਾ ਕੁਝ ਲਰਨ ਕਰਨਾ ਪੈਂਦਾ ਆ। Definitely, it works same with the stock market, same with the crypto market. The forex market, crypto market, stock market are no difference from each other. They are part of same market। ਸਾਰਿਆਂ ਨੂੰ ਇੰਪੋਰਟੈਂਟ ਪਾਰਟ ਕੀ ਹੈ ਤੁਹਾਡਾ ਡਿਸਪਲਿਨ, ਤੁਹਾਡੀ ਰਿਸਰਚ। ਜਦੋਂ ਐਨਾਲਾਈਜ਼ ਕਰਦੇ ਆ ਤੁਸੀਂ ਕਿਸੇ ਸਟਾਕ ਕੰਪਨੀ ਦੇ ਵਿੱਚ ਇਨਵੈਸਟ ਕਰਦੇ ਆ, ਤੁਸੀਂ ਉਹਨੂੰ ਐਨਾਲਾਈਜ਼ ਕਰਦੇ ਆ ਕਿ ਇਹਦੀਆਂ ਅਰਨਿੰਗਸ ਕਦੋਂ, ਇਹਦੀਆਂ ਲਾਸਟ 10 ਅਰਨਿੰਗਸ ਕਿੱਦਾਂ ਸੀਗੀਆਂ ਆਈਆਂ, ਇਹ ਕੰਪਨੀ ਦੇ 5-10 ਸਾਲ ਦੇ ਫਾਈਨੈਂਸ਼ੀਅਲ ਪਲਾਨਸ ਕੀ ਆ, ਠੀਕ ਹੈ। ਜਦੋਂ ਤੁਸੀਂ ਕਿਸੇ ਕੰਟਰੀ ਦੀ ਕਰੰਸੀ ਦੇ ਵਿੱਚ ਜਦੋਂ ਆਪਾਂ ਟ੍ਰੇਡ ਪੇਅਰ ਕਰਦੇ ਆ, ਅਸੀਂ ਦੇਖਦੇ ਹਾਂ ਕਿ ਇਹਨਾਂ ਦੇ ਫੰਡਾਮੈਂਟਲ ਕੀ ਆ, ਇਸ ਕੰਟਰੀ ਨੇ ਕਿੰਨੀ ਗਰੋਥ ਕਰ ਰਹੀ ਆ, ਸੋ ਇਹਦੀ ਕਰੰਸੀ ਸਟਰੋਂਗ ਹੋ ਰਹੀ ਆ, ਇਸ ਕੰਟਰੀ ਦੇ ਵਿੱਚ ਗਵਰਨਮੈਂਟ ਕਿੱਦਾਂ ਦੀ ਆ, ਸਟੇਬਲ ਆ, ਅਨਸਟੇਬਲ ਆ। ਸੋ ਬਹੁਤ ਕੁਝ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ, ਇਹ ਸਾਰੀਆਂ ਸਿਮਿਲਰ ਆ ਮਾਰਕੀਟ। ਸੋ ਡੋਂਟ ਐਵਰ ਥਿੰਕ ਸਟਾਕ ਮਾਰਕੀਟ ਇਜ਼ ਡਿਫਰੈਂਟ, ਫੋਰੈਕਸ ਮਾਰਕੀਟ ਇਜ਼ ਡਿਫਰੈਂਟ, ਕ੍ਰਿਪਟੋ ਇਜ਼ ਡਿਫਰੈਂਟ, ਨਾਟ ਆਲ ਸੇਮ। ਕ੍ਰਿਪਟੋ ਦੇ ਵਿੱਚ ਵੀ ਜਦੋਂ ਇਨਵੈਸਟ ਕਰਦੇ ਆ, ਯੂ ਨੀਡ ਟੂ ਸੀ ਕਿ ਉਹਨਾਂ ਦਾ ਫੰਡਾਮੈਂਟਲ ਕੀ ਆ, ਵਾਈ ਦੈਟ ਕ੍ਰਿਪਟੋ ਇਜ਼ ਐਗਜ਼ਿਸਟਡ ਦੇयर। even though there is a lot of people has been lucky enough in crypto market ਜਿੱਥੇ ਉਹਨਾਂ ਨੇ ਅੰਨੇਵਾਹ ਪੈਸੇ ਨਵੇਂ ਪ੍ਰੋਜੈਕਟਾਂ ਸਪੈਂਡ ਕਰ ਕਰਕੇ ਬਣਾਏ ਆ, ਪਰ you need to know the skill। ਜਿੰਨਾ ਜੇ ਤੁਹਾਡੇ ਕੋਲ ਸਕਿੱਲ ਨਹੀਂ, ਤੁਸੀਂ ਉਹਦੇ ਚ ਵੀ ਪੈਸਾ ਨਹੀਂ ਬਣਾ ਸਕਦੇ। ਸੋ it's important to earn the skill to make that money। ਸੋ ਜਿੰਨਾ ਚਿਰ ਸਕਿੱਲ ਨਹੀਂ ਅਰਨ ਕਰਦੇ, ਲਰਨ ਕਰਦੇ, ਉਹਨਾਂ ਚਿਰ ਤੁਸੀਂ ਪੈਸਾ ਨਹੀਂ ਬਣਾ ਸਕਦੇ। ਤੁਸੀਂ the only way you don't won't be able to make money is by copying people। ਜਾਂ ਜਿਹੜੇ ਆ ਬੋਟ ਬੂਟ ਆ ਜਿੰਨੇ ਵੀ ਆ, ਮੈਂ ਬਾਰ-ਬਾਰ ਲੋਕਾਂ ਨੂੰ ਇਸ ਚੀਜ਼ ਦਾ ਵਾਰਨ ਕਰਦਾ ਰਹਿੰਦਾ, ਇਹ ਚੀਜ਼ਾਂ ਹੱਲੇ ਇਸ ਲੈਵਲ ਤੇ ਐਗਜ਼ਿਸਟ ਨਹੀਂ ਹੈਗੀਆਂ ਕਿ ਦੇ ਕੈਨ ਮੇਕ ਯੂ ਮਨੀ। ਇਫ ਦੇ ਕੈਨ ਮੇਕ ਯੂ ਮਨੀ, ਐਵਰੀਬਡੀ ਵੁੱਡ ਬੀ ਮਿਲੀਨੀਅਰ। ਸਿੰਪਲ ਜਿਹਾ ਤਰੀਕਾ ਨਾਲ ਸੋਚਿਆ ਕਰੋ ਕਿ ਜੇ ਕੋਈ ਤੁਹਾਨੂੰ ਲਾਲਚ ਦੇ ਰਿਹਾ ਕਿ ਤੁਸੀਂ ਮੈਨੂੰ $500 ਦਿਓ, ਮੈਂ ਤੁਹਾਨੂੰ ਤੁਹਾਡੀ ਮੰਥਲੀ ਇਨਕਮ ਆਊਗੀ 4000 ਪਾਉਂਡ ਜਾਂ 2000 ਪਾਉਂਡ ਜਾਂ 500 ਪਾਉਂਡ, ਉਹ ਤੁਹਾਨੂੰ ਕੀ ਗਿਮਿਕ ਦੇ ਨਾਲ ਕਿਤੇ, ਉਹ ਕੀ ਐਡੀ ਉਹਦੀ ਮਸ਼ੀਨ ਲਾਈ ਹੈ ਜਿਹੜੀ ਤੁਹਾਨੂੰ ਉਹਨੇ ਇਨਕਮ ਦੇਣੀ ਦੋ, ਕਿਉਂਕਿ ਉਹਦੇ ਕੋਲ ਆਪ ਕੋ 500 ਪਾਉਂਡ ਹੈ ਨਹੀਂ, ਉਹਨੇ ਤੁਹਾਡਾ ਹੀ 500 ਪਾਉਂਡ ਲੈ ਕੇ ਤੇ ਭੱਜ ਜਾਣਾ, ਤੇ ਤੁਸੀਂ ਵੇਟ ਕਰ ਦੇਣਾ ਮੇਰੀ ਇਨਕਮ ਕਦੋਂ ਆਊਗੀ, ਮੇਰੀ ਮੰਥਲੀ ਇਨਕਮ ਕਦੋਂ ਆਊਗੀ। ਸੋ there's a lot in the market which is you need to make sure it's not fraud, you're not becoming a victim of fraud। Do not open a live trading account until you are trading profitably on a demo account। ਸੋ ਡੈਮੋ ਅਕਾਊਂਟ ਦੇ ਵਿੱਚ ਬਿਨਾਂ ਚੀਟ ਕੀਤੇ ਜਿੰਨਾ ਚਿਰ ਤੁਸੀਂ ਪ੍ਰੋਫਿਟੇਬਲ ਟ੍ਰੇਡਰ ਨਹੀਂ ਹੁੰਦੇ, ਉਹਨਾਂ ਚਿਰ ਪਲੀਜ਼ ਡੋਂਟ ਓਪਨ ਅ ਲਾਈਵ ਟ੍ਰੇਡਿੰਗ ਅਕਾਊਂਟ, ਕਿਉਂਕਿ ਲਾਈਵ ਟ੍ਰੇਡਿੰਗ ਅਕਾਊਂਟ ਇਵਨ ਗੋਨਾ ਬੀ ਵਰਸ ਦੈਨ ਦੈਟ। ਡੈਮੋ ਨਾਲੋਂ ਵਰਸ ਹੋਣਾ, ਕਿਉਂਕਿ ਜਦੋਂ ਤੁਸੀਂ ਲਾਈਵ ਪੈਸੇ ਪਾਉਣੇ ਆ, ਇਟਸ ਗੋਨਾ ਟ੍ਰਿਗਰ ਯੂਰ ਇਮੋਸ਼ਨਸ ਐਂਡ ਗਰੀਡ। ਡਸ ਨੋ ਮੈਟਰ ਤੁਸੀਂ ਕਿੰਨੇ ਵੀ ਪ੍ਰੀਪੇਅਰਡ ਆ, ਪਰ ਜੇ ਤੁਹਾਡੇ ਕੋਲ ਸਹੀ ਡਿਸਪਲਿਨ, ਸਹੀ ਰਿਸਕ ਰਿਵਾਰਡ ਰੇਸ਼ੋ ਨਾਲ ਤੁਸੀਂ ਡੈਮੋ ਤੋਂ ਲਾਈਵ ਤੇ ਆਏ ਆ, that fear and greed will stay away from you। ਜਿਹੜੇ 8 ਰੂਲ ਆ, ਯੂ ਮਸਟ ਰਿਮੈਂਬਰ ਵਾਈਲ ਯੂ ਟ੍ਰੇਡਿੰਗ, ਠੀਕ ਹੈ। ਰੂਲ ਨੰਬਰ ਪਹਿਲਾ, ਨੋ ਯੋਰਸੈਲਫ। ਆਪਣੇ ਆਪ ਨੂੰ ਚੀਟ ਨਹੀਂ ਕਰਨਾ, ਸਹੀ ਸਟ੍ਰੈਟਜੀਜ਼, ਮੈਨੂੰ ਪਤਾ ਮੇਰੀ ਨੌਲੇਜ ਕੀ ਆ, ਮੈਨੂੰ ਪਤਾ ਮੈਨੂੰ ਕਿਹੜੇ ਸੌਫਟਵੇਅਰ ਚਾਹੀਦੇ ਆ, ਆਮ ਗੋਇੰਗ ਟੂ ਡੂ ਦਿਸ। ਹੈਵ ਅ ਪਲਾਨ। ਟ੍ਰੇਡਿੰਗ ਜਰਨਲ, ਮੈਨੂੰ ਪਹਿਲੀ ਚੀਜ਼ ਮੈਨੂੰ ਚਾਹੀਦੀ ਹੈ ਟ੍ਰੇਡਿੰਗ ਜਰਨਲ। ਮੈਨੂੰ ਕਿਹੜੀਆਂ ਵੈਬਸਾਈਟਸ ਚਾਹੀਦੀਆਂ ਮੇਰੀ ਇਨਫੋਰਮੇਸ਼ਨ ਲੈਣ ਲਈ, ਮੈਨੂੰ ਕਿਹੜਾ ਬ੍ਰੋਕਰ ਚਾਹੀਦਾ, ਕਿਹੜਾ ਟ੍ਰੇਡਿੰਗ ਪਲੇਟਫਾਰਮ ਚਾਹੀਦਾ ਆ। ਨੋ ਯੋਰ ਮਾਰਕੀਟ। ਮਾਰਕੀਟ ਦੇ ਵਿੱਚ ਕੀ ਹੁੰਦਾ ਰੋਜ਼, ਕਿਹੜੀ ਇਦਾਂ ਦੀ ਚੀਜ਼ ਹੈ ਜਿਹੜੀ ਮਾਰਕੀਟ ਨੂੰ ਮੂਵ ਕਰਦੀ ਆ, ਕਿੱਥੋਂ ਮੈਂ ਨਿਊਜ਼ ਲੈਣੀ ਹੈ ਐਵਰੀਡੇ ਮਾਰਕੀਟ, ਕਿਹੜੀਆਂ ਇਦਾਂ ਦੀਆਂ ਇਕਨੋਮਿਕ ਈਵੈਂਟ ਹੈ ਜਿਹੜੇ ਮਾਰਕੀਟ ਨੂੰ ਬਹੁਤ ਵੋਲੇਟਾਈਲ ਕਰ ਦਿੰਦੇ ਆ, ਕਿਹੜੇ ਟਾਈਮ ਆ ਜਿਹਨਾਂ ਟਾਈਮ ਤੇ ਈਵੈਂਟਸ ਹੁੰਦੇ ਆ। ਸਟਾਰਟ ਸਮॉल। ਹਮੇਸ਼ਾ ਜਦੋਂ ਤੁਸੀਂ ਡੈਮੋ ਕਰ ਲਿਆ, ਪ੍ਰੈਕਟਿਸ ਕਰ ਲਈ, ਸਕਿੱਲ ਗੇਨ ਕਰ ਲਈ, ਹਮੇਸ਼ਾ ਥੋੜੇ ਉਹਨੇ ਪੈਸੇ ਪਾਓ ਜਿੰਨੇ ਤੁਹਾਨੂੰ ਸਕੇਅਰ ਨਹੀਂ ਹੁੰਦੇ ਤੁਸੀਂ ਲੂਜ਼ ਕਰ ਜਾਓਗੇ, ਕਿਉਂਕਿ ਪਹਿਲੀ ਵਾਰ ਜਦੋਂ ਤੁਸੀਂ ਪੈਸੇ ਪਾਉਣੇ ਆ, you will do mistakes, you will be going to lose some money। and ਕਈ ਲੋਕੀ
ਜਦੋਂ ਥੋੜਾ ਪੈਸਾ ਲੂਜ਼ ਕਰ ਦਿੰਦੇ ਆ, ਉਹ ਫਿਰ ਉਹਨਾਂ ਦਾ ਫੀਅਰ ਕਿਕ ਇਨ ਕਰ ਜਾਂਦਾ, ਉਹਨਾਂ ਦੀ ਗਰੀਡ ਕਿਕ ਇਨ ਕਰ ਜਾਂਦੀ ਹੈ, ਉਹ ਫਿਰ ਕਰਦੇ ਫਿਰ ਗਲਤ ਸਟ੍ਰੈਟਜੀਜ਼ ਨੂੰ ਇੰਪਲੀਮੈਂਟ ਕਰਨ ਲੱਗ ਪੈਂਦੇ ਆ। ਦੇ ਸਟਾਰਟ ਇੰਕਰੀਜ਼ਿੰਗ देयर लॉसेस ਐਂਡ ਕਟਿੰਗ देयर ਪ੍ਰੋਫਿਟ ਸ਼ਾਰਟ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਸਮਝਾਇਆ ਸੀ ਕਿ ਲੋਕੀ ਜੋ ਪ੍ਰੋਫਿਟ ਜਦੋਂ ਡਾਲਰ ਦਾ ਹੁੰਦਾ ਉਹ ਵੀ ਬੰਦ ਕਰ ਦੇਣਾ, ਤੇ ਘਾਟਾ ਜਦੋਂ $5 ਦਾ ਉਹਨੂੰ ਵੀ $10 ਤੱਕ ਬਦਲ ਦਿੰਦੇ ਆ ਸੋਚ ਕੇ ਇਹ ਵਾਪਸ ਆ ਜਾਊਗਾ, ਪਰ ਇਟ ਡਜ਼ਨਟ ਹੈਪਨ ਲਾਈਕ दैट। ਸੋ ਬੀ ਵੈਰੀ ਆਫ ਲੀਵਰੇਜ। ਜਿੱਦਾਂ ਮੈਂ ਤੁਹਾਨੂੰ ਇੱਕ ਚੀਜ਼ ਜਿਹੜੀ ਚੀਜ਼ ਦੱਸੀ, ਕੀਪ ਇਟ ਸਿੰਪਲ, ਸੌਰੀ, ਡੋਂਟ ਓਵਰ ਕੰਪਲਿਕੇਟਡ। ਬਹੁਤ ਸਾਰੇ ਲੋਕੀ ਤੁਹਾਨੂੰ ਕਹਿਣਗੇ ਆਹ ਇੰਡੀਕੇਟਰ ਲਓ, ਆਹ ਇੰਡੀਕੇਟਰ ਲਓ, ਆਹ ਇੰਡੀਕੇਟਰ ਲਓ। all these indicators are rubbish, they're not there to help you at all, ਕਿਉਂਕਿ ਤੁਹਾਨੂੰ confuse ਕਰਨਗੇ indicators, so don't try to use so many indicators as well. If you're using to use one or two indicators to get just kind of sport line somewhere, ਕਿ ਤੁਹਾਨੂੰ support ਚਾਹੀਦੀ ਹੈ ਕਿਸੇ indicator ਤੋਂ, don't make your decisions based on those indicators. There is no indicator in this world ਜਿਹੜਾ ਤੁਹਾਨੂੰ ਕਹਿ ਦੋ ਕਿ ਇੱਥੋਂ ਬਾਈ ਕਰੋ, ਇੱਥੋਂ ਸੈਲ ਕਰੋ, because all these are fake. They sell their products because they got good marketing, ਪਰ ਜੇ ਤੁਸੀਂ ਇੰਡੀਕੇਟਰ ਬਾਈ ਕਰ ਲਓ ਤਾਂ ਉਹ ਜਿਹੜੇ ਲੋਕੀ ਉਹਨਾਂ ਨੇ ਇੰਡੀਕੇਟਰ ਬਾਈ ਕਰਕੇ ਆ ਤੇ ਉਹ ਦੇਖੋਗੇ ਉਹ ਸਾਰੇ ਮਿਲੀਅਨਰ ਹੈ। ਨੋ, ਬਿਕੋਜ਼ these indicators does not even exist anywhere. So be wary of leverage। ਲੀਵਰੇਜ ਨੂੰ ਆਪਣੇ ਡਿਫੈਂਸ ਲਈ ਯੂਜ਼ ਕਰੋ, ਠੀਕ ਹੈ। ਇਹ ਬਹੁਤ ਇੰਪੋਰਟੈਂਟ ਰੂਲ ਆ, ਤੇ ਸਾਰਿਆਂ ਨੂੰ ਜ਼ਿਆਦਾ ਮੇਜਰ ਰੂਲ ਜਿਹੜਾ ਮੈਂ ਯੂਜ਼ ਕੀਤਾ ਸਟਾਰਟਿੰਗ ਦੇ ਵਿੱਚ ਆਪਣੇ ਆਪ ਨੂੰ ਗਰੋ ਕਰਨ ਲਈ, ਕਿ ਲੀਵਰੇਜ ਜਿਹੜੀ ਆ, ਜਿਹੜਾ ਮੇਰਾ ਮਾਰਜਨ ਲੈਵਲ ਆ, ਮੈਂ ਉਹਨੂੰ ਕਿੰਨਾ ਵੱਧ ਤੋਂ ਵੱਧ ਰੱਖ ਕੇ ਆਪਣੀ ਟ੍ਰੇਡਿੰਗ ਕਰ ਸਕਦਾ, ਮੈਂ ਕਿੰਨੀ ਸੈਟਿਸਫੈਕਸ਼ਨ ਨਾਲ ਆਪਣੇ ਪ੍ਰੋਫਿਟਸ ਬਣਾ ਸਕਦਾ ਹਾਂ ਡਿਸਪਾਈਟ ਹੈਵਿੰਗ ਅ ਬਿਗਰ ਮਾਰਜਨ ਲੈਫਟ ਓਵਰ। ਮੈਂ ਯੂਜ਼ ਨਹੀਂ ਕੀਤਾ ਜਿਹਨੂੰ, ਕਿਉਂਕਿ ਦੈਟਸ ਮਾਈ ਡਿਫੈਂਸ। ਜਿੰਨੀ ਲੀਵਰੇਜ ਨੂੰ ਐਜ਼ ਅ ਡਿਫੈਂਸ ਯੂਜ਼ ਕਰੋਗੇ, the more profit you can make and more time you will have to recover your ਟ੍ਰੇਡ ਜਿਹੜੇ ਲਾਸ ਬਣਾ ਰਹੇ ਆ, ਠੀਕ ਹੈ। ਕੀਪ ਰੈਕੋਰਡਸ, ਟ੍ਰੇਡਿੰਗ ਜਰਨਲ ਜ਼ਰੂਰ ਬਣਾਓ, ਰੈਕੋਰਡਸ ਰੱਖੋ ਕੀ ਕਰਦੇ ਆ ਐਵਰੀ ਡੇ। ਏਮ ਟੂ ਮਿਨੀਮਾਈਜ਼ ਲਾਸਿਸ ਰੈਦਰ ਦੈਨ ਮੈਕਸਿਮਾਈਜ਼ ਗੇਨ। ਸੋ ਜਿਹੜੀ ਚੀਜ਼ ਮੈਂ ਪਹਿਲਾਂ ਵੀ ਕਹੀ ਆ ਕਿ ਆਪਣੇ ਲਾਸਿਸ ਨੂੰ ਮਿਨੀਮਾਈਜ਼ ਤੇ ਕੰਮ ਕਰਨਾ ਹੈ, ਨਾ ਕਿ ਆਪਣੇ ਗੇਨਸ ਨੂੰ। ਗੇਨਸ ਆ ਹੁੰਦੇ ਆ, ਚੱਲਣ ਦੋ, ਉਹਨਾਂ ਨੂੰ ਪਿੱਛੋਂ ਚੇਜ਼ ਕਰੋ, ਨਾਟ ਕਿ ਉਹਨਾਂ ਨੂੰ ਬੰਦ ਕਰ ਦਿਓ, ਕੱਟ ਸ਼ਾਰਟ ਕਰ ਦਿਓ। ਐਂਡ ਟਰਾਈ ਟੂ ਬੀ ਅ ਸੈਟਿਸਫਾਈਡ ਪਰਸਨ ਕਿ ਠੀਕ ਹੈ ਜੇ ਮੈਂ ਅੱਜ $5 ਦਾ ਟ੍ਰੇਡ ਪ੍ਰੋਫਿਟ ਬਣਾਇਆ ਤਾਂ 5 ਦਾ ਬਣਾਇਆ, ਇਟਸ ਓਕੇ। ਜੇ ਮੈਂ ਮਿਸ ਕਰ ਲਿਆ $5 ਹੋਰ ਬਣਾਉਣੇ, ਇਟਸ ਓਕੇ, ਇਟਸ ਨਾਟ ਐਂਡ ਆਫ ਦ ਵਰਲਡ। ਕੱਲ ਨੂੰ ਫੇਰ ਉਹੀ ਮਾਰਕੀਟ ਹੋਣੀ ਆ, ਕੱਲ ਨੂੰ ਫੇਰ ਮਹੀਨੇ ਬਾਅਦ ਫੇਰ ਉਹੀ ਚੀਜ਼ਾਂ ਵਾਪਸ ਰਿਪੀਟ ਹੋਣੀਆਂ, ਠੀਕ ਹੈ। ਸੋ know yourself, sorry, the aim to minimize the losses rather than maximize the gain। ਸੋ ਇਹ ਸਾਰੀ ਜਿਹੜੀ ਮੇਨ ਟ੍ਰਿਕ ਆ, ਜਿਹੜੀ ਸਾਰੀ ਇਸ ਇਨ ਅ ਸਰਕਲ, ਇਹਨੂੰ ਵੀ ਤੁਸੀਂ ਪਿਕਚਰ ਕਰਕੇ ਰੱਖ ਲਓ, ਜਿੱਦਾਂ ਮਰਜ਼ੀ ਰੱਖ ਲਓ। ਇਸ ਹੈਜ਼ ਟੂ ਬੀ ਵੈਰੀ ਮਚ ਇੰਪੋਰਟੈਂਟ ਫॉर ਯੂ ਕਿ ਇਹ ਤੁਸੀਂ ਅੰਡਰਸਟੈਂਡ ਕਰਦੇ ਪਏ ਹੋ ਕਿ ਹਰ ਇੱਕ ਰੂਲ ਦਾ ਕੀ ਮਤਲਬ ਹੈ, ਰੂਲ ਨੰਬਰ 1 ਦਾ ਕੀ ਮਤਲਬ, 2 ਦਾ ਕੀ ਮਤਲਬ, 3 ਦਾ ਕੀ ਮਤਲਬ ਹੈ। ਕਿਉਂਕਿ ਜਦੋਂ ਤੁਹਾਨੂੰ ਇਹ ਰੂਲਸ ਸਹੀ ਰਹਿਣਗੇ ਤੁਹਾਡੀ ਲਾਈਫ ਦੇ ਵਿੱਚ, ਉਹਨਾਂ ਚ ਤੁਸੀਂ ਵਧੀਆ ਪਰਫਾਰਮ ਕਰੀ ਜਾਓਗੇ। ਇਫ ਯੂ ਟਰਾਈ ਟੂ ਮਿਸ, ਇਫ ਯੂ ਟਰਾਈ ਟੂ ਡੂ ਸ਼ਾਰਟਕਟਸ, ਯੂ ਵਿਲ ਨॉट ਲਾਸਟ ਇਨ ਦ ਟ੍ਰੇਡਿੰਗ, ਠੀਕ ਹੈ। ਸੋ ਨੈਕਸਟ ਥਿੰਗ ਇਜ਼ ਮਾਰਕੀਟ ਰਿਸਕ ਫੈਕਟਰ। ਸੋ ਐਸੋਸੀਏਟ ਵਿਦ ਦ ਪ੍ਰਾਈਸ ਮੂਵਮੈਂਟ। ਸੋ ਮਾਰਕੀਟ ਦੇ ਵਿੱਚ ਜਿਹੜਾ ਰਿਸਕ ਆ ਟ੍ਰੇਡਿੰਗ ਦੇ ਵਿੱਚ, ਇਹ ਪ੍ਰਾਈਸ ਫੈਕਟਰ ਨਾਲ ਐਸੋਸੀਏਟ ਕਰਦਾ ਸਾਰਿਆਂ ਨਾਲੋਂ ਜ਼ਿਆਦਾ, ਕਿਉਂਕਿ ਪ੍ਰਾਈਸ ਜਿਹੜੀ ਆ ਇਕਨੋਮਿਕ ਪੋਲੀਟੀਕਲ ਕੰਡੀਸ਼ਨਸ ਤੇ ਅੰਡਰਸਟੈਂਡ ਕਰਦੀ ਆ। ਸੋ ਸਾਰਿਆਂ ਨਾਲੋਂ ਵੱਡਾ ਰਿਸਕ ਇਹਦਾ ਟ੍ਰੇਡਿੰਗ ਮਾਰਕੀਟ ਇਹ ਹੁੰਦਾ ਕਿ ਸਾਨੂੰ ਨਹੀਂ ਪਤਾ ਹੁੰਦਾ ਕਈ ਵਾਰ ਕਿਸੇ ਕੰਟਰੀ ਦੇ ਵਿੱਚ ਕਿੱਦਾਂ ਗਵਰਨਮੈਂਟ ਨੂੰ ਕੀ ਹੋ ਜਾਣਾ, ਜਾਂ ਇਕਨੋਮਿਕ ਈਵੈਂਟ, ਕੋਈ ਹੜ੍ਹ ਆ ਜਾਣੇ ਆ, ਭੁਚਾਲ ਆ ਜਾਣੇ ਆ। as long as you aware about the news and you know ਕਿ ਇਹ ਨਿਊਜ਼ ਜਾਪਾਨ ਦੇ ਵਿੱਚ ਅਰਥਕੁਏਕ ਦੀ ਆਈ ਆ, ਇਹਨੇ ਕੀ ਇਫੈਕਟ ਕਰਨਾ, ਇਹਨੇ ਜੈਪਨੀਜ਼ ਕਰੰਸੀ ਸਿੱਧੀ ਇਫੈਕਟ ਕਰਨੀ, ਕਿਉਂਕਿ ਜਾਪਾਨ ਦੇ ਵਿੱਚ ਅਰਥਕੁਏਕ ਆਉਣ ਨਾਲ ਉੱਥੇ ਦੇ ਬਿਜ਼ਨੈਸਿਸ ਬੰਦ ਹੋ ਜਾਣੇ ਆ। ਸੋ ਮੈਨੀ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਗੋਇੰਗ ਟੂ ਸਫਰ, ਸੋ ਯੈਨ ਇਜ਼ ਗੋਇੰਗ ਟੂ ਬੀ ਵੀਕਰ। ਸੋ ਤੁਹਾਨੂੰ ਇਹ ਚੀਜ਼ਾਂ, ਇਹ ਨਹੀਂ ਕਿ ਅਸੀਂ ਸੈਲਫਿਸ਼ ਲੋਕੀ ਆ, ਹਾਂ ਉੱਥੇ ਲੋਕੀ ਮਰਦੇ ਪਏ ਤਾਂ ਅਸੀਂ ਪੈਸੇ ਬਣਾਉਂਦੇ ਪਏ, ਨੋ, ਬਿਕੋਜ਼ ਸਾਡਾ ਬਿਜ਼ਨਸ ਹੀ ਬੇਸਡ ਔਨ ਦੀਜ਼ ਐਨਾਲਿਸਿਸ ਆ। ਇਹ ਐਨਾਲਿਸਿਸ ਹੀ ਇਦਾਂ ਕਰੀਦੇ ਆ। ਕਿਸੇ ਕੰਟਰੀ 'ਚ ਵਾਰ ਲੱਗ ਗਈ ਆ, ਸਾਨੂੰ ਰਸ਼ੀਆ ਦੇ ਵਿੱਚ ਅਟੈਕ ਹੋਇਆ, ਸਾਨੂੰ ਪਤਾ ਸੀਗਾ ਕਿ ਫਿਊਲ ਦੀ ਪ੍ਰਾਈਸਾਂ ਵਧਣੀਆਂ, ਗੈਸ ਦੀਆਂ ਪ੍ਰਾਈਸਾਂ ਵਧਣੀਆਂ, ਐਂਡ ਵੀ ਮੇਡ ਟਨਸ ਆਫ ਮਨੀ। ਐਂਡ ਕਈ ਲੋਕੀ ਕਹਿੰਦੇ ਸੀ ਉਹ ਸ਼ਰਮ ਕਰੋ, ਤੁਸੀਂ ਲੋਕਾਂ ਦੇ ਖੂਨ ਦੇ ਪੈਸੇ ਕਮਾਉਣੇ ਆ, ਪਰ what will happen if we don't? ਦੁਨੀਆ ਨੇ ਤਾਂ ਫੇਰ ਵੀ ਉਦਾਂ ਹੀ ਚੱਲੀ ਜਾਣਾ ਆ। ਇਫ ਯੂ ਡੋਂਟ ਡੂ ਐਨੀਥਿੰਗ, ਦੁਨੀਆ ਨੇ ਉਦਾਂ ਹੀ ਫੰਕਸ਼ਨ ਕਰੀ ਜਾਣਾ ਜਿੱਦਾਂ ਕਰਦੀ ਪਈ ਆ। ਏਦਾਂ ਹੀ ਲੋਕੀ ਮੰਨਦੇ ਆ, ਏਦਾਂ ਹੀ ਸਾਰੀ ਦੁਨੀਆ ਦੇ ਵਿੱਚ ਇਹੀ ਕੁਛ ਹੋਈ ਜਾਣਾ। ਜੇ ਤੁਸੀਂ ਇਹ ਕਹੋਗੇ ਕਿ ਮੇਰੇ ਨਾਂ ਟ੍ਰੇਡਿੰਗ ਕਰਨਾ ਜਾਂ ਮੇਰੇ ਨਾਂ ਪੈਸੇ ਬਣਾਉਣ ਨਾਲ ਦੁਨੀਆ ਦੇ ਵਿੱਚ ਵਾਰਾਂ ਹੋਣੀਆਂ ਹਟ ਜਾਣੀਆਂ, ਨੋ, ਇਟ ਵਿਲ ਨਾਟ ਹੈਪਨ। ਸੋ ਇਸ ਕਰਕੇ ਬੀ ਨਿਊਟਰਲ। ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਨਿਊਟਰਲ ਰਹਿਣਾ ਪੈਂਦਾ। ਅਸੀਂ ਪੋਲੀਟੀਕਲੀ, ਅਸੀਂ ਇਮੋਸ਼ਨਲੀ ਇਹਨਾਂ ਚੀਜ਼ਾਂ ਨਾਲ ਕਨੈਕਟ ਨਹੀਂ ਹੋ ਸਕਦੇ। be a good trader, you need to be a neutral person towards the world। ਇਹ ਦੁਨੀਆ ਦੇ ਵਿੱਚ ਲੋਕੀ ਮਰਨੇ ਆ, ਨਵੇਂ ਜੰਮੀ ਜਾਣੇ ਆ, ਅਸੀਂ ਵੀ ਮਰ ਜਾਣਾ, ਨਵੇਂ ਜੰਮ ਜਾਣੇ ਆ। ਜਿਨ੍ਹਾਂ ਦੇ ਬੁੱਤ ਵੀ ਲੱਗੇ ਆ, ਉਹਨਾਂ ਬੁੱਤਾਂ ਨੂੰ ਵੀ ਚੇਤੇ ਰੱਖਣ ਵਾਲੇ ਭੁੱਲ ਜਾਣੇ ਆ, ਉਹ ਵੀ ਮਰ ਜਾਣੇ ਆ।
500 ਸਾਲ ਬਾਅਦ ਕਿਸੇ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਇਹ ਫਲਾਣੇ ਬੰਦੇ ਦਾ ਬੁੱਤ ਕਿਉਂ ਲੱਗਾ ਇੱਥੇ, ਲੋਕਾਂ ਨੇ ਬੁੱਤ ਤੋੜਨੇ ਬਿਕੋਜ਼ ਉਹ goes against their ideology। ਸੋ ਇਹ ਚੀਜ਼ਾਂ ਐਗਜ਼ਿਸਟ ਨਹੀਂ ਹੈਗੀਆਂ ਦੁਨੀਆ ਦੇ ਵਿੱਚ। ਪਿਆਰ ਜਿਹੜਾ ਆ ਆਪਣੇ ਆਪ ਨੂੰ ਕਰਨਾ ਇਸ ਐਗਜ਼ਿਸਟਡ, ਕਿਸੇ ਹੋਰ ਨੂੰ ਪਿਆਰ ਕਰਨਾ ਇਹ ਸੋਚ ਕੇ ਕਿ ਹਾਂ ਭਾਈ ਮੈਂ ਅੱਜ ਇਸ ਬੰਦੇ ਦੀ ਲੁੱਟ ਕਰਦਾ, ਇਹ ਮੈਨੂੰ ਲੁੱਟ ਕਰਨਾ, ਕਿਉਂਕਿ ਜਿੰਨਾ ਤੁਸੀਂ ਆਪਣੇ ਕੈਪੇਬਲ ਨਹੀਂ ਹੈਗੇ ਉਹਨਾਂ ਚਿਰ ਕੋਈ ਵੀ ਨਹੀਂ ਤੁਹਾਡੀ। ਗੋਡ ਹੈਲਪ ਦੈਮਸੈਲਵਸ, ਕਹਿੰਦੇ ਨੇ ਗੋਡ ਹੈਲਪ ਦੋਜ਼ ਹੂ ਹੈਲਪ ਦੈਮਸੈਲਵਸ। ਠੀਕ ਹੈ, ਜਿਹੜੀ ਚੀਜ਼ ਕਹਾਵਤ ਹੈ ਕਿ ਰੱਬ ਵੀ ਉਹਦੀ ਮਦਦ ਕਰਦਾ ਜਿਹੜਾ ਆਪਣੀ ਮਦਦ ਆਪ ਕਰਦਾ, ਐਂਡ ਇਟਸ ਇਨ ਇਟਸੈਲਫ ਇਟ ਸੇਜ਼ ਐਵਰੀਥਿੰਗ। ਕਿ ਜੇ ਤੁਸੀਂ ਆਪਣੀ ਹੈਲਪ ਨਹੀਂ ਕਰਨੀ, ਤੁਸੀਂ ਆਪ ਅੱਗੇ ਨਹੀਂ ਵਧਣਾ, ਕਿਸੇ ਨੇ ਆ ਕੇ ਤੁਹਾਡੇ ਮੂੰਹ 'ਚ ਬੁਰਕੀ ਨਹੀਂ ਪਾ ਦੇਣੀ। ਜੇ ਤੁਸੀਂ ਇਹ ਸੋਚੀ ਜਾਓ ਮੇਰੀ ਕਿਸਮਤ 'ਚ ਹੈ ਨਹੀਂ ਆ, ਮੇਰੀ ਕਿਸਮਤ, ਨੋ, ਯੂ ਗੈਟ ਆਊਟ ਐਂਡ ਬਲੱਡੀ ਮੇਕ ਯੂਰ ਓਨ ਕਿਸਮਤ। ਇਹ ਫੋਰਚੂਨੇਟ ਥਿੰਗ ਆ, ਕਿਸਮਤ 'ਚ ਨਹੀਂ ਹੈਗਾ, ਉਹ ਲੱਕੀ ਅਨਲੱਕੀ ਥਿੰਗਸ, ਇਹ ਦੁਨੀਆ ਦੇ ਵਿੱਚ ਕੁਝ ਨਹੀਂ ਹੁੰਦਾ। ਇਹ ਸਾਡਾ ਮਾਈਂਡਸੈਟ ਨੂੰ ਕਹਿੰਦੇ ਹੁੰਦੇ ਆ ਗੋਡ ਐਗਜ਼ਿਸਟਡ ਬਿਕੋਜ਼ ਰੱਬ ਨੂੰ ਬਣਾਇਆ ਆ ਲੋਕਾਂ ਨੇ ਤਾਂ ਕਿ ਦੇਰ ਇਜ਼ ਅ ਫੀਅਰ ਕ੍ਰੀਏਟ, ਕਿ ਫੀਅਰ ਕ੍ਰੀਏਟ ਹੋ ਸਕੇ ਕਿ ਉੱਥੇ ਕੁਝ ਬੈਡ ਆ। ਠੀਕ ਹੈ, ਪਰ ਜਿਹੜਾ ਬੰਦਾ ਸਹੀ ਸੋਚਣ ਵਾਲਾ ਇਹ ਵੀ ਸੋਚਦਾ ਸਕਦਾ ਹੈ ਕਿ ਜਦੋਂ ਦੁਨੀਆ ਜੰਮੀ ਸੀ ਉਦੋਂ ਰੱਬ ਕੌਣ ਸੀਗਾ। ਵੀ ਡੋਂਟ ਨੋ ਪਹਿਲਾ ਬੰਦਾ ਕਿੱਦਾਂ ਜੰਮਿਆ, ਤਾਂ ਥਿਊਰੀਜ਼ ਆ, ਸੇਂ ਡਿੱਗਿਆ, ਉਹਨੇ ਦੰਦੀ ਵੱਢੀ, ਦੁਨੀਆ ਖਰਾਬ ਹੋ ਗਈ, ਬੰਦੇ ਬੁੜੀ ਦੇ ਵਿੱਚ ਦੁਨੀਆ ਇਦਾਂ ਬਣ ਗਈ। it's not it's it, nobody knows actually where this all started, it's all gimmick। ਤੁਸੀਂ ਮੈਂ 10 ਕਿਤਾਬਾਂ ਕੱਲ ਨੂੰ ਲਿਖ ਦਵਾਂ ਇਹਦੇ ਬਾਰੇ, ਜਿੰਨਾ ਮਰਜ਼ੀ ਦੁਨੀਆ ਨੂੰ ਬੇਵਕੂਫ ਬਣਾਈ ਜਾ ਇਹਨਾਂ ਚੀਜ਼ਾਂ ਬਾਰੇ। it's not, so try to be neutral, try to not emotionally react to these things, try to be ਆਪਣੇ ਆਪ ਨਾਲ ਦੇਖੋ ਕਿ ਮੈਂ ਕਿਹੜੀ ਚੀਜ਼ ਨਾਲ ਸਕਸੈਸਫੁਲ ਹੋਣਾ ਚਾਹੁੰਦਾ। ਸਾਡੇ ਇੱਕ ਜਾਣੇ ਦੇ ਸੋਚਣ ਨਾਲ ਦੁਨੀਆ ਨਹੀਂ ਬਦਲ ਜਾਣੀ। ਕਿੰਨੀਆਂ ਇੱਥੇ ਰੈਵੋਲੂਸ਼ਨਸ ਹੋਏ ਦੁਨੀਆ ਦੇ ਵਿੱਚ, ਵਾਰਾਂ ਖਤਮ ਹੋ ਗਈਆਂ, ਕਿੰਨੇ ਧਰਮ ਬਣੇ ਆ, ਲੜਾਈਆਂ ਖਤਮ ਹੋ ਗਈਆਂ, ਕਿੰਨੇ ਈਵਲਸ ਲੋਕੀ ਇੱਥੇ ਪੈਦਾ ਹੋਏ ਆ, ਕਿੰਨੇ ਗੁੱਡ ਲੋਕੀ ਪੈਦਾ ਹੋਏ ਆ। ਤਾਂ ਕਿਹੜੇ ਈਵਲਸ ਪੈਦਾ ਹੋਣੇ ਬੰਦ ਹੋ ਗਏ ਜਾਂ ਗੁੱਡ ਲੋਕੀ ਪੈਦਾ ਹੋਣੇ ਬੰਦ ਹੋ ਗਏ। ਇਟਸ ਗੋਨਾ ਬੀ देयर। ਇੱਕ ਚੋਰ ਦੇ ਲਈ ਚੋਰੀ ਕਰਨੀ ਸਾਰਿਆਂ ਨਾਲੋਂ ਵੱਡਾ ਰਿਸਕ ਹੈ ਉਹਦੀ ਲਾਈਫ ਦਾ, ਕਿਉਂਕਿ ਹੀ ਕੈਨ ਡਾਈ। ਉਹ ਜਿਹੜਾ ਜਿਹਦੇ ਘਰ ਚੋਰੀ ਕਰਨ ਜਾਣਾ ਉਹ ਮਾਰ ਵੀ ਸਕਦਾ ਉਹਨੂੰ। ਠੀਕ ਹੈ, ਜਿਹਦੇ ਘਰ ਚੋਰੀ ਹੋਈ ਉਹਦੇ ਲਈ ਚੋਰ ਮਾੜਾ, ਕਿਉਂਕਿ ਉਹਦੀ ਮਿਹਨਤ ਦੀ ਕਮਾਈ ਆ। ਪਰ ਚੋਰ ਦੇ ਲਈ ਉਹਦੀ ਮਿਹਨਤ ਦੀ ਕਮਾਈ ਆ ਜਿਹੜੀ ਉਹਨੇ ਚੋਰੀ ਕਰਕੇ ਲਿਆਂਦੀ, ਕਿਉਂਕਿ ਉਹਨੇ ਆਪਣੀ ਲਾਈਫ ਰਿਸਕ 'ਚ ਪਾਈ ਆ। ਸੋ ਦੁਨੀਆ ਦੇ ਵਿੱਚ, ਇਸ ਦੁਨੀਆ ਵਿੱਚ ਕੋਈ ਵੀ ਸਹੀ ਨਹੀਂ ਤੇ ਕੋਈ ਵੀ ਰੋਂਗ ਨਹੀਂ। ਸੋ ਇਸ ਕਰਕੇ ਬੀ ਨਿਊਟਰਲ, ਜਸਟ ਗੋ ਵਿਦ ਦ ਫਲੋ, ਮੇਕ ਯੂਰ ਓਨ ਪਰਪਸ ਕਿ ਮੇਰਾ ਆ ਪਰਪਸ ਆ, ਮੈਂ ਇਹ ਪੂਰਾ ਕਰਨਾ। ਇੰਜੋਏ ਯੂਰ ਫਰੀडम, ਦੈਟਸ ਹਾਊ ਆਈ ਥਿੰਕ। ਮੈਂ ਕਿਸੇ ਦੀ ਪਰਸਨਲ ਲਾਈਫ ਨਹੀਂ ਐਕਸਪੈਕਟ ਕਰਨਾ ਚਾਹੁੰਦਾ। I think that way। So market ਦੇ ਵਿੱਚ liquidity risk ਹੁੰਦਾ ਆ, resulting from decreased liquidity on current pair, depend ਕਰਦਾ ਹੁੰਦਾ ਕਿਹੜੀ ਮਾਰਕੀਟ ਓਪਨ ਆ, ਕਿੱਥੇ ਉੱਥੇ ਕਿਹੜੀ ਮਾਰਕੀਟ ਦੇ ਵਿੱਚ ਘੱਟ ਲਿਕੁਇਡਿਟੀ ਆ, ਉੱਥੇ ਟ੍ਰੇਡਿੰਗ ਕਰਨੀ ਜ਼ਿਆਦਾ ਡੇਂਜਰਸ ਹੋ ਸਕਦੀ ਆ। ਇਟ ਕੈਨ ਬੀ ਡਿਊ ਟੂ ਅਨਐਂਟੀਸਿਪੇਟਡ ਚੇਂਜਸ, ਟੂ ਕੋਈ ਇਕਨੋਮਿਕ ਕੰਡੀਸ਼ਨ ਚੇਂਜ ਹੋ ਸਕਦੀ ਆ, ਕੋਈ ਪੋਲੀਟੀਕਲ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਆ, ਕੁਝ ਵੀ ਹੋ ਸਕਦਾ ਹੈ ਜਿਹਦੇ ਨਾਲ ਕਰੰਸੀ ਦੀ ਵੈਲਿਊ ਸਡਨਲੀ ਅਪ ਔਰ ਡਾਊਨ ਹੋ ਸਕਦੀ ਆ। ਠੀਕ ਹੈ ਨਾ। ਸੋ ਜਿਹੜੀ ਡਿਕਰੀਜ਼ ਲਿਕੁਇਡਿਟੀ ਆ, ਫਾਸਟ ਮਾਰਕੀਟ ਕੰਡੀਸ਼ਨਸ ਵੇਅਰ ਦ ਪ੍ਰਾਈਸ ਆਫ ਕਰੰਟਲੀ ਪੇਅਰ ਮੂਵ ਸ਼ਾਰਪਲੀ ਹਾਇਰ ਜਾਂ ਲੋਅਰ, ਕਿਉਂਕਿ ਵੋਲੇਟਿਲਿਟੀ ਨੂੰ ਹੈਂਡਲ ਕਰਨਾ ਬਹੁਤ ਔਖਾ ਹੁੰਦਾ ਮਾਰਕੀਟ ਦੇ ਵਿੱਚ। ਇਸੇ ਕਰਕੇ ਜਿਹੜੇ ਸਕਾਲਪਰਸ ਆ ਉਹ ਓਨਲੀ ਟਾਰਗੇਟ ਕਰਦੇ ਜਦੋਂ ਮਾਰਕੀਟ ਵੋਲੇਟਾਈਲ ਹੋਣ ਵਾਲੀ ਹੁੰਦੀ ਹੈ, ਤੇ ਮੋਸਟਲੀ ਉਹਨਾਂ ਨੂੰ ਪਤਾ ਹੁੰਦਾ ਕਿ ਆਹ ਨਿਊਜ਼ ਆਈ ਆ ਤਾਂ ਮਾਰਕੀਟ ਵੋਲੇਟਾਈਲ ਹੋਣੀ ਆ, ਆਮ ਗੋਨਾ ਮੇਕ ਅ ਕੁਇਕ ਮਨੀ। And that's all it's all about. Although there may be a few instances when the market enters the fast market situation, it is important to note all under the all under all it's all under oh, sorry, it is important to note this under all circumstances। ਕਿ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕੋਈ ਵੀ ਕੀ circumstances ਹੁੰਦੇ ਆ, ਮਾਰਕੀਟ ਕਦੋਂ ਮੂਵ ਹੁੰਦੀ ਆ, ਕਿਹੜੀ ਰੀਜ਼ਨ ਨਾਲ ਮੂਵ ਹੁੰਦੀ ਆ। ਇਹ ਕਈ ਵਾਰ ਬਹੁਤ ਹਾਰਡ ਹੁੰਦਾ ਜਾਣਨਾ ਇਸ ਚੀਜ਼ ਨੂੰ, ਕਿਉਂਕਿ ਈਵਨ ਆਮ ਟ੍ਰੇਡਰ ਆਰ ਸਟੇ ਇਨ ਮਾਰਕੀਟ ਆਲ ਡੇ, ਪਰ ਫੇਰ ਵੀ ਮੈਨੂੰ ਕਈ ਵਾਰ ਨਿਊਜ਼ ਆਉਂਦੀ ਆ ਬਹੁਤ ਚਰਵਾ ਪਲ ਲੱਗਦੀ ਆ, ਕਿਉਂਕਿ ਡਜ਼ਨਟ ਮੈਟਰ, ਯੂ ਕਾਂਟ ਬੀ ਜਸਟ 24/7 ਲਾਈਵ ਐਂਡ ਯੂ ਕਾਂਟ ਬੀ ਮੇਕਿੰਗ ਮਨੀ ਆਲ ਫਰੋਮ ਐਵਰੀ ਨਿਊਜ਼ ਐਸ ਵੈਲ। ਸੋ ਇਸ ਕਰਕੇ ਇਟਸ ਓਕੇ ਟੂ ਮਿਸ ਦੋਜ਼ ਨਿਊਜ਼, ਇਟਸ ਓਕੇ ਟੂ ਸਟੇ ਅਵੇ ਫਰੋਮ ਦ ਮਾਰਕੀਟ। Trading currencies on margin involves a very high level of risk, as much as may not be suitable to those investors who are averse to risk। ठीक है,
ਸੋ ਇਹਦੇ ਚ ਜਦੋਂ ਟ੍ਰੇਡ ਕਰੰਸੀ ਕਰਦੇ ਆ, ਇਹ ਡਿਫਰੈਂਟ ਲੈਵਲ ਦਾ ਰਿਸਕ ਇਨਵੋਲਵ ਹੁੰਦਾ ਹੈ। ਕੋਈ ਵੀ ਮਾਰਕੀਟ ਟਾਈਪ ਹੈ, ਮਾਰਕੀਟ ਸਪੈਕੂਲੇਟ ਕਰਕੇ, ਕਿਉਂਕਿ ਮਾਰਕੀਟ ਰਨ ਹੁੰਦੀ ਆ, ਸੋ ਜ਼ਿਆਦਾਤਰ ਬਹੁਤ ਸਾਰੇ ਲੋਕੀ ਹਾਈ ਰਿਟਰਨ ਸਪੈਕੂਲੇਟ ਕਰਕੇ ਜਾਂ ਇਨਫਲੂਐਂਸਰਸ ਨੂੰ ਯੂਜ਼ ਕਰਕੇ, ਜਾਂ ਬਹੁਤ ਸਾਰੇ ਟ੍ਰੇਡ ਸਟਾਕ ਕੰਪਨੀ ਜਿਹੜੀਆਂ ਇਨਫਲੂਐਂਸਰਾਂ ਨੂੰ ਰਿਸ਼ਵਤ ਦੇ ਕੇ ਜਾਂ ਉਹਨਾਂ ਨੂੰ ਫ੍ਰੀ ਦਾ ਸਟਾਕ ਦੇ ਕੇ ਉਹ ਇਨਫਲੂਐਂਸ ਕਰਦੇ ਕਿ ਮੇਰਾ ਸਟਾਕ ਪ੍ਰਮੋਟ ਕਰੋ। ਬਹੁਤ ਸਾਰੇ ਇਦਾਂ ਦੇ ਹੁੰਦੇ ਆ। ਇਸ ਕਰਕੇ ਬਹੁਤ ਚੀਜ਼ਾਂ ਤੁਹਾਨੂੰ ਲੈਵਲ ਆਫ ਐਕਸਪੀਰੀਅੰਸ ਤੁਹਾਨੂੰ ਦੱਸਦਾ ਕਿ ਤੁਸੀਂ ਕਿੰਨਾ ਕਿਸੇ ਦੇ ਮਗਰ ਲੱਗਣਾ ਵਿਦਆਊਟ ਐਨਾਲਾਈਜ਼ ਕੀਤੇ ਉਹ ਪੇਅਰ ਨੂੰ ਜਾਂ ਉਸ ਟ੍ਰੇਡ ਨੂੰ, ਕਿ ਮੈਂ ਟ੍ਰੇਡ ਲੈਣਾ ਜਾਂ ਨਹੀਂ। ਸੋ ਇਸ ਕਰਕੇ ਇੱਕ ਰਿਸਕ ਫੈਕਟਰ ਹੁੰਦਾ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਨਫਲੂਐਂਸ ਕਰਦੀਆਂ ਇਸ ਨੂੰ ਆਲ ਦਾ ਟਾਈਮ। ਯੂ ਸ਼ੁਡ ਓਨਲੀ ਯੂਜ਼ ਸਰਪਲਸ ਫੰਡ ਫॉर ਟ੍ਰੇਡਿੰਗ। ਜਿਹੜੀ ਵਾਧੂ ਪੈਸਾ ਹੁੰਦਾ ਆ, ਜਿਹੜੇ ਤੁਹਾਨੂੰ ਹੁੰਦਾ ਕਿ ਹਾਂ ਮੈਂ ਕੋ 200 ਪਾਉਂਡ ਐਕਸਟਰਾ ਆ, 250 ਪਾਉਂਡ ਐਕਸਟਰਾ, 500 ਪਾਉਂਡ ਐਕਸਟਰਾ, ਇਟਸ ਓਕੇ ਇਫ ਆਈ ਲॉस। ਸੋ ਦੈਟਸ ਦ ਮਨੀ ਆਮ ਗੋਇੰਗ ਟੂ ਸਟਾਰਟ ਵਿਦ। ਆਮ ਨੋਟ ਗੋਇੰਗ ਟੂ ਯੂਜ਼ ਦ ਮਨੀ ਜਿਹੜੀ ਮੈਂ ਕੋਈ ਫੀਸ ਦੇਣੀ ਆ, ਮੈਂ ਕੱਲ ਰਾਸ਼ਨ ਦੀ ਕਾਰ ਚ ਪੈਟਰੋਲ ਪਾਉਣਾ, ਕੁਛ ਵੀ ਕਰਨਾ, ਜਿਹੜੀ ਚੀਜ਼ ਜ਼ਰੂਰੀ ਪੈਸਾ ਉਹ ਕਦੀ ਵੀ ਟ੍ਰੇਡਿੰਗ ਦੇ ਵਿੱਚ ਇਨਵੈਸਟ ਨਹੀਂ ਕਰੀਦਾ ਹੁੰਦਾ। ਠੀਕ ਹੈ, ਸੋ ਆਲਵੇਸ ਇਨਵੈਸਟ ਦ ਮਨੀ, ਫਸਟ ਮਨੀ ਇਨ ਦ ਟ੍ਰੇਡਿੰਗ, ਜਿਹੜਾ ਸਰਪਲਸ ਫੰਡਸ ਹੈ। ਸੋ ਇਹ ਬਹੁਤ ਇੰਪੋਰਟੈਂਟ ਹੈ। ਠੀਕ ਹੈ, ਐਕਸੈਸਿਵ ਲੀਵਰੇਜ ਜਿਹੜੀ ਹੈ, ਜਦੋਂ ਮੈਂ ਤੁਹਾਨੂੰ ਦੱਸਿਆ ਕਿ ਇਹ ਦੋ ਧਾਰੀ ਤਲਵਾਰ ਹੁੰਦੀ ਹੈ। ਤੁਸੀਂ ਇਹਨੂੰ ਸਹੀ ਤਰੀਕੇ ਨਾਲ ਵੀ ਯੂਜ਼ ਕਰ ਸਕਦੇ ਆ, ਨੈਗੇਟਿਵ ਤਰੀਕੇ ਨਾਲ ਵੀ ਯੂਜ਼ ਕਰ ਸਕਦੇ ਆ। ਕਿਉਂਕਿ ਜੇ ਤੁਸੀਂ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰੋਗੇ, ਇਹਨੇ ਤੁਹਾਨੂੰ ਨੈਗੇਟਿਵ ਤਰੀਕੇ ਨਾਲ ਯੂਜ਼ ਕਰੇ ਲੈਣਾ ਹੈ। ਦੈਟਸ ਹਾਊ ਇਟਸ ਮੇਡ ਆਫ। ਇਟਸ ਮੇਡ ਆਫ ਕਿ ਤੁਸੀਂ $100 ਪਾਇਆ, ਤੁਹਾਨੂੰ 19,900 ਐਕਸਟਰਾ ਡਾਲਰ ਦੇ ਰਿਹਾ ਹੈ ਟ੍ਰੇਡ ਕਰਨ ਦੇ ਲਈ। ਦੇਰ ਇਜ਼ ਸਮਥਿੰਗ ਇਨ ਦੇयर ਫॉर them। ਠੀਕ ਹੈ, ਜੇ ਤੁਸੀਂ ਉਹਨਾਂ ਦੀ ਗੇਮ 'ਚ ਉਹਨਾਂ ਨੂੰ ਹੀ ਨਹੀਂ ਮਾਰਨਾ ਸਿੱਖਿਆ, ਉਹਨਾਂ ਨੇ ਤੁਹਾਨੂੰ ਮਾਰ ਜਾਣਾ। ਸੋ ਇਟਸ ਆਲ ਡੂ অর ਡਾਈ ਸਿਚੁਏਸ਼ਨ ਹੁੰਦੀ ਹੈ ਟ੍ਰੇਡਿੰਗ ਦੇ ਵਿੱਚ ਆਲਵੇਜ਼। ਠੀਕ ਹੈ, furthermore trading discipline, sound money management principle should always be used when trading। ਠੀਕ ਹੈ, ਇਟਸ ਇੰਪੋਰਟੈਂਟ ਆ ਡਿਸਪਲਿਨ ਯੂਜ਼ ਕਰਨਾ, ਸਹੀ ਮਨੀ ਮੈਨੇਜਮੈਂਟ ਹੋਣੀ, ਰਿਸਕ ਰਿਵਾਰਡ ਰੇਸ਼ੋ ਦਾ ਸਹੀ ਹੋਣਾ। ਇੰਟਰਨੈਟ ਟੈਕਨੋਲੋਜੀ, ਇਹ ਸਾਰੇ ਰਿਸਕ ਫੈਕਟਰ ਦੇ ਵਿੱਚ ਆ ਜਾਂਦੇ ਆ। ਕਿਉਂਕਿ ਕਈ ਵਾਰ ਹੁੰਦਾ ਕਿ ਤੁਸੀਂ ਟ੍ਰੇਡ ਲਾਇਆ ਆ, ਤੁਹਾਡਾ ਇੰਟਰਨੈਟ ਸਲੋ ਆ, ਜਾਂ ਤੁਹਾਡੀ ਡਿਵਾਈਸ ਹੈਂਗ ਹੋ ਗਈ, ਜਾਂ ਇਦਾਂ ਹੋ ਸਕਦਾ ਤੁਸੀਂ ਟ੍ਰੇਡ ਬੰਦ ਕਰਨ ਦੀ ਟਰਾਈ ਕਰ ਰਹੇ ਆ, ਤੁਹਾਡਾ ਸੌਫਟਵੇਅਰ ਹੈਂਗ ਹੋ ਗਿਆ। ਸੋ ਇਹਦੇ ਵਿੱਚ ਬਹੁਤ ਸਾਰੇ ਇਦਾਂ ਦੇ ਰਿਸਕ ਹੁੰਦੇ ਆ, ਜਿਹੜੇ ਕਿ ਸਾਨੂੰ ਹਰੇਕ ਪ੍ਰੋਫੈਸ਼ਨ ਦੇ ਵਿੱਚ ਮਿਲਣਗੇ ਦੇ ਓਨ ਰਿਸਕ, ਪਰ ਟ੍ਰੇਡਿੰਗ ਦੇ ਵੀ ਇਹ ਜਿਹੜੇ ਰਿਸਕ ਆ ਬਹੁਤ ਇੰਪੋਰਟੈਂਟ ਆ ਇਹਨਾਂ ਨੂੰ ਐਡਰੈਸ ਕਰਨਾ। ਐਕਸੈਸਿਵ ਲੀਵਰੇਜ, ਤਾਂ ਹੀ ਮੈਂ ਕਹਿੰਦਾ ਜਦੋਂ ਪਹਿਲੀ ਵਾਰ ਤੁਸੀਂ ਟ੍ਰੇਡਿੰਗ ਸਟਾਰਟ ਕਰਦੇ ਆ, ਟਰਾਈ ਟੂ ਕੀਪ ਇਟ ਸਮॉल ਲੀਵਰੇਜ, 200 ਤੋਂ 200 to 1, 300 to 1 ਮੈਕਸਿਮਮ, ਦੈਨ ਗਰੋ ਸਲੋਲੀ ਔਨ ਦੈਟ। ਕਿਉਂਕਿ ਜ਼ਿਆਦਾ ਲੀਵਰੇਜ ਦੇ ਲੈਣ ਦੇ ਨਾਲ ਤੁਹਾਨੂੰ ਕਿੱਦਾਂ ਲੱਗਦਾ ਕਿ ਤੁਹਾਡੇ ਥੋੜੇ ਪੈਸੇ ਨਾਲ ਜ਼ਿਆਦਾ ਟ੍ਰੇਡ ਕਰ ਸਕਦੇ ਆ। ਸੋ what that does is it makes you greedy, then you start implementing more and more trades into your account। ਉਹ ਕੀ ਹੁੰਦਾ, ਜੇ 10 ਟ੍ਰੇਡ ਖੋਲੇ ਉਹਨਾਂ ਚੋਂ 5 7 ਟ੍ਰੇਡ, ਕਿਉਂਕਿ ਤੁਸੀਂ ਡਿਸੀਜਨ ਨਹੀਂ ਬਣਾ ਰਹੇ, ਤੁਸੀਂ ਡਿਸੀਜਨ ਇਸ ਬੇਸ ਤੇ ਬਣਾ ਰਹੇ ਕਿ ਤੁਹਾਡੇ ਕੋਲ ਹਲੇ ਪਾਵਰ ਆ ਮੋਰ ਟ੍ਰੇਡ ਖੋਲਣ ਦੀ। ਤੁਸੀਂ ਐਨਾਲਾਈਜ਼ ਨਹੀਂ ਕਰ ਰਹੇ ਟ੍ਰੇਡਸ ਨੂੰ ਕਿ ਤੁਸੀਂ ਰੀਅਲੀ ਤੁਹਾਨੂੰ ਨਹੀਂ ਟ੍ਰੇਡ ਖੋਲਣ ਦੀ ਲੋੜ ਹੈ ਜਾਂ ਨਹੀਂ। ਸੋ ਇਸ ਕਰਕੇ ਇਟਸ ਵੈਰੀ ਇੰਪੋਰਟੈਂਟ। ਟੈਕਨੋਲੋਜੀ, ਰਿਸਕ, ਇੰਟਰਨੈਟ ਟ੍ਰੇਡਿੰਗ, ਫਰਾਡ, ਸਾਰਿਆਂ ਨੂੰ ਇੰਪੋਰਟੈਂਟ ਚੀਜ਼ ਜਿਹੜੀ ਮੈਂ ਹਮੇਸ਼ਾ ਐਡਰੈਸ ਕਰਦਾ ਰਹਿੰਦਾ। ਮਾਰਕੀਟ ਵਿੱਚ ਬਹੁਤ ਫਰਾਡ ਚੱਲਦਾ ਪਿਆ, ਬਹੁਤ ਲੋਕੀ ਬੇਵਕੂਫ ਬਣ ਰਹੇ ਐਵਰੀਡੇ। ਹੁਣ ਮੈਨੂੰ ਵੀ ਕਈ ਵਾਰ ਮੈਸੇਜ ਆਉਂਦੇ ਆ, ਭਾਜੀ ਮੈਂ ਤੁਹਾਨੂੰ ਕਿੰਨੇ ਪੈਸੇ ਦੇਵਾਂ, ਤੁਸੀਂ ਕਿੰਨੇ ਮੈਨੂੰ ਮੰਥਲੀ ਪੈਸੇ ਬਣਾ ਕੇ ਦੇ ਸਕਦੇ ਆ। ਮੈਂ ਕਹਿੰਦਾ ਨਾ ਭਰਾਵਾ, ਮੈਂ ਤਾਂ ਤੁਹਾਨੂੰ ਟੀਚ ਕਰਨ ਦੀ ਟਰਾਈ ਕਰਦਾ। ਨਹੀਂ ਨਹੀਂ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਫਿਰ ਟਾਈਮ ਨਹੀਂ ਹੈਗਾ ਤਾਂ ਜਸਟ ਦਫਾ ਹੋ, because then you don't need to be in that kind of factor ਜਿੱਥੇ ਤੁਸੀਂ ਸਿੱਖਣਾ ਹੀ ਨਹੀਂ ਚਾਹੁੰਦੇ ਕਿ ਮੈਂ ਪੈਸੇ ਬਣਾਉਣੇ ਹੀ ਕਿੱਦਾਂ ਹੈ। Nobody, if somebody offer you, you give me 500 pound, I give you this much back, you never see that 500 pound again। ਸੋ ਹਮੇਸ਼ਾ ਇਹ ਚੇਤੇ ਰੱਖੋ, ਕਦੀ ਵੀ ਕੋਈ ਕਿਸੇ ਨੂੰ ਅੱਜ ਤੱਕ ਕੋਈ ਵੀ ਬੰਦਾ ਇਦਾਂ ਦਾ ਖੜਾ ਲਿਆ ਕੇ ਖੜਾ ਕਰ ਦਿਓ ਜੇ ਨਹੀਂ ਕਿਹਾ ਹੋਏ ਕਿ 500। ਮੈਨੂੰ ਬਹੁਤ ਆਫਰ ਆਉਣੀ ਆ, ਲੋਕੀ ਕਹਿੰਦੇ ਮੈਂ ਭਾਜੀ ਲੱਖ ਪਾਉਂਡ ਪਾਉਣਾ, ਮੈਂ 2 ਲੱਖ, ਮੈਂ 5 ਲੱਖ ਪਾਉਣਾ, ਮਿਲੀਅਨ ਤੱਕ ਆਫਰ ਆ ਚੁੱਕੀਆਂ ਕਿ ਮੈਂ ਮਿਲੀਅਨ ਪਾਉਂਡ ਪਾਉਣਾ, ਤੁਸੀਂ ਮੇਰੇ ਲਈ ਟ੍ਰੇਡਿੰਗ ਕਰਦੇ। ਅੱਜ ਸਿੰਪਲੀ ਸੈਡ ਨੋ, ਮੈਂ ਆਪਣੇ ਲਈ ਟ੍ਰੇਡਿੰਗ ਕਰਦਾ ਆ। ਆਲ ਆਈ ਯੂਜ਼ ਡੂ ਇਜ਼ ਦਿਸ ਵਰਕ ਟੂ ਡੂ ਇਜ਼ ਕਿ ਮੇਰਾ ਜਿਹੜਾ ਫ੍ਰੀ ਟਾਈਮ ਆ, ਜਿਹੜਾ ਟਾਈਮ ਆ ਮੇਰੀ ਆਪਣੀ, ਮੈਂ ਲਾਈਫ ਦੀ ਆਪਣੀ ਫਰੀडम ਜਿਹੜੀ ਅਰਨ ਕੀਤੀ ਹੈ ਨਾ, ਆਮ ਯੂਟਿਲਾਈਜ਼ਿੰਗ ਦੈਟ ਟਾਈਮ। ਠੀਕ ਹੈ, ਮੈਂ ਉਹ ਟਾਈਮ ਨੂੰ ਯੂਟਿਲਾਈਜ਼ ਕਰ ਰਿਹਾ ਕਿ ਮੈਂ ਲੋਕਾਂ ਨੂੰ ਸਿਖਾ ਸਕਾਂ ਕਿ ਇਹ ਮਾਰਕੀਟ ਦੀ ਰਿਐਲਿਟੀ ਕੀ ਆ। not everybody accepts it, ਪਰ it is what it is। ਇਹ ਚੀਜ਼ਾਂ, ਜੇ ਮਾਰਕੀਟ ਸੌਖੀ ਹੁੰਦੀ, ਮਾਰਕੀਟ ਸੌਖਾ ਪੈਸਾ ਬਣਦਾ ਹੁੰਦਾ, ਸਾਰੇ ਹੀ ਮਿਲੀਅਨਰ ਹੋਣੇ ਸੀ। ਸੋ what, that's not the reality। ਹਮੇਸ਼ਾ ਇਹ ਚੈੱਕ ਕਰੋ ਕਿ ਤੁਹਾਡੇ ਜਿਹੜੇ ਬ੍ਰੋਕਰ ਆ, ਤੁਹਾਡੇ ਲੋਕਲ ਫਾਈਨੈਂਸ਼ੀਅਲ ਇੰਸਟੀਟਿਊਟ ਅਥਾਰਟੀ ਨਾਲ ਰਜਿਸਟਰਡ ਆ, ਜਾਂ ਜੇ ਤੁਹਾਡੀ ਫਾਈਨੈਂਸ਼ੀਅਲ ਅਥਾਰਟੀ ਨਾਲ ਰਜਿਸਟਰਡ, ਐਟਲੀਸਟ ਆਰ ਦੇ ਰਜਿਸਟਰਡ ਔਨ ਡਿਫਰੈਂਟ ਫਾਈਨੈਂਸ਼ੀਅਲ ਅਥਾਰਟੀਜ਼ ਔਰ ਨੋਟ। ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਹਰੇਕ ਕੰਟਰੀ ਦੇ ਵਿੱਚ ਡਿਫਰੈਂਟ ਲਾਜ਼ ਹੁੰਦੇ ਆ। ਸੋ ਨਾਟ ਮੈਨੀ ਬ੍ਰੋਕਰਸ ਦੇ ਡੂ ਗੋ ਟੂ ਈਚ ਕੰਟਰੀ ਐਂਡ ਪੁੱਟ देयर ਐਪਲੀਕੇਸ਼ਨ ਥਰੂ। ਸੋ ਹਰੇਕ ਕੰਟਰੀ ਦੇ ਆਪਣੇ ਰੂਲਸ ਆ, ਆਪਣੀਆਂ ਰੈਗੂਲੇਸ਼ਨਸ ਆ।
it depend on what they think and what their policies are, ਠੀਕ ਹੈ। ਸੋ ਇੰਪੋਰਟੈਂਟ ਹੁੰਦਾ ਹਮੇਸ਼ਾ ਧਿਆਨ ਦੇ ਨਾਲ ਰਹੋ ਇਹਨਾਂ ਚੀਜ਼ਾਂ ਨੂੰ।